ਬਹਾਦਰ ਸਿਮਰਿਆ ਘਰ ਨਾਲ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਧ ਬੰਧ ਕਟਾਏ ਖੋਪਰੀਆਂ ਲੁਹਾਈਆਂ ਚਰਖੀਆਂ 'ਤੇ ਚੜ੍ਹੇ ਆਰਿਆਣਾ 'ਚ ਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਿਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਇਤ ਦੇਗ ਤੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰਦਾਨਾ ਆਮਦਾਨ ਸ਼੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਾਦਾ ਰੱਖ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨਦਾਰ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਨ ਨੇਤਾਣਿਆਂ ਦੇ ਤਾਣ ਨਿਓਟਿਆਂ ਦੇ ਓਠ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ ਅਰਦਾਸ ਹੈ ਸਾਹਿਬ ਸੰਕਟ ਵੈ ਸੇਵਕ ਭੱਜੈ ਚਰਿੰਕਾਲ ਨਾ ਜੀਵੈ ਦੋ ਕੁਲ ਲੱਜੈ ਸਤਿਗੁਰੂ ਜੀਓ ਬਰਗਾੜੀ ਮੋਰਚੇ ਦਾ ਦੂਜਾ ਪੜਾਅ ਗੁਰਦੁਆਰਾ ਬੁਰਜਵਾਰ ਸਿੰਘ ਵਾਲਾ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਸਤਿਗੁਰੂ ਜੀਓ ਬੰਦੀ ਸਿੰਘਾਂ ਦੀ ਰਿਹਾਈ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦੇ ਇਨਸਾਫ ਲਈ ਬਾਈਬਲ ਗੋਲੀ ਕਾਂਡ ਨਗੋਦਰ ਕਾਂਡ ਮੋੜ ਬੰਬ ਕਾਂਡ ਸਤਿਗੁਰੂ ਜੀਓ ਇਹਨਾਂ ਸਾਰੇ ਕਾਂਡਾਂ ਦਾ ਇਨਸਾਫ ਲੈਣ ਲਈ ਅੱਜ ਖਾਲਸਾ ਮਾਰਚ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਵੱਲੋਂ ਬਣਾਈ ਹੋਈ 21 ਮੈਂਬਰੀ ਕਮੇਟੀ ਦੁਆਰਾ ਲਿਖਿਆ ਗਿਆ ਆਪ ਜੀ ਦੀ ਛਤਰ ਛਾਇਆ ਹੇਠ ਸਤਿਗੁਰੂ ਜੀਓ ਬੁਰਜਵਾਰ ਸਿੰਘ ਵਾਲਾ ਤੋਂ ਬਾਈਬਲ ਕਲਾਂ ਤੱਕ ਵਾਹਿਗੁਰੂ ਜੀਓ ਕਿਰਪਾ ਕਰਨੀ ਆਪ ਵਿੱਚ ਵਰਤ ਕੇ
ਆਪ ਸੋਚ ਸਲਾਹ ਦੇ ਕੇ ਸਤਿਗੁਰੂ ਜੀ ਖਾਲਸਾ ਮਾਰਚ ਆਪ ਕਰਵਾਉਣੇ, ਸੰਗਤਾਂ ਨੂੰ ਉਸੇ ਤਰ੍ਹਾਂ ਹੀ ਮੁੜ ਕੇ ਉਤਸ਼ਾਹ ਬਖਸ਼ਣਾ, ਆਪਸੀ ਪਿਆਰ ਇਤਫਾਕ ਏਕਤਾ ਅਤੇ ਨਾਮ ਦੀ ਦਾਤ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਤਾਂ ਜੋ ਮਹਾਰਾਜ ਸਿੱਖ ਰਵਾਇਤਾਂ ਸਿਧਾਂਤਾਂ ਦੇ ਅਨੁਸਾਰ ਖਾਲਸਾ ਆਪ ਇਨਸਾਫ ਲੈ ਸਕੇ। ਹੁਣ ਕਰੋ ਕਿਰਪਾ ਵਾਹਿਗੁਰੂ ਜੀਓ, ਪਾਵਨ ਹੁਕਮ ਲੈਣ ਦੀ ਆਗਿਆ ਬਖਸ਼ੋ, ਪ੍ਰੰਤ ਖਾਲਸਾ ਮਾਰਚ ਆਰੰਭ ਕਰਨ ਦੀ ਆਗਿਆ ਦਿਓ। ਅੱਖਰ ਵਾਧਾ ਘਾਟਾ ਪੁਲਚੁਕ ਮਾਫ਼ ਕਰਨੀ, ਸਰਬੱਤ ਦੇ ਕਾਜ ਰਾਸ ਕਰਨੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਆਤਮ ਜੈ ਸਗਲ ਵਾਸਤਾ ਕੈ
जुड़ बैठी गुरु रूप साध संगत जीओ वाहेगुरु जी का खालसा वाहेगुरु जी की फतेह। इंसाफ मोर्चे दियां मंगां नूं लै के अज मोर्चे का अगला कदम आरंभ किया जा रहा है। खालसाई मार्च दे नाल खालसाई जलाओ ते खालसाई शान दे नाल यह मार्च उस गुरु घर तो आरंभ किया जा रहा है जिस गुरु घर विचों श्री गुरु ग्रंथ साहिब जी का स्वरूप चोरी करके फिर सिख कौम नूं वंगारिया गया ते बरगाड़ी दे बाजारां दे विच अंग अंग करके खलारिया गया। ए मार्च इस गुरु घर दे विचों आरंभ हो के बरगाड़ी थानी हुंदा होया गुरद्वारा टिब्बी साहिब पातशाही दसवीं बहबल कलां विखे पहुँचेगा जिथे नेड़े ही दो सिंघां नूं जालम हकूमत दी पुलिस ने मुख्यमंत्री प्रकाश सिंह बादल गृह मंत्री ते उप मुख्यमंत्री सुखबीर सिंह बादल DGP छैणी दे हुक्म अनुसार गोलियां दा निशाना बना के भाई गुरजीत सिंह अते भाई कृष्ण भगवान सिंह नूं शहीद कीता अते कुछ सिंह जख्मी कीते। मोर्चे दियां मंगां श्री गुरु ग्रंथ साहिब जी की बेअदबी करन दे दोषियां ते साजिश घाड़ियां नूं सजावां गोली कांड दे दोषियां ते गोली चलाउण दा आदेश देण वालियां नूं कटहरे विच खड़ के कतल दियां धरावां 302 तहत सजावां दवाउणियां मौड़ बंब कांड जिदे पिछे एक गंभीर साजिश से सिख कौम नूं बदनाम करन वास्ते उस साजिश का पर्दा उतारना ते साजिश घाड़िया ते ओ बंब कांड करन वालियां नूं कटहरे विच खड़ा करना नकोदर बेअदबी कांड ते उस तों उपरंत जो खालसा पंथ ने एक मार्च कढ़िया सी रोस मार्च उहदे उत्ते गोली चलाउण वालियां चार सिंघां दे कातलां नूं सजावां दवाउणियां ये मंगां हन मोर्चे दियां। बंदी सिंह जिन्हां दियां सजावां पूरियां हो चुकियां हन उहनां दी रिहाई ते जिन्हां दी रिहाई अजे नहीं बणदी जिहड़े पंजाब तों बाहरलियां जेलां विच हन उहनां दा अधिकार मंनदा है कि वह अपनी स्टेट विच अपने पिंड दे नज़दीक पैंदी जेल विच रह सकन। सरकार ने वादे कीते सी वादे तोड़ दिते गए पूरे नहीं कीते गए। इन्हां मंगां नूं लै के अज दा एक खालसाई रो मार्च खालसाई शान दे नाल कढ़िया जावेगा। उस तों बाद अगला प्रोग्राम पंथ दियां विचारां लै के अलीकिया जावेगा ते फिर उस दी तारीख निश्चित करके उस दिन तों अगला कदम चुकिया जावेगा। जिहड़ी कौम दे विच निराशता है गिले शिकवे हन उन्हां नूं विश्वास करना चाहीदा है कि ये मोर्चा कल्ले कारे किसी व्यक्ति का जां किसी कमेटी का नहीं ये खालसा पंथ का है। मुद्दे पंथक हन
ਅਤੇ ਫੈਸਲਾ ਪੰਥ ਨੇ ਕਰਨਾ ਹੈ। ਵਿਸ਼ਵਾਸ ਇੰਨਾ ਹੀ ਦਵਾ ਸਕਦੇ ਹਾਂ, ਨਾ ਕੋਈ ਲਾਲਚ ਕਰੇਗਾ ਇੱਕ ਨਵੇਂ ਪੈਸੇ ਦਾ, ਨਾ ਕੋਈ ਵਿਕੇਗਾ, ਨਾ ਕੋਈ ਥਿੜਕੇਗਾ, ਨਾ ਕੋਈ ਦਬਾਅ ਮੰਨੇਗਾ, ਨਾ ਕੋਈ ਡਰੇਗਾ। ਇਹ ਜਿਹੜਾ ਕੌਮ ਦੇ ਵਿੱਚ ਇੱਕ ਗਿਲਾ ਹੈ, ਸ਼ਿਕਵਾ ਹੈ, ਇੱਕ ਨਿਰਾਸ਼ਤਾ ਹੈ, ਆਸਤੇ ਆਸਤੇ ਕੌਮ ਉਸ ਵਿੱਚੋਂ ਨਿਕਲੇਗੀ। ਅਤੇ ਇਹ ਵੀ ਜੋ ਕਦਮ ਚੁੱਕੇ ਜਾ ਰਹੇ ਹਨ, ਜਿਸ ਤਰ੍ਹਾਂ ਪਹਿਲਾਂ ਜੇਲ੍ਹਾਂ ਅੱਗੇ ਧਰਨੇ ਅਤੇ ਹੁਣ ਇਹ ਖਾਲਸਾਈ ਮਾਰਚ, ਇਹ ਵੀ ਇੱਕ ਦੇਖਿਆ ਜਾ ਰਿਹਾ ਹੈ ਕਿ ਕੌਮ ਕਿੰਨਾ ਸਹਿਯੋਗ ਦਿੰਦੀ ਹੈ, ਕਿਹੜਾ ਕਦਮ ਚੁੱਕਣ ਵਾਸਤੇ ਤਿਆਰ ਹੈ। ਸਿੱਖ ਜਗਤ ਦੀਆਂ ਪੂਰੀਆਂ ਰਾਵਾਂ ਲੈ ਕੇ ਅਗਲਾ ਕਦਮ ਪੁੱਟਿਆ ਜਾਵੇਗਾ। ਔਰ ਵਿਸ਼ਵਾਸ ਹੀ ਦਵਾ ਸਕਦੇ ਹਾਂ ਕਿ ਜਿੰਨਾ ਚਿਰ ਪੰਥ ਦੇ ਇਹ ਸਾਰੇ ਮੁੱਦੇ ਹੱਲ ਨਹੀਂ ਕਰ ਲਏ ਜਾਂਦੇ, ਉਨਾ ਚਿਰ ਹਿੰਦ ਸਟੇਟ ਦੇ ਵਿਰੁੱਧ ਖਾਲਸਾਈ ਜਜ਼ਬੇ ਦੇ ਨਾਲ ਲੜਾਈ ਜਾਰੀ ਰੱਖੀ ਜਾਵੇਗੀ। ਪਿੱਛੇ ਨਹੀਂ ਹਟਾਂਗੇ। ਕੌਮ ਦੇ ਕੋਲੋਂ, ਪੂਰੇ ਸਿੱਖ ਜਗਤ ਦੇ ਕੋਲੋਂ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਕੋਲੋਂ ਨਿਆਂ ਪਸੰਦ ਅਤੇ ਮਨੁੱਖੀ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲਿਆਂ ਦੇ ਕੋਲੋਂ, ਘੱਟ ਗਿਣਤੀਆਂ ਕੋਲੋਂ, ਪੂਰੀ ਮਨੁੱਖਤਾ ਦੇ ਕੋਲੋਂ ਸਹਿਯੋਗ ਮੰਗਿਆ ਜਾਂਦਾ ਹੈ। ਪੂਰੀ ਮਨੁੱਖਤਾ ਸਹਿਯੋਗ ਦੇਵੇ, ਕਿਉਂਕਿ ਇਹ ਮੁੱਦੇ ਸਿਰਫ ਪੰਥ ਦੇ ਨਹੀਂ, ਇਹ ਮਨੁੱਖਤਾ ਨਾਲ ਜੁੜੇ ਹਨ। ਜੇ ਬੇਅਦਬੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਹੈ, ਕੁਰਾਨ ਮਜੀਦ ਦੀ ਵੀ ਕੀਤੀ ਗਈ ਹੈ, ਬਾਈਬਲ ਦੀ ਵੀ ਕੀਤੀ ਗਈ ਹੈ, ਇੱਥੋਂ ਤੱਕ ਕਿ ਗੀਤਾ ਦੀ ਵੀ ਕੀਤੀ ਗਈ ਹੈ। ਇਹ ਸਾਰੀ ਸਾਜਿਸ਼ ਘੜਨ ਵਾਲੇ ਕੌਣ ਹਨ? ਸਰਪ੍ਰਸਤੀ ਕਿੰਨਾ ਦੀ ਹੈ? ਦੋਸ਼ੀਆਂ ਨੂੰ ਬਚਾ ਕੌਣ ਰਿਹਾ ਹੈ? ਛੁਪਾ ਕੌਣ ਰਿਹਾ ਹੈ? ਉਹ ਕਿਸੇ ਨੂੰ ਭੁੱਲਾ ਨਹੀਂ। ਜੋ ਖਾਲਸਾਈ ਮਾਰਚ ਹੈ, ਰਵਾਇਤੀ ਅਤੇ ਸਿਧਾਂਤਕ ਖਾਲਸਾਈ ਮਾਰਚ, ਇਸ ਨੂੰ ਪੂਰੇ ਪੰਥਕ ਡਿਸਿਪਲਨ ਦੇ ਨਾਲ ਇਸ ਪਵਿੱਤਰ ਸਥਾਨ ਤੋਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਟਿੱਬੀ ਸਾਹਿਬ ਤੱਕ ਲਿਜਾਇਆ ਜਾਣਾ ਹੈ। ਸਭ ਤੋਂ ਅੱਗੇ ਬੇਸ਼ੱਕ ਮੌਸਮ ਨੂੰ ਵੇਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨਹੀਂ ਲਿਜਾਈ ਜਾ ਰਹੀ, ਲੇਕਿਨ ਸਭ ਤੋਂ ਅੱਗੇ ਜਿਹੜੇ ਪੰਜ ਸਿੰਘ ਹਨ ਜਿਨ੍ਹਾਂ ਨੇ ਅਕਾਲ ਤਖ਼ਤ ਸਾਹਿਬ ਅਤੇ ਪੰਜਾਂ ਪਿਆਰਿਆਂ ਦੀ ਸੇਵਾ ਨਿਭਾਈ ਸੀ, ਉਹ ਅੱਗੇ ਗੱਡੀ ਵਿੱਚ ਜਾਣਗੇ। ਉਹਨਾਂ ਤੋਂ ਪਿੱਛੇ ਜਿਹੜਾ ਅੰਮ੍ਰਿਤ ਪ੍ਰਚਾਰ ਜਥਾ ਲੁਧਿਆਣਾ ਹੈ, ਉਹਨਾਂ ਦੀ ਗੱਡੀ ਹੋਵੇਗੀ। ਉਸ ਤੋਂ ਪਿੱਛੇ ਜਿਹੜੀ ਹੈ ਇੱਕ ਬੱਸ, ਵੱਡੀ ਬੱਸ, ਜਿਹਦੇ ਉੱਤੇ ਜਿਹੜਾ ਮੰਗਾਂ ਦਾ ਮੁੱਖ ਇਸ਼ਤਿਹਾਰ ਹੈ ਉਹ ਲਾਇਆ ਗਿਆ ਹੈ ਮੋਰਚੇ ਦੇ ਸੰਬੰਧੀ, ਉਹ ਹੋਵੇਗੀ। ਉਸ ਤੋਂ ਪਿੱਛੇ ਮੋਟਰਸਾਈਕਲ ਵਾਲੇ ਸਵਾਰ ਉਹ ਵੀਰ ਹੋਣਗੇ। ਉਸ ਤੋਂ ਪਿੱਛੇ ਬਾਕੀ ਗੱਡੀਆਂ ਲੱਗਣਗੀਆਂ। ਜਿਹੜੇ ਰਸਤੇ ਵਿੱਚ ਨਾਅਰੇ ਲਾਉਣੇ ਹਨ, ਸਾਡਾ ਮੁੱਖ ਨਾਅਰਾ ਕੀ ਹੈ? ਰਾਜ ਕਰੇਗਾ ਖਾਲਸਾ, ਅੜੇ ਸੋ ਝੜੇ। ਅਤੇ ਨਾਲ ਹੀ ਸਾਰੀਆਂ ਮੰਗਾਂ ਜਿਨ੍ਹਾਂ ਦੇ ਆਪਾਂ ਪੋਸਟਰ ਛਪਾਏ ਹਨ, ਉਹ ਨਾਅਰੇ ਲਗਾਏ ਜਾਣਗੇ। ਕੋਈ ਅਜਿਹਾ ਨਾਅਰਾ ਨਾ ਲਗਾਏ ਜਿਹਦੇ ਨਾਲ ਡਿਸਿਪਲਨ ਭੰਗ ਹੁੰਦਾ ਹੋਵੇ, ਮਰਜ਼ਾਦਾ ਭੰਗ ਹੁੰਦੀ ਹੋਵੇ। ਦੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਅੜੇ ਸੋ ਝੜੇ, ਇਹ ਮੁੱਖ ਨਾਅਰੇ ਹੋਣਗੇ। ਸਤਨਾਮ ਵਾਹਿਗੁਰੂ ਦਾ ਜਾਪ ਹੋਵੇਗਾ। ਫਿਰ ਉੱਥੇ ਪਹੁੰਚ ਕੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਆਰੰਭ ਕੀਤੇ ਗਏ ਸਨ, ਆਪਾਂ ਲੇਟ ਹੋ ਚੁੱਕੇ ਹਾਂ,
ਭੋਗ ਤਾਂ ਪੈ ਚੁੱਕੇ ਹੋਣਗੇ, ਕੀਰਤਨ ਚੱਲ ਰਿਹਾ ਹੋਵੇਗਾ, ਕੁਝ ਚਿਰ ਕੀਰਤਨ ਸਰਵਣ ਕਰਾਂਗੇ, ਉਸ ਤੋਂ ਬਾਅਦ ਵਿਚਾਰਾਂ ਹੋਣਗੀਆਂ ਅਤੇ 2:30 ਵਜੇ ਤੱਕ ਇਹ ਸਮਾਗਮ ਚੱਲੇਗਾ ਅਤੇ ਉੱਥੋਂ ਹੀ ਅਗਲਾ ਪ੍ਰੋਗਰਾਮ ਕੌਮ ਨੂੰ ਦੇ ਕੇ ਅੱਜ ਦੇ ਸਮਾਗਮ ਦੀ ਸਮਾਪਤੀ ਕੀਤੀ ਜਾਵੇਗੀ। ਜਿਹੜੀ ਤਰੀਕ ਨਿਸ਼ਚਿਤ ਕੀਤੀ ਜਾਵੇਗੀ ਉਸ ਤਰੀਕ ਤੋਂ ਅਗਲਾ ਕਦਮ ਚੁੱਕਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾਈ ਮਾਰਚ ਜਿਹੜਾ ਕਿ ਬੁਰਜ ਜਵਾਹਰ ਸਿੰਘ ਵੱਲ ਤੋਂ ਆਰੰਭਤਾ ਹੋਣ ਜਾ ਰਹੀ ਹੈਗੀ ਆ। ਖਾਲਸਾਈ ਮਾਰਚ ਦੇ ਵਿੱਚ ਜੇ ਮੇਨ ਮੁੱਖ ਮੰਗਾਂ ਦੀ ਗੱਲ ਕਰਦੇ ਹੈਗੇ ਕਿ ਬਰਗਾੜੀ ਜਿਹੜਾ ਕਿ ਬੇਅਦਬੀ ਕਾਂਡ ਹੋਇਆ ਸੀ ਉਹਨਾਂ ਦੇ ਸਾਜਿਸ਼ ਘਾੜਾਂ ਨੂੰ, ਅਤੇ ਬਹਿਬਲ ਗੋਲੀ ਕਾਂਡ ਹੋਇਆ ਉਹਦੇ ਜਿਹੜੇ ਕਿ ਦੋਸ਼ੀ ਹੈਗੇ ਉਹਨਾਂ ਸਜ਼ਾਵਾਂ ਦਿਵਾਉਣ ਵਾਸਤੇ। ਇਸ ਟਾਈਮ ਦੇ ਉੱਤੇ ਖਾਲਸਾਈ ਮਾਰਚ ਉਸ ਜਗ੍ਹਾ ਦੇ ਉੱਤੋਂ ਆਰੰਭ ਹੋਣ ਜਾ ਰਿਹਾ ਹੈਗਾ, ਬੁਰਜ ਜਵਾਹਰ ਸਿੰਘ ਵਾਲਾ ਦਾ ਉਹ ਪਵਿੱਤਰ ਗੁਰਦੁਆਰਾ ਸਾਹਿਬਾਨ। ਇਸ ਗੁਰਦੁਆਰਾ ਸਾਹਿਬਾਨ ਤੋਂ ਉਸ ਟਾਈਮ ਗੁਰੂ ਮਹਾਰਾਜ ਅਤੇ ਗੁਰੂ ਗ੍ਰੰਥ ਸਾਹਿਬ ਜਿਹੜੇ ਕਿ ਚੋਰੀ ਕਰ ਲਏ ਗਏ ਸੀ, ਚੋਰੀ ਕਰਨ ਤੋਂ ਬਾਅਦ ਦੇ ਵਿੱਚ ਉਹ ਬਰਗਾੜੀ ਦੇ ਵਿੱਚ ਅੰਗ ਖਿਲਾਰੇ ਗਏ। ਉਸ ਤੋਂ ਬਾਅਦ 'ਚ ਇੱਕ ਚੈਲੰਜ ਕੌਮ ਨੂੰ ਕੀਤਾ ਗਿਆ ਕਿ ਤੁਹਾਡੇ ਗੁਰੂ ਸਾਹਿਬਾਂ ਨੂੰ ਅਸੀਂ ਚੱਕਿਆ ਹੈਗਾ ਵਾ, ਅਤੇ ਉਹਨਾਂ ਦੀ ਬੇਅਦਬੀਆਂ ਥਾਂ ਥਾਂ 'ਤੇ ਕੀਤੀਆਂ ਗਈਆਂ। ਬੇਅਦਬੀਆਂ ਹੋਣ ਤੋਂ ਬਾਅਦ ਦੇ ਵਿੱਚ ਅਜੇ ਤੱਕ ਉਹ ਰੁਕ ਨਹੀਂ ਰਹੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਹੈਗੀਆਂ, ਪਰ ਦੋਸ਼ੀ ਨਹੀਂ ਫੜੇ ਗਏ। ਦੋਸ਼ੀਆਂ ਵਾਸਤੇ ਬਰਗਾੜੀ ਦੇ ਵਿੱਚ ਮੋਰਚਾ ਲੱਗਾ, ਦੋਸ਼ੀ ਨਹੀਂ ਫੜੇ ਗਏ। ਉਹ ਤੋਂ ਬਾਅਦ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ 5 ਮੈਂਬਰੀ ਕਮੇਟੀ ਬਣਾਈ ਗਈ, ਜਿਹਦਾ ਕਿ ਵਿਸਥਾਰ ਕਰਕੇ 21 ਮੈਂਬਰੀ ਕਰ ਦਿੱਤਾ ਗਿਆ। ਅੱਜ 21 ਮੈਂਬਰੀ ਕਮੇਟੀ ਜਿਹੜੀ ਹੈਗੀ ਆ ਬੁਰਜ ਜਵਾਹਰ ਸਿੰਘ ਵਾਲਾ ਉਸ ਗੁਰਦੁਆਰਾ ਸਾਹਿਬ ਤੋਂ ਜਿੱਥੋਂ ਕਿ ਗੁਰੂ ਸਾਹਿਬਾਨ ਦੇ ਸਰੂਪ ਚੋਰੀ ਹੋਏ ਸੀ, ਉਸ ਗੁਰੂ ਘਰ ਤੋਂ ਖਾਲਸਾਈ ਮਾਰਚ ਸਰਕਾਰਾਂ ਦੇ ਨੂੰ ਦੱਸਣ ਵਾਸਤੇ ਕਿ ਸਾਨੂੰ ਇਨਸਾਫ ਚਾਹੀਦਾ ਹੈਗਾ ਵਾ ਰਵਾਨਗੀ ਕੀਤੀ ਜਾ ਰਹੀ ਹੈਗੀ ਆ। ਵੇਖ ਸਕਦੇ ਹਾਂ ਕਿ ਸਿੰਘਾਂ ਦਾ ਇੱਕ ਵੱਡਾ ਕਾਫਲਾ ਇੱਥੇ ਪਹੁੰਚਿਆ ਹੈਗਾ ਵਾ, ਜਿਹੜਾ ਕਿ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ ਗਈ 5 ਮੈਂਬਰੀ ਕਮੇਟੀ ਦਾ ਵਿਸਥਾਰ ਕਰਕੇ 21 ਮੈਂਬਰੀ ਕਮੇਟੀ ਕੀਤੀ ਹੈਗੀ ਆ। 21 ਮੈਂਬਰੀ ਕਮੇਟੀ ਦੇ ਨਾਲ ਵੱਖੋ ਵੱਖਰੇ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਹੈਗੇ ਆ, ਅਤੇ ਉਹ ਖਾਲਸਾਈ ਮਾਰਚ ਦੇ ਨਾਲ ਚੱਲ ਕੇ ਬਹਿਬਲ ਉਸ ਗੁਰਦੁਆਰਾ ਟਿੱਬੀ ਸਾਹਿਬ ਜਿੱਥੇ ਕਿ ਗੱਲਬਾਤ ਹੋਊਗੀ, ਬਰਗਾੜੀ ਮੋਰਚੇ ਦਾ ਅਗਲਾ ਪੜਾਅ ਜਿਹੜਾ ਕਿ ਉੱਥੇ ਦੱਸਿਆ ਜਾਊਗਾ ਕਿ ਅਗਲਾ ਸਟੈਪ ਕੀ ਹੋਊਗਾ। ਇਸ ਟਾਈਮ ਦੇ ਉੱਤੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਖਾਲਸਾਈ ਮਾਰਚ ਦੀ ਰਵਾਨਗੀ ਹੋਣ ਜਾ ਰਹੀ ਹੈ। ਬਹਿਬਲ ਕਲਾਂ ਕੋਟਕਪੁਰਾ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਕਰੋ, ਗ੍ਰਿਫਤਾਰ ਕਰੋ। ਬਹਿਬਲ ਕਲਾਂ ਕੋਟਕਪੁਰਾ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋਏ ਨਿਰਾਦਰ ਦਾ, ਇਨਸਾਫ਼ ਦਿਓ, ਇਨਸਾਫ਼ ਦਿਓ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਅਰਚ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਲੈ ਕੇ ਗੁਰਦੁਆਰਾ ਪਾਤਸ਼ਾਹੀ 10ਵੀਂ ਟਿੱਬੀ ਸਾਹਿਬ ਪਿੰਡ ਬਹਿਬਲ ਕਲਾਂ ਤੱਕ ਕੱਢਿਆ ਜਾ ਰਿਹਾ ਹੈ। ਚਲੋ ਚਲੋ ਅੱਗੇ ਕੱਢੋ। ਇਸ ਵਿਸ਼ਾਲ ਮਾਰਚ ਦਾ ਮੰਤਵ 1 ਜੂਨ 2015 ਨੂੰ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਕਰ ਲਏ ਜਾਂਦੇ ਹਨ, ਅਤੇ 1 ਅਕਤੂਬਰ ਮਹੀਨੇ ਦੇ ਵਿੱਚ ਪਿੰਡ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਖਿਲਾਰੇ ਜਾਂਦੇ ਹਨ। ਉਹਨਾਂ ਅੰਗ ਖਿਲਰੇ ਹੋਏ ਅਤੇ ਸੰਗਤਾਂ ਦੇ ਵਿੱਚ ਰੋਸ, ਉਹਨਾਂ ਦਾ ਇਨਸਾਫ ਲੈਣ ਵਾਸਤੇ ਧਰਨੇ ਮੁਜ਼ਾਹਰੇ ਜਿਹੜੇ ਲਾਏ ਜਾਂਦੇ ਹਨ ਕੋਟਕਪੂਰੇ ਦੇ ਵਿਖੇ ਅਤੇ ਬਹਿਬਲ ਵਿਖੇ ਜੋ ਧਰਨੇ ਲਾਏ ਜਾਂਦੇ ਹਨ ਬੋਲੀ ਸਰਕਾਰ ਦੇ ਕੰਨਾਂ ਵਿੱਚ ਗੱਲ ਪਾਉਣ ਵਾਸਤੇ ਰੋਸ ਜਤਾ ਰਹੀਆਂ ਸੰਗਤਾਂ ਉੱਪਰ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਹਨ। ਚਲਦੀਆਂ ਗੋਲੀਆਂ ਦੌਰਾਨ ਅਨੇਕਾਂ ਸਿੰਘ ਜ਼ਖਮੀ ਅਤੇ 2 ਸਿੰਘ ਸ਼ਹੀਦ ਕੀਤੇ ਜਾਂਦੇ ਹਨ। ਉਹਨਾਂ ਦਾ ਇਨਸਾਫ ਲੈਣ ਵਾਸਤੇ ਪੁਲਿਸ ਵਾਲਿਆਂ ਦੀ ਗ੍ਰਿਫਤਾਰੀ ਵਾਸਤੇ ਅਤੇ ਬੇਅਦਬੀ ਕਰਨ ਵਾਲੇ ਦੋਖੀਆਂ ਵਾਸਤੇ ਜੋ ਇਹ ਖਾਲਸਾਈ ਮਾਰਚ ਅੱਜ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਲੈ ਕੇ ਗੁਰਦੁਆਰਾ ਪਾਤਸ਼ਾਹੀ 10ਵੀਂ ਟਿੱਬੀ ਸਾਹਿਬ ਪਿੰਡ ਬਹਿਬਲ ਕਲਾਂ ਤੱਕ ਕੱਢਿਆ ਜਾ ਰਿਹਾ ਹੈ। ਸੋ ਸਾਡੀਆਂ ਇਸ ਮਾਰਚ ਦੀਆਂ ਮੰਗਾਂ ਲੰਮੇ ਸਮੇਂ ਤੋਂ ਜੋ ਕੌਮ ਦੇ ਸੰਘਰਸ਼ੀ ਯੋਧੇ ਜੇਲ੍ਹਾਂ ਕੱਟ ਰਹੇ ਹਨ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਲਿਆਉਣ ਵਾਸਤੇ
ਗੁਰੂ ਪਿਤਾ ਦੀ ਹੋਈ ਬੇਅਦਬੀ ਦਾ ਇਨਸਾਫ ਲੈਣ ਵਾਸਤੇ ਅਤੇ ਬੇਅਦਬੀ ਕਰਨ ਵਾਲੇ ਦੋਖੀਆਂ ਦੀ ਗ੍ਰਿਫਤਾਰੀ ਕਰਨ ਵਾਸਤੇ ਬੋਲੇ ਸੋ ਨਿਹਾਲ ਰਾਜ ਕਰੇਗਾ ਰਾਜ ਕਰੇਗਾ ਪੰਥ ਕੀ ਪੰਥ ਕੀ ਰਾਜ ਕਰੇਗਾ ਬੋਲੇ ਸੋ ਨਿਹਾਲ ਪੰਥ ਕੀ ਜੀਤ ਰਾਜ ਕਰੇਗਾ ਖਾਲਸਾ ਦੇਖ ਦੇਖ ਫਤਿਹ ਪੰਥ ਕੀ ਜੀਤ ਰਾਜ ਕਰੇਗਾ ਖਾਲਸਾ ਬੰਦੀ ਸਿੰਘਾਂ ਨੂੰ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਬੰਦੀ ਸਿੰਘਾਂ ਦੀਆਂ ਜੇਲ੍ਹਾਂ ਤਬਦੀਲ ਕਰੋ ਤਬਦੀਲ ਕਰੋ ਤਬਦੀਲ ਕਰੋ ਬੰਦੀ ਸਿੰਘ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਬੰਦੀ ਸਿੰਘਾਂ ਦੀਆਂ ਜੇਲ੍ਹਾਂ ਤਬਦੀਲ ਕਰੋ ਤਬਦੀਲ ਕਰੋ ਤਬਦੀਲ ਕਰੋ ਬਾਈਬਲ ਕਾਂਡ ਕੋਟ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਬਾਈਬਲ ਕਲਾਂ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਮੋੜ ਬੰਬ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਨਗੋਦਰ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਸਿੱਖਾਂ ਨੂੰ ਇਨਸਾਫ ਦਿਓ ਇਨਸਾਫ ਦਿਓ ਇਨਸਾਫ ਦਿਓ ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਬੰਦੀ ਸਿੰਘ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਤਾਰ ਸਿੰਘ ਹਵਾਰਾ ਜਿੰਦਾਬਾਦ ਜਿੰਦਾਬਾਦ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜਿੰਦਾਬਾਦ ਜਿੰਦਾਬਾਦ ਪੰਥ ਕੀ ਜੀਤ ਪੰਥ ਕੀ ਜੀਤ ਰਾਜ ਕਰੇਗਾ ਰਾਜ ਕਰੇਗਾ ਰਾਜ ਕਰੇਗਾ ਦੇਖ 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 ਪੰਥ ਕੀ ਜੀਤ ਪੰਥ ਕੀ ਜੀਤ ਰਾਜ ਕਰੋ ਪੰਥ ਕੀ ਜੀਤ ਪੰਥ ਕੀ ਜੀਤ ਪੰਥ ਕੀ ਜੀਤ ਰਾਜ ਕਰੇਗਾ ਰਾਜ ਕਰੇਗਾ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਦੇਖ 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 ਪੰਥ ਕੀ ਜੀਤ ਪੰਥ ਕੀ ਜੀਤ ਰਾਜ ਕਰੇਗਾ ਰਾਜ ਕਰੇਗਾ ਪੰਥ ਕੀ ਜੀਤ ਦੇਖ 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 ਬੰਦੀ ਸਿੰਘ ਬੰਦੀ ਸਿੰਘ ਨੂੰ ਬੇਨਤੀ ਹੈ ਕਿ ਸਪੀਕਰ ਵਾਲੀ ਗੱਡੀ ਦੇ ਪਿੱਛੇ ਲਾਓ ਜੀ ਚਲੋ ਜੀ ਚਲੋ ਕੱਢੋ ਰਾਜ ਕਰੇਗਾ ਰਾਜ ਕਰੇਗਾ ਪੰਥ ਕੀ ਪੰਥ ਕੀ ਦੇਖ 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 ਪੰਥ ਕੀ ਪੰਥ ਕੀ ਰਾਜ ਕਰੇਗਾ ਰਾਜ ਕਰੇਗਾ ਦੇਖ ਦੇਖ ਪੰਥ ਕੀ ਦੇਖ ਦੇਖ ਰਾਜ ਕਰੇਗਾ ਰਾਜ ਕਰੇਗਾ ਜਥੇਦਾਰ ਜਗਤਾਰ ਸਿੰਘ ਹਵਾਰਾ ਜਿੰਦਾਬਾਦ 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 ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ ਜਿੰਦਾਬਾਦ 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 ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਜਥੇਦਾਰ ਜਗਤਾਰ ਸਿੰਘ ਹਵਾਰਾ ਤੇਰੀ ਸੋਚ ਤੇ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਰਹਾਂਗੇ ਦਵਾ ਕੇ ਰਹਾਂਗੇ ਮਰਦਾਬਾਦ ਮਰਦਾਬਾਦ ਰਾਜ ਕਰੇਗਾ ਇਹਨੂੰ ਲਾ ਲਾ ਰਾਜ ਕਰੇਗਾ ਉਹਨਾਂ ਲਾਓ ਤੁਸੀਂ ਆਪਣੇ ਲਾਓ ਤੁਸੀਂ ਆਪਣੇ ਲਾਓ ਰਾਜ ਕਰੇਗਾ ਬਾਈਬਲ ਕਲਾ ਗੋਲੀ ਕਾਂਡ ਦੇ ਦੋਸ਼ੀ ਗ੍ਰਿਫਤਾਰ ਕਰੋ ਬਾਈਬਲ ਕਲਾ ਗੋਲੀ ਕਾਂਡ ਦੇ ਦੋਸ਼ੀ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗਾਂਧੀ ਦੇ ਰਾਜ ਵਾਸਤੇ ਬਾਈਬਲ
ਕੱਢਿਆ ਜਾ ਰਿਹਾ ਪਿੰਡ ਜਿੱਥੇ ਤੱਕ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ 5 ਮੈਂਬਰੀ ਕਮੇਟੀ ਦਾ ਜਿਹੜਾ ਵਿਸਥਾਰ ਕਰ ਦਿੱਤਾ ਗਿਆ ਹੈਗਾ ਅਤੇ ਉਸ ਕਮੇਟੀ ਨੂੰ 21 ਮੈਂਬਰੀ ਬਣਾ ਦਿੱਤਾ ਗਿਆ। ਜਿਵੇਂ ਕਿ ਭਾਈ ਨਰਾਇਣ ਸਿੰਘ ਚੌੜਾ ਨੇ ਦੱਸਿਆ ਹੈਗਾ ਕਿ ਇਹ ਕਮੇਟੀ ਲਗਭਗ 21 ਤੋਂ ਵੱਧ ਦੀ ਗਿਣਤੀ ਵੀ ਹੋ ਸਕਦੀ ਹੈ ਜਿਹਦੇ ਕਿ ਪਾਰਦਰਸ਼ਤਾ ਰਹੂਗੀ, ਕਿਤੇ ਪੈਸੇ ਦੇ ਲੈਣ ਦੇਣ ਨਹੀਂ ਹੋਊਗਾ ਅਤੇ ਕੌਮ ਦੀਆਂ ਆਸਥਾਵਾਂ ਨਾਲ ਨਹੀਂ ਖੇਡਿਆ ਜਾਊਗਾ। ਜੇ ਥੋੜ੍ਹਾ ਪਿੱਛੇ ਚੱਲਦੇ ਹਾਂ ਤਾਂ ਬਰਗਾੜੀ ਮੋਰਚੇ ਤੋਂ ਜਿਹੜੀ ਨਿਰਾਸ਼ਤਾ ਦੀ ਗੱਲ ਕਰਦੇ ਹੈਗੇ ਆ, ਬਰਗਾੜੀ ਮੋਰਚੇ ਤੋਂ ਬਾਅਦ ਦੇ ਵਿੱਚ ਨਿਰਾਸ਼ਤਾ ਪਾਈ ਗਈ ਸੀ, ਉਸ ਨਿਰਾਸ਼ਤਾ ਦੇ ਵਿੱਚੋਂ ਕੌਮ ਨੂੰ ਕੱਢਣ ਵਾਸਤੇ ਅੱਜ ਇੱਕ ਖਾਲਸਾਈ ਜਾਹੋ ਜਲਾਲ ਦੀ ਮੈਂ ਗੱਲ ਕਰਾਂ, ਇੱਕ ਖਾਲਸਾਈ ਮਾਰਚ ਕੱਢਿਆ ਜਾ ਰਿਹਾ। ਕਿਤੇ ਨਾ ਕਿਤੇ ਖਾਲਸਾਈ ਮਾਰਚ ਦੇ ਨਾਲ ਉਹਨਾਂ ਰੋਸ ਮਾਰਚ ਦਾ ਵੀ ਨਾਮ ਦਿੱਤਾ ਇਹਨੂੰ ਕਿ ਇਸ ਟਾਈਮ ਦੇ ਉੱਤੇ ਜਿਹੜੇ ਕਿ ਮੁੱਖ ਮੰਗਾਂ ਸਨ ਬਰਗਾੜੀ ਦੀਆਂ, ਜਿਹੜੇ ਕਿ ਗੁਰੂ ਮਹਾਰਾਜ ਦੇ ਬੇਅਦਬੀ ਕੀਤੀ ਗਈ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਮਹਾਰਾਜ ਦਾ ਸਰੂਪ ਚੱਕ ਲਿਆ ਗਿਆ, ਉਹ ਤੋਂ ਬਾਅਦ ਬਰਗਾੜੀ ਦੇ ਵਿੱਚ ਅੰਗ ਖਿਲਾਰੇ ਗਏ, ਅਜੇ ਤੱਕ ਉਹ ਦੋਸ਼ੀ ਨਹੀਂ ਫੜੇ ਗਏ। ਜਿਹੜੇ ਕਿ ਬਾਈਬਲ ਗੋਲੀਕਾਂਡ ਹੋਇਆ ਉਹਦੇ ਦੋਸ਼ੀ ਨਹੀਂ ਫੜੇ ਗਏ, ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਸਰਕਾਰਾਂ ਕਿਤੇ ਨਾ ਕਿਤੇ ਪੱਖ ਰੱਖਦੀਆਂ ਵੀ ਰਹੀਆਂ ਹੈਗਾ ਕਿ ਇਹ ਫੈਸਲੇ ਹੱਲ ਹੋਣਗੇ, ਪਰ ਬਰਗਾੜੀ ਮੋਰਚੇ ਤੋਂ ਬਾਅਦ ਨਿਰਾਸ਼ਤਾ ਪਾਈ ਗਈ। ਹੁਣ ਵੇਖਦੇ ਹਾਂ ਕਿ ਇਹ ਜੋ ਅੱਜ ਫਿਰ ਦੁਬਾਰਾ ਬਰਗਾੜੀ ਮੋਰਚੇ 2 ਦਾ ਰੂਪ ਧਾਰਨ ਕੀਤਾ ਹੈਗਾ ਇਕੱਠ ਨੇ, ਅਤੇ ਜਿਹਦੇ ਵਿੱਚ ਕਿ ਬਾਈਬਲ ਜਾ ਕੇ ਇੱਕ ਫੈਸਲਾ ਲਿਆ ਜਾਣਾ ਕਿ ਇਹ ਤੋਂ ਬਾਅਦ ਦੇ ਵਿੱਚ ਕਿਹੜਾ ਇਕੱਠ ਹੋਊਗਾ। ਇਹਦੇ ਵਿੱਚ ਕੌਮ ਉਸੇ ਤਰ੍ਹਾਂ ਬਰਗਾੜੀ ਮੋਰਚੇ ਵਾਂਗੂ ਅੱਗੇ ਆਉਂਦੀ ਹੈਗੀ ਆ, ਇਸੇ ਤਰ੍ਹਾਂ ਸਹਿਯੋਗ ਦਿੰਦੀ ਆ। ਰੁਪਿੰਦਰ ਸਿੰਘ 5 ਗਰੀ ਸਾਡੇ ਨਾਲ ਹੈਗੇ ਆ, ਪਹਿਲਾਂ ਫਤਿਹ ਸਾਂਝ ਪੈਂਦੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾਈ ਮਾਰਚ ਜਿਹੜਾ ਕਿ ਇਸ ਟਾਈਮ ਦੇ ਉੱਤੇ ਬੁਰਜਵਾਰ ਸਿੰਘ ਵਾਲਾ ਤੋਂ ਬਾਈਬਲ ਜਾ ਰਿਹਾ ਹੈਗਾ, ਕੀ ਲੱਗਦਾ ਤੁਹਾਨੂੰ ਇਸ ਖਾਲਸਾਈ ਮਾਰਚ ਦੇ ਨਾਲ ਸੰਗਤ ਦਾ ਇਕੱਠ, ਬਾਅਦ 'ਚ ਇਹਦੇ ਨਾਲ ਹੋਰ ਸੰਗਤ ਦਾ ਜੁੜਨਾ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਥੋੜ੍ਹਾ ਜਿਹਾ ਘਾਟ ਮਹਿਸੂਸ ਹੋ ਰਹੀ ਹੈ? ਬਿਲਕੁਲ ਜੀ, ਜਿਹੜੀ ਸੰਗਤ ਆ ਨਾ ਕੌਮ ਇੱਕ ਵਾਰੀ ਵਿਸ਼ਵਾਸ ਕਰਦੀ ਹੈ, ਜਦੋਂ ਅਸੀਂ ਉਸ ਵਿਸ਼ਵਾਸ 'ਤੇ ਖਰੇ ਨਹੀਂ ਉਤਰਦੇ ਤਾਂ ਕਿਤੇ ਨਾ ਕਿਤੇ ਸੰਗਤ 'ਚ ਨਿਰਾਸ਼ਤਾ ਆਉਂਦੀ ਹੈ। ਜਿਵੇਂ ਬਰਗਾੜੀ ਮੋਰਚਾ ਲੱਗਿਆ, ਕਿੰਨੀ ਸੰਗਤ ਨੇ ਹਰ ਪਾਸਿਓਂ ਸਾਡੀ ਮਦਦ ਕੀਤੀ ਹੈ, ਪਰ ਉਹ ਪਤਾ ਨਹੀਂ ਕੀ ਕਾਰਨ ਹੋਇਆ ਕੀ ਨਹੀਂ ਹੋਇਆ, ਉਹ ਐਂਡ ਤੱਕ ਨਹੀਂ ਮੋਰਚਾ ਚੱਲ ਸਕਿਆ। ਇਹਦਾ ਚਲੋ ਮੰਡ ਸਾਹਿਬ ਵੀ ਦੱਸ ਸਕਦੇ ਹੈ ਨਾ ਕੀ ਕਾਰਨ ਸੀ ਕੀ ਨਹੀਂ, ਅਤੇ ਇਸ ਗੱਲ ਕਰਕੇ ਸੰਗਤ ਪਿੱਛੇ ਹਟਦੀ ਹੈ। ਸੰਗਤ ਕਦੇ ਵੀ ਜਿਹੜੀ ਹੈ ਨਾ ਸਾਥ ਦੇਣ ਤੋਂ ਪਿੱਛੇ ਨਹੀਂ ਹਟੂਗੀ। ਸਾਡੇ ਜਿਹੜੇ ਆਗੂ ਆ, ਜਿਹੜੇ ਅਸੀਂ ਮੂਹਰੇ ਲੱਗੇ ਹੁੰਦੇ ਹਾਂ, ਉਹਨਾਂ 'ਚ ਕਿਤੇ ਨਾ ਕਿਤੇ ਕਮੀ ਹੁੰਦੀ ਹੈ ਜੀ। ਰੁਪਿੰਦਰ ਜੀ, ਬਰਗਾੜੀ ਦੇ ਵਿੱਚ ਜੇ ਮੈਂ ਵਿਦੇਸ਼ਾਂ ਤੋਂ ਕਹਾਂ, ਜੇ ਦੇਸ਼ ਤੋਂ ਕਹਾਂ, ਵੱਖੋ ਵੱਖਰੇ ਰਾਜਾਂ ਦੀ ਗੱਲ ਕਰੀਏ, ਤਾਂ ਹਰ ਇੱਕ ਪਾਸੇ ਇੰਡੀਆ ਦੇ ਹਰ ਕੋਨੇ ਤੋਂ ਇੱਥੇ ਸਿੱਖ ਪਹੁੰਚਿਆ ਸੀ। ਇੱਕ ਦੋ ਪਾਰਟੀ ਨੂੰ ਛੱਡ ਕੇ ਲਗਭਗ ਸਾਰੇ ਹੀ ਨੁਮਾਇੰਦੇ ਇੱਥੇ ਪਹੁੰਚੇ ਹੈਗੇ। ਕਾਂਗਰਸ ਪਾਰਟੀ ਦੀ ਵੀ ਗੱਲ ਕਰਦੇ ਹਾਂ, ਉਹਨਾਂ ਨੇ ਵੀ ਆਪਣੇ ਨੁਮਾਇੰਦੇ ਭੇਜੇ ਅਤੇ ਸਟੇਜਾਂ ਤੋਂ ਐਲਾਨ ਵੀ ਹੋਏ। ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਉਹ ਨਿਰਾਸ਼ਤਾ ਤਾਂ ਹੀ ਆ ਕਿ ਉਹ ਕੌਮ ਦੇ ਮਸਲੇ 'ਤੇ ਹੱਲ ਨਹੀਂ ਹੋਏ ਅਤੇ ਮੋਰਚਾ ਚੱਕ ਲਿਆ ਗਿਆ? ਬਿਲਕੁਲ ਜੀ, ਜਿਹੜੀਆਂ ਮੰਗਾਂ ਸੀ ਆਪਣੀਆਂ ਪੂਰੀਆਂ ਨਹੀਂ ਹੋਈਆਂ ਹਜੇ, ਆਪਾਂ ਸਰਕਾਰ 'ਤੇ ਛੱਡਤੀ ਗੱਲ ਵੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ। ਜਿੰਨਾ ਚਿਰ ਆਪਣੀ ਮੋਰਚਾ ਇਸ ਕਰਕੇ ਲੱਗਿਆ ਸੀ ਵੀ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਨਾ ਚਿਰ ਆਪਾਂ ਮੋਰਚਾ ਨਹੀਂ ਚੱਕਣਾ ਗਾ। ਮੋਰਚਾ ਪਹਿਲਾਂ ਚੱਕਿਆ ਗਿਆ, ਉਹ ਪ੍ਰਸੰਗ 'ਚ ਨਿਰਾਸ਼ਤਾ ਤਾਂ ਆਟੋਮੈਟਿਕ ਆਉਣੀ ਸੀ, ਇਹ ਤਾਂ ਸੁਭਾਵਿਕ ਗੱਲ ਹੈ ਨਾ। ਅਤੇ ਇਹ ਸਾਡੇ ਜਿਹੜੇ ਕੌਮੀ ਆਗੂ ਆ, ਅੱਜ ਵੀ ਚਾਹੇ ਉਹ 5 ਮੈਂਬਰੀ ਕਮੇਟੀ 21 ਮੈਂਬਰੀ ਕਮੇਟੀ ਆ ਸਾਡੀ, ਤਾਂ ਅੱਜ ਵੀ ਇਹੀ ਬੇਨਤੀ ਆ, ਹਰ ਪਾਸੇ ਸਾਥ ਦੇਵਾਂਗੇ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਸਾਥ ਦੇਵਾਂਗੇ, ਪਰ ਜਿਹੜਾ ਫੈਸਲਾ ਲਿਆ ਉਹਦੇ ਤੋਂ ਪਿੱਛੇ ਨਾ ਹਟਿਆ ਜਾਵੇ। ਅੱਜ ਇੱਕ ਫੈਸਲਾ ਗੁਰੂ ਕਰ ਲਿਆ ਗਿਆ ਸੀ ਜਿਹਦੇ ਵਿੱਚ ਭਾਈ ਨਰਾਇਣ ਸਿੰਘ ਚੌੜਾ ਨੇ ਕਿਹਾ ਸੀ ਕਿ ਮੇਨ ਗੱਲ ਇਹ ਕੀਤੀ ਸੀ ਕਿ ਪੈਸੇ ਦੀ ਨਹੀਂ ਦੌੜ 'ਚ ਨਹੀਂ ਸ਼ਾਮਿਲ ਹੋਵਾਂਗੇ ਅਸੀਂ, ਅਤੇ ਬਾਕੀ ਕੌਮ ਦੇ ਨਾਲ ਜਿਹੜੇ ਕਿ ਭਰਮ ਭੁਲੇਖੇ ਨਹੀਂ ਰੱਖੇ ਜਾਣਗੇ, ਪਾਰਦਰਸ਼ਤਾ ਰੱਖੀ ਜਾਊਗੀ। ਤੁਹਾਨੂੰ ਕੀ ਲੱਗਦਾ ਕਿ ਜਿਹੜੀ 5 ਮੈਂਬਰੀ ਕਮੇਟੀ ਦਾ ਵਿਸਥਾਰ ਕਰਕੇ 21 ਮੈਂਬਰੀ ਕਮੇਟੀ ਬਣ ਗਈ ਆ, ਇਹਦੇ ਉੱਤੇ ਕਿਸ ਤਰ੍ਹਾਂ ਕੌਮ ਵਿਸ਼ਵਾਸ ਕਰੂਗੀ? ਨਹੀਂ, ਵਧੀਆ ਗੱਲ ਆ, ਜੇ ਪਾਰਦਰਸ਼ੀ ਚੱਲੂ ਤਾਂ ਕੌਮ ਜੁੜੂਗੀ ਵੀ ਨਾਲ, ਹੈ ਨਾ। ਹੁਣ ਥੋੜ੍ਹਾ ਜਿਹਾ ਸਮਾਂ ਲੱਗੂਗਾ, ਮਿਹਨਤ ਵੀ ਵੱਧ ਕਰਨੀ ਪਊਗੀ ਆਪਾਂ ਨੂੰ, ਤਾਂ ਸੰਗਤ ਨਾਲ ਜੁੜੂਗੀ। ਜੇ ਆਪਾਂ ਪਾਰਦਰਸ਼ੀ ਰੱਖਾਂਗੇ, ਹਰ ਫੈਸਲਾ ਸੰਗਤ ਦੇ ਅਕੋਰਡਿੰਗ ਲਵਾਂਗੇ। ਜਿਵੇਂ ਮੋਰਚਾ ਸੀਗਾ, ਸੰਗਤ ਨੇ ਲਵਾਤਾ, ਪਰ ਉਹ ਚੱਕਿਆ ਮੰਡ ਸਾਹਿਬ ਨੇ ਆਪਦੀ ਮਰਜ਼ੀ ਅਨੁਸਾਰ ਹੀ ਹੈ। ਜੇ ਉੱਥੇ ਸੰਗਤ ਦੀ ਰੈਅ ਲਈ ਹੁੰਦੀ, ਹੋ ਸਕਦਾ ਇੰਨੀ ਜਿਹੜੀ ਵਿਰੋਧ ਆ ਅਤੇ ਜਾਂ ਜਿਹੜੀ ਨਿਰਾਸ਼ਤਾ ਉਹ ਨਾ ਆਉਂਦੀ। ਤਸ਼ੱਦਦ ਦੇ ਦੌਰ ਤੋਂ ਤੁਸੀਂ ਵੀ ਲੰਘੇ ਹੈਗੇ ਆ, ਆਪਣੇ ਪਿੰਡੇ 'ਤੇ ਹੰਡਾਇਆ ਹੈਗਾ ਵਾ, ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੇ ਜਾਂਦੀਆਂ, ਕਿਤੇ ਨਾ ਕਿਤੇ ਇਨਸਾਫ਼ ਦੀ ਜਦੋਂ ਗੱਲ ਆਉਂਦੀ ਤਾਂ ਸਿੱਖਾਂ ਨੂੰ ਹਮੇਸ਼ਾ ਹੀ ਸੰਘਰਸ਼ ਹੀ ਕਰਨਾ ਪਿਆ। ਬੇਸ਼ੱਕ ਉਹ ਪਿਛਲੀ ਸਰਕਾਰ ਦੀ ਗੱਲ ਕਰਦੇ ਹਾਂ ਜਾਂ ਹੁਣ ਕਾਂਗਰਸ ਸਰਕਾਰ ਦੀ ਵੀ ਗੱਲ ਕਰਦੇ ਹਾਂ, ਬਰਗਾੜੀ ਤੋਂ ਬਾਅਦ ਫਿਰ ਬਰਗਾੜੀ ਮੋਰਚਾ 2 ਆਰੰਭ ਹੋਣ ਜਾ ਰਿਹਾ, ਕੀ ਕਹੋਗੇ? ਬਿਲਕੁਲ, ਇਹੀ ਹੈ ਵੀ ਅਸੀਂ ਇਹਦਾ ਫੁੱਲ ਸਾਥ ਦੇਵਾਂਗੇ, ਸੰਗਤ ਦੇ ਸੰਗਤ ਨੂੰ ਨਾਲ ਲਵਾਂਗੇ, ਵੱਧ ਤੋਂ ਵੱਧ ਸੰਗਤ ਨੂੰ ਵਿਸ਼ਵਾਸ ਦਵਾਵਾਂਗੇ। ਪਰ ਜਿਹੜੇ ਇੱਥੇ ਭਾਈ ਜਗਤਾਰ ਸਿੰਘ ਤੋਂ ਬਾਅਦ ਜਥੇਦਾਰ ਸਾਹਿਬ ਤੋਂ ਬਾਅਦ ਜਿਹਨਾਂ ਕੋਲ ਡਿਊਟੀ ਹੈ, ਉਹ ਪਾਰਦਰਸ਼ੀ ਰੱਖਣ ਸਾਰੀ ਗੱਲਬਾਤ ਨੂੰ, ਸੰਗਤ ਨਾਲ ਹਰ ਗੱਲ ਸਾਂਝੀ ਕਰਕੇ ਫਿਰ ਫੈਸਲਾ ਲੈਣ, ਫਿਰ ਹੀ ਸੰਗਤ ਸਾਥ ਦੇਊਗੀ। ਇਹ ਵਿਸ਼ਵਾਸ ਬਣਾਉਣਾ ਪੈਣਾ, ਜਿੰਨਾ ਚਿਰ ਇਹ ਵਿਸ਼ਵਾਸ ਨਹੀਂ ਬਣਦਾ ਉਨਾ ਚਿਰ ਨਿਰਾਸ਼ਤਾ ਹੀ ਪੱਲੇ ਪੈਣੀ ਹੈ। ਚਾਹੇ ਉਹ ਕੋਈ ਵੀ ਮੋਰਚਾ ਹੋਵੇ, ਚਾਹੇ ਕੋਈ ਸੰਘਰਸ਼ ਹੋਵੇ, ਅੱਗੇ ਵੀ ਆਪਣੇ ਨਾਲ ਇੱਦਾਂ ਹੁੰਦੀਆਂ ਹੀ ਆਈਆਂ, ਜਦੋਂ ਆਪਣੇ ਕੌਮੀ ਜਿਹੜੇ ਮੂਹਰੇ ਲੱਗੇ ਹੁੰਦੇ ਆ ਉਹ ਪਿੱਛੇ ਹਟ ਜਾਂਦੇ ਆ ਅਤੇ ਸੰਗਤ ਦੇ ਪੱਲੇ ਨਾਲ
ਸਾਈਡ 'ਤੇ ਕਰ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਇਹ ਸਿੱਟ ਦੇ ਵਿੱਚ ਫਰਕ ਪਊਗਾ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ? ਬਿਲਕੁਲ ਪਊਗਾ ਜੀ। ਇੱਕ ਬਹੁਤ ਨਿਧੜਕ ਸੀ ਅਜੀ ਕੁਮਾਰ ਵਿਜੇ ਪ੍ਰਤਾਪ, ਬਹੁਤ ਪਾਰਦਰਸ਼ੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਜੇ ਬਾਦਲ ਕੇ ਚੋਰ ਨਹੀਂ ਤਾਂ ਕਿਉਂ ਡਰਦੇ ਉਹਦੇ ਤੋਂ? ਜੇ ਬਾਦਲ ਕਿਆਂ ਨੇ ਨਹੀਂ ਕੋਈ ਗੁਨਾਹ ਕੀਤਾ, ਨਹੀਂ ਬੇਅਦਬੀ ਕਰਾਈ, ਨਹੀਂ ਗੋਲੀ ਚਲਾਈ, ਤਾਂ ਕਿਉਂ ਡਰਦੇ ਹੈ? ਸਾਡੇ 'ਤੇ ਜਾਂਚ ਹੋਈ ਹੈ, ਬਾਦਲ ਸਰਕਾਰ ਦੇ ਵਿੱਚ 2 ਸਾਲ ਸਾਨੂੰ ਪੁੱਛਗਿੱਛ ਕੀਤੀ ਗਈ ਹੈ, ਵਾਰ ਵਾਰ ਸੀ ਏ ਸਟਾਫ ਬੁਲਾਇਆ ਗਿਆ। ਅਸੀਂ ਤਾਂ ਭੱਜੇ ਨਹੀਂ, ਅਸੀਂ ਤਾਂ ਕਿਸੇ ਅਫਸਰ ਨੂੰ ਕਿਹਾ ਨਹੀਂ ਵੀ ਇਹਨੂੰ ਬਦਲ ਦਿਉ, ਉਹ ਤੰਗ ਕਰਦਾ। ਉਦੋਂ ਬਾਅਦ ਵੀ ਹੋਈ ਹੈ, ਉਦੋਂ ਬਾਅਦ ਚਲੋ ਸਾਰੇ ਜਿਹੜੇ ਪ੍ਰੇਮੀ ਜਿਹੜੇ ਸਰਸੇ ਵਾਲੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਫੜੇ ਗਏ ਆ। ਉਸ ਤੋਂ ਬਾਅਦ ਹੁਣ ਇਹਨਾਂ ਦੀ ਜਾਂਚ ਇਹਨਾਂ ਵੱਲ ਜਾਂਦੀ ਸੀ, ਕਿਤੇ ਨਾ ਕਿਤੇ ਮਨਤਾਰ ਬਰਾੜਾ ਜਿਹੜਾ ਇਹਨਾਂ ਦਾ ਸਾਬਕਾ MLA ਆ, ਉਹਦਾ ਵੀ ਹੱਥ ਸੀ ਗੋਲੀਕਾਂਡ 'ਚ, ਅਤੇ ਬਾਦਲ ਕਾ ਸਿੱਧੇ ਤੌਰ 'ਤੇ ਹੱਥ ਆ ਉਹਦੇ ਵਿੱਚ। ਜੇ IG ਨੂੰ ਬਦਲਣ ਦਾ ਮਕਸਦ ਹੀ ਨਹੀਂ ਬਣਦਾ ਕੋਈ, ਬਹੁਤ ਉਹਨੇ ਤਾਂ ਇਹ ਵੀ ਕਹਿਤਾ ਸੀਗਾ ਵੀ ਪਾਰਦਰਸ਼ੀ ਕਰ ਲਓ, ਮੇਰੇ ਨਾਲ ਬੈਠ ਕੇ ਕਰ ਲਓ, ਔਨਲਾਈਨ ਜਿੱਥੇ ਮਰਜ਼ੀ ਕਰ ਲਓ ਜਾਂਚ, ਕਿਉਂ ਭੱਜਦੇ? ਜੇ ਚੋਰ ਆ ਤਾਂ ਹੀ ਭੱਜਦੇ, ਜੇ ਤੱਥ ਆ ਤੁਹਾਡੇ ਕੋਲ, ਸੱਚਾਈ ਹੈ ਤੁਹਾਡੇ ਕੋਲ, ਭੱਜਣ ਦੀ ਲੋੜ ਹੀ ਨਹੀਂ। ਇਲੈਕਸ਼ਨ ਕਮਿਸ਼ਨ ਨੂੰ ਮਿਲੇ ਹੈਗੇ ਆ, ਤੁਸੀਂ ਵੀ ਨਾਲ ਗਏ ਸੀ, ਕੀ ਲੱਗਦਾ ਤੁਹਾਨੂੰ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਤੋਂ ਬਾਅਦ ਦੇ ਵਿੱਚ IG ਕੁੰਵਰ ਵਿਜੇ ਪ੍ਰਤਾਪ ਦੀ ਮੁੜ ਬਹਾਲੀ ਹੋ ਸਕਦੀ ਆ? ਹੁਣ ਤਾਂ ਸਰਕਾਰ ਵੀ ਲਗਭਗ ਤੁਹਾਡੇ ਨਾਲ ਆਣ ਖਲੋਤੀ ਆ। ਨਹੀਂ, ਚੋਣਾਂ ਤੋਂ ਬਾਅਦ ਤਾਂ ਉਮੀਦ ਆ, ਚੋਣਾਂ ਦੇ ਵਿੱਚ ਤਾਂ ਮੁਸ਼ਕਲ ਆ, ਜੇ ਉਹਨਾਂ ਦਾ ਰਿਸਪੋਂਸ ਸੀ ਸਾਨੂੰ ਨਹੀਂ ਲੱਗਦਾ ਚੋਣਾਂ ਦੇ ਵਿੱਚ ਦੁਆਰਾ ਲਾ ਦੇਣਗੇ। ਇਹੀ ਤਾਂ ਬਾਦਲ ਕੇ ਇੱਕ ਸਾਹ ਲੈਣਾ ਚਾਹੁੰਦੇ ਆ ਵੀ ਚੋਣਾਂ ਲੰਘ ਜਾਣ, MP ਇਲੈਕਸ਼ਨ ਲੰਘ ਜਾਣ, ਉਦੋਂ ਬਾਅਦ ਫਿਰ ਆਹ ਕੁਛ ਚੱਲੀ ਜਾਣ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਨਾ, ਸੈੱਟ ਨੂੰ ਜਿਹੜੇ ਤੱਥ ਸਾਰੇ ਉਹਨਾਂ ਕੋਲ ਹੈਗੇ, ਜਲਦੀ ਕੰਪਲੀਟ ਕਰਨ ਇਹਨੂੰ ਚੀਜ਼ ਨੂੰ। ਜਿਹੜੇ ਦੂਜੇ ਅਫਸਰ ਆ ਉਹ ਵੀ ਸਰਕਾਰ ਦੇ ਹੀ ਆ, ਜਲਦੀ ਕੰਪਲੀਟ ਕਰਨ ਇਹਨਾਂ ਨੂੰ ਅੰਦਰ ਤੁੰਨਣ, ਜੇ ਇਹਨਾਂ ਨੇ ਗੁਨਾਹ ਕੀਤੇ, ਜਿਨ੍ਹਾਂ ਨੇ ਵੀ ਗੋਲੀ ਚਲਵਾਈ ਆ। ਬਰਗਾੜੀ ਮੋਰਚਾ ਬਰਗਾੜੀ ਮੋਰਚਾ ਦੂਸਰਾ ਸਟਾਰਟ ਹੋਣ ਜਾ ਰਿਹਾ ਹੈਗਾ ਵਾ ਇਸ ਟਾਈਮ, ਜਿਹੜਾ ਕਿ ਖਾਲਸਾਈ ਮਾਰਚ ਬੁਰ ਜਵਾਹਰ ਸਿੰਘ ਵਾਲਾ ਤੋਂ ਬਹਿਬਲ ਜਾ ਰਿਹਾ ਹੈਗਾ, ਬਹਿਬਲ ਗੁਰਦੁਆਰਾ ਟਿੱਬੀ ਸਾਹਿਬ ਜਾ ਕੇ ਕੁਛ ਇਤਿਹਾਸਿਕ ਫੈਸਲੇ ਹੋਣੇ ਆ, ਅਤੇ ਭਾਈ ਚੌੜਾ ਸਾਹਿਬ ਨੇ ਕਿਹਾ ਹੈਗਾ ਕਿ ਉੱਥੇ ਹੀ ਅਗਲੀ ਰੂਪ ਰੇਖਾ ਦਿੱਤੀ ਜਾਊਗੀ, ਤੁਸੀਂ ਕਿੰਨੇ ਕੁ ਸਹਿਮਤੀ ਦੇ ਰਹੇ ਜੀ? ਇਹਦੇ ਵਿੱਚ ਇੱਕ ਮੈਂ ਬੇਨਤੀ ਕਰਨੀ ਹੈ ਜੀ, ਮੈਂ ਘੱਟੋ ਘੱਟ ਵੀ 15-20 ਜਿਹੜੇ ਆਪਣੇ ਵਧੀਆ ਨੌਜਵਾਨ ਆ ਜਿਹੜੇ ਅੱਗੇ ਲਾ ਕੇ ਚੱਲਦੇ, ਜਿਨ੍ਹਾਂ ਦੇ ਮਗਰ ਸੰਗਤ ਵੀ ਹੈਗੀ ਹੈ, 15-20 ਜਣਿਆਂ ਨੇ ਮੇਰੀ ਕਾਲ 'ਤੇ ਗੱਲ ਹੋਈ ਹੈ, ਕੱਲ੍ਹ ਕਿਸੇ ਨੂੰ ਨਹੀਂ ਮੈਸੇਜ ਦਿੱਤਾ ਇਹਨਾਂ ਨੇ। ਮੈਂ ਨਾਮ ਹੀ ਲੈ ਦੇਣਾ, ਜਿਵੇਂ ਸੁਖਜੀਤ ਸਿੰਘ ਖੋਸਾ ਆਉਣ ਨੂੰ ਤਿਆਰ ਸੀ, ਉਹਨਾਂ ਨੂੰ ਕੋਈ ਮੈਸੇਜ ਨਹੀਂ ਦਿੱਤਾ ਗਿਆ, ਕੋਈ ਇਹਨਾਂ ਨੇ ਸੱਦਾ ਨਹੀਂ ਦਿੱਤਾ ਗਾ ਵੀ ਇੱਦਾਂ ਕਿ ਇਹਨਾਂ ਕੰਮਾਂ ਵਾਸਤੇ ਸੱਦੇ ਨਹੀਂ ਦਿੱਤੇ ਜਾਂਦੇ। ਇੱਕ ਹੋਕਾ ਸੀ ਸ਼ਾਇਦ ਸੋਸ਼ਲ ਮੀਡੀਆ ਦਿੱਤਾ ਸੀ, ਨਹੀਂ ਇੱਕ ਤੁਸੀਂ ਫਿਰ ਜਾ ਕਿਸੇ ਨੂੰ ਨਾ ਦਿਓ, ਤੁਸੀਂ ਦੂਜੇ ਬੰਦੇ ਨੂੰ ਉਹਦੇ ਨਾਲ ਦੇ ਬੈਠੇ ਬੰਦੇ ਨੂੰ ਫੋਨ ਕਰ ਰਹੇ ਹੋ, ਤੁਸੀਂ ਆਉਣਾ ਸੰਗਤ ਲੈ ਕੇ ਇੱਕ ਬੰਦੇ ਨੂੰ, ਜਾਂ ਤਾਂ ਕਿਸੇ ਨੂੰ ਨਾ ਦਿਓ, ਜੇ ਸਾਰਿਆਂ ਨੂੰ ਫੋਨ ਕਰੋ। ਜੇ ਆਪਾਂ ਸੰਗਤ ਦਾ ਇਕੱਠ ਕਰਨਾ, ਵੱਧ ਤੋਂ ਵੱਧ ਆਪਾਂ ਸੱਦਣਾ ਕਿਸੇ ਨੂੰ ਬੁਲਾਉਣਾ, ਜਿਹੜੇ ਨਿਰਾਸ਼ ਬੈਠੇ ਉਹਨਾਂ ਨੂੰ ਬੁਲਾਉਣਾ ਹੀ ਪਊਗਾ, ਭਰਾ ਹੀ ਆਪਣੇ ਗਲਵੱਕੜੀ 'ਚ ਲਾਵਾਂਗੇ ਫਿਰ ਹੀ ਆਉਣਗੇ ਨਾ ਉਹ। ਇਹ ਚੀਜ਼ਾਂ ਜ਼ਰੂਰੀ ਹੈ, ਧਿਆਨ ਦੇਈਏ, ਜਾਂ ਤਾਂ ਕਿਸੇ ਨੂੰ ਵੀ ਨਾ ਮੈਸੇਜ ਦੇਈਏ, ਅਤੇ ਜਾਂ ਆਪਾਂ ਸਾਰਿਆਂ ਨੂੰ ਦੇਈਏ। ਤੁਸੀਂ ਸੁਝਾਅ ਦਿਓਗੇ ਅੱਜ ਉਹਨਾਂ ਨੂੰ ਉੱਥੇ ਜਾ ਕੇ? ਬਿਲਕੁਲ ਜੀ ਬਿਲਕੁਲ, ਮੈਂ ਇਹੀ ਸਪੈਸ਼ਲ ਬੇਨਤੀ ਇਹੀ ਕਰਨਾ ਆ, ਕਿਉਂ ਕਰਕੇ ਜਿੰਨੇ ਨਾਲ ਵੀ ਮੇਰੀ ਗੱਲ ਹੋਈ ਆ ਸਾਰੇ ਨਿਰਾਸ਼ ਆ, ਉਹ ਕਹਿੰਦੇ ਵੀ ਸਾਨੂੰ ਜਾਂ ਤਾਂ ਕਿਸੇ ਨੂੰ ਨਾ ਫੋਨ ਕਰਨ, ਅਤੇ ਜਾਂ ਸਾਰਿਆਂ ਨੂੰ ਕਰਨ। ਜਿਹੜੀ ਇੱਕ ਮੈਂਬਰੀ ਕਮੇਟੀ ਹੈਗੀ ਆ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕੁਛ ਬੰਦੇ ਨੂੰ ਫੋਨ ਨਹੀਂ ਕਰ ਰਹੀ? ਬਿਲਕੁਲ, ਇਹ ਤਾਂ ਸਪਸ਼ਟ ਹੈ ਗੱਲ, ਮੈਂ ਕਿਹਾ ਨਾਮ ਲਿਆ ਤਾਂ ਬਾਈ ਨੇਮ ਸੁਖਜੀਤ ਸਿੰਘ ਖੋਸੇ ਨੂੰ ਕਿਸੇ ਨੇ ਫੋਨ ਨਹੀਂ ਕੀਤਾ ਗਾ, ਉਹ ਹੋਰ ਕਿਸੇ ਸਿੰਘ ਨੂੰ ਨਾਲ ਬੈਠੇ ਨੂੰ ਫੋਨ ਆ ਰਿਹਾ ਸੀ। ਬਿਲਕੁਲ ਜੀ, ਇਹ ਸਨ ਰੁਪਿੰਦਰਜੀਤ ਸਿੰਘ ਪੰਜਗਰਾਈ, ਜਿਹੜਾ ਕਿ ਤਸ਼ੱਦਦ ਪਿੰਡੇ ਦੇ ਹੰਡਾਇਆ ਹੈਗਾ ਵਾ। ਜੇ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ, ਸਰੂਪ ਤੋਂ ਬਾਅਦ ਦੇ ਵਿੱਚ ਉਹ ਬਰਗਾੜੀ ਦੇ ਵਿੱਚ ਅੰਖ ਲਾਰ ਦਿੱਤੇ ਜਾਂਦੇ ਆ, ਬੇਅਦਬੀਆਂ ਹੁੰਦੀਆਂ ਵਾ, ਗੋਲੀ ਕਾਂਡ ਹੁੰਦਾ ਵਾ, ਅਜੇ ਤੱਕ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਸਰਕਾਰਾਂ ਬਦਲ ਚੁੱਕੀਆਂ ਹੈਗੀਆਂ ਵਾ, ਇਨਸਾਫ ਕਿਤੇ ਨਹੀਂ ਮਿਲਿਆ ਹੈਗਾ। ਬਰਗਾੜੀ ਵਿੱਚ ਮੋਰਚਾ ਲੱਗਦਾ ਵਾ, ਕਈ ਮਹੀਨੇ ਮੋਰਚਾ ਚੱਲਦਾ, ਮੋਰਚਾ ਚੱਕਿਆ ਜਾਂਦਾ ਹੈਗਾ ਵਾ, ਕਿਤੇ ਨਾ ਕਿਤੇ ਆਸਥਾਵਾਂ 'ਤੇ ਪਾਣੀ ਫੇਰ ਜਾਂਦਾ, ਕੌਮ ਦੀਆਂ ਭਾਵਨਾਵਾਂ ਜਿਹੜੀਆਂ ਕਿ ਜੁੜੀਆਂ ਸੀ ਕਿਤੇ ਨਾ ਕਿਤੇ ਬਰਗਾੜੀ ਦੇ ਨਾਲ, ਇਸ ਟਾਈਮ ਫਿਰ ਬਰਗਾੜੀ ਦੇ ਨਾਮ ਦੇ ਨਾਲ ਹੀ ਬਰਗਾੜੀ ਮੋਰਚਾ 2 ਆਰੰਭ ਕੀਤਾ ਜਾ ਰਿਹਾ ਹੈਗਾ। ਦੇਖਦੇ ਹਾਂ ਸੰਗਤ ਕਿੰਨਾ ਕੁ ਪਿਆਰ ਇਸ ਮੋਰਚੇ ਨੂੰ ਦੁਬਾਰਾ ਦਿੰਦੀ ਆ, ਕਿਉਂਕਿ ਰੁਪਿੰਦਰ ਸਿੰਘ ਵੀ ਦੱਸ ਚੁੱਕੇ ਹੈਗੇ ਅਤੇ ਭਾਈ ਨਰਾਇਣ ਸਿੰਘ ਚੌੜਾ ਨੇ ਵੀ ਸਪਸ਼ਟ ਕੀਤਾ ਵਾ ਕਿ ਇਸ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਸਾਨੂੰ ਜਦੋਂ ਜਦ ਪੌਤ ਕਰਨੀ ਪਊਗੀ, ਕਿਉਂਕਿ ਜੇ ਬਰਗਾੜੀ 'ਚ ਸੰਗਤਾਂ ਜੁੜੀਆਂ ਸੀ, ਕਿਤੇ ਨਾ ਕਿਤੇ ਗੁਰੂ ਮਹਾਰਾਜ ਦੀ ਬੇਅਦਬੀਆਂ ਹੋਈਆਂ ਸੀ, ਕਿਤੇ ਨਾ ਕਿਤੇ ਰੋਸ ਵਜੋਂ ਸੰਗਤਾਂ ਜੁੜਦੀਆਂ ਸੀ, ਬਹਿਬਲ ਗੋਲੀਕਾਂਡ ਹੋਇਆ ਸੀ, ਅਤੇ ਅੰਨਾ ਤਸ਼ੱਦਦ ਜਿਹੜਾ ਕਿ ਰੁਪਿੰਦਰ ਸਿੰਘ ਅਤੇ ਹੋਰ ਵੀਰਾਂ 'ਤੇ ਹੋਇਆ ਸੀ, ਉਹਦੇ ਰੋਸ ਵਜੋਂ ਸੀ ਕਿ ਇਹਨਾਂ ਸਾਰਿਆਂ ਨੂੰ ਕਟਹਿਰੇ ਵਿੱਚ ਖੜ੍ਹਾ ਕਰੋ ਅਤੇ ਦੋਸ਼ੀ ਜਿਹੜੇ ਹੈਗੇ ਸੀ ਉਹਨਾਂ ਨੂੰ ਸਜ਼ਾਵਾਂ ਮਿਲਣ, ਪਰ ਅਜੇ ਤੱਕ ਸ਼ਾਇਦ ਇਨਸਾਫ ਨਹੀਂ ਮਿਲ ਰਿਹਾ। ਜੇ ਸਿੱਟ ਦੇ ਮੈਂਬਰਾਂ ਦੀ ਗੱਲ ਕਰਦੇ ਹਾਂ ਤਾਂ ਸਿੱਟ ਦੇ ਵਿੱਚ IG ਵਿਜੇ ਕੁੰਵਰ ਪ੍ਰਤਾਪ ਸਿੰਘ ਨੂੰ ਇੱਕ ਪਾਰਟੀ ਦੇ ਕਹਿਣ ਦਾ ਕਰਕੇ ਬਦਲ ਦਿੱਤਾ ਜਾਂਦਾ। ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੀ ਮੁੜ ਬਹਾਲੀ ਹੁੰਦੀ ਆ, ਵੇਖਦੇ ਹਾਂ ਸਰਕਾਰਾਂ ਕਦਮ ਚੁੱਕਦੀਆਂ ਹੈਗੀਆਂ, ਬਰਗਾੜੀ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਉਹ ਸਜ਼ਾਵਾਂ ਮਿਲਣ, ਉਹਨਾਂ ਦੋਸ਼ੀਆਂ ਨੂੰ ਬਹਿਬਲ ਗੋਲੀਕਾਂਡ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ, ਅਤੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਵਾ ਉਹਨਾਂ ਨੂੰ ਰਿਹਾਅ ਕੀਤਾ ਜਾਵੇ,
5 ਮੈਂਬਰੀ ਕਮੇਟੀ ਦਾ ਵਿਸਥਾਰ ਕਰਕੇ 21 ਮੈਂਬਰੀ ਕਮੇਟੀ ਬਣਾ ਦਿੱਤੀ ਜਾਂਦੀ ਆ। 21 ਮੈਂਬਰੀ ਕਮੇਟੀ ਵੱਲੋਂ ਇਹ ਅੱਜ ਵਾਲਾ ਪ੍ਰੋਗਰਾਮ ਲੀਕਿਆ ਹੈਗਾ ਅਤੇ ਵੇਖ ਸਕਦੇ ਹਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਕਿਤੇ ਨਾ ਕਿਤੇ ਨਿਰਾਸ਼ਤਾ ਜ਼ਰੂਰ ਹੈਗੀ ਆ ਕੌਮ ਦੇ ਵਿੱਚ, ਬਰਗਾੜੀ ਦੇ ਵਿੱਚ ਜਿਹੜਾ ਮੋਰਚਾ ਲੱਗਾ ਸੀ ਮੋਰਚਾ ਚੁੱਕਿਆ ਜਾਣਾ, ਉਸ ਤੋਂ ਬਾਅਦ ਦੇ ਵਿੱਚ ਸ਼ਾਇਦ ਉਹ ਵੱਡੇ ਇਕੱਠ ਕਰਨੇ ਕਿਤੇ ਨਾ ਕਿਤੇ ਨਾਮੁਮਕਿਨ ਤਾਂ ਨਹੀਂ ਕਹਿ ਸਕਦੇ, ਪਰ ਸੰਗਤ ਦਾ ਵਿਸ਼ਵਾਸ ਜਿੱਤਣ ਵਾਸਤੇ ਕਿਤੇ ਨਾ ਕਿਤੇ ਹੋਰ ਸਾਨੂੰ ਹੀਲੇ ਜ਼ਰੂਰ ਵਰਤਣੇ ਪੈਣਗੇ। ਭਾਈ ਨਰਾਇਣ ਸਿੰਘ ਚੌੜਾ ਸਾਡੇ ਨਾਲ ਆ, ਪੁੱਛਦੇ ਹਾਂ ਕਿਹੋ ਜਿਹਾ ਹੀਲਾ ਵਰਤੋਗੇ ਸੰਗਤ ਦੇ ਵੱਡੇ ਵੱਡੇ ਇਕੱਠ ਕਰਨ ਵਾਸਤੇ, ਕਿਉਂਕਿ ਬਰਗਾੜੀ ਦੇ ਵਿੱਚ ਤਾਂ ਆਪ ਮੁਹਾਰੇ ਸੰਗਤ ਪਹੁੰਚਦੀ ਸੀ। ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਮੋਰਚਾ ਪੂਰੇ ਸਿੱਖ ਜਗਤ ਦਾ ਵਾ ਅਤੇ ਸਿੱਖ ਜਗਤ ਦੀ ਸ਼ਮੂਲੀਅਤ ਇਹਦੇ ਵਿੱਚ ਹੋਣੀ ਜ਼ਰੂਰੀ ਆ। ਜਿਹੜੀ ਨਿਰਾਸ਼ਤਾ ਆਈ ਆ ਉਹਦੇ ਕੁਝ ਕਾਰਨ ਨੇ, ਉਹਨਾਂ ਕਾਰਨਾਂ ਨੂੰ ਕੌਮ ਵੀ ਜਾਣਦੀ ਆ, ਅਸੀਂ ਵੀ ਜਾਣਦੇ ਹਾਂ, ਤੁਸੀਂ ਵੀ ਜਾਣਦੇ ਜੇ, ਉਹਨਾਂ ਕਾਰਨਾਂ ਨੂੰ ਦੂਰ ਕਰਨਾ ਪਵੇਗਾ। ਇਹ ਅਸੀਂ ਜਿਹੜੇ ਪਹਿਲਾਂ ਛੋਟੇ ਛੋਟੇ ਕਦਮ ਚੁੱਕ ਰਹੇ ਹਾਂ, ਇਹ ਵੇਖਣ ਲਈ ਚੁੱਕ ਰਹੇ ਹਾਂ ਕਿ ਕੌਮ ਦਾ ਵਿਸ਼ਵਾਸ ਬਣਦਾ ਵਾ, ਨਿਰਾਸ਼ਤਾ ਵਿੱਚੋਂ ਨਿਕਲਦੀ ਆ ਜਾਂ ਨਹੀਂ ਨਿਕਲਦੀ। ਲੇਕਿਨ ਸਾਨੂੰ ਉਮੀਦ ਆ ਜਿਹੜੇ ਅਸੀਂ ਧਰਨੇ ਦਿੱਤੇ ਉਹ ਸਾਡੇ ਕਾਮਯਾਬ ਹੋਏ। ਅੱਜ ਜੇ ਅਸੀਂ ਇੱਕ ਸੱਦਾ ਦਿੱਤਾ ਕਿ ਅਸੀਂ ਖਾਲਸਾ ਹੀ ਮਾਰਚ ਕੱਢਣਾ ਵਾ, ਜਿਹੜਾ ਅਸੀਂ ਨਾ ਰੋਸ ਧਰਨਾ ਹੋਵੇਗਾ ਨਾ ਰੋਸ ਪ੍ਰਦਰਸ਼ਨ ਹੋਵੇਗਾ, ਕਿਉਂਕਿ ਜਿਹੜੇ ਰੋਸ ਧਰਨੇ ਚਾਹੇ ਰੋਸ ਪ੍ਰਦਰਸ਼ਨ ਨੇ ਉਹਨਾਂ ਦਾ ਖਾਲਸਾ ਹੀ ਡਿਕਸ਼ਨਰੀ ਦੇ ਵਿੱਚ ਕੋਈ ਥਾਂ ਨਹੀਂ। ਇਸ ਕਰਕੇ ਅਸੀਂ ਇਹ ਇੱਕ ਖਾਲਸਾ ਹੀ ਰੋਹ ਦਾ ਪ੍ਰਗਟਾਵਾ ਕੀਤਾ ਵਾ, ਜਿਹੜਾ ਇਹ ਦੱਸਣ ਲਈ ਕਿ ਤੁਸੀਂ ਸਾਨੂੰ ਨਿਆਂ ਦੇਣਾ ਤਾਂ ਦੇ ਦਿਓ, ਜੇ ਨਹੀਂ ਦੇਣਾ ਤਾਂ ਖਾਲਸਾ ਨਿਆਂ ਲੈਣ ਦੀ ਜਾਚ ਆ ਉਹ ਲਏਗਾ, ਅਵਸ਼ ਲਏਗਾ। ਇਹ ਸਾਡਾ ਕਦਮ ਆ। ਹੁਣ ਅਸੀਂ ਇਸ ਤੋਂ ਬਾਅਦ ਅਗਲੇ ਕਦਮ ਜਿਹੜੇ ਆ ਉਹ ਪੂਰੇ ਸਿੱਖ ਜਗਤ ਦੀਆਂ ਰਾਵਾਂ ਲੈ ਕੇ ਚੁੱਕਾਂਗੇ। ਲੇਕਿਨ ਇਹਦੇ ਵਿੱਚ ਜਿਹੜਾ ਕੌਮ ਨੂੰ ਵੱਡੀ ਪੱਧਰ 'ਤੇ ਲਾਮਬੰਦ ਕਰਨ ਵਾਸਤੇ, ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਅਸੀਂ ਕਿਸੇ ਨੂੰ ਵੀ ਮਿਲ ਕੇ ਸੱਦਾ ਨਹੀਂ ਦਿੱਤਾ। ਆਹ ਜੋ ਜਿੰਨਾ ਇਕੱਠ ਹੋਇਆ ਵਾ, ਜਿੰਨੀ ਸੰਗਤ ਇਹਦੇ ਵਿੱਚ ਹਾਜ਼ਰ ਹੋਈ ਆ, ਇਹ ਆਪ ਮੁਹਾਰੇ ਆਈ ਆ ਇੱਕ ਸੱਦੇ 'ਤੇ। ਇੱਕ ਹੁੰਦਾ ਕਿ ਜਥੇਬੰਦੀਆਂ ਨੂੰ ਮਿਲ ਕੇ ਕਹਿਣਾ ਕਿ ਤੁਸੀਂ ਆਓ ਤੁਸੀਂ ਆਓ ਤੁਸੀਂ ਆਓ, ਉਹ ਨਹੀਂ। ਇਹ ਇੱਕ ਪਹਿਲਾ ਕਦਮ ਆ ਕੌਮ ਨੂੰ ਨਿਰਾਸ਼ਤਾ ਵਿੱਚੋਂ ਕੱਢਣ ਦਾ ਅਤੇ ਕੌਮ ਦਾ ਵਿਸ਼ਵਾਸ ਜਿੱਤਣ ਦਾ। ਉਹਦੇ ਵਿੱਚ ਸਾਨੂੰ ਸਫਲਤਾ ਮਿਲ ਰਹੀ ਆ, ਧਰਨਿਆਂ ਵਿੱਚ ਵੀ ਮਿਲੀ ਅਤੇ ਅੱਜ ਦੇ ਮਾਰਚ ਵਿੱਚ ਵੀ ਮਿਲੀ। ਅਤੇ ਹੁਣ ਜਿਹੜਾ ਅਗਲਾ ਕਦਮ ਅਸੀਂ ਚੁੱਕਾਂਗੇ, ਕਿਉਂਕਿ ਸਾਡੀ ਡਿਊਟੀ ਲਾਈ ਗਈ ਸੀ ਕਿ ਕੌਮ ਵਿੱਚ ਏਕਤਾ ਕਰਵਾਉਣੀ ਆ। ਹੁਣ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਪੰਥ ਦਾ ਹਿੱਸਾ ਨੇ, ਭਾਵੇਂ ਉਹ ਸੰਪਰਦਾਵਾਂ ਨੇ, ਸੰਸਥਾਵਾਂ ਨੇ, ਜਥੇਬੰਦੀਆਂ ਨੇ, ਸਿਆਸੀ ਪਾਰਟੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਛੋਟੀਆਂ ਛੋਟੀਆਂ, ਚਾਹੇ ਪੰਥਕ ਸ਼ਖਸੀਅਤਾਂ ਨੇ, ਪੰਥਕ ਵਿਦਵਾਨ ਨੇ, ਸਿੱਖ ਪ੍ਰਚਾਰਕ ਨੇ, ਉਹਨਾਂ ਸਾਰਿਆਂ ਨੂੰ ਹੁਣ ਅਸੀਂ ਜਿਹੜਾ ਅਗਲਾ ਕਦਮ ਆ ਉਹ ਉਹਨਾਂ ਦੇ ਨਾਲ ਤਾਲਮੇਲ ਕਰਕੇ ਇੱਕ ਸਰਬੱਤ ਖਾਲਸੇ ਦੇ ਸਿਧਾਂਤ ਅਤੇ ਸਰਬੱਤ ਖਾਲਸੇ ਦੀਆਂ ਰਵਾਇਤਾਂ ਅਨੁਸਾਰ ਉਹਨਾਂ ਨੂੰ ਇੱਕਜੁੱਟ ਕਰਾਂਗੇ। ਇੱਕਜੁੱਟ ਕਰਨ ਤੋਂ ਬਾਅਦ ਨਾਲੋ ਨਾਲ ਇਹ ਕਦਮ ਵੀ ਚੁੱਕੀ ਜਾਵਾਂਗੇ, ਨਾਲੋ ਨਾਲ ਕੌਮ ਦੇ ਵਿੱਚ ਏਕਤਾ ਲਿਆਉਣ ਲਈ ਯਤਨਸ਼ੀਲ ਰਹਾਂਗੇ। ਔਰ ਕੌਮ ਨੂੰ, ਸਾਡੀ ਡਿਊਟੀ ਹੈ ਕਿ ਕੌਮ ਨੂੰ ਇੱਕ ਸਰਬ ਪ੍ਰਵਾਨਿਤ ਯੋਗ ਲੀਡਰਸ਼ਿਪ ਚੁਣ ਕੇ ਦੇਣੀ। ਉਹ ਲੀਡਰਸ਼ਿਪ ਚੁਣ ਕੇ ਦੇਣ ਲਈ ਅਸੀਂ ਉਸ ਪਾਸੇ ਵੱਧ ਰਹੇ ਹਾਂ। ਆਹ ਜਿਹੜੀ ਸਾਡੇ ਨਾਲ ਜਿੰਨੀ ਵੀ ਜੁੜ ਰਹੀ ਆ, ਜਿਹੜਾ ਨੌਜਵਾਨ ਤਬਕਾ ਵਾ, ਬੇਸ਼ੱਕ ਇਹ ਅਜੇ ਪਤਿਤ ਦਿਸ ਰਿਹਾ ਵਾ, ਲੇਕਿਨ ਇਹਦੇ ਵਿੱਚ ਇੱਕ ਜਜ਼ਬਾ ਵਾ। ਇਹਨਾਂ ਨੂੰ ਅਜੇ ਇਸ ਪਾਸੇ ਲਾਇਆ ਹੀ ਨਹੀਂ ਗਿਆ ਕਿ ਤੁਸੀਂ ਖਾਲਸਾ ਹੀ ਸਰੂਪ ਦੇ ਵਿੱਚ ਆ ਜਾਓ। ਜਦੋਂ ਇਹ ਨੌਜਵਾਨ ਜਿਨ੍ਹਾਂ ਦੇ ਵਿੱਚ ਜਜ਼ਬਾ ਵਾ, ਇੱਕ ਜਜ਼ਬਾਤ ਦੇ ਨਾਲ ਉਹ ਸਾਡੇ ਨਾਲ ਜੁੜ ਰਹੇ ਨੇ, ਜਦੋਂ ਇਹ ਸਿੱਖੀ ਸਰੂਪ ਦੇ ਵਿੱਚ ਵੀ ਆ ਗਏ ਅਤੇ ਜਿਹੜੀਆਂ ਸਰਕਾਰ ਦੀ ਸਿੱਖ ਪੰਥ ਦੇ ਵਿਰੁੱਧ ਨੀਤੀ ਆ, ਉਹ ਨੀਤੀ ਆਪਣੇ ਆਪ ਹੀ ਅਸਫਲ ਹੋਵੇਗੀ। ਨੀਤੀ ਸਰਕਾਰ ਘੜਦੀ ਆ ਅਤੇ ਉਹਨੂੰ ਲਾਗੂ ਕਰਦੀ ਆ, ਲੇਕਿਨ ਲਾਗੂ ਤਾਂ ਕਰ ਸਕਦੀ ਹੈ ਜੇ ਅਸੀਂ ਲਾਗੂ ਕਰਵਾਉਣ ਵਾਸਤੇ ਸਹਿਮਤੀ ਦੇ ਦਿੰਦੇ ਹਾਂ। ਜਦੋਂ ਅਸੀਂ ਸਹਿਮਤੀ ਹੀ ਨਹੀਂ ਦਾਂਗੇ, ਅਸੀਂ ਅੱਗੇ ਡਟ ਜਾਵਾਂਗੇ। ਉਹਦੀ ਪਾਲਸੀ ਕੀ ਆ ਕਿ ਇੱਕ ਤਾਂ ਸਿੱਖ ਜਵਾਨੀ ਨੂੰ ਪਤਿਤ ਪੁਣੇ ਦੇ ਵਿੱਚ ਫਸਾ ਦੇਣਾ, ਨਸ਼ਿਆਂ ਵਿੱਚ ਫਸਾ ਦੇਣਾ, ਰਿਸ਼ਵਤਖੋਰੀ ਚਾਹੇ ਹੋਰ ਜਿੰਨੀਆਂ ਵੀ ਮਾੜੀਆਂ ਬੁਰਾਈਆਂ ਨੇ, ਸਮਾਜਿਕ ਬੁਰਾਈਆਂ, ਉਹਨਾਂ ਦੇ ਵਿੱਚ ਫਸਾ ਦੇਣਾ, ਅਤੇ ਕੌਮ ਦੇ ਵਿੱਚ ਵਿਵਾਦਿਤ ਮੁੱਦੇ ਨੇ ਜਿਹੜੇ, ਉਹਨਾਂ ਨੂੰ ਉਭਾਰ ਕੇ ਇਹਨਾਂ ਨੂੰ ਆਪੋ ਵਿੱਚ ਉਲਝਾ ਦੇਣਾ। ਇਹ ਜਿੰਨੀਆਂ
ਸਰਕਾਰ ਦੀਆਂ ਨੀਤੀਆਂ ਨੇ ਸਾਡੇ ਵਿਰੁੱਧ ਸੰਸਥਾਵਾਂ ਅਤੇ ਸਿੱਖ ਸੰਪਰਦਾਵਾਂ 'ਤੇ ਉਹ ਕਬਜ਼ਾ ਜਮਾ ਲੈਣਾ ਅਤੇ ਉਹਨਾਂ ਨੂੰ ਆਪਣੀ ਮਨਮਰਜ਼ੀ ਦੇ ਨਾਲ ਚਲਾਉਣਾ। ਜਦੋਂ ਅਸੀਂ ਇਸ ਸਰਕਾਰ ਦੀ ਨੀਤੀ ਨੂੰ ਖੁਦ ਪ੍ਰਵਾਨ ਨਹੀਂ ਕਰਾਂਗੇ, ਉਹਦੇ ਅੱਗੇ ਡਟ ਜਾਵਾਂਗੇ, ਸਰਕਾਰ ਸਾਡੇ 'ਤੇ ਨੀਤੀ ਲਾਗੂ ਨਹੀਂ ਕਰ ਸਕੇਗੀ। ਅਸੀਂ ਉਸ ਪਾਸੇ ਯਤਨਸ਼ੀਲ ਹਾਂ ਔਰ ਸਾਨੂੰ ਪੂਰੀ ਉਮੀਦ ਹੈ ਇਹਨਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ 26-27 ਜਨਵਰੀ ਦਾ ਜਿਹੜਾ ਪਹਿਲਾ ਪੰਥਕ ਇਕੱਠ ਸੀ, ਬੇਸ਼ੱਕ ਉਹਦੇ ਵਿੱਚ ਰੌਲਾ ਵੀ ਪਵਾਇਆ ਗਿਆ ਔਰ ਮਿਥ ਕੇ ਪਵਾਇਆ ਗਿਆ, ਸਾਨੂੰ ਉਹਦੀ ਪਹਿਲਾਂ ਹੀ ਉਮੀਦ ਸੀ, ਸਾਨੂੰ ਪਤਾ ਸੀ ਕਿ ਪਾਇਆ ਜਾਵੇਗਾ। ਅਤੇ ਉਹ ਸਾਜ਼ਿਸ਼ਾਂ ਪੰਥ ਦੋਖੀ ਤਾਕਤਾਂ ਵੀ ਕਰਦੀਆਂ ਨੇ, ਸਰਕਾਰਾਂ ਵੀ ਕਰਦੀਆਂ ਨੇ ਅਤੇ ਪੰਥ ਦੁਸ਼ਮਣ ਜਿੰਨੇ ਵੀ ਨੇ ਉਹ ਵੀ ਕਰਦੇ ਨੇ, ਅਤੇ ਉਹਨਾਂ ਨੂੰ ਅਸੀਂ ਅਸਫਲ ਕਰਨਾ ਅਤੇ ਕੌਮ ਨੂੰ ਇੱਕ ਆਵਾਜ਼ ਕਰਕੇ ਕੌਮ ਦੇ, ਪੰਥ ਦੇ, ਪੰਜਾਬ ਦੇ ਜਿੰਨੇ ਵੀ ਮਸਲੇ ਨੇ ਉਹਨਾਂ ਮਸਲਿਆਂ ਦਾ ਹੱਲ ਲੱਭਣਾ ਅਤੇ ਖਾਲਸੇ ਨੂੰ ਖਾਲਸਾ ਹੀ ਸ਼ਾਨ ਦੇ ਨਾਲ ਜਿਹਦੀ ਉਹਦੀ ਵਿਲੱਖਣ ਅਤੇ ਨਿਆਰੀ ਹੋਂਦ ਹੱਸਦੀ ਆ। ਖਾਲਸਾ ਇਕੱਲਾ ਕੌਮ ਹੀ ਨਹੀਂ, ਇੱਕ ਕੌਮੀਅਤ ਆ ਅਤੇ ਖਾਲਸਾ ਰਾਜ ਖਾਲਸੇ ਦਾ ਸੰਕਲਪ ਆ। ਇਹ ਦਸਮ ਪਾਤਸ਼ਾਹ ਦੀ ਬਖਸ਼ਿਸ਼ ਹੈ, ਸਾਨੂੰ ਇਹਨੂੰ ਪੂਰਾ ਕਰਨ ਲਈ ਅਸੀਂ ਯਤਨਸ਼ੀਲ ਰਹਾਂਗੇ ਔਰ ਯਤਨਸ਼ੀਲ ਰਹਿਣ ਦੇ ਨਾਲ ਨਾਲ ਹੀ ਕੌਮ ਵਿੱਚ ਜੋ ਕੁਝ ਕਮੀਆਂ, ਕਮਜ਼ੋਰੀਆਂ ਚਾਹੇ ਬੁਰਾਈਆਂ ਘਰ ਘਰ ਗਈਆਂ ਨੇ ਉਹਨਾਂ ਨੂੰ ਕੱਢਣ ਦਾ ਯਤਨ ਵੀ ਕਰਾਂ। ਭਾਈ ਸਾਹਿਬ, ਤੁਸੀਂ ਸਰਬੱਤ ਖਾਲਸਾ ਦੀ ਗੱਲ ਕੀਤੀ ਆ, ਚੱਬੇ ਦੇ ਵਿੱਚ ਬਹੁਤ ਵੱਡਾ ਇਕੱਠ ਹੁੰਦਾ ਵਾ, ਸਰਬੱਤ ਖਾਲਸਾ ਦਾ ਨਾਮ ਦਿੱਤਾ ਜਾਂਦਾ, ਜਦੋਂ ਸਰਬੱਤ ਖਾਲਸਾ ਦੇ ਵਿੱਚ ਜਥੇਦਾਰ ਚੁਣੇ ਜਾਂਦੇ ਹੈਗੇ ਆ, ਜੇ ਤਲਵੰਡੀ ਸਾਬੋ ਦੇ ਜਿੱਥੇ ਕਿ ਦਮਦਮਾ ਸਾਹਿਬ ਦੀ ਧਰਤੀ ਉੱਤੇ ਫਿਰ ਦੁਬਾਰਾ ਇਕੱਠ ਹੁੰਦਾ ਵਾ, ਜਿੱਥੇ ਵਿੱਚ ਵੱਡੀਆਂ ਰੋਕਾਂ ਲੱਗਦੀਆਂ ਸਰਕਾਰ ਵੱਲੋਂ, ਪਰ ਉੱਥੇ ਵੀ ਬਹੁਤ ਵੱਡਾ ਇਕੱਠ ਫਿਰ ਵੀ ਅਕਾਲ ਚਲਣ ਦੇ ਮਾਧਵੇਂ ਸੰਗਤ ਨੇ ਵੇਖਿਆ ਹੈਗਾ ਵਾ। ਇਸ ਟਾਈਮ ਦੇ ਉੱਤੇ ਕੇਵਲ ਇੱਕ ਜਥੇਦਾਰ ਮੈਂ ਕਹੂੰਗਾ, ਜਗਤਾਰ ਸਿੰਘ ਹਵਾਰਾ ਵੱਲੋਂ ਜ਼ਰੂਰ ਇਹ ਪ੍ਰੋਗਰਾਮ ਲਿਖਿਆ ਜਾ ਰਿਹਾ ਹੈਗਾ ਵਾ। ਜੇ ਭਾਈ ਬਲਜੀਤ ਸਿੰਘ ਦਾਦੂਵਾਲ ਦੀ ਗੱਲ ਕਰੀਏ ਜਾਂ ਮੰਡ ਸਾਹਿਬ ਦੀ ਗੱਲ ਕਰੀਏ, ਧਿਆਨ ਸਿੰਘ ਮੰਡ, ਉਹ ਤੁਹਾਡੇ ਨਾਲ ਕਿਤੇ ਦਿਖਾਈ ਨਹੀਂ ਦਿੰਦੇ, ਇਹ ਕਿਉਂ ਦੂਰੀ ਬਣਾਈ ਜਾ ਰਹੀ ਹੈਗੀ ਆ? ਤੁਸੀਂ ਤਾਂ ਇਕਮੁੱਠ ਕਰਨ ਦੀ ਗੱਲ ਕਰਦੇ ਹੈਗੇ ਤਾਂ ਸਿੰਘ ਸਾਹਿਬ ਹੀ ਸਾਰੇ ਇਕੱਠੇ ਨਹੀਂ ਹੋ ਰਹੇ। ਵੇਖੋ, ਉਹਦੇ ਵਿੱਚ ਕੁਝ ਗਿੱਲੇ ਸ਼ਿਕਵੇ ਹੋ ਸਕਦੇ ਆ, ਕੁਝ ਉਹਨਾਂ ਨੂੰ ਵੀ ਹੋ ਸਕਦੇ ਆ, ਕੁਝ ਸਾਨੂੰ ਵੀ ਹੋ ਸਕਦੇ ਆ, ਕੁਝ ਕੌਮ ਨੂੰ ਵੀ ਹੋ ਸਕਦੇ ਆ, ਲੇਕਿਨ ਉਹ ਜਿੰਨੇ ਵੀ ਜਥੇਦਾਰ ਨੇ ਉਹਨਾਂ ਦੀ ਨਿਯੁਕਤੀ ਸਰਬੱਤ ਖਾਲਸਾ ਨੇ ਕੀਤੀ ਸੀ, ਸਰਬੱਤ ਖਾਲਸਾ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ, ਸਰਬੱਤ ਖਾਲਸਾ ਲਈ ਉਹ ਜਵਾਬਦੇਹ ਨੇ। ਕਈ ਵਾਰ ਮੀਡੀਆ, ਚਾਹੇ ਪੰਥ ਦੋਖੀ ਮੀਡੀਆ ਜਿਹਨੂੰ ਕਿਹਾ ਜਾ ਸਕਦਾ, ਕੁਝ ਹਿੱਸਾ ਹੈਗਾ ਜਿਹੜਾ ਕੁਝ ਇਹੋ ਜਿਹੀਆਂ ਗਲਤ ਅਫਵਾਹਾਂ ਫੈਲਾ ਦਿੰਦਾ, ਜਿਹੜੀਆਂ ਅਸੀਂ ਗੱਲਾਂ ਕਹੀਆਂ ਨਹੀਂ ਹੁੰਦੀਆਂ ਉਹ ਸਾਡੇ ਨਾਂ ਦੇ ਉੱਤੇ ਲਾ ਦਿੰਦਾ, ਜਿਹੜੀਆਂ ਉਹਨਾਂ ਨੇ ਕਹੀਆਂ ਹੁੰਦੀਆਂ ਉਹ ਉਹਨਾਂ ਦੇ ਨਾਂ ਉੱਤੇ ਵੀ ਲਾ ਦਿੰਦਾ। ਲੇਕਿਨ ਜੇ ਉਹ ਅੱਜ, ਬੇਸ਼ੱਕ ਅਸੀਂ ਨਹੀਂ ਦੂਰ ਸਮਝਦੇ ਕਿਉਂਕਿ ਉਹ ਪੰਥ ਦਾ ਹਿੱਸਾ ਨੇ, ਪੰਥ ਨੂੰ ਜਵਾਬਦੇਹ ਨੇ, ਸਰਬੱਤ ਖਾਲਸਾ ਨੂੰ ਜਵਾਬਦੇਹ ਨੇ, ਸਰਬੱਤ ਖਾਲਸਾ ਦੁਆਰਾ ਸੌਂਪੀ ਗਈ ਜ਼ਿੰਮੇਵਾਰੀ ਨੂੰ ਨਿਭਾਉਣਾ ਉਹਨਾਂ ਦਾ ਫਰਜ਼ ਆ। ਲੇਕਿਨ ਅਸੀਂ ਯਤਨਸ਼ੀਲ ਰਹਾਂਗੇ ਕਿ ਇਹ ਜਿਹੜੀਆਂ ਦੂਰੀਆਂ ਨੇ ਇਹਨਾਂ ਨੂੰ ਵੀ ਮਿਟਾਇਆ ਜਾ ਸਕੇ ਅਤੇ ਇਹ ਜਿਹੜਾ ਮੋਰਚਾ ਵਾ, ਇਹ ਪੰਥ ਦਾ ਮੋਰਚਾ ਵਾ, ਸਿੱਖ ਜਗਤ ਦਾ ਮੋਰਚਾ ਵਾ, ਇਹ ਮੋਰਚੇ ਨੂੰ ਸਫਲ ਕੀਤਾ ਜਾਵੇ। ਜਥੇਬੰਦੀਆਂ ਤੌਰ 'ਤੇ ਤੁਸੀਂ ਕਿਹਾ ਹੈਗਾ ਕਿਸੇ ਨੂੰ ਸੱਦਾ ਪੱਤਰ ਨਹੀਂ ਦਿੱਤਾ ਜਾਂਦਾ, ਸ਼ਾਇਦ ਕੁਛ ਫੋਨ ਕਾਲ ਵੀ ਕੀਤੀਆਂ ਗਈਆਂ ਜਾਂ ਆਪ ਮੁਹਾਰੀ ਸੰਗਤ ਦੇ ਪਹੁੰਚ? ਵੇਖੋ, ਜਿਹੜੇ ਪਰਸਨਲ ਰਿਲੇਸ਼ਨ ਨੇ ਉਹ ਹੋ ਸਕਦਾ ਫੋਨ ਕਿਸੇ ਨੇ ਕਰ ਦਿੱਤਾ ਹੋਵੇ, ਲੇਕਿਨ ਅਸੀਂ ਸਿੱਧੇ ਤੌਰ ਦੇ ਉੱਤੇ ਕਿਸੇ ਨੂੰ ਫੋਨ ਨਹੀਂ ਕੀਤਾ। 21 ਮੈਂਬਰੀ ਕਮੇਟੀ ਸੀ ਜਿਹੜੀ, ਉਹਦੀ ਡਿਊਟੀ ਲਾਈ ਗਈ ਸੀ ਕਿ ਤੁਸੀਂ ਖੁਦ ਆਉਣਾ, ਉਹਦੇ ਵਿੱਚੋਂ ਵੀ ਕੁਝ ਮੈਂਬਰ ਜਿਹੜੇ ਆ ਉਹ ਸ਼ਾਮਿਲ ਨਹੀਂ ਹੋ ਸਕੇ, ਕੁਝ ਮਜਬੂਰੀਆਂ ਕਾਰਨ ਉਹਨਾਂ ਦੀ ਕੁਝ ਹੋਰ ਪ੍ਰੋਬਲਮ ਪੈ ਸਕਦੀਆਂ, ਕੋਈ ਕਿਤੇ ਗਿਆ, ਕੋਈ ਕਿਤੇ ਗਿਆ। ਲੇਕਿਨ ਜਿਹੜਾ ਮਸਲਾ ਵਾ, ਅਸੀਂ ਸਿੱਧਾ ਸੱਦਾ ਦਿੱਤਾ ਕੌਮ ਨੂੰ, ਪ੍ਰੈਸ ਰਾਹੀਂ ਵੀ ਦਿੱਤਾ, ਸੋਸ਼ਲ ਮੀਡੀਆ ਦੇ ਰਾਹੀਂ ਵੀ ਦਿੱਤਾ, ਅਤੇ ਸਾਨੂੰ ਜਿੰਨੀ ਉਮੀਦ ਸੀ ਉਹਦੇ ਨਾਲੋਂ ਡਬਲ ਇਹ ਇਕੱਠ ਹੋਇਆ। ਅੱਜ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਇਕੱਠ ਹੋਣ ਜਾ ਰਿਹਾ ਹੈਗਾ, ਜਿਹਦੇ ਵਿੱਚ ਕੁਝ ਇਤਿਹਾਸਿਕ ਫੈਸਲੇ, ਤੁਸੀਂ ਕਿਹਾ ਕਿ ਬਰਗਾੜੀ ਮੋਰਚੇ ਦਾ ਅਗਲਾ ਪੜਾਅ, ਬਰਗਾੜੀ ਮੋਰਚਾ 2 ਕਵਾਂਗੇ, ਬਰਗਾੜੀ ਮੋਰਚੇ ਦਾ ਅਗਲਾ ਪੜਾਅ ਤੁਸੀਂ ਆਰੰਭ ਕਰਨ ਜਾ ਰਹੇ ਹੋ, ਆਈਡੀਆ ਕਿਸ ਤਰ੍ਹਾਂ ਦਾ ਪੜਾਅ ਹੋ ਸਕਦਾ? ਵੇਖੋ, ਉਹ ਪੜਾਅ ਦਾ ਫੈਸਲਾ ਪੂਰਾ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਲਿਆ ਜਾਏਗਾ। ਜੇ 21 ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ ਜਾਏਗੀ, ਹੋ ਸਕਦਾ ਉਹ ਮੀਟਿੰਗ ਦੇ ਵਿੱਚ ਅੱਗੇ ਫੈਸਲਾ ਲਿਆ ਜਾਏ ਕਿ ਜਥੇਬੰਦੀਆਂ ਵੀ ਸਾਰੀਆਂ ਦੀ ਰਾਏ ਲੈ ਲਓ, ਉਹਨਾਂ ਨਾਲ ਵੀ ਮੀਟਿੰਗ ਕਰ ਲਓ। ਬਿਲਕੁਲ ਜੀ, ਜਿਹੜਾ ਕੌਮ ਦੇ ਵਿੱਚ ਖਲਾਅ ਪੈਦਾ ਹੋਇਆ ਵਾ, ਉਹ ਖਲਾਅ ਨੂੰ ਭਰਨ ਵਾਸਤੇ ਉਹ ਜਿਹੜੀ ਕੌਮ ਤੋਂ ਦੂਰੀ ਬਣ ਚੁੱਕੀ ਹੈ ਇਸ ਟਾਈਮ ਦੇ ਉੱਤੇ ਇਹ ਲੀਡਰਾਂ ਦੀ, ਲਗਭਗ ਉਸ ਨੂੰ
ਪੂਰੀ ਕਰਨ ਵਾਸਤੇ ਅੱਜ ਫਿਰ ਬਰਗਾੜੀ ਮੋਰਚੇ ਦਾ ਦੂਜਾ ਪੜਾਅ ਸਟਾਰਟ ਕੀਤਾ ਗਿਆ। ਬੁਰਜ ਜਵਾਹਰ ਸਿੰਘ ਵਾਲਾ ਜਿਹੜੀ ਜਗ੍ਹਾ ਤੋਂ ਗੁਰੂ ਮਹਾਰਾਜ ਦੇ ਸਰੂਪ ਚੱਕੇ ਜਾਂਦੇ ਹੈਗੇ ਆ, ਗੁਰੂ ਮਹਾਰਾਜ ਦੇ ਸਰੂਪ ਚੋਰੀ ਕਰ ਲਏ ਜਾਂਦੇ ਆ, ਅਤੇ ਉਸ ਤੋਂ ਬਾਅਦ ਦੇ ਵਿੱਚ ਸ਼ਾਇਦ ਚਿੱਠੀਆਂ ਲਗਾ ਦਿੱਤੀਆਂ ਜਾਂਦੀਆਂ, ਧਮਕਾਇਆ ਜਾਂਦਾ ਕਿ ਤੁਹਾਡਾ ਗੁਰੂ ਚੁੱਕ ਲਿਆ ਗਿਆ ਹੈਗਾ ਵਾ, ਤੁਸੀਂ ਲੱਭ ਸਕਦੇ ਲੱਭ ਲਓ। ਉਹ ਤੋਂ ਬਾਅਦ ਬਰਗਾੜੀ ਦੇ ਵਿੱਚ ਅੰਗ ਖਿਲਾਰ ਦਿੱਤੇ ਜਾਂਦੇ ਆ, ਕਿਤੇ ਨਾ ਕਰਤੇ ਸਾਡੇ ਹੀ ਸਿੰਘਾਂ ਦੇ ਨਾਮ ਲਏ ਜਾਂਦੇ ਆ। ਤਸ਼ੱਦਦ ਹੁੰਦਾ, ਤਸ਼ੱਦਦ ਤੋਂ ਬਾਅਦ ਦੇ ਵਿੱਚ ਜੇ ਇਨਵੈਸਟੀਗੇਸ਼ਨ ਹੁੰਦੀ ਆ, ਇਨਵੈਸਟੀਗੇਸ਼ਨ ਦੇ ਵਿੱਚ ਸਿੱਟ ਬੈਠਦੀ ਆ, ਉਹ ਭਾਵੇਂ ਪਹਿਲਾਂ ਅਕਾਲੀ ਦਲ ਬਾਦਲ ਸੀ ਜਾਂ ਹੁਣ ਕਾਂਗਰਸ ਪਾਰਟੀ, ਜੇ ਕਾਂਗਰਸ ਪਾਰਟੀ ਵੱਲੋਂ ਸਿੱਟ ਬੈਠਦੀ ਆ ਅਤੇ ਅਕਾਲੀ ਦਲ ਬਾਦਲ ਉਹਦਾ ਜ਼ੋਰਦਾਰ ਵਿਰੋਧ ਕਰ ਰਿਹਾ ਕਿ ਇਹ ਜਿਹੜੀ SIT ਬੈਠੀ ਹੈਗੀ ਆ, ਸਿੱਟ ਬੈਠੀ ਹੈਗੀ ਆ, ਇਹ ਕਾਂਗਰਸ ਦੀ ਆ। ਉਹਦੇ ਵਿੱਚ ਬਦਲਦਾ ਜਾਂਦਾ IG ਕੁੰਵਰ ਵਿਜੇ ਪ੍ਰਤਾਪ ਨੂੰ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲੈ ਕਿ IG ਵਿਜੇ ਕੁੰਵਰ ਪ੍ਰਤਾਪ ਸਿੰਘ ਨੂੰ ਬਦਲ ਦਿੱਤਾ ਜਾਂਦਾ ਹੈਗਾ ਵਾ। ਤੁਹਾਨੂੰ ਕੀ ਲੱਗਦਾ ਕਿ ਮੋੜ ਬਹਾਲੀ ਅਤੇ ਇਹਦੇ ਵਿੱਚ ਜਿਹੜੀ ਕਿ ਇਨਵੈਸਟੀਗੇਸ਼ਨ ਹੋ ਰਹੀ, ਇਹਦੇ ਵਿੱਚ ਕੋਈ ਫਰਕ ਪਊਗਾ ਚੌੜਾ ਸਾਹਿਬ? ਵੇਖੋ, ਉਹ ਹੀ ਇੱਕ ਪੁਲਿਸ ਅਫਸਰ ਸੀ ਜਿਹੜਾ ਇਮਾਨਦਾਰ ਸੀ ਅਤੇ ਕਾਨੂੰਨ ਦੀ ਵਰਤੋਂ ਕਾਨੂੰਨ ਅਨੁਸਾਰ ਕਰਦਾ ਸੀ ਅਤੇ ਬੜੀ ਗੰਭੀਰਤਾ ਦੇ ਨਾਲ ਹਰ ਇਸ਼ੂ ਦੀ ਜਿਹੜਾ ਵੀ ਉਹਨੂੰ ਦਿੱਤਾ ਜਾਂਦਾ ਸੀ ਉਹਦੀ ਤਫਤੀਸ਼ ਕਰਦਾ ਸੀ। ਉਹਦੇ ਉੱਤੇ ਕੌਮ ਨੂੰ ਵਿਸ਼ਵਾਸ ਸੀ, ਲੇਕਿਨ ਕੌਮ ਦਾ ਉਹ ਵਿਸ਼ਵਾਸ ਜਿਹੜਾ ਸੀ ਉਹਦੇ ਉੱਤੇ ਬਣਿਆ, ਉਹਨੂੰ ਵੇਖ ਕੇ ਜਿਹੜੀਆਂ ਐਂਟੀ ਪੰਥ ਤਾਕਤਾਂ ਸਨ ਜਿਹਦੇ ਵਿੱਚ ਖਾਸ ਕਰਕੇ ਕੌਮ ਦਾ ਗਦਾਰ ਬਾਦਲ ਪਰਿਵਾਰ, ਬਾਦਲ ਦਲ ਅਤੇ ਬਾਦਲ ਦੀ ਸਾਬਕਾ ਸਰਕਾਰ ਦੇ ਮੰਤਰੀ ਅਤੇ ਨਾਲ ਉਹਨਾਂ ਦੀ ਭਾਈਵਾਲ ਪਾਰਟੀ ਭਾਜਪਾ, ਇਹ ਸਾਰੇ ਇਸ ਗੱਲ ਲਈ ਪੂਰੀ ਤਰ੍ਹਾਂ ਆਪਣਾ ਪੂਰਾ ਜ਼ੋਰ ਲਾ ਰਹੇ ਸਨ ਕਿ ਇਹਦੀ ਬਦਲੀ ਕਰਾਈਏ, ਅਤੇ ਉਹਦੀ ਬਦਲੀ ਕਰਾਈ ਆ ਇਲੈਕਸ਼ਨ ਕਮਿਸ਼ਨ ਦੇ ਰਾਹੀਂ, ਅਤੇ ਇਲੈਕਸ਼ਨ ਕਮਿਸ਼ਨ ਨੇ ਬੇਸ਼ੱਕ ਉਹਦੀ ਬਦਲੀ ਕਰ ਦਿੱਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਮੀਦ ਆ ਕਿ ਉਹ ਦੁਬਾਰਾ ਸਿੱਟ ਦੇ ਵਿੱਚ ਸ਼ਾਮਲ ਹੋਏਗਾ, ਅਤੇ ਇਹ ਜਿਹੜੀ ਸਿੱਟ ਦੀ ਤਬਦੀਸ਼ ਆ ਉਹ ਵੀ ਕਾਨੂੰਨ ਅਨੁਸਾਰ ਹੋਵੇਗੀ। ਜੇ ਨਹੀਂ ਹੁੰਦੀ ਤਾਂ ਖਾਲਸਾ ਪੰਥ ਨਿਆਂ ਮੰਗਣਾ ਹੀ ਨਹੀਂ ਜਾਣਦਾ, ਨਿਆਂ ਲੈਣਾ ਵੀ ਜਾਣਦਾ ਵਾ, ਨਿਆਂ ਲੈ ਕੇ ਰਹਾਂਗੇ। ਬਿਲਕੁਲ ਜੀ, ਜਿਹੜਾ ਕਿ ਇਸ ਟਾਈਮ ਦੇ ਉੱਤੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਇਨਸਾਫ਼ ਮਾਰਚ, ਜਿਹੜਾ ਕਿ ਖਾਲਸਾਈ ਮਾਰਚ ਖਾਲਸਾਈ ਜਾਹੋ ਜਲਾਦ ਨਾਲ ਸ਼ੁਰੂ ਹੋਇਆ ਸੀ, ਵੇਖ ਸਕਦੇ ਹਾਂ ਸੰਗਤਾਂ ਦਾ ਇਕੱਠ। ਭਾਈ ਨਰਾਇਣ ਸਿੰਘ ਚੌੜਾ ਵੀ ਦੱਸ ਚੁੱਕਿਆ ਕਿ ਜਿੰਨਾ ਸੋਚਿਆ ਸੀ ਉਹਦੇ ਨਾਲੋਂ ਸੰਗਤ ਆਪ ਮੁਹਾਰੇ ਵੱਧ ਆਈ ਹੈਗੀ ਆ। ਭਾਈ ਸਾਹਿਬ ਜੀ, ਆਪ ਮੁਹਾਰੇ ਸੰਗਤ ਹਮੇਸ਼ਾ ਹੀ ਪਹੁੰਚਦੀ ਆ, ਉਹ ਭਾਵੇਂ ਬਰਗਾੜੀ ਦਾ ਇਕੱਠ ਸੀ, ਉਹ ਭਾਵੇਂ ਭਾਈ ਗੁਰਬਖਸ਼ ਸਿੰਘ ਖਾਲਸਾ ਨੇ ਭੁੱਖ ਹੜਤਾਲ ਰੱਖੀ ਸੀ, ਭਾਵੇਂ ਬਾਪੂ ਸੂਰ ਸਿੰਘ ਖਾਲਸਾ ਨੇ ਰੱਖੀ ਸੀ, ਸੰਗਤ ਪਹੁੰਚਦੀ ਹੈਗੀ ਆ, ਪਰ ਉਹਨਾਂ ਦੀ ਆਸਥਾਵਾਂ ਨਾਲ ਕਿਤੇ ਨਾ ਕਿਤੇ ਖੇਡਿਆ ਜਾਂਦਾ। ਕੀ ਵਿਸ਼ਵਾਸ ਦਿਓਗੇ ਸੰਗਤ? ਵੇਖੋ, ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ ਕਿ ਸਾਡੀ ਜ਼ਿੰਮੇਵਾਰੀ ਜੋ ਲਾਈ ਗਈ ਆ, ਉਸ ਜ਼ਿੰਮੇਵਾਰੀ ਨੂੰ ਤਨ ਮਨ ਧਨ ਦੇ ਨਾਲ ਖਾਲਸਾਈ ਸਿਧਾਂਤਾਂ ਅਨੁਸਾਰ ਨਿਭਾਵਾਂਗੇ, ਨਾ ਥਿੜਕਾਂਗੇ, ਨਾ ਵਿਕਾਂਗੇ, ਨਾ ਡਰਾਂਗੇ, ਨਾ ਲਾਲਚ ਵਿੱਚ ਆਵਾਂਗੇ। ਮੈਂ ਅੱਜ ਇਹ ਤੁਹਾਡੇ ਚੈਨਲ ਦੇ ਰਾਹੀਂ ਪੂਰੀ ਕੌਮ ਨੂੰ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਅਪੀਲ ਕਰਦਾ ਕਿ ਇਕੱਲਿਆਂ ਇਕੱਲਿਆਂ ਕੱਖ ਨਹੀਂ ਬਣਨਾ। ਇਤਿਹਾਸ ਵਿੱਚ ਜੋ ਮੀਲ ਪੱਥਰ ਪੁਰਾਤਨ ਸਿੰਘਾਂ ਨੇ ਗੱਡੇ ਨੇ, ਉਹਨਾਂ ਮੀਲ ਪੱਥਰਾਂ ਉੱਤੇ ਲਿਖਿਆ ਵੇਖੋ, ਵਿਚਾਰੋ ਅਤੇ ਸੁਣੋ, ਅਤੇ ਉਸ ਅਨੁਸਾਰ ਇੱਕਜੁੱਟ ਹੋ ਕੇ ਕੌਮ ਦਾ ਭਵਿੱਖ ਸਵਾਰਨ, ਕੌਮ ਦੀ ਤਕਦੀਰ ਘੜਨ, ਸਰਬੱਤ ਦਾ ਭਲਾ ਕਰਨ, ਪੰਜਾਬ ਨੂੰ ਦਰਪੇਸ਼ ਅਤੇ ਪੰਥ ਨੂੰ ਦਰਪੇਸ਼ ਅਤੇ ਘੱਟ ਗਿਣਤੀਆਂ ਨੂੰ ਦਰਪੇਸ਼ ਮਸਲਿਆਂ ਦਾ ਸਦੀਵੀ ਹੱਲ ਕਰਨ ਲਈ ਇੱਕ ਸੁਰ ਇੱਕ ਆਵਾਜ਼ ਅਤੇ ਗੁਰੂ ਆਛੇ ਅਤੇ ਗੁਰਮਤਿ ਜੁਗਤ ਅਨੁਸਾਰ ਵਿਚਰੋ। ਬਿਲਕੁਲ ਜੀ, ਇਸ ਟਾਈਮ ਦੇ ਉੱਤੇ ਜਿਹੜਾ ਕਿ ਖਾਲਸਾਈ ਮਾਰ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਬੈਬਲ ਪਹੁੰਚ ਚੁੱਕਾ ਹੈਗਾ ਵਾ, ਮੁੱਖ ਮੰਗਾਂ ਜਿਹੜੀਆਂ ਹੈਗੀਆਂ ਵਾ, ਮੰਗਾਂ ਮੰਨਣ ਤੱਕ ਜਿਹੜਾ ਕਿ ਭਾਈ ਨਰਿੰਦਰ ਸਿੰਘ ਚੌੜਾ ਨੇ ਕਿਹਾ ਹੈਗਾ ਸੰਘਰਸ਼ ਜਾਰੀ ਰਹੂਗਾ, ਅਤੇ ਮੇਨ ਗੱਲ ਕੀਤੀ ਹੈਗੀ ਆ ਕਿ ਨਾ ਵਿਕਾਂਗੇ ਅਤੇ ਨਾ ਥੜਕਾਂਗੇ ਅਤੇ ਨਾ ਕੋਈ ਪੈਸੇ ਦੀ ਲਾਲਸਾ ਹੈਗੀ ਆ। ਕਿਤੇ ਨਾ ਕਿਤੇ ਸ਼ਾਇਦ ਭਰਮ ਭੁਲੇਖੇ ਪਾਏ ਜ਼ਰੂਰ ਗਏ ਸੀ ਜੇ ਬਰਗਾੜੀ ਮੋਰਚੇ ਤੋਂ ਬਾਅਦ ਦੇ ਵਿੱਚ ਇਸ ਟਾਈਮ ਦੇ ਉੱਤੇ ਦੂਸਰਾ ਮੋਰਚਾ ਆਰੰਭ ਹੋਣ ਜਾ ਰਿਹਾ ਵਾ ਗੁਰਦੁਆਰਾ ਟਿੱਬੀ ਸਾਹਿਬ ਤੋਂ। ਵੇਖਦੇ ਹਾਂ ਅਗਲਾ ਮੋਰਚਾ ਕਿਸ ਤਰ੍ਹਾਂ ਆਰੰਭ ਹੁੰਦਾ ਵਾ, ਸੰਗਤ ਦਾ ਇਕੱਠ ਜਿਹੜਾ ਕਿ ਇਸ ਟਾਈਮ ਸਾਹਮਣੇ ਵੇਖ ਸਕਦੇ ਹਾਂ, ਠਾਠਾ ਮਾਰਦਾ, ਜਿਹਦੇ ਵਿੱਚ ਭਾਈ ਨਰਿੰਦਰ ਸਿੰਘ ਪਹਿਲਾਂ ਦੱਸ ਚੁੱਕਿਆ ਕਿ ਜਿੰਨਾ ਸੋਚਿਆ ਸੀ ਉਹਦੇ ਨਾਲੋਂ ਸ਼ਾਇਦ ਕਈ ਗੁਣਾ ਸੰਗਤ ਇੱਥੇ ਵੱਧ ਪਹੁੰਚੀ ਹੈਗੀ ਆ। ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠ ਠਾਠਾ ਮਾਰਦਾ ਇਕੱਠ ਜਿਹੜਾ ਕਿ ਕੌਮ ਦੇ ਜੁਝਾਰੂ ਜਿਹੜੇ ਕਿ ਇਸ ਟਾਈਮ ਦੇ ਅੱਗੇ ਚੱਲੇ ਹੈਗੇ ਆ, ਇਸ ਮੋਰਚੇ ਨੂੰ ਸਫਲਤਾ ਵੱਲ ਲੈ ਕੇ ਤੁਰਦਾ ਹੈਗਾ ਵਾ, ਜਾਂ ਬਰਗਾੜੀ ਮੋਰਚੇ ਵਾਂਗੂ ਕਿਤੇ
ਅਸਫਲਤਾਵਾਂ ਵਾਲੇ ਪਾਸੇ ਤਾਂ ਨਹੀਂ, ਪਰ ਇਸ ਟਾਈਮ ਦੇ ਉੱਤੇ ਲੱਗਦਾ ਹੈਗਾ ਕਿ ਸੰਗਤ ਦਾ ਬਹੁਤ ਭਾਰੀ ਇਕੱਠ ਜਿਹੜਾ ਕਿ ਇਸ ਟਾਈਮ ਪਹੁੰਚ ਰਿਹਾ। ਖਾਲਸਾਈ ਮਾਰਚ ਜਿਹੜਾ ਕਿ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ ਹੋਈ 21 ਮੈਂਬਰੀ ਕਮੇਟੀ ਵੱਲੋਂ ਆਰੰਭ ਕੀਤਾ ਗਿਆ ਸੀ, ਜਿਹਨੂੰ ਕਿ ਬਰਗਾੜੀ ਮੋਰਚੇ ਦਾ ਦੂਸਰਾ ਰੂਪ ਦਿੱਤਾ ਗਿਆ ਹੈਗਾ ਵਾ, ਬਰਗਾੜੀ ਮੋਰਚੇ ਦਾ ਅਗੜਾ ਪੜਾ ਕਹਿ ਕੇ ਆਰੰਭ ਕਰ ਦਿੱਤਾ ਗਿਆ ਹੈਗਾ ਵਾ। ਉਸ ਮੋਰਚੇ ਦੇ ਵਿੱਚ ਵੀ ਜੇ ਇਕੱਠ ਦੀ ਗੱਲ ਕਰਦੇ ਹਾਂ ਤਾਂ ਭਾਈ ਨਰਾਇਣ ਸਿੰਘ ਚੌੜਾ ਵੀ ਹੁਣੇ ਦੱਸ ਚੁੱਕੇ ਆ ਕਿ ਜਿੰਨਾ ਉਹਨਾਂ ਸੋਚਿਆ ਸੀ ਉਹ ਤੋਂ ਕਿਤੇ ਨਾ ਕਿਤੇ ਵੱਧ ਇਕੱਠ ਹੈਗਾ ਵਾ। ਇਕੱਠ ਹੋਵੇ ਵੀ ਕਿਉਂ ਨਾ, ਮੰਗਾਂ ਜਿਹੜੀਆਂ ਹੈਗੀਆਂ ਵਾ ਉਹੀ ਹੈਗੀਆਂ ਬਰਗਾੜੀ ਵਾਲੀਆਂ, ਪਰ ਬਰਗਾੜੀ ਦੇ ਵਿੱਚ ਮੋਰਚਾ ਸ਼ਾਇਦ ਚੱਕ ਲਿਆ ਜਾਂਦਾ ਵਾ, ਕੌਮ ਨੂੰ ਵਿਸ਼ਵਾਸ ਵਿੱਚ ਨਹੀਂ ਲਿਆ ਜਾਂਦਾ। ਰੋਸ ਹੈਗਾ ਵਾ, ਰੋਸ ਦੇ ਵਿੱਚ ਸੰਗਤਾਂ ਫਿਰ ਦੁਬਾਰਾ ਅੱਜ ਫਿਰ ਇਨਸਾਫ ਵਾਸਤੇ ਪਹੁੰਚ ਰਹੀਆਂ ਹੈਗੀਆਂ ਵਾ। ਲੱਖਾਂ ਸਧਾਣਾ ਸਾਡੇ ਨਾਲ ਜੁੜੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬਰਗਾੜੀ ਮੋਰਚੇ 'ਚ ਬਹੁਤ ਵੱਡਾ ਹਿੱਸਾ ਸੀ ਇਸ ਨੌਜਵਾਨ ਦਾ, ਜਿਵੇਂ ਕਿ ਭਾਈ ਨਰਾਇਣ ਸਿੰਘ ਚੌੜਾ ਨੇ ਕਿਹਾ ਕਿ ਪਤਿਤ ਹੈਗੇ ਆ ਵੀਰ, ਪਰ ਕਿਤੇ ਨਾ ਕਿਤੇ ਜਜ਼ਬਾ ਵਾ, ਸਿੱਖੀ ਦਾ ਜਜ਼ਬਾ ਹੈਗਾ ਵਾ, ਪੰਜਾਬੀ ਮਾਂ ਬੋਲੀ ਦਾ ਜਜ਼ਬਾ ਹੈਗਾ ਵਾ, ਇਸ ਪਿਆਰ ਕਰਨ ਵਾਲੇ ਇਹ ਵੇਖ ਸਕਦੇ ਹਾਂ। ਬੇਸ਼ੱਕ ਪਤਿਤ ਹੈਗੇ ਆ, ਪਰ ਆਉਣ ਵਾਲੇ ਸਮੇਂ 'ਤੇ ਉਹਨਾਂ ਕਿਹਾ ਕਿ ਅਸੀਂ ਸਿੱਖੀ ਦੇ ਵਿੱਚ ਲੈ ਕੇ ਆਵਾਂਗੇ। ਭਾਈ ਨਰਾਇਣ ਸਿੰਘ ਚੌੜਾ ਨੇ ਹੁਣੇ ਸਾਡੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਕਿਹਾ ਸੀ ਕਿ ਇਹ ਸਾਡੀ ਨੌਜਵਾਨ ਪੀੜ੍ਹੀ ਆਉਣ ਵਾਲੇ ਸਮੇਂ ਦਾ ਭਵਿੱਖ ਆ। ਬੇਸ਼ੱਕ ਉਹ 21 ਮੈਂਬਰੀ ਕਮੇਟੀ ਅਗਵਾਈ ਕਰ ਰਹੀ ਆ, ਉਹਨਾਂ ਪਹਿਲਾਂ ਦੱਸ ਚੁੱਕੇ ਆ ਕਿ ਇਹ ਭਵਿੱਖ ਸਾਡੇ ਨਾਲ ਚੱਲੂਗਾ ਅਤੇ ਫਿਰ ਹੀ ਅਸੀਂ ਕੁਛ ਪ੍ਰਾਪਤੀਆਂ ਕਰ ਸਕਦੇ ਹਾਂ। ਲੱਖਾ ਸਧਾਣਾ ਜੀ, ਕਿਵੇਂ ਲੱਗ ਰਿਹਾ ਅੱਜ ਬਰਗਾੜੀ ਮੋਰਚੇ ਦਾ ਦੂਸਰਾ ਪੜਾਅ? ਇੱਕ ਬਰਗਾੜੀ ਮੋਰਚਾ ਖਤਮ ਹੋ ਚੁੱਕਾ ਕਿਤੇ ਨਾ ਕਿਤੇ ਨਿਰਾਸ਼ਾ ਦੇ ਆਲਮ ਵਿੱਚ, ਦੂਸਰਾ ਪੜਾਅ ਸਟਾਰਟ ਹੋਣ ਜਾ ਰਿਹਾ, ਕੀ ਆਸ ਰੱਖਦੇ ਹਾਂ? ਨਹੀਂ, ਇੱਥੇ ਦੇਖ ਕੇ ਜਦੋਂ ਆਏ ਹਾਂ ਤਾਂ ਬਹੁਤ ਵੱਡੀ ਗਿਣਤੀ 'ਚ ਇਕੱਠ ਦੇਖਿਆ, ਜਿਸ ਤਰ੍ਹਾਂ ਪਹਿਲਾਂ ਚਾੜਾ ਸਾਹਿਬ ਨੇ ਕਿਹਾ ਕਿ ਉਹਨਾਂ ਦੀ ਉਮੀਦ ਤੋਂ ਜ਼ਿਆਦਾ ਇਕੱਠ ਹੋਇਆ। ਹਾਲੇ ਤਾਂ ਸੁਨੇਹ ਨਹੀਂ ਲੱਗੇ, ਪ੍ਰਚਾਰ ਨਹੀਂ ਹੋ ਸਕਿਆ, ਅਸੀਂ ਬੁਰਜਵਾਰ ਸੁਣਨ 'ਤੇ ਚੱਲੇ ਹਾਂ ਅਤੇ ਉੱਥੋਂ ਦੀ ਸੰਗਤ ਆ ਕੇ ਕਹਿਣ ਲੱਗੀ ਸਾਨੂੰ ਪਤਾ ਹੀ ਨਹੀਂ ਹੈ ਕਿ ਇੱਥੋਂ ਮਾਰਚ ਚੱਲਣਾ ਅੱਜ। ਸੋ ਇੱਦੋਂ ਵੀ ਕਿਤੇ ਜ਼ਿਆਦਾ ਵੱਡਾ ਇਕੱਠ ਹੁੰਦਾ ਜੇ ਕਿਤੇ ਪ੍ਰਚਾਰ ਕੀਤਾ ਜਾਂਦਾ ਜਾਂ ਲੋਕਾਂ ਤੱਕ ਸੁਨੇਹਾ ਪਹੁੰਚ ਜਾਂਦਾ। ਸੋ ਇਹ ਜਿਹੜਾ ਇਕੱਠ ਹੈ, ਜਿਹੜਾ ਮਾਰਚ ਹੈ, ਜਿਹੜੀ ਨਿਰਾਸ਼ਤਾ ਦੀ ਤੁਸੀਂ ਗੱਲ ਕੀਤੀ ਆ, ਬਿਲਕੁਲ ਕੌਮ 'ਚ ਨਿਰਾਸ਼ਤਾ ਜ਼ਰੂਰ ਆਈ ਸੀ ਜਦੋਂ ਬਰਗਾੜੀ ਦਾ ਮੋਰਚਾ ਚੱਕਿਆ ਗਿਆ, ਪਰ ਕੌਮ ਲਈ ਇੱਕ ਬੰਦਾ ਅਹਿਮ ਨਹੀਂ ਹੈਗਾ, ਕੌਮ ਲਈ ਧਿਆਨ ਸਿੰਘ ਮੰਡ ਅਹਿਮ ਨਹੀਂ ਹੈਗਾ, ਦਾਦੂ ਵਾਲਾ ਅਹਿਮ ਨਹੀਂ ਹੈਗਾ, ਜਿਨ੍ਹਾਂ ਨੇ ਮੋਰਚਾ ਚੱਕਿਆ ਉਹ ਬੰਦੇ ਅਹਿਮ ਨਹੀਂ। ਸਾਡੇ ਲਈ ਅਹਿਮ ਹੈ ਸਾਡਾ ਗੁਰੂ ਗ੍ਰੰਥ ਸਾਹਿਬ, ਜਿਹਦੀ ਬੇਅਦਬੀ ਹੋਈ ਆ। ਸਾਡੇ ਲਈ ਅਹਿਮ ਨੇ ਉਹ ਨੌਜਵਾਨ ਜਿਹੜੇ ਸ਼ਹੀਦ ਹੋਏ ਨੇ, ਚਾਹੇ ਉਹ ਬਹਿਬਲ ਕਾਂਡ ਦੇ ਵਿੱਚ ਹੋਏ ਨੇ, ਚਾਹੇ ਨਕੋਦਰ ਕਾਂਡ ਦੇ ਵਿੱਚ ਹੋਏ ਨੇ, ਚਾਹੇ ਮੌੜ ਬੰਬ ਬਲਾਸਟ ਦੇ ਵਿੱਚ ਜਿਹੜਾ ਇਹਨਾਂ ਨੇ ਕਰਾਇਆ, ਏਜੰਸੀਆਂ ਨੇ ਕਰਾਇਆ, ਜਾਂ ਜਿਹੜਾ ਪ੍ਰੇਮੀਆਂ ਦੁਆਰਾ ਰਚਿਆ ਗਿਆ ਸਾਰਾ ਅਡੰਬਰ, ਉਹ ਸਾਡੇ ਲਈ ਅਹਿਮ ਨੇ ਕਿ ਉਹ ਇਨਸਾਫ ਮਿਲਣਾ ਚਾਹੀਦਾ, ਉਹ ਗੱਲਾਂ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਉਹ ਬੰਦੇ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ। ਇਸ ਲਈ ਕੌਮ ਹੈ ਜਿਹੜੀ ਮੁੜ ਇਕੱਤਰ ਹੋ ਰਹੀ ਆ, ਪਰ ਮੈਂ ਇੱਕ ਗੱਲ ਕਹਿਣਾ ਕਿ ਹਮੇਸ਼ਾ ਹੀ ਇਸ ਕੌਮ ਨੂੰ ਗਦਾਰਾਂ ਨੇ ਮਾਰਿਆ, ਗਦਾਰ ਵੀ ਉਹ ਕੋਈ ਬਾਹਰੋਂ ਆਏ ਹੋਏ ਨਹੀਂ, ਆਪਣੇ ਗਦਾਰ, ਆਪਣੀ ਕੌਮ ਦੇ ਵਿੱਚੋਂ ਪੈਦਾ ਹੋਏ ਗਦਾਰਾਂ ਨੇ ਕੌਮ ਨੂੰ ਮਾਰਿਆ। ਅੱਜ ਸਾਡੇ ਨੌਜਵਾਨ ਮੇਰੇ ਨਾਲ, ਗੁਰਦੀਪ ਖੜਾ ਮੁੰਡਾ ਡੇਲਿਆਂ ਵਾਲੀ ਨੇੜੇ ਪਿੰਡ ਦਾ, ਅਸੀਂ ਇਹ ਮੁੰਡੇ ਉੱਥੇ ਨਾਅਰੇ ਬੁਲੰਦ ਕਰ ਰਹੇ ਸੀ ਕਿ ਜਿਹੜੇ ਦਾਦੂਵਾਲ ਅਤੇ ਮੰਡ ਨੇ ਕੌਮ ਦੇ ਗਦਾਰ ਨੇ, ਉੱਥੇ ਵਿੱਚ ਸਿੰਘ ਕਹਿੰਦੇ ਤੁਸੀਂ ਏਜੰਸੀਆਂ ਦੇ ਬੰਦੇ ਹੋ, ਅਸੀਂ ਏਜੰਸੀਆਂ ਦੇ ਬੰਦੇ ਹਾਂ, ਤਾਂ ਫਿਰ ਠੀਕ ਹੈ, ਇਸ ਇਹਨਾਂ ਨੂੰ ਇਹ ਲੱਗਦਾ ਕਿ ਨੌਜਵਾਨ ਏਜੰਸੀਆਂ ਦੇ ਬੰਦੇ ਨੇ, ਤਾਂ ਯਾਰ ਇਦੋਂ ਘਟੀਆ ਗੱਲ ਨਹੀਂ ਹੋ ਸਕਦੀ। ਅਸੀਂ ਕਹਿੰਦੇ ਹਾਂ ਅਸੀਂ ਇਕੱਲੇ ਨਹੀਂ, ਪੂਰੀ ਕੌਮ, ਪੂਰੀ ਸਿੱਖ ਸੰਗਤ ਅੱਜ ਮੰਡ ਤੋਂ ਜਵਾਬ ਮੰਗ ਰਹੀ ਹੈ ਕਿ ਸਪਸ਼ਟੀਕਰਨ ਦਿੱਤਾ ਜਾਵੇ ਮੋਰਚਾ ਕਿਉਂ ਨਹੀਂ ਭਰੋਸੇ 'ਚ ਲੈ ਕੇ ਚੱਕਿਆ ਗਿਆ ਜਾਂ ਕਿੰਨਾ ਕਾਰਨਾਂ ਕਰਕੇ ਚੱਕਿਆ ਗਿਆ। ਇਹਨਾਂ ਗੱਲਾਂ ਨੂੰ ਰੌਲਾ ਪੈਂਦਿਆਂ ਨੂੰ ਤੁਸੀਂ ਦੇਖ ਲਓ ਕਈ ਮਹੀਨੇ ਹੋ ਗਏ ਆ, 6-7 ਮਹੀਨੇ ਹੋ ਗਏ ਆ, ਪਰ ਹਾਲੇ ਤੱਕ ਮੰਡ ਨੇ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ। ਮੈਂ ਵੀ 27 ਤਰੀਕ ਨੂੰ ਬੋਲਿਆ ਸੀ ਚੰਡੀਗੜ੍ਹ, ਮੰਡ ਮੇਰੇ ਸਾਹਮਣੇ ਬੈਠਾ ਸੀਗਾ, ਮੈਂ ਮੰਡ ਸਾਹਿਬ ਆਹ ਗੱਲਾਂ ਦੇ ਜਵਾਬ ਨੇ, ਮੈਂ ਨਹੀਂ ਮੰਗ ਰਿਹਾ, ਪੂਰੀ ਕੌਮ ਮੰਗ ਰਹੀ ਹੈ, ਆ ਕੇ ਸਟੇਜ 'ਤੇ ਦਿਓ, ਪ੍ਰੈਸ 'ਚ ਦਿਓ, ਕੋਈ ਤਾਂ ਕੋਈ ਲੋਕਾਂ ਨੂੰ ਪਤਾ ਲੱਗੇ ਵੀ ਕਿੰਨਾ ਕਾਰਨਾਂ ਕਰਕੇ ਮੋਰਚਾ ਚੱਕਿਆ ਗਿਆ। ਅੱਜ ਤੁਸੀਂ ਦੇਖ ਲਓ ਹਾਲਾਤ ਉੱਥੇ ਹੀ ਖੜ ਗਏ ਆ ਕੇ ਜਿੱਥੋਂ ਮੋਰਚਾ ਚੱਕਿਆ ਗਿਆ, ਸਰਕਾਰ ਨੇ ਇੱਕ ਵਾਰੀ ਲਾਰੇ ਲਾ ਕੇ ਮੋਰਚਾ ਚੁਕਾਤਾ, ਸੰਗਤ ਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹ ਹੋਣਾ ਕੱਖ ਨਹੀਂ ਹੈਗਾ, ਰਲੇ ਮਿਲੇ ਨੇ, ਕਦੇ ਨਹੀਂ ਕੈਪਟਨ ਚਾਹੁੰਦਾ ਕਿ ਬਾਦਲ ਅੰਦਰ ਜਾਣ। ਆ ਜਿਹੜਾ ਹੁਣ ਤੁਸੀਂ ਦੇਖ ਲਓ SIT ਦਾ ਮੁਖੀ ਜਿਹੜਾ ਚੋਣ ਕਮਿਸ਼ਨ ਤੋਂ ਇਹਨਾਂ ਨੇ ਸ਼ਿਕਾਇਤ ਕਰਕੇ ਬਦਲਾਇਆ, ਉਹ ਕੈਪਟਨ ਦੀ ਵੀ ਮਿਲੀ ਭੁਗਤੋਨੀ ਹੈ, ਚਾਹੇ ਉਹ ਲੱਖ ਅੱਜ ਬਿਆਨਬਾਜ਼ੀ ਕਰਕੇ ਡਰਾਮੇਬਾਜ਼ੀ ਕਰੀ ਜਾਂਦੇ ਆ, ਪਰ ਇਹ ਨਹੀਂ ਚਾਹੁੰਦੇ ਇੱਕ ਦੂਜੇ ਨੂੰ ਵੀ ਕੋਈ ਬੰਦਾ ਇਹਨਾਂ ਦੇ ਵਿੱਚੋਂ ਅੰਦਰ ਜਾਵੇ। ਸੋ ਇਹਦੇ ਲਈ ਜਿਹੜਾ ਇਨਸਾਫ ਲੈਣਾ ਉਹ ਕੌਮ ਨੇ ਲੈਣਾ, ਜੇ ਕੌਮ ਐਂ ਨਿਕਲ ਕੇ ਘਰਾਂ ਦੇ ਵਿੱਚੋਂ ਸੜਕਾਂ 'ਤੇ ਆਊਗੀ, ਐਂ ਕੌਮ ਇਕੱਠੀ ਹੋਊਗੀ ਇੱਕ ਝੰਡੇ ਦੇ ਹੇਠ, ਤਾਂ ਜ਼ਰੂਰ ਇਨਸਾਫ ਮਿਲੂਗਾ। ਇਨਸਾਫ ਦੀ ਆਸ ਤਾਂ ਉੱਥੇ ਬਰਗਾੜੀ ਦੇ ਵਿੱਚ ਵੀ ਵੱਧ ਚੁੱਕੀ ਸੀ, ਪਰ ਕਿਤੇ ਨਾ ਕਿਤੇ ਤੁਸੀਂ ਦੱਸ ਚੁੱਕੇ ਹੈਗੇ ਆ ਫਿਰ ਇਹ ਜਵਾਨੀ ਨੂੰ ਇਕੱਠੇ ਕਰਨਾ ਬੜਾ ਮੁਸ਼ਕਲ ਆਉਣ ਵਾਲੇ ਸਮੇਂ ਦੇ ਵਿੱਚ। ਜੇ ਵਿਦੇਸ਼ਾਂ ਦੀ ਗੱਲ ਕਰਦੇ ਹਾਂ ਜਾਂ ਦੇਸ਼ ਦੇ ਕੋਨੇ ਕੋਨੇ ਤੋਂ ਗੱਲ ਕਰਦੇ, ਬਰਗਾੜੀ ਪਹੁੰਚਿਆ ਸੀ ਭਾਈ ਨਰਾਇਣ ਸਿੰਘ ਵੀ ਚੌੜਾ ਕਹਿ ਚੁੱਕੇ ਹੈਗੇ ਕਿ ਸ਼ਾਇਦ ਸਾਨੂੰ ਵੀ ਵਿਸ਼ਵਾਸ ਬਣਾਉਂਦਾ ਟਾਈਮ ਲੱਗਣਾ, ਪਰ ਜਦੋਂ ਵਿਸ਼ਵਾਸ ਹੀ ਤੋੜ ਦਿੱਤਾ ਜਾਂਦਾ ਦੁਬਾਰਾ, ਭਾਈ ਗੁਰਬਖਸ਼ ਸਿੰਘ ਖਾਲਸਾ, ਬਾਪੂ ਸੂਰਤ ਸਿੰਘ, ਤੋਂ ਬਾਅਦ ਬਰਗਾੜੀ ਮੋਰਚਾ, ਅਤੇ ਅੱਜ ਬਰਗਾੜੀ ਮੋਰਚੇ ਦਾ ਦੂਸਰਾ ਪੜਾਅ ਸਟਾਰਟ ਹੋਣ ਜਾ ਰਿਹਾ।
ਕੁਛ ਬੰਦਿਆਂ ਦੀ ਚੰਦ ਬੰਦਿਆਂ ਦੀ ਗਦਾਰੀ ਕਰਕੇ ਕੌਮ ਬਹੁਤ ਪਿਛਾਂ ਚਲੀ ਜਾਂਦੀ ਹੈ, ਨਿਰਾਸ਼ਾ ਦੇ ਆਲਮ ਦੇ ਵਿੱਚ ਡੁੱਬ ਜਾਂਦੀ ਹੈ। ਟਾਈਮ ਲੱਗਦਾ, ਬਿਲਕੁਲ ਚੌੜਾ ਸਾਹਿਬ ਦੀ ਗੱਲ ਇਹ ਸਹੀ ਹੈ ਕਿ ਟਾਈਮ ਲੱਗੂਗਾ ਕੌਮ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਦੇ ਲਈ। ਹੁਣ ਕੌਮ ਅੱਜ ਸੋਚ ਰਹੀ, ਜਿਹੜੇ ਮੇਰੇ ਨਾਲ ਖੜ੍ਹੇ ਅੱਜ ਮੁੰਡੇ ਸੈਂਕੜੇ ਮੁੰਡੇ ਅੱਜ ਆਏ ਨੇ, ਨੌਜਵਾਨ ਆਏ ਹੈ, ਇਹਨਾਂ ਦੇ ਮਨ ਦੇ ਵਿੱਚ ਵੀ ਇਹ ਸ਼ੰਕਾ ਹੈਗੀ ਵੀ ਯਾਰ ਇਹ ਵੀ ਤਾਂ ਨਹੀਂ ਕਦੇ ਮੰਡ ਵਾਲੀ ਕਰ ਜਾਣਗੇ, ਇਹ ਵੀ ਤਾਂ ਨਹੀਂ ਉਹਨਾਂ ਵਾਲੀ ਕਰ ਜਾਣਗੇ। ਸੋ ਇਹ ਗੱਲ ਹੈਗੀ ਹੈ ਕਿਉਂਕਿ ਇੱਕ ਵਾਰ ਨਹੀਂ ਹੋਇਆ ਕੌਮ ਦੇ ਨਾਲ, ਵਾਰ ਵਾਰ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ, ਜਿਹਦੇ ਕਰਕੇ ਜਿਹੜੀ ਕੌਮ ਹੈ ਉਹ ਨਿਰਾਸ਼ਤਾ 'ਚ ਗਈ ਹੈ। ਹੌਲੀ ਹੌਲੀ ਬਿਲਕੁਲ ਵਿਸ਼ਵਾਸ ਬਣੂਗਾ, ਸੰਗਤ ਆ ਜਿਹੜੀ ਕੌਮ ਫਿਰ ਇਕੱਠੀ ਹੋਊਗੀ ਆਪਣਾ ਇਨਸਾਫ ਲੈਣ ਦੇ ਲਈ, ਅਤੇ ਸਾਨੂੰ ਇਹਦੇ ਪੂਰਨ ਉਮੀਦ ਹੈ। ਕੀ ਲੱਗਦਾ ਤੁਹਾਨੂੰ, ਲੱਖਾਂ ਸਧਾਰਨਾਂ ਦੀਆਂ ਗੱਲਾਂ ਨਾਲ ਸਹਿਮਤ ਹੋ, ਇਨਸਾਫ ਮਿਲਣ ਦੀ ਆਸ ਹੈਗੀ ਆ, ਤੁਸੀਂ ਵੀ ਹਰ ਇੱਕ ਮੋਰਚੇ ਸਾਥ ਰਹੇ ਹੋ? ਸਾਧ ਸਿੰਘ ਜਿਹੜੇ ਇਸ ਟਾਈਮ ਦੇ ਉੱਤੇ ਜੇ ਨਾਅਰੇਬਾਜ਼ੀ ਦੀ ਗੱਲ ਕਰਦੇ, ਕਿਤੇ ਨਾ ਕਿਤੇ ਜਵਾਬ ਦੇਣ ਵਾਸਤੇ ਉਹਨਾਂ ਨੂੰ ਕਹਿ ਰਿਹਾ ਗਿਆ ਕਿ ਆਓ ਤੁਸੀਂ ਸਾਨੂੰ ਜਵਾਬ ਦੇ ਦਿਓ। ਸਾਡੇ 'ਚ ਜੀ ਇਹ ਕੌਮ 'ਚ ਇੱਕ ਬਹੁਤ ਵੱਡੀ ਤ੍ਰਾਸਦੀ ਆ ਵੀ ਨੌਜਵਾਨ ਸਾਰੇ ਬਗਰਾੜੀ ਮੋਰਚੇ ਦਾ ਸਭ ਤੋਂ ਵੱਧ ਪਾਰਟ ਇਹ ਰਹੇ ਆ, ਜਿਹੜੇ ਨੌਜਵਾਨ ਇਕੱਠ ਨੌਜਵਾਨਾਂ ਨੇ ਕੀਤਾ। ਅੱਜ ਸਾਡੇ ਕੋਲ ਇੱਕ ਠੱਪਾ ਜਾਂ ਤਾਂ RSS ਦਾ ਜਾਂ ISI ਜਾਂ ਅਸੀਂ ਏਜੰਸੀਆਂ ਦੇ ਬੰਦੇ ਘਲਾਏ ਜਾਂਦੇ ਹਾਂ। ਜਿਹੜੇ ਬੰਦੇ ਨੇ ਕੌਮ ਨਾਲ ਧੱਕਾ ਕੀਤਾ ਉਹਦਾ ਨਾਂ ਲਓ, ਕਿਉਂਕਿ ਜਾਗਦੀਆਂ ਜ਼ਮੀਰਾਂ ਵਾਲੇ ਬੋਲਦੇ ਆ, ਮਰੀ ਜ਼ਮੀਰ ਵਾਲੇ ਬੋਲਦੇ ਨਹੀਂ ਗੇ। ਉਹ ਜਾਗਦੀ ਜ਼ਮੀਰ ਵਾਲਾ ਬੋਲੂਗਾ ਵੀ ਇਹਨੇ ਧੱਕਾ ਕੀਤਾ, ਜੇ ਉਹਦਾ ਨਾਂ ਲੈਣ ਤੋਂ ਅਸੀਂ ਰੋਕਾਂਗੇ, ਸਾਡੀ ਉਦੋਂ ਵੱਧ ਜ਼ਮੀਰ ਮਰੀ ਹੋਈ ਆ ਕਿਉਂਕਿ ਅਸੀਂ ਉਹਨੂੰ ਰੋਕ ਰਹੇ ਹਾਂ। ਸੋ ਕਿਤੇ ਨਾ ਕਿਤੇ ਜਿਹੜੇ ਵੀਰਾਂ ਨੇ ਗੱਲਾਂ ਕੀਤੀਆਂ ਮੰਡ ਮੁਰਦਾਬਾਦ ਦੀਆਂ ਜਾਂ ਮੰਡ ਗਦਾਰ, ਉਹ ਸਹੀ ਆ, ਮੈਂ ਉਹਨਾਂ ਦੇ ਹੱਕ 'ਚ ਹਾਂ, ਕਿਉਂਕਿ ਮੇਰੇ ਫਾਦਰ ਸਾਹਿਬ ਇੱਥੇ ਬਹਿਬਲ ਕਲਾਂ ਗੋਲੀਕਾਂਡ 'ਚ ਸ਼ਹੀਦ ਹੋਏ, ਉਹਨਾਂ ਨੇ ਮੋਢਾ ਵਰਤਿਆ, ਸ਼ਹੀਦੀ ਦਾ ਨਾਂ ਵਰਤ ਕੇ ਬਗਰਾੜੀ ਦੇ ਵਿੱਚ ਮੋਰਚਾ ਲਾਇਆ, 3 ਮੰਗਾਂ ਰੱਖੀਆਂ, 3 ਦੇ ਵਿੱਚੋਂ ਇੱਕ ਵੀ ਮੰਗ ਪੂਰੀ ਲੈ ਕੇ ਨਹੀਂ ਉੱਠੇ। ਕਹਿ ਰਹੇ ਕਿ ਸਾਡੀਆਂ ਸਫਲਤਾਵਾਂ ਹੈਗੀਆਂ ਵਾ ਸਧਾਰਨਾ, ਜੇ ਤੁਸੀਂ ਅੱਗੇ ਆਓ ਥੋੜ੍ਹਾ ਜਿਹਾ, ਉਹ ਦੱਸ ਰਿਹਾ ਕਿ ਕੁਛ ਸਫਲਤਾਵਾਂ ਵੀ ਕੀਤੀਆਂ ਹੈਗੀਆਂ, ਕਿੱਦਾਂ ਲੱਗਦਾ, ਕਿਹੜੀਆਂ ਸਫਲਤਾਵਾਂ? ਸਫਲਤਾਵਾਂ ਕੀਤੀਆਂ ਪਰ ਉਹਨਾਂ 'ਤੇ ਪੜਦੇ ਪੈ ਗਏ, ਜਿਹੜੀਆਂ ਮੇਨ 3 ਸੀ ਉਹ ਤਾਂ ਅਸੀਂ ਲਿਆਂਦੀਆਂ ਹੀ ਨਹੀਂ, ਜੋ ਮੇਨ 3 ਜਿੰਨਾਂ 'ਚ ਉਹਨਾਂ 'ਚ ਇੱਕ 2 ਲਿਆਂਦੀਆਂ ਹੁੰਦੀਆਂ, ਉਹ ਦੂਜੀਆਂ ਸਫਲਤਾਵਾਂ ਵੀ ਜਾਗਰੂਕ ਹੁੰਦੀਆਂ। ਕੁਛ ਸਫਲਤਾਵਾਂ ਨੇ ਕਿਹਾ ਹੈਗੀਆਂ ਮਿਲੀਆਂ? ਬਿਲਕੁਲ, ਇਹ ਦੇਖੋ ਅੱਜ ਜਿਹੜਾ ਇਹਦਾ ਸਿਹਰਾ ਨਾ ਉਹ ਕੈਪਟਨ ਲੈ ਰਿਹਾ ਕਿ ਮੈਂ SIT ਬਣਾਤੀ, ਮੈਂ ਜਾਂਚ ਨੂੰ ਇੱਥੋਂ ਤੱਕ ਲੈ ਗਿਆ, ਮੈਂ ਜਿਹੜੇ ਬੰਦੀ ਸਿੰਘ ਨੇ ਬਾਹਰਲੀਆਂ ਜੇਲ੍ਹਾਂ ਵਿੱਚ, ਚਾਹੇ ਉਹ ਗੁਰਦੀਪ ਸਿੰਘ ਖੈੜਾ ਦੀ ਗੱਲ ਹੋਵੇ, ਉਹਨਾਂ ਨੂੰ ਇੱਥੇ ਲਿਆਉਣ ਦੀ ਗੱਲਬਾਤ ਚੱਲ ਰਹੀ ਹੈ, ਉਹ ਸਿਹਰਾ ਬੰਨ ਰਿਹਾ ਕੈਪਟਨ ਆਪਣੇ ਸਿਰ, ਜਦੋਂ ਕਿ ਨਹੀਂ, ਹਾਂ ਬਿਲਕੁਲ ਤਾਂ ਹੈ ਹੀ ਆ, ਅਤੇ ਉਹ ਪਰ ਹੈਗੀਆਂ, ਮੈਂ ਨਹੀਂ ਕਦੇ ਵੀ ਮੈਂ ਕਿਤੇ ਵੀ ਕਿਸੇ ਵੀ ਸਟੇਜ 'ਤੇ ਕਿਸੇ ਵੀ ਚੈਨਲ 'ਤੇ ਮੈਂ ਗੱਲ ਨਹੀਂ ਮੁੱਕਰਿਆ ਕਿ ਸਫਲਤਾਵਾਂ ਨਹੀਂ ਹੈਗੀਆਂ, ਹੈਗੀਆਂ ਨੇ, ਪਰ ਉਹ ਸਫਲਤਾਵਾਂ ਸਾਡੀਆਂ ਬਹੁਤ ਵੱਡੀਆਂ ਹੋ ਸਕਦੀਆਂ ਸੀ। ਹੌਲੀ ਹੌਲੀ ਜੇ ਮੈਂ ਕਹਿੰਦਾ ਕੀ ਐਡਾ ਫਾਹਾ ਪੈ ਚੱਲਿਆ ਸੀਗਾ ਜੇ ਮੋਰਚਾ ਹੁਣ ਤੱਕ ਲੱਗਿਆ ਰਹਿੰਦਾ, ਹੁਣ ਇਹਨਾਂ ਦਾ ਜਲੂਸ ਨਿਕਲ ਗਿਆ, ਇਹਨਾਂ ਨੇ ਇੱਕ ਵਾਰੀ ਮੋਰਚੇ ਵਾਲਿਆਂ ਨੇ ਆਪਣੇ ਬੰਦੇ ਵੀ ਖੜ੍ਹੇ ਕਰ ਲਏ ਵੋਟਾਂ ਦੇ ਵਿੱਚ ਲੋਕ ਸਭਾ ਦੇ ਵਿੱਚ, ਮੁੜ ਕੇ ਪਛਾਂ ਵੀ ਪੈਰ ਖਿੱਚ ਲਏ, ਫਿਰ ਜੇ ਤੁਹਾਨੂੰ ਇੰਨਾ ਲੱਗਦਾ ਹੈ ਕਿ ਸਾਡਾ ਮੋਰਚਾ ਬਹੁਤ ਕਾਮਯਾਬ ਹੋਇਆ, ਜਾਓ ਲੋਕਾਂ 'ਚ, ਲੋਕ ਛਿੱਤਰ ਮਾਰਦੇ ਅੱਜ। ਜੇ ਮੈਂ ਕਹਿੰਦਾ ਮੋਰਚਾ ਲੱਗਿਆ ਰਹਿੰਦਾ ਤਾਂ ਐਡਾ ਵੱਡਾ ਭਰੋਸਾ ਬਣ ਗਿਆ ਸੀ ਕੌਮ ਦਾ ਇਸ ਮੋਰਚੇ ਵਾਲਿਆਂ ਪ੍ਰਤੀ, ਇਹ ਇੱਥੋਂ ਜਿਹੜੇ ਮਰਜ਼ੀ ਬੰਦੇ ਖੜ੍ਹੇ ਕਰ ਦਿੰਦੇ, 99 ਵਾਲੀ ਗੱਲ ਹੋਣੀ ਸੀਗੀ, ਲੋਕਾਂ ਨੇ ਅੱਖਾਂ ਮੀਚ ਕੇ ਇਹਨਾਂ ਨੂੰ ਵੋਟਾਂ ਪਾਉਣੀਆਂ ਸੀਗੀਆਂ, ਲੋਕ ਸਭਾ ਦੇ ਵਿੱਚ ਬੰਦੇ ਇੱਥੋਂ ਭੇਜਣੇ ਸੀ, ਪਰ ਉਹ ਸਾਰਾ ਕੁਛ ਹੀ ਇਹਨਾਂ ਨੇ ਯਾਰ ਪਤਾ ਨਹੀਂ ਕਿਹਦੇ ਪਿੱਛੇ ਲੱਗ ਕੇ, ਕਿਹੜੇ ਲਾਲਚਾਂ ਪਿੱਛੇ, ਕਿਹੜੇ ਦਬਕੇ ਪਿੱਛੇ, ਜਾਂ ਕਿੰਨਾ ਕਾਰਨਾ ਕਰਕੇ ਇਹਨਾਂ ਨੇ ਗੰਢ ਧੁੱਪ ਕਰਕੇ ਇੰਨਾ ਇਹਨਾਂ ਨੇ ਨੁਕਸਾਨ ਕਰਤਾ, ਸੋਚਿਆ ਨਹੀਂ ਜਾ ਸਕਦਾ। ਸਾਰੀ ਲੋਕ ਸਭਾ ਦੇ ਵਿੱਚ ਉਮੀਦਵਾਰੀ ਦਾਅਵੇਦਾਰੀ ਕਰਕੇ ਉਹ ਕਹਿ ਰਹੇ ਕਿ ਜੇ ਬਰਗਾੜੀ ਦੇ ਵਿੱਚ ਵੀ ਜੇ ਸ਼ਾਇਦ ਬਰਗਾੜੀ ਮੋਰਚਾ ਲੱਗਾ ਰਹਿੰਦਾ ਤਾਂ ਇੱਥੋਂ ਉਮੀਦਵਾਰ ਖੜ੍ਹੇ ਕੀਤੇ ਜਾਂਦੇ ਤਾਂ ਜਿੱਤ ਸਕਦੇ ਸੀ, ਲੱਗਦਾ ਤੁਹਾਨੂੰ? ਜੀ ਬਿਲਕੁਲ, ਮੈਂ ਲੱਖੀ ਵੀਰੇ ਦੀ ਗੱਲਾਂ ਪੂਰਾ ਸਹਿਮਤ ਹਾਂ। ਜਿਹੜੀ ਕੌਮ ਅੱਜ ਆਪਣਾ ਉਤਸ਼ਾਹ ਬਗਰਾੜੀ 'ਚ ਦਿਖਾ ਚੁੱਕੀ ਸੀ, ਆਪਣੀ ਕੌਮ ਲੀਡਰ ਪ੍ਰਤੀ ਭੁੱਖ ਦਿਖਾ ਚੁੱਕੀ ਸੀ, ਉਹ ਭੁੱਖ ਇਹਨਾਂ ਨੇ ਫਿਰ ਮਿਟਾਤੀ, ਉਹ 'ਤੇ ਪਾਣੀ ਫੇਰਤਾ। ਇਹ ਅੱਜ ਜਿਹੜੀ ਮੁੰਡੇ ਨੌਜਵਾਨ ਆ, ਆਪਾਂ ਪਤਾ ਤਾਂ ਕਹਿ ਦਿੰਦੇ ਹਾਂ, ਪਰ ਨਹੀਂ ਸਾਡੇ ਨਾਲ ਵੱਧ ਜਜ਼ਬਾ ਰੱਖਦੇ ਆ, ਕੋਈ ਗਾਤਰਾ ਪਾ ਕੇ ਕੋਈ ਇਹ ਨਹੀਂ ਕਹਿੰਦਾ ਵੀ ਵੱਧ ਬੜਾ ਤਕੜਾ ਗੁਣਗਿਆਨੀ ਹੋ ਜਾਂਦਾ, ਨਹੀਂ, ਇਹ ਮੁੰਡੇ ਨੌਜਵਾਨ ਜਿਹੜੇ ਜ਼ਿਆਦਾ ਤਜਰਬਾ ਅਤੇ ਜਜ਼ਬਾ ਰੱਖਦੇ ਆ ਮਰਨ ਗੁਰੂ ਪ੍ਰਤੀ ਮਰਨ ਯੋਗ, ਪਰ ਜਿਹੜੇ ਮੰਡ ਸਾਹਿਬ ਨੇ ਜਿਹੜਾ ਕੀਤਾ ਇਹਨਾਂ ਨਾਲ, ਉਹ ਇੱਕੋ ਕੰਮ ਸਿੱਖ ਉੱਥੇ ਸੀ, ਇਹ ਸਾਰੇ ਪਤੇ ਤਾਂ ਉੱਥੇ ਹੀ ਸੀ ਜਦੋਂ ਬਰਗਾੜੀ। ਜੇ ਮੇਰੀ ਗੱਲ ਦਾ ਮਤਲਬ ਮੰਡ ਸਾਹਿਬ ਜੇ ਚਾਹੁੰਦੇ ਨਾ, ਉਹ ਪਹਿਲਾਂ ਹੀ ਚੈੱਕ ਕਰ ਲੈਣਾ, ਉਹ ਲੈ ਕੇ ਪਤੇ ਤਾਂ ਸਿੱਖ ਆਉਂਦੇ ਹੁੰਦੇ ਸੀ ਨਾਲ, ਜੇ ਕਿਤੇ ਇੱਥੇ ਮੀਟਿੰਗ 'ਤੇ ਆਉਣੇ ਸੀ ਆਪ ਕੱਲੇ ਆਉਂਦੇ ਸੀ ਨਾਲ, ਉਹਨਾਂ ਦੇ ਪਤੇ ਤਾਂ ਮੁੰਡੇ ਹੀ ਹੁੰਦੇ ਸੀ, ਉਦੋਂ ਤਾਂ ਉਹਨਾਂ ਨੂੰ ਉਹ ਲੱਗੇ, ਉਹਨਾਂ ਦੀ ਗੱਲ 'ਚ ਦਮ ਨਹੀਂ ਲੱਗਿਆ। ਅੱਜ ਉਹ ਇਹਨਾਂ ਨੂੰ ਮਾੜੇ ਜਾਂ ਇਹ ਏਜੰਸੀਆਂ ਦੇ ਬੰਦੇ ਕਹਿੰਦੇ ਆ, ਸਾਰੀ ਕੌਮ ਦਾ ਇੱਕੋ ਇੱਕ ਸਵਾਲ ਆ ਵੀ ਬਗਰਾੜੀ ਮੋਰਚਾ ਸਿਖਰ 'ਤੇ ਚੜ੍ਹਾ ਕੇ ਸਾਨੂੰ ਦੱਸ ਕੇ ਕਿਉਂ ਨਹੀਂ ਚੱਕਿਆ ਗਿਆ, ਕੀ ਕਾਰਨ, ਕਿਹੜੇ ਸਮਝੌਤਿਆਂ ਕਰਕੇ ਚੱਕਿਆ ਗਿਆ। ਸਾਰੀ ਕੌਮ ਦਾ ਇੱਕੋ ਇੱਕ ਸਵਾਲ ਆ, ਮੰਡ ਸਾਹਿਬ ਨੂੰ 2-3 ਵਾਰੀ ਸਵਾਲ ਕਰ ਵੀ ਚੁੱਕਿਆ, ਵੀਰ ਲੱਖੇ ਸਧਾਣੇ ਨੇ ਵੀ 27 ਤਰੀਕ ਨੂੰ ਕੀਤਾ ਸੀਗਾ, ਮੇਰਾ ਵੀ ਹੁਣ ਇਹੀ ਸਵਾਲ ਆ ਵੀ ਮੰਡ ਸਾਹਿਬ ਕੌਮ ਥੋਤੋਂ ਜਵਾਬ ਮੰਗਦੀ ਆ, ਯੂਥ ਥੋਤੋਂ ਜਵਾਬ ਮੰਗਦਾ, ਜਿਹੜੇ ਨੇ ਤੁਹਾਨੂੰ ਉੱਥੇ ਲੱਖਾਂ 'ਤੇ ਇਕੱਠ ਕਰਕੇ ਦਿਖਾਏ, ਤੁਹਾਨੂੰ ਜਥੇਦਾਰ ਥਾਪਿਆ, ਕਿਸੇ ਵਿਸ਼ਵਾਸ 'ਚ ਲੈ ਕੇ ਥਾਪਿਆ, ਪਰ ਤੁਸੀਂ ਉਹਨਾਂ ਨਾਲ ਵਿਸ਼ਵਾਸਘਾਤ ਕੀਤਾ। ਕੌਮ ਜਵਾਬ ਮੰਗਦੀ ਆ, ਕੌਮ
ਚਾਹੀਦਾ ਚਾਹੀਦਾ ਕੌਮ? ਬਿਲਕੁਲ ਜੀ, ਸਰਬੱਤ ਖਾਲਸਾ ਹੁੰਦਾ ਚੱਬੇ ਦੀ ਧਰਤੀ ਉੱਤੇ ਅਤੇ ਸੰਗਤਾਂ ਦਾ ਵੱਡਾ ਇਕੱਠ ਹੁੰਦਾ ਜਿਹਦੇ ਵਿੱਚ ਜਥੇਦਾਰ ਚੁਣੇ ਜਾਂਦੇ ਆ। ਭਾਈ ਜਗਤਾਰ ਸਿੰਘ ਹਵਾਰਾ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਆ। ਭਾਈ ਧਿਆਨ ਸਿੰਘ ਮੰਡ ਕਾਰਜਕਾਰੀ ਜਥੇਦਾਰ ਚੁਣੇ ਜਾਂਦੇ ਆ। ਭਾਈ ਬਲਜੀਤ ਸਿੰਘ ਦਾਦੂਵਾਲ ਅਤੇ ਭਾਈ ਅਮਰੀਕ ਸਿੰਘ ਅਜਨਾਲਾ ਨੂੰ ਜਥੇਦਾਰ ਚੁਣਿਆ ਜਾਂਦਾ। ਪਰ ਕਿਤੇ ਨਾ ਕਿਤੇ ਬਰਗਾੜੀ ਦੇ ਵਿੱਚੋਂ ਜਿਹੜਾ ਕਿ ਭਾਈ ਧਿਆਨ ਸਿੰਘ ਮੰਡ ਵੱਲੋਂ ਮੋਰਚਾ ਚੱਕ ਲਿਆ ਜਾਂਦਾ ਅਤੇ ਇਹ ਸਾਰੇ ਵੀਰ ਇਸ ਟਾਈਮ ਦੇ ਉੱਤੇ ਨੌਜਵਾਨ ਪੀੜ੍ਹੀ ਇਸ ਟਾਈਮ ਕਿਤੇ ਨਾ ਕਿਤੇ ਖਫਾ ਹੈਗੀ ਆ। ਜਵਾਬ ਜ਼ਰੂਰ ਮੰਗਦੀ ਆ ਕਿ ਭਾਈ ਧਿਆਨ ਸਿੰਘ ਜੀ ਮੰਡ ਆਣ ਕੇ ਜਵਾਬ ਜ਼ਰੂਰ ਦੇਣ। ਵੇਖਦੇ ਹਾਂ, ਭਾਈ ਧਿਆਨ ਸਿੰਘ ਜੀ ਮੰਡ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਸੰਗਤਾਂ ਦੇ ਜਵਾਬ ਲੈਣ ਵਾਸਤੇ। ਬਰਗਾੜੀ ਵਿਖੇ ਮੇਰੇ ਆਪ ਦੀ ਕੋਈ ਸੀ ਵਾਹਿਗੁਰੂ ਸਾਹਿਬ ਜੀਓ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਅਤੇ ਪਿੰਡ ਮਹਿਲ ਕਲਾਂ ਵਾਹਿਗੁਰੂ ਸਾਹਿਬ ਜੀਓ ਜੋ ਗੋਲੀ ਕਾਂਡ ਦੇ ਵਿੱਚ ਦੋ ਸਿੰਘ ਸ਼ਹੀਦ ਹੋਏ ਸਨ, ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਜਾਗੀ ਵਾਲਾ, ਭਾਈ ਗੁਰਜੀਤ ਸਿੰਘ ਜੀ ਸਲਾਵਾਂ ਵਾਹਿਗੁਰੂ ਸਾਹਿਬ ਜੀ। ਇਹਨਾਂ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆ ਵਾਹਿਗੁਰੂ ਸਾਹਿਬ ਜੀਓ ਪਿੰਡ ਗੁਰਜ ਜਵਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਚੋਰੀ ਹੋਏ ਸੀ ਵਾਹਿਗੁਰੂ ਸਾਹਿਬ ਜੀਓ।
ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਹਿਬ ਸੰਗਤ ਜੀ ਉਹ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ 15 ਤਰੀਕ ਤੋਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼੍ਰੀ ਅਖੰਡ ਸਾਹਿਬ ਪ੍ਰਕਾਸ਼ ਸਨ ਗੁਰਦੁਆਰਾ ਪਾਤਸ਼ਾਹੀ 10ਵੀਂ ਟਿੱਬੀ ਸਾਹਿਬ ਪਿੰਡ ਬਹਿਵਲ ਕਲਾਂ ਵਿਖੇ। ਸੋ ਅੱਜ ਉਹਨਾਂ ਦੇ ਭੋਗ ਪਾਏ ਗਏ ਹਨ ਅਤੇ ਨਾਲ ਹੀ ਜਿਹੜਾ ਬਗਰਾੜੀ ਦੇ ਵਿੱਚ ਮੋਰਚਾ ਲੱਗਿਆ ਸੀ ਉਹਦੀਆਂ ਮੰਗਾਂ ਪੂਰੀਆਂ ਨਾ ਹੋਣ ਕਾਰਨ 'ਤੇ ਜੋ ਚੁੱਕਿਆ ਗਿਆ ਉਹਦੇ ਸੰਬੰਧ ਵਿੱਚ ਪਿੰਡ ਜਵਾਹਰ ਸਿੰਘ ਵਾਲਾ ਤੋਂ ਲੈ ਕੇ ਗੁਰਦੁਆਰਾ ਪਾਤਸ਼ਾਹੀ 10ਵੀਂ ਟਿੱਬੀ ਸਾਹਿਬ ਬਹਿਵਲ ਕਲਾਂ ਦੇ ਤੱਕ ਜਿਹੜਾ ਮੋਰਚਾ ਇੱਕ ਖਾਲਸਾਈ ਜਹਾਲੋ ਜਹਾਲ ਦੇ ਨਾਲ ਇੱਕ ਮਾਰਚ ਲੈ ਕੇ ਆਏ ਹੈ। ਸੋ ਆਈਆਂ ਹੋਈਆਂ ਸੰਗਤਾਂ ਦਾ ਮਾਰਚ ਵਿੱਚ ਸ਼ਮੂਲੀਅਤ ਕੀਤੀ ਸੰਗਤ ਦਾ ਨੌਜਵਾਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਡੇ ਪੱਧਰ 'ਤੇ ਸਹਿਯੋਗ ਦਿੱਤਾ ਅਤੇ ਆਪਣਾ ਰੋਸ ਜਿਤਾਇਆ। ਸੋ ਆਪਾਂ ਬਾਹਲਾ ਸਮਾਂ ਨਹੀਂ ਲੈਣਾ, ਕੁਝ ਕੁ ਵਿਚਾਰਾਂ ਆਪਣੇ ਆਗੂ ਆਏ ਹੋਏ ਆ ਸਾਰੇ ਆਗੂਆਂ ਦਾ ਧੰਨਵਾਦ ਨਾਲ ਨਾਲ ਨਾਮ ਵੀ ਲਏ ਜਾਣਗੇ। ਸੋ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਾਡੇ ਕੋਲ ਜਥਾ ਆਇਆ ਢਾਡੀ, ਉਹਨਾਂ ਨੂੰ 5 ਮਿੰਟ ਦਾ ਸਮਾਂ ਦਿੰਦੇ ਹਾਂ, ਉਸ ਤੋਂ ਬਾਅਦ ਸਟੇਜ ਦੀ ਕਾਰਵਾਈ ਜਿਹੜੀ ਅੱਗੇ ਸ਼ੁਰੂ ਕੀਤੀ ਜਾਊਗੀ। ਸਤਿਕਾਰਯੋਗ ਮਹਾਨ ਸ਼ਖਸੀਅਤਾਂ ਪਹੁੰਚੀਆਂ, 5 ਸਿੰਘ ਪਹੁੰਚੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਅਖੌਤੀ ਪੰਥਕ ਸਰਕਾਰ ਵੇਲੇ ਆਪਣੇ ਅਹੁਦੇ ਤੋਂ ਅਸਤੀਫੇ ਦਿੱਤੇ ਸੀ। ਉਹਨਾਂ ਦੇ ਜਥੇਦਾਰ ਮਿਲਖਾ ਸਿੰਘ ਜੀ ਮੁਸਾਫਰ ਦਾ ਜਥਾ ਸਾਡੇ ਵਿਚਕਾਰ ਪਹੁੰਚਿਆ। ਸੋ ਉਹਨਾਂ ਨੂੰ 5 ਤੋਂ 7 ਮਿੰਟ ਦਾ ਸਮਾਂ ਦਿੰਦੇ ਹਾਂ, ਉਸ ਤੋਂ ਬਾਅਦ ਸਟੇਜ ਦੀ ਅਗਲੀ ਕਾਰਵਾਈ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਦੇ ਪਾਵਨ ਅਤੇ ਪਵਿੱਤਰ ਚਰਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਬਰਕਰਾਰ ਰੱਖ ਕੇ ਸੱਜ ਬੈਠੇ ਗੁਰੂ ਦੇ ਪਿਆਰੇ ਖਾਲਸਾ ਜੀ ਕੁਝ ਕਹਿਣ ਤੋਂ ਪਹਿਲਾਂ ਇੱਕ ਵਾਰ ਕਹਿਣ 'ਤੇ ਆਪਣੇ ਚਰਨਾਂ ਦੀ ਧੂੜ ਝੋਲੀ ਵਿੱਚ ਦਿਓ, ਫਿਰ ਮੈਂ ਮਸਤਕ ਨੂੰ ਲਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਤੇ ਗੁਰੂ ਕੀ ਸੰਗਤ ਦੇ ਚਰਨਾਂ ਵਿੱਚ ਚੰਦ ਲੈਣਾ ਕਹਿਣ ਦੇ ਲਾਇਕ ਹੋਵਾਂ। ਕਹਿਣ ਤੋਂ ਭਾਵ ਗੁਰਫਤਿਹ ਦਾ ਸਿਮਰਨ ਕਰਿਓ, ਗੁਰੂ ਦੀ ਫਤਿਹ। ਇਹ ਗੁਰੂ ਕੀ ਸੰਗਤ ਗੁਰੂ ਦੀ ਹਜ਼ੂਰੀ ਵਿੱਚ ਪ੍ਰਵਾਨਦੇ ਹੋਏ ਅਦਬ ਅਤੇ ਸਤਿਕਾਰ ਨਾਲ ਦੋ ਹੱਥ ਜੋੜ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੀਰ ਚੁਕਾ ਕੇ ਗੁਰੂ ਕੀ ਸੰਗਤ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮਾਂ ਤੁਸੀਂ ਸਰਵਣ ਕੀਤਾ, ਮੈਂ ਤਕਰੀਬਨ 4 ਕੁ ਮਿੰਟਾਂ ਵਿੱਚ ਹੀ ਖਿਮਾਂ ਦੇ ਜੱਜ ਹੋ ਜਾਣਾ, ਪਰ ਬੇਨਤੀ ਇਹ ਹੈ ਆ ਪਿਛਲੇ ਦਿਨੀ ਤੁਸਾਂ ਨੇ ਵੇਖਿਆ ਸਾਡੇ ਭਾਰਤ ਦੇਸ਼ ਦਾ ਇੱਕ ਪਾਇਲਟ ਜੋ ਪਾਕਿਸਤਾਨ ਗਿਆ ਸੀ ਅਤੇ ਪਾਕਿਸਤਾਨ ਦੇ ਅਭਿਨੰਦਨ ਨੇ, ਸਤ ਸਿੰਘ ਜੀ, ਪਾਕਿਸਤਾਨ ਦੇ ਇਮਰਾਨ ਖਾਨ ਨੇ ਉਸ ਗਏ ਪਾਇਲਟ ਅਭਿਨੰਦਨ ਨੂੰ ਆਪਣੇ ਆਏ ਹੋਏ ਦੁਸ਼ਮਣ ਨੂੰ, ਆਪਦੇ ਘਰ ਵਿੱਚ ਆਏ ਦੁਸ਼ਮਣ ਨੂੰ ਮਾਫ਼ੀ ਦੇ ਦਿੱਤੀ। ਭਾਗਾਂ ਵਾਲਿਓ, ਉਹ ਗੁਰੂ ਦੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਖੜੋ ਕੇ ਦੁਖੀ ਮਨ ਦੇ ਨਾਲ ਕਹਿਣਾ ਪੈ ਰਿਹਾ, ਸਾਡਾ ਦੇਸ਼ ਹੋਵੇ, ਸਾਡੇ ਸਿੱਖ ਕੌਮ ਉਹ ਕੌਮ ਹੋਵੇ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣੇ ਸਿਰਾਂ ਦੀਆਂ ਕੁਰਬਾਨੀਆਂ ਦਿੱਤੀਆਂ। ਸਾਡੀ ਕੌਮ ਘਰੋਂ ਬੇਘਰ ਹੋਈ, ਸਾਡੇ ਯੋਧੇ ਸ਼ਹੀਦ ਹੋਏ, ਅਸੀਂ ਫਾਂਸੀਆਂ ਦੇ ਰੱਸੇ ਗਲਾਂ ਵਿੱਚ ਪਾਏ, ਪਰ ਸਾਡੇ ਦੇਸ਼ ਦੇ ਵਿੱਚ ਸਾਡੇ ਦੇਸ਼ ਦਾ ਮੋਦੀ ਸਜ਼ਾ ਪੂਰੀ ਕਰ ਚੁੱਕੇ, ਸਿੰਘਾਂ ਨੂੰ ਅਜੇ ਤੱਕ ਰਿਹਾਅ ਨਹੀਂ ਕੀਤਾ ਜਾ ਰਿਹਾ। ਇਹ ਸਿੱਖ ਕੌਮ ਦੇ ਉੱਤੇ ਕਿਹੜਾ ਕਾਨੂੰਨ ਲਾਗੂ ਹੈ? ਉਹ ਹਿੰਦੂ ਹੋਵੇ, ਈਸਾਈ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਮੁਸਲਮਾਨ ਹੋਵੇ, ਉਹ ਕਿਸੇ ਧਰਮ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਕਿਸੇ ਕੌਮ ਦਾ ਹੋਵੇ, ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ ਉਹ ਉਸੇ ਵੇਲੇ ਰਿਹਾਅ ਹੋ ਜਾਂਦਾ ਹੈ। ਪਰ ਆ ਸਿੱਖ ਕੌਮ ਦੇ ਉੱਤੇ ਕਿਹੜਾ ਸਾਡੀ ਸਰਕਾਰ ਨੇ ਲਾ ਲਾ ਦਿੱਤਾ, ਕਿਹੜਾ ਕਾਨੂੰਨ ਲਾਗੂ ਕੀਤਾ? ਸਾਡੇ ਯੋਧੇ ਜਿਨ੍ਹਾਂ ਜਿਹੜੇ ਅੱਜ ਸਜ਼ਾ ਪੂਰੀਆਂ ਕਰ ਚੁੱਕੇ ਆ,
पर अजे भी जेलों में बैठे है। साड़ी सरकार ने क्यों रिहा नहीं किए? अज सिख कौम का एक एक बच्चा साड़ी भारत सरकार की खूनी सरकार वल उंगल कर करके अज पूरी सिख कौम कुछ सवाल भारत सरकार नू जिवें कर दी उन्हां दा इन्हां दा वेरवा मिलखा सिंह मुसाफर दा ढाडी जत्था इउं कहण लग्या। Mm-hmm.
ਅੱਜ ਪੂਰੀ ਸਿੱਖ ਕੌਮ ਅੱਜ ਦੀ ਮੌਕੇ ਦੀ ਸਰਕਾਰ ਦੇ ਉੱਤੇ ਇਹ ਸਵਾਲ ਕਰਦੀ ਹੈ, ਸਾਡੇ ਯੋਧੇ ਸਾਡੀ ਸਿੱਖ ਕੌਮ ਦੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਰਿਹਾਅ ਕਿਉਂ ਨਹੀਂ ਕੀਤਾ ਗਿਆ? ਭਾਗਮ ਵਾਲੇ ਘੜੀ ਦੀਆਂ ਸੂਈਆਂ ਬੇਸਬਰੀ ਨਾਲ ਘੁੰਮਦੀਆਂ ਸਫ਼ਰ ਪੂਰਾ ਕਰ ਚੁੱਕੀਆਂ। ਮੈਂ ਆਪ ਜੀ ਦਾ ਸਮਾਂ ਅਜਾਈ ਨਹੀਂ ਗਵਾਉਣਾ ਚਾਹੁੰਦਾ। ਮੈਂ ਅਖੀਰਲੇ ਸ਼ਬਦਾਂ ਦੇ ਨਾਲ ਪਹੁੰਚੀ ਹੋਈ ਸਮੂਹ ਸੰਗਤ ਦਾ ਧੰਨਵਾਦ ਕਰਦਾ। ਗੁਰੂ ਦੀਆਂ ਸੰਗਤਾਂ ਵੱਲੋਂ ਬੇਅੰਤ ਪਿਆਰ ਅਤੇ ਸਤਿਕਾਰ ਪਹੁੰਚਿਆ। ਪਾਤਸ਼ਾਹ ਲੇਖੇ ਵਿੱਚ ਲਾਵੇ ਸ਼੍ਰੀਮਾਨ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਮ 'ਤੇ ਬੇਅੰਤ ਪਿਆਰ ਅਤੇ ਸਤਿਕਾਰ। ਉਹਨਾਂ ਦੇ ਸਤਿਕਾਰ ਵਿੱਚ ਇੱਕ ਚੜ੍ਹਦੀ ਕਲਾ ਦਾ ਜਕਾਰਾ ਲਾ ਦਈਏ। ਬੋਲੇ ਸੰਤਾਂ ਦੇ ਨਾਮ 'ਤੇ ਬੱਚਿਆਂ ਨੂੰ ਅਸੀਸ ਪਿਆਰ ਸਤਿਕਾਰ ਅਦਬ ਪਹੁੰਚਿਆ। ਪਾਤਸ਼ਾਹ ਲਿਖੇ ਵਿੱਚ ਲਾਵੇ ਮੈਂ ਇੰਨਾ ਕੁਝ ਹੀ ਕਹਿੰਦਾ ਖਿਮਾ ਦਾ ਜਾ ਚੁੱਕਾਂ। ਭਾਗਾਂ ਵਾਲਿਓ, ਤੁਹਾਡਾ ਦਿੱਤਾ ਪਿਆਰ ਝੋਲੀ ਵਿੱਚ ਲੈ ਕੇ ਵਿਦਾ ਹੋ ਰਹੇ ਜਥੇਦਾਰ ਚਰਨ ਸਿੰਘ ਆਲਮਗੀਰ ਦੇ ਸ਼ਗਿਰਦ ਮਿਲਖਾ ਸਿੰਘ ਮੁਸਾਫਰ ਪਿੰਡ ਡਗਰੂ ਜ਼ਿਲ੍ਹਾ ਮੋਗਾ ਪੰਜਾਬ ਦੇ ਸਮੁੱਚੇ ਜਥੇ ਵੱਲੋਂ ਬੁਲਾਈ। ਗੁਰੂ ਦੀ ਫਤਿਹ ਪ੍ਰਵਾਨੇ ਉੱਤੇ ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਬੁਲਾਰਿਆਂ ਨੂੰ ਪਹਿਲਾਂ ਕਿ ਅੱਜ ਆਪਣਾ ਜਿਹੜਾ ਟੌਪਿਕ ਹੈ ਜਾਂ ਮੁੱਦਾ ਬੋਲਣ ਦਾ, ਬਗਰਾੜੀ ਮੋਰਚੇ ਦੀਆਂ 3 ਮੰਗਾਂ ਜਿਨ੍ਹਾਂ ਤੋਂ ਆਪ ਸਭ ਜਾਣੂ ਹੋ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੋਇਆ ਨਰਾਦਰ, ਬਹਿਵਲ ਅਤੇ ਕੋਟਕਪੁਰਾ ਗੋਲੀਕਾਂਡ 'ਚ ਗੋਲੀਆਂ ਚਲਾਉਣ ਵਾਲੇ ਪੁਲਿਸ ਵਾਲਿਆਂ 'ਤੇ ਕਾਰਵਾਈ, ਅਤੇ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਸੰਘਰਸ਼ੀ ਯੋਧੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਬਾਹਰ ਲਿਆਉਣ ਵਾਸਤੇ, ਉਹਨਾਂ ਦੀ ਰਿਹਾਈ ਵਾਸਤੇ ਨਕੋਦਰ ਬੇਅਦਬੀ ਸਮੇਂ ਇੱਕ ਗੋਲੀਕਾਂਡ ਉਹਦਾ ਇਨਸਾਫ ਲੈਣ ਵਾਸਤੇ ਅਤੇ ਮੌੜ ਬੰਬ ਕਾਂਡ ਦੇ ਇਨਸਾਫ ਵਾਸਤੇ ਜੋ ਅੱਜ ਦੀਆਂ ਮੰਗਾਂ ਦੇ ਉੱਤੇ ਸੰਗਤਾਂ ਨੇ ਆਪਣੇ ਸੁਝਾਅ ਦੇਣੇ ਆ ਅਤੇ ਰਾਹ ਦੱਸਣੇ ਆ ਵੀ ਇਹਦੇ ਲਈ ਸਾਨੂੰ ਕੀ ਕੀਤਾ ਜਾ ਸਕਦਾ ਅਤੇ ਕਿਵੇਂ ਸਾਡੇ ਲਈ ਸੌਖਾ ਹੋਊਗਾ। ਸੋ ਬਾਹਲਾ ਸਮਾਂ ਨਾ ਲੈਂਦਾ ਹੋਇਆ ਮੈਂ ਬੇਨਤੀ ਕਰਦਾ ਕਿ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਿੰਘ ਅੰਮ੍ਰਿਤ ਛਕਾਉਣ ਦੀ ਸੇਵਾ ਕਰਦੇ ਸੀ, 5 ਸਿੰਘ ਅਖੌਤੀ ਪੰਥਕ ਸਰਕਾਰ ਵੇਲੇ, ਉਹਨਾਂ ਨੇ ਉਹਨਾਂ 'ਤੇ ਆਪਣੇ ਜਿਹੜੇ ਉਹਨਾਂ ਨੇ ਆਪਣੇ ਉਹਨਾਂ 'ਤੇ ਆਪਣੇ ਰੰਗ ਭਾਵ ਦਿਖਾਉਣੇ ਸ਼ੁਰੂ ਕੀਤੇ ਅਤੇ ਉਹਨਾਂ ਨੇ ਉੱਥੋਂ ਅਸਤੀਫੇ ਦੇ ਦਿੱਤੇ। ਉਹਨਾਂ ਦੇ ਕਹਿਣੇ ਤੋਂ ਬਾਹਰ ਹੋ ਕੇ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਆਪਣੇ ਅਸਤੀਫੇ ਦਿੱਤੇ। ਉਹਨਾਂ ਨੂੰ ਨੌਕਰੀ 'ਚੋਂ ਕੌਤੀ ਪੰਥਕ ਸਰਕਾਰ ਦੇ ਪਹਿਰੇਦਾਰ ਬਾਦਲ ਪਰਿਵਾਰ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਕੱਢ ਦਿੱਤਾ ਗਿਆ ਸੀ। ਉਹਨਾਂ ਵਿੱਚੋਂ ਇੱਕ ਸਿੰਘ ਭਾਈ ਸਤਨਾਮ ਸਿੰਘ ਜੀ ਖੰਡਾ, ਉਹ ਤੁਹਾਡੇ ਸਨਮੁੱਖ ਹੋਣਗੇ, ਵਿਚਾਰਾਂ ਰੱਖਣਗੇ, ਵਿਚਾਰਾਂ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਸ਼ਰਨ ਸੋ ਪ੍ਰਾਪਤ ਗੁਰਦੁਆਰਾ ਟਿੱਬੀ ਸਾਹਿਬ ਪਾਤਸ਼ਾਹ 10ਵੀਂ ਵਿਖੇ ਬਰਗਾੜੀ ਕਾਂਡ ਦੇ ਵਿੱਚੋਂ ਬਾਈਬਲ ਕਲਾਂ ਕਾਂਡ ਦੇ ਵਿੱਚ ਸ਼ਹੀਦ ਹੋਣ ਵਾਲੇ ਦੋ ਗੁਰਸਿੱਖ ਪਿਆਰਿਆਂ ਦੀ ਯਾਦ ਵਿੱਚ ਚੱਲ ਰਿਹਾ ਗੁਰਮਤਿ ਸਮਾਗਮ ਦੀ ਹਾਜ਼ਰੀ ਭਰ ਰਿਹਾ। ਗੁਰੂ ਸਵਾਰਿਓ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਹੁਣਾਂ ਨੇ ਹੁਣੇ ਦੱਸਿਆ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਰਾਦਰੀ ਕਰਨ ਵਾਲੇ ਪਾਪੀਆਂ ਨੂੰ ਸਜ਼ਾਵਾਂ ਦੇਣ ਲਈ ਔਰ ਬਾਈਬਲ ਕਲਾਂ ਅਤੇ ਕੋਟਕਪੂਰਾ ਚੌਂਕ ਦੇ ਵਿੱਚ ਨਿਹੱਥੇ ਸਿੰਘਾਂ ਦੇ ਜਾਪ ਕਰਦੇ ਟੋਲਿਆਂ ਦੇ ਉੱਪਰ ਸੰਗਤਾਂ ਦੇ ਉੱਪਰ ਪ੍ਰਕਾਸ਼ ਸਿੰਘ ਬਾਦਲ ਅਤੇ ਉਹਨਾਂ ਦੀ ਸਰਕਾਰ ਵੱਲੋਂ ਗੋਲੀਆਂ ਚਲਾ ਕੇ 2 ਸਿੰਘ ਸ਼ਹੀਦ ਕੀਤੇ ਗਏ, ਬੇਅੰਤ ਜ਼ਖਮੀ ਕੀਤੇ ਗਏ। ਉਹਨਾਂ ਪਾਪੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਜਿਨ੍ਹਾਂ ਨੇ ਗੋਲੀਕਾਂਡ ਕੀਤੇ ਔਰ ਬੰਦੀ ਸਿੰਘ ਜਿਹੜੇ ਸਾਡੇ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਹੈ ਜੋ ਉਹਨਾਂ ਨੂੰ ਸਜ਼ਾ ਮਿਲੀ ਸੀ ਉਸ ਤੋਂ ਕਿਤੇ ਵੱਧ ਕੇ
ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਵਾਸਤੇ ਬਰਗਾੜੀ ਵਿਖੇ ਇਨਸਾਫ ਮੋਰਚਾ ਜਿਹੜਾ ਸੀ ਉਹ ਚੱਲਿਆ ਸੀ। 6 ਮਹੀਨੇ ਤੋਂ ਬਾਅਦ ਬਰਗਾੜੀ ਮੋਰਚਾ ਕਿਵੇਂ ਜਾਂ ਕਿਹੜੇ ਹਾਲਾਤਾਂ ਵਿੱਚੋਂ ਲੰਘਦਾ ਹੋਇਆ ਅਲਵਿਦਾ ਕਹਿ ਕੇ ਕਹਿ ਗਿਆ, ਜਿਹਦੇ ਨਾਲ ਸਿੱਖ ਕੌਮ ਅੰਦਰ ਬਹੁਤ ਵੱਡੀ ਨਿਰਾਸ਼ਤਾ ਔਰ ਬੇਵਿਸ਼ਵਾਸੀ ਜਿਹੜੀ ਪੈਦਾ ਹੋ ਗਈ ਸੀ। ਅਗਲੇ ਪੜਾਅ 'ਤੇ ਵਧਣ ਵਾਸਤੇ ਸਭ ਤੋਂ ਪਹਿਲਾ ਕਦਮ ਇਹ ਜ਼ਰੂਰੀ ਹੈ ਕਿ ਜਿਹੜੀ ਨਿਰਾਸ਼ਤਾ ਖਾਲਸਾ ਪੰਥ ਅੰਦਰ ਪਾਈ ਸੀ ਆਈ ਸੀ ਉਹਨੂੰ ਦੂਰ ਕਿਵੇਂ ਕਰਨਾ ਹੈ। ਜਿਹੜੀ ਬੇਵਿਸ਼ਵਾਸੀ ਹੋ ਗਈ ਹੈ ਕਿ ਕੌਣ ਕਿਸੇ 'ਤੇ ਇਤਬਾਰ ਕਰੇ, ਉਹਨੂੰ ਅੱਗੇ ਚਲਾਉਣ ਵਾਸਤੇ ਉਹ ਜਿਹੜੀ ਵਿਵਸਥਾ ਉਹਨੂੰ ਖਤਮ ਕਰਕੇ ਨਵਾਂ ਰਾਹ ਲੱਭਣਾ, ਜਿਹਨੂੰ ਅੱਜ ਨਾਮ ਦਿੱਤਾ ਗਿਆ ਹੈ ਬਰਗਾੜੀ ਮੋਰਚੇ ਦਾ ਦੂਸਰਾ ਪੜਾਅ। ਇਹਦੇ ਵਿੱਚ ਬੇਅੰਤ ਜਥੇਬੰਦੀਆਂ, ਇਕੱਲੀ ਇਕੱਲੀ ਦਾ ਨਾਂ ਲਈਏ ਸਮਾਂ ਬੜਾ ਚਾਹੀਦਾ ਹੈ, ਬਹੁਤ ਸਾਰੇ ਗੁਰਮੁਖ ਪਿਆਰੇ ਆਪਾਂ ਚਿਹਰੇ ਸਾਰੇ ਜਾਣਦੇ ਹਾਂ ਕਿ ਜਦੋਂ ਵੀ ਕਿਤੇ ਇਹੋ ਜਿਹਾ ਇਕੱਠ ਹੁੰਦਾ ਅਤੇ ਉੱਥੇ ਆਪਾਂ ਇਹ ਸਾਰੇ ਜਿਹੜੇ ਵੀਰ ਜਾਗਦੀ ਜ਼ਮੀਰ ਵਾਲੇ ਨੇ ਉਹ ਉੱਥੇ ਇਕੱਠੇ ਹੁੰਦੇ ਆ ਅਤੇ ਉਹ ਸਾਰੇ ਹੀ ਇੱਥੇ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਵਿੱਚ ਇਹ ਕਮਜ਼ੋਰੀ ਹੈ ਕਿ ਅਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਨਹੀਂ ਹੁੰਦੇ, ਅਤੇ ਜੇ ਕਿਤੇ ਇਕੱਠੇ ਹੋ ਜਾਂਦੇ ਹਾਂ ਤਾਂ ਫਿਰ ਸਾਡੇ ਲੀਡਰਾਂ ਵਿੱਚ ਕਮਜ਼ੋਰੀ ਹੁੰਦੀ ਹੈ ਕਿ ਉਹ ਸਾਨੂੰ ਪਿੱਠ ਵਿਖਾ ਕੇ ਚਲੇ ਜਾਂਦੇ। 7 ਤਰੀਕ ਦਾ ਜਿਹੜਾ ਵੱਡਾ ਇਕੱਠ ਸੀ, ਜਿਸ ਦਿਨ ਬਾਦਲਾਂ ਨੇ ਆਪਦੀ ਰੈਲੀ ਰੱਖੀ, ਕੈਪਟਨਾਂ ਨੇ ਆਪਦੀ ਰੈਲੀ ਰੱਖੀ, ਪਰ ਆਪ ਮੁਹਾਰੇ ਤੁਹਾਡੇ ਵੀਰ ਭਰਾ ਭੈਣਾਂ ਮਾਤਾਵਾਂ ਜਿਹੜੀਆਂ ਸਨ ਆਪ ਮੁਹਾਰੇ ਪਹੁੰਚ ਕੇ ਬਰਗਾੜੀ ਵਿਖੇ ਵੱਡਾ ਵਿਸ਼ਾਲ ਇਕੱਠ ਕੀਤਾ, ਜਿਹੜਾ ਚੱਬੇ ਦੇ ਮੈਦਾਨ ਨਾਲੋਂ ਵੀ ਕਈ ਗੁਣਾ ਵੱਡਾ ਇਕੱਠ ਸੀ। ਉਹਦੇ ਵਿੱਚ ਵੀ ਅਸੀਂ ਜਦੋਂ ਉਸ ਪੜਾਅ 'ਤੇ ਪਹੁੰਚੇ ਸੀ ਤਾਂ ਅਸੀਂ ਸੁਣਿਆ ਲੋਕਾਂ ਦੇ ਜਵਾਨਾਂ ਤੋਂ, ਉਹ ਕੋਈ ਕਹਿੰਦਾ ਸੀ ਮੇਰੀ ਪਾਰਟੀ ਦੇ ਕਾਰਨ ਇਕੱਠ ਹੋਇਆ, ਕੋਈ ਕਹਿੰਦਾ ਸੀ ਮੇਰੇ ਨਾਮ ਦੇ ਕਰਕੇ ਇੱਥੇ ਇਕੱਤਰਤਾ ਹੋਈ ਹੈ। ਮੈਂ ਅਪੀਲਾਂ ਦਲੀਲਾਂ ਕੀਤੀਆਂ ਸਨ ਅਤੇ 5 ਸਿੰਘਾਂ ਨੇ ਫੈਸਲਾ ਅਸੀਂ ਆਉਂਦਿਆਂ ਆਉਂਦਿਆਂ ਕੀਤਾ ਸੀ ਕਿ ਸਭ ਤੋਂ ਪਹਿਲਾਂ ਵਹਿਮ ਕੱਢਣਾ ਹੈ ਕਿ ਇਹ ਜਿਹੜਾ ਇਕੱਠ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ, ਨਾ ਕਿ ਕਿਸੇ ਵਿਅਕਤੀ ਨੂੰ ਸਮਰਪਿਤ ਹੈ। ਆਹ ਜਿਹੜਾ ਅੱਜ ਦਾ ਇਕੱਠ, ਇਹ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੈ। ਉਸ ਵੇਲੇ ਅਸੀਂ ਭਾਈ ਧਿਆਨ ਸਿੰਘ ਮੰਡ ਨੂੰ ਇੱਕ ਬੇਨਤੀ ਕਰਕੇ ਗਏ ਸਾਂ, ਪ੍ਰੈਸ ਵਿੱਚ ਵੀ ਆਈ ਹੈ, ਤੁਸੀਂ ਸਾਰੇ ਉੱਥੇ ਸੀ, ਤੁਸੀਂ ਸੁਣਿਆ ਵੀ ਹੈ। ਅਸੀਂ ਕਿਹਾ ਸੀ ਭਾਈ ਧਿਆਨ ਸਿੰਘ ਜੀ, ਜਿੰਨੀਆਂ ਜਥੇਬੰਦੀਆਂ ਇੱਥੇ ਆਈਆਂ ਨੇ ਉਹਨਾਂ ਦਾ ਇੱਕ ਇੱਕ ਮੈਂਬਰ ਲੈ ਕੇ ਇੱਕ ਮਾਲਾ ਪਰੋ ਦਿਓ, ਇੱਕ ਤਾਂ ਏਕਤਾ ਦਾ ਬੰਨ ਨੂੰ ਬੰਨ ਜਾਏਗਾ ਕਿ ਦੂਸਰਾ ਤੁਹਾਨੂੰ ਕੋਈ ਫੈਸਲਾ ਲੈਣ ਵਾਸਤੇ ਕੋਈ ਦਿੱਕਤ ਨਹੀਂ ਆਏਗੀ, ਕੱਲ੍ਹ ਨੂੰ ਤੁਹਾਡੇ 'ਤੇ ਕੋਈ ਚਿੱਕੜ ਨਹੀਂ ਸੁੱਟੇਗਾ, ਤੁਸੀਂ ਕਹੋਗੇ ਕਿ ਅਸੀਂ ਪੰਥ ਦੀ ਸਲਾਹ ਦੇ ਨਾਲ ਕੰਮ ਕਰ ਰਹੇ ਹਾਂ। ਪਰ ਅਗਲੇ ਦਿਨ ਅਖਬਾਰ ਵਿੱਚ ਬਿਆਨ ਵਿੱਚ ਪੜ੍ਹਿਆ, ਭਾਈ ਧਿਆ ਦਾਦੂਵਾਲ ਜੀ ਦਾ ਬਿਆਨ ਸੀ, ਅਸੀਂ ਪਿੰਡ ਪਿੰਡ ਜਾ ਕੇ 21-21 ਮੈਂਬਰੀ ਕਮੇਟੀ ਬਣਾਵਾਂਗੇ। ਸਾਧ ਸੰਗਤ ਜੀ, ਪਹਿਲਾਂ ਜਥਾ ਸ਼੍ਰੀ ਕਾਲਤਾ ਸਾਹਿਬ ਵੱਲੋਂ 5-5, 7-7 ਸਿੰਘਾਂ ਦੀਆਂ ਕਮੇਟੀਆਂ ਬਣਾਈਆਂ ਗਈਆਂ, ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਹੋਰਾਂ ਨੇ ਕਮੇਟੀਆਂ ਬਣਾਈਆਂ ਗਈਆਂ, ਉਸ ਤੋਂ ਬਾਅਦ ਦਾਦੂਵਾਲ ਜੀ ਨੇ ਸ਼ੁਰੂ ਕਰ ਦਿੱਤੀਆਂ। ਦੱਸੋ ਇੱਕ ਪਿੰਡ ਦੇ ਵਿੱਚੋਂ 5-5, 10-21-31 ਬੰਦੇ ਕਿੱਥੋਂ ਨਿਕਲਦੇ ਅੱਜ ਦੇ ਦਿਨ ਵਿੱਚ? ਸਾਨੂੰ ਕਈ ਥਾਵਾਂ 'ਤੇ, 1-2 ਥਾਵਾਂ 'ਤੇ ਕਿਸੇ ਨੇ ਕਿਹਾ ਜੀ ਅਸੀਂ ਆ 5-ਮੈਂਬਰੀ ਕਮੇਟੀ ਜਥਾ ਕਾਲਤੋ ਸਾਹਿਬ ਵੱਲੋਂ, ਅਸੀਂ ਆਖਿਆ ਮੁਬਾਰਕ ਹੈ, ਇਹੋ ਹੀ ਕਮੇਟੀ ਕੰਮ ਕਰੇ ਇਸ ਪਿੰਡ ਵਿੱਚ। ਫਿਰ ਕਹਿੰਦੇ ਜੀ ਸਾਨੂੰ ਭਾਈ ਰਣਜੀਤ ਸਿੰਘ ਹੋਣਾ ਨੇ ਤੋਰਿਆ ਸੀ, ਕਿਹਾ ਉਹ ਵੀ ਮੁਬਾਰਕ ਹੈ, ਤੁਸੀਂ ਕੰਮ ਕਰੋ, ਅਸੀਂ ਕੋਈ ਵੱਖਰੀ ਕਮੇਟੀ ਨਹੀਂ ਬਣਾਉਣੀ। ਕਿਉਂਕਿ ਜਿੰਨਾ ਚਿਰ ਅਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਆਪਣੀ ਸੋਚ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਨਹੀਂ ਕਰਦੇ, ਉਹਨਾਂ ਚਿਰ ਸਾਡਾ ਕੋਈ ਵੀ ਮੋਰਚਾ, ਕੋਈ ਵੀ ਜਿਹੜਾ ਇਨਸਾਫ ਮੋਰਚਾ ਜਾਂ ਕੋਈ ਮੋਰਚਾ, ਉਹ ਸਫਲ ਨਹੀਂ ਹੁੰਦਾ। ਸਤਿਗੁਰੂ ਮਹਾਰਾਜ ਦੀ ਬਾਣੀ ਵਿੱਚ ਕਹਿੰਦੇ ਨੇ, ਜਬ ਲੱਗ ਮੇਰੀ ਮੇਰੀ ਕਰੈ ਤਬ ਲੱਗ ਕਾਜ ਏਕ ਨਹੀਂ ਸਰੈ, ਜਬ ਲੱਗ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਸਾਨੂੰ ਆਪਣੀ ਮੇਰੀ ਮੇਰੀ ਸਾਰੀ ਮਿਟਾਉਣੀ ਪੈਣੀ ਹੈ। ਅੱਜ ਦਾ ਇਕੱਠ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੈ, ਔਰ ਜਿਹੜੀ ਬੇਨਤੀ ਅਸੀਂ ਉੱਥੇ ਕੀਤੀ ਸੀ ਉਹੀ ਕਮੇਟੀ ਬੇਨਤੀ ਅਸੀਂ 27 ਤਾਰੀਖ ਨੂੰ ਜਿਹੜੀ ਚੰਡੀਗੜ੍ਹ ਵਿਖੇ ਇਕੱਤਰਤਾ ਹੋਈ ਸੀ 5-ਮੈਂਬਰੀ ਕਮੇਟੀ ਵੱਲੋਂ, ਧੰਨਵਾਦ ਆ ਵੀ ਇਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ 5 ਮੈਂਬਰਾਂ ਤੋਂ ਹੁਣ 21 ਮੈਂਬਰ ਬਣਾ ਲਿਆ। ਇਹ ਕਾਫਲਾ ਇੱਥੇ ਨਹੀਂ ਰੁਕਣਾ ਚਾਹੀਦਾ, ਅੱਜ ਜਿਹੜੀਆਂ ਹੋਰ ਜਥੇਬੰਦੀਆਂ ਆਈਆਂ ਨੇ ਉਹਨਾਂ ਦਾ 1-1 ਨੁਮਾਇੰਦਾ ਲੈ ਕੇ ਇਹਨੂੰ 31 ਮੈਂਬਰ ਬਣਾਓ, ਉਦੋਂ ਬਾਅਦ 51 ਮੈਂਬਰ ਬਣਾਓ, ਇੱਕ ਐਸਾ ਹਾਊਸ ਬਣਾ ਦਿਓ ਜਿਹਦੇ ਵਿੱਚ ਸਾਰੇ ਲੋਕ ਇਕੱਠੇ ਹੋ ਕੇ ਆਪਣੀ ਰਾਇ ਰੱਖ ਸਕਣ, ਕਿਸੇ ਇੱਕ ਵਿਅਕਤੀ 'ਤੇ ਇਲਜ਼ਾਮ ਹੀ ਨਾ ਲੱਗੇ ਕਿ ਇਹ ਕਿਉਂ ਉੱਠ ਕੇ ਚਲੇ ਗਏ। ਇਸ ਤਰ੍ਹਾਂ ਜਦੋਂ ਆਪਾਂ ਹੋਏ ਇਕੱਤਰ, ਮਿਲੋ ਮੇਰੇ ਭਾਈ, ਦੁਬਧਾ ਦੂਰ ਕਰੋ ਲਿਵਲਾਏ, ਹਰ ਨਾਮੇ ਕੀ ਹੋ ਬਹੁ ਜੋੜੀ, ਗੁਰਮੁਖ ਬਹਿਸੋ ਸਫਾ ਵਿਛਾਏ, ਕਦੀ ਸੰਤ ਜਰਨੈਲ ਸਿੰਘ ਭੰਡਰਾਂ ਵਾਲਿਆਂ ਨੇ ਇੱਕ ਨਾਰਾ ਦਿੱਤਾ ਸੀ, ਉਹ ਕਹਿੰਦੇ ਜਿੰਨੇ ਅਕਾਲੀ ਦਲ ਨੇ
ਸਾਰੇ ਆਣ ਕੇ ਅੰਮ੍ਰਿਤਸਰ ਬਹਿ ਜਾਓ। ਅਟੌੜੇ ਹੋਣੀ ਬਾਦਲ ਹੋਣੀ ਕਹਿੰਦੇ ਕੀ ਹੋਏਗਾ, ਕਹਿੰਦੇ ਇੱਕ ਨਾ ਦਿੱਲੀ ਦੇ ਤਖ਼ਤ ਦੇ ਸਾਹਮਣੇ ਇੱਕ ਆਵਾਜ਼ ਭੇਜ ਦਿਓ ਕਿ ਅਸੀਂ ਸਾਰੇ ਇਕੱਠੇ ਹੋ ਗਏ ਹਾਂ। ਅਤੇ ਜੇ ਇੰਦਰਾ ਗਾਂਧੀ ਬ੍ਰਾਹਮਣ ਦੀ ਧੀ ਤਾਂ ਆਪਣੇ ਸਾੜੀ ਦਾ ਪੱਲੂ ਫੇਰਦੀ ਤੁਹਾਡੇ ਚਰਨਾਂ 'ਚ ਨਾ ਆਵੇ ਤਾਂ ਮੈਨੂੰ ਗੁਰੂ ਕਾ ਸਿੱਖ ਨਾ ਸਮਝਿਓ। ਸਤਿ ਸ੍ਰੀ ਅਕਾਲ। ਪਰ ਜਦੋਂ ਸ਼ਾਮ ਨੂੰ ਫਿਰ ਦੁਬਾਰਾ ਇਕੱਠ ਹੋਣਾ ਸੀ ਅਤੇ ਸੰਤਾਂ ਨੇ ਪੁੱਛਿਆ ਕਿ ਉਹ ਟੇਢੇ ਥੋੜ੍ਹੇ ਕੱਦ ਵਾਲਾ ਕਿੱਥੇ ਆ, ਕਹਿੰਦੇ ਉਹ ਆਪਦੀ ਮੰਮੀ ਨੂੰ ਮਿਲਣ ਚੱਲ ਗਿਆ। ਨਾ ਤੁਸੀਂ ਜਾਣਦੇ ਹੋ ਮੈਂ ਕਾਹਦੇ ਵਾਸਤੇ ਲੈਣਾ, ਕਿਉਂਕਿ ਅਸੀਂ ਕਿਸੇ ਦੀ ਇਨਸਲਟ ਕਰਨ ਵਾਸਤੇ ਇੱਥੇ ਇਕੱਠੇ ਨਹੀਂ ਹੋਏ। ਸਾਡੀ ਕੋਸ਼ਿਸ਼ ਆ ਕਿ ਆਪਾਂ ਸਾਰੇ ਇੱਕ ਦੂਜੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਅਗਾਂਹ ਕੁ ਤਰਾਂਗ ਦੀ ਗੱਲ ਕਰੀਏ। ਜੇ ਉਸ ਵੇਲੇ ਉਹ ਗੱਲ ਹੋ ਜਾਂਦੀ ਤਾਂ ਸ਼ਾਇਦ 1984 ਦਾ ਸਾਕਾ ਜਿਹੜਾ ਨਾ ਹੁੰਦਾ। ਜੇ ਸਾਕਾ ਨਾ ਹੁੰਦਾ ਤਾਂ ਘੱਲੂਘਾਰਾ 1984 ਉਹ ਵੀ ਨਾ ਹੁੰਦਾ। ਗਲੀਆਂ ਦੇ ਵਿੱਚ, ਬਾਜ਼ਾਰਾਂ ਵਿੱਚ ਸਾਡੇ ਗਲਾਂ ਵਿੱਚ ਟਾਇਰ ਨਾ ਪੈਂਦੇ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬੇਪਤ ਨਾ ਕੀਤਾ ਜਾਂਦਾ ਜੇ ਕਿਤੇ ਉਹਨਾਂ ਦੀ ਮੰਨ ਲੈਂਦੇ। ਹੁਣ ਵੀ ਉਹੀ ਹਾਲਾਤ ਨੇ ਜਿਹੜੇ 1984 ਵਿੱਚ ਸਨ। ਜਿੰਨਾ ਚਿਰ ਅਸੀਂ ਆਪੋ ਆਪਣੀ ਡਫਲੀ ਵਜਾਉਂਦੇ ਤੁਰੇ ਫਿਰਾਂਗੇ ਉਨਾ ਚਿਰ ਸਾਧ ਸੰਗਤ ਜੀ ਗੱਲ ਬਣਨੀ ਨਹੀਂ ਹੈ। ਜੇ ਆਪਾਂ ਏਕਤਾ ਵਿੱਚ ਆਣ ਕੇ ਅਗਾਂਹ ਕੁ ਤਰਾਂਗ ਦੀ ਆਸ ਨੂੰ ਮੁੱਖ ਰੱਖ ਕੇ ਇੱਕ ਦੂਸਰੇ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤਾਂ ਕਵਰ ਵਿਜੇ ਪ੍ਰਤਾਪ ਵੀ ਵਾਪਸ ਆ ਸਕਦਾ। ਇੱਥੇ ਵੀ ਭਾਰਤ ਸਰਕਾਰ ਨੇ ਸਾਡੇ ਨਾਲ ਗੱਦਾਰੀ ਕੀਤੀ ਹੈ, ਕਿਉਂਕਿ ਜਿਹੜੀ ਇਲੈਕਸ਼ਨ ਕਮਿਸ਼ਨ ਹੁੰਦਾ ਉਹਦੇ ਵਿੱਚ ਉਹ ਵਿਅਕਤੀ ਇਨਵੋਲਵ ਹੁੰਦੇ ਨੇ ਜਿਨ੍ਹਾਂ ਨੇ ਚੋਣਾਂ ਦੇ ਵਿੱਚ ਕੋਈ ਡਿਊਟੀ ਕਰਨੀ ਹੁੰਦੀ ਹੈ, ਚਾਹੇ SSP ਹੈ, ਚਾਹੇ DC ਹੈ, ਚਾਹੇ ਮੈਜਿਸਟਰੇਟ ਹੈ, ਚਾਹੇ ਕੋਈ ਹੋਰ ਹੈ, ਜਾਂ ਕੋਈ ਪਟਵਾਰੀ ਹੈ, ਇਹੋ ਜਿਹੇ ਬੰਦਿਆਂ ਦੀ ਬਦਲੀ ਹੋ ਸਕਦੀ ਹੈ। ਪਰ ਜਿਹੜੀ ਸਿੱਟ ਕਾਫੀ ਸਮੇਂ ਤੋਂ ਕੰਮ ਕਰ ਰਹੀ ਹੈ ਉਹਦੇ ਵਿੱਚੋਂ ਬਦਲਣਾ, ਇਹ ਇਹਨਾਂ ਦੀ ਚੋਰ ਦੀ ਦਾੜੀ ਵਿੱਚ ਕਣਕੇ ਵਾਲੀ ਗੱਲ, ਬਾਦਲਾਂ ਨੂੰ ਆਪਣਾ ਪਾਪ ਜਿਹੜਾ ਸੀ ਉਹਨੂੰ ਛੁਪਾਉਣ ਵਾਸਤੇ ਭਾਰਤ ਸਰਕਾਰ ਨੇ ਇੱਕ ਕੁਹਾੜਾ ਜਿਹੜਾ ਉਹ ਇਲੈਕਸ਼ਨ ਕੁਸ਼ਨ ਦਾ ਚਲਾ ਕੇ ਉਸ ਨੂੰ ਬਦਲ ਕੇ ਸਾਡੇ ਨਾਲ ਇੱਕ ਹੋਰ ਵਿਦਰੋਹ ਕੀਤਾ, ਗੁਨਾਹ ਕੀਤਾ। ਇਹ ਤਾਂ ਹੀ ਸੰਭਵ ਹੋ ਸਕਦਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ, ਜਦੋਂ ਅਸੀਂ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਨੂੰ ਸਮਰਪਿਤ ਕਰ ਦਿਆਂਗੇ। ਸੰਤਾਂ ਦੇ ਉਹ ਬੋਲ ਜਿਹੜੇ ਨੇ ਉਹ ਅੱਜ ਵੀ ਸਾਡੇ ਕੰਨਾਂ ਵਿੱਚ ਪੈਂਦੇ ਰਹਿੰਦੇ ਆ, ਜਿੱਥੋਂ ਆਪਾਂ ਸੁਣ ਸਕਦੇ ਹਾਂ। ਜਿਹੜਾ ਉਹਨਾਂ ਨੇ ਕਿਹਾ ਸੀਗਾ ਵੀ ਸਾਰੇ ਜਾਣੇ ਆਰਾਮ ਨਾਲ ਬਹਿ ਜਾਓ, ਦਿੱਲੀ ਵੱਲ ਸੁਣਾ ਭੇਜ ਦਿਓ ਵੀ ਅਸੀਂ ਇੱਕ ਹਾਂ ਤਾਂ ਮਸਲੇ ਸਾਰੇ ਹੱਲ ਹੋ ਜਾਣਗੇ। ਆਓ ਆਪਾਂ ਸਾਰੇ ਜੇ ਚਾਹੁੰਦੇ ਹਾਂ ਕਿ ਆਪਾਂ ਸਿੰਘ ਜਿਹੜੇ ਜੇਲ੍ਹਾਂ ਵਿੱਚ ਬੰਦ ਨੇ, ਉਹ ਚਾਹੇ ਭਾਈ ਜਗਤਾਰ ਸਿੰਘ ਹਵਾਰਾ ਨੇ ਜਾਂ ਉਹਨਾਂ ਦੀ ਸਾਥੀ ਟੀਮ ਹੈ ਜਾਂ ਉਹਨਾਂ ਤੋਂ ਪਹਿਲਾਂ ਦੇ ਜੇਲ੍ਹਾਂ ਵਿੱਚ ਬੰਦ ਸਿੰਘ ਨੇ, ਉਹਨਾਂ ਦੀ ਰਿਹਾਈ ਕਰਾਉਣੀ ਚਾਹੁੰਦੇ ਹਾਂ। ਬਾਈਬਲ ਕਲਾਂ ਗੋਲੀ ਕਾਂਡ ਦੇ 2 ਸ਼ਹੀਦਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੇ ਆਪਣੇ ਹੋਮੇ ਨੂੰ ਤਿਆਗ ਕੇ ਇੱਕ ਪਲੇਟਫਾਰਮ 'ਤੇ ਖੜ੍ਹਾ ਹੋਣਾ ਪਵੇਗਾ। ਪਲੇਟਫਾਰਮ ਛੋਟਾ ਜਿਹਾ ਮਿਲਿਆ ਹੈ। ਪੱਤਰਕਾਰ ਵੀਰਾਂ ਨੇ ਸਵਾਲ ਕੀਤਾ ਸੀ ਕਿ ਜਿਹੜਾ ਵਿਸ਼ਵਾਸ ਬਰਗਾੜੀ ਵਿੱਚ ਕਤਲ ਹੋ ਗਿਆ, ਜਿਹੜੇ ਵਿਸ਼ਵਾਸ ਦਾ, ਉਹ ਹੁਣ ਕਿਵੇਂ ਬਹਾਲ ਹੋਏਗਾ? ਅਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਹੁਣ ਬਹਾਲ ਹੋਣ ਦਾ ਚਾਂਸ ਹੈ, ਕਿਉਂਕਿ ਹੁਣ ਡਿਕਟੇਟਰਸ਼ਿਪ ਨਹੀਂ ਹੈ ਇਹਨਾਂ ਦੇ ਵਿੱਚ। ਇਹ ਨਹੀਂ ਕਿ ਪ੍ਰੋਫੈਸਰ ਬਲਜਿੰਦਰ ਸਿੰਘ ਜੋ ਕਹਿ ਦੇਣਗੇ ਉਹੀ ਹੋਏਗਾ, 21 ਮੈਂਬਰ ਸਲਾਹ ਕਰਨਗੇ ਫਿਰ ਹੋਏਗਾ। ਇਸ ਕਾਫਲੇ ਨੂੰ ਹੋਰ ਵੱਡਾ ਕਰੀਏ, ਜਦੋਂ ਇਸ ਕਾਫਲੇ ਨੂੰ ਹੋਰ ਵੱਡਾ ਕਰਾਂਗੇ ਤਾਂ ਸਾਡੀ ਤਾਕਤ ਵੱਧਦੀ ਜਾਏਗੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪੋ ਆਪਣੇ ਕੰਮਾਂ ਕਾਜਾਂ ਨੂੰ ਸੰਕੋਚ ਕੇ ਇਸ ਖਾਲਸਾ ਮਾਰਚ ਦੇ ਵਿੱਚ ਆਏ ਹੋ। ਸ਼ਾਂਤਮਈ ਰਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ, ਸਿੰਘਾਂ ਦੀ ਰਿਹਾਈ ਦੇ ਨਾਅਰੇ ਲਾਉਂਦਿਆਂ ਹੋਇਆਂ ਤੁਸੀਂ ਬਹੁਤ ਡਿਸਿਪਲਿਨ ਵਿੱਚ ਰਹਿ ਕੇ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਕੋਟ ਅਨਕੋਟ ਬਹੁਤ ਬਹੁਤ ਧੰਨਵਾਦ, ਕਿਉਂਕਿ ਕਾਫਲਾ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਆਰੰਭ ਹੋਇਆ ਸੀ, ਅੰਮ੍ਰਿਤਸਰ ਜੇਲ੍ਹ ਦੇ ਬਾਹਰ ਧਰਨਾ ਲੱਗਾ ਸੀ, ਉਸ ਹਿਸਾਬ ਨਾਲ ਕਾਫਲਾ ਆਪਣਾ ਕਈ ਗੁਣਾ ਉਹਦੇ ਨਾਲੋਂ ਜ਼ਿਆਦਾ ਵੱਧ ਗਿਆ ਹੈ। ਅਤੇ ਹੌਲੀ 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 ਸੰਗਤ ਦੇ ਵਿੱਚ ਵਿਸ਼ਵਾਸ ਆ ਜਾਏਗਾ ਕਿ ਇਹ ਵਾਕਿਆ ਹੀ ਪੰਥ ਨੂੰ ਸਮਰਪਿਤ ਹੋ ਕੇ ਤੁਰੇ ਨੇ। ਅਤੇ ਜੇ ਆਪਾਂ ਮੇਰੀ ਮੇਰੀ ਕਰਾਂਗੇ ਤਾਂ ਫਿਰ ਗੱਲ ਨਹੀਂ ਬਣਨੀ। ਇਸ ਲਈ ਜਿਹੜੇ ਹੋਰ ਵੀਰ ਜਿਹੜੇ ਸਾਨੂੰ ਪਤਾ ਹੈ ਕਿ ਪੰਥ ਲਈ ਕੰਮ ਕਰ ਰਹੇ ਨੇ, ਮੈਂ ਇਸ ਕਮੇਟੀ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਕੋਲ ਵੀ ਜਾਓ, ਉਹਨਾਂ ਨੂੰ ਵੀ ਫਤਿਹ ਬੁਲਾ ਕੇ ਜਾ ਕੇ ਕਹੋ ਵੀ ਆਓ ਭਾਈ ਆਪਾਂ ਇਕੱਠੇ ਹੋਈਏ, ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਜਦੋਂ ਇੱਕ ਹੋ ਜਾਵਾਂਗੇ ਉਦੋਂ ਦੁਸ਼ਮਣ ਸਾਡਾ ਆਪਣੇ ਆਪ ਭੱਜ ਕੇ ਬਾਹਰ ਚੱਲਿਆ ਜਾਏਗਾ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ। ਆਪਾਂ ਗੱਲਾਂ ਬਾਤਾਂ ਤੋਂ ਥੋੜ੍ਹਾ ਸੰਕੋਚਦੇ ਹੋਏ ਵਿਚਾਰਾਂ 'ਤੇ ਸਾਂਝ ਪਾਈਏ, ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਆਪਾਂ ਨੂੰ ਅਗਲਾ ਪ੍ਰੋਗਰਾਮ ਦੱਸਣਗੇ। ਸੋ ਇਸ ਤੋਂ ਬਾਅਦ ਭਾਈ ਦਰਬਾਰਾ ਸਿੰਘ ਜੀ ਗਿੱਲ, ਚੇਅਰਮੈਨ ਇੰਟਰਨੈਸ਼ਨਲ ਹਿਊਮਨ ਰਾਈਟਸ ਔਰਗੇਨਾਈਜੇਸ਼ਨ ਦੇ, ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ 5 ਮਿੰਟ ਦੇ ਵਿੱਚ ਆਪਣੇ ਵਿਚਾਰ ਸੰਗਤਾਂ ਦੇ ਸਨਮੁੱਖ ਰੱਖਣ ਜੀ। ਭਾਈ ਦਰਬਾਰਾ ਸਿੰਘ ਜੀ। ਗੁਰੂ ਗੋਬਿੰਦ ਸਾਹਿਬ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਹੈ ਉਹਦਾ ਸਭ ਤੋਂ ਪਹਿਲਾਂ ਜਿਹੜਾ ਬੜਾ ਇਫੈਕਟ ਆਇਆ ਲੋਕਾਂ 'ਚ, ਉਹ ਸਰਤ ਖਾਲਸਾ ਦੇ ਰੂਪ ਵਿੱਚ ਅੱਗੇ ਆਇਆ। ਪਰ ਉਹਦੇ ਵਿੱਚ ਸਵਾਏ ਇੱਕ ਪ੍ਰਾਪਤੀ ਦੇ, ਜਿਹੜੀ ਕਿ ਸਾਨੂੰ ਸਾਰਿਆਂ ਨੂੰ ਪਤਾ, ਸਰਹੱਦ ਖਾਲਸਾ ਤਾਂ ਸਭ ਨੇ ਦੇਖਿਆ, 5-7 ਲੱਖ ਘੱਟੋ ਘੱਟ ਸਿੰਘ ਉੱਥੇ ਆਏ ਸੀ। ਜਦੋਂ ਹਵਾਰਾ ਸਾਹਿਬ ਨੂੰ ਜਥੇਦਾਰ ਲਾਇਆ ਔਰ ਸਾਰੀ ਦੁਨੀਆ ਖੜ੍ਹੀ ਹੋ ਗਈ, ਨਾਰੇ 'ਤੇ ਨਾਰੇ ਹੱਥ ਖੜ੍ਹੇ ਕਰਕੇ ਮਸਾਂ ਬਿਠਾਏ ਨੇ, ਕਿਸੇ ਨੇ ਹੋਰ ਮਤੇ ਸੁਣੇ ਹੀ ਨਹੀਂ ਧਿਆਨ ਨਾਲ। ਮੈਂ ਜਦੋਂ ਬਰਗਾੜੀ ਮੋਰਚਾ ਲਾਇਆ ਇਸ ਇਸ਼ੂ 'ਤੇ ਮੰਡ ਸਾਹਿਬ ਨੇ, ਮੈਂ ਉੱਥੇ ਇੱਕ ਗੱਲ ਕਹੀ ਸੀ, ਜਿਹੜਾ ਕਿਉਂਕਿ ਅਸੀਂ ਹਿਊਮਨ ਰਾਈਟਸ ਦਾ ਕੰਮ ਕਰਦੇ ਹਾਂ, ਇਹ ਸਾਨੂੰ ਐਕਸਪੀਰੀਅੰਸ ਹੋਇਆ ਹੋਇਆ, ਜਿਹੜੇ ਪੋਲੀਟੀਸ਼ਨ ਹੈ ਵੀ ਕਿਸ ਤਰ੍ਹਾਂ ਇਹ ਧੋਖਾਦਾਰੀ ਕਰਦੇ ਆ। ਉਸ ਦੇ ਵਿੱਚ ਮੈਂ ਬੇਨਤੀ ਇਹ ਕੀਤੀ ਸੀ ਬਈ ਪਹਿਲਾਂ ਪ੍ਰਾਪਤੀ ਕੁਛ ਨਹੀਂ ਹੋਈ ਉਸ ਲੈਵਲ 'ਤੇ, ਵੀ ਆਹ ਜਿਹੜਾ ਬਹੁਤ ਚੰਗਾ ਕੰਮ ਕੀਤਾ ਮੰਡ ਸਾਹਿਬ ਨੇ, ਵੀ ਉਸੇ ਇਸ਼ੂ 'ਤੇ ਜਿਹਦੇ 'ਤੇ ਸਰਹੱਦ ਖਾਲਸਾ ਕੀਤਾ ਸੀਗਾ, ਉਸ ਇਸ਼ੂ ਦੇ ਉੱਤੇ ਜਿਹੜਾ ਬਰਗਾੜੀ ਮੋਰਚਾ ਲਾਇਆ ਬੇਅਦਬੀ ਲਈ। ਨਾਲ ਹੀ ਮੈਂ ਬੇਨਤੀ ਇਹ ਕੀਤੀ ਸੀ ਬਈ ਮੋਰਚਾ ਤਾਂ ਸਫਲ ਹੈ, ਸਰਹੱਦ ਖਾਲਸਾ ਵੀ ਸਫਲ ਸੀ, ਪਰ ਉਹਦੇ ਬਾਅਦ ਕੰਮ ਨਹੀਂ ਹੋਇਆ। ਹੁਣ ਮੈਂ ਇਹਨਾਂ ਨੂੰ ਬੇਨਤੀ ਕਰਕੇ ਕੀਤੀ ਸੀਗੀ ਬਈ ਇਹ ਜਿਹੜੇ ਲੋਕ ਨੇ ਜਿਹਨਾਂ ਨਾਲ ਡੀਲ ਕਰਨਾ ਮੋਰਚੇ ਵਾਲੇ ਲੀਡਰਸ਼ਿਪ ਨੇ, ਵੀ ਇਹ ਬਹੁਤ ਚਲਾਕ ਲੋਕ ਨੇ, ਇਹ ਧੋਖਾਦਾਰੀ ਕਰਦੇ ਆ। ਮੈਂ ਇੱਕ ਗੱਲ ਕਹੀ ਸੀਗੀ ਵੀ ਜਿੰਨੀ ਦੇਰ ਤੱਕ ਜਿਹੜੀਆਂ ਸਾਡੀ ਡਿਮਾਂਡਸ ਨੇ ਉਹਨਾਂ ਦੀ ਪੂਰਤੀ ਨਹੀਂ ਹੁੰਦੀ, ਅੰਗਰੇਜ਼ੀ 'ਚ ਕਹਿੰਦੇ ਨੇ ਲੌਜੀਕਲ ਕਨਕਲੂਜ਼ਨ, ਵੀ ਉਨੀ ਦੇਰ ਤੱਕ ਮੋਰਚੇ ਨੂੰ ਆਪਾਂ ਖਤਮ ਰੱਖ ਕੇ ਕਰ ਦਿਓ, ਬਹੁਤ ਕੁਛ ਕਰਦੇ ਆ। ਔਰ ਮੈਂ ਬਹੁਤ ਇਹ ਨਹੀਂ ਕਿ ਮੈਂ ਹੀ ਕਿਹਾ, ਹੋਰਾਂ ਦੇ ਮਨ 'ਚ ਵੀ ਬਹੁਤ ਕੁਛ ਹੋਣਾ, ਪਰ ਬਹੁਤ ਦੁੱਖ ਦੀ ਗੱਲ ਹੋਈ ਕਿ ਉਹੀ ਕੁਛ ਹੋਇਆ ਜਿਹੜੀ ਮੈਂ ਮੇਰੀ ਉਸ ਮੌਕੇ ਗੱਲ ਆਈ। ਇਹਦੀ ਬੇਅਦਬੀਆਂ ਬਹੁਤ ਹੋਈਆਂ, ਇੱਕ ਨਕੋਦਰ ਦੀ ਬੇਅਦਬੀ ਹੋਈ ਹੈ ਜਿਹੜੀ ਹੁਣ ਕਮੇਟੀ ਵਾਲਿਆਂ ਨੇ ਵਿੱਚ ਪਾਈ ਹੋਈ ਹੈ, ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੋਈ ਹੈ ਸਾਡੇ ਜਥੇਬੰਦੀ ਵੱਲੋਂ। ਉਹਦੀ ਜੋ ਉਹਦਾ ਹਸ਼ਰ ਹੋਇਆ ਇਹ ਗਾਹਾਂ ਦੱਸਣਗੇ, ਇਹਨਾਂ ਨੇ ਟੇਕਅਪ ਕੀਤਾ ਇਸ਼ੂ ਨਾਲ ਹੀ। ਇੱਕ ਹੋਰ ਉਸ ਤੋਂ ਵੀ ਬਿਨਾਂ ਹੋਈ ਹੈ ਬੇਅਦਬੀ, ਢੱਕੀ ਸਾਹਿਬ ਹੋਈ ਸੀ ਮਕਸੂਦੜੇ, ਉਹਦੇ ਵਿੱਚ ਬਾਣੀ ਫੂਕਤੀ ਸੀ, ਕੋੜੇ ਫੂਕਤੇ ਸੀ, ਬਹੁਤ ਕੁਛ ਹੋਇਆ। ਉਹਦਾ ਕਾਰਨ ਇਹ ਸੀਗਾ ਵੀ ਸੰਤ ਦਰਸ਼ਨ ਸਿੰਘ ਨੇ ਜਿਹੜਾ ਢੱਕੀ ਦੇ ਬੈਠੇ ਨੇ ਉੱਥੇ, ਉਹਨਾਂ ਨੇ ਪੂਰਨ ਸਿੰਘ ਨੂੰ ਸਰੋਪਾ ਨਹੀਂ ਸੀ ਪਾਇਆ, ਮਾਨਤਾ ਨਹੀਂ ਸੀ ਦਿੱਤੀ ਬਤੌਰ ਜਥੇਦਾਰ, ਅਕਾਲ ਤਖਤ ਜਥੇਦਾਰ। ਬਾਦਲ ਉਹਨਾਂ ਨੂੰ ਇਹ ਸੀਗਾ ਵੀ ਜੇ ਸਾਰੇ ਇਹਨੂੰ ਭੇਜੀਏ ਸੰਤ ਸਮਾਜ 'ਚ ਤਾਂ ਕਿ ਇਹਨੂੰ ਮਾਨਤਾ ਮਿਲੇ। ਉਸ ਨੂੰ ਸੰਤ ਨੂੰ ਵੀ ਅੰਦਰ ਰਹਿਣਾ ਪਿਆ 3-4 ਸਾਲ ਜੇਲ੍ਹ 'ਚ। ਔਰ ਜਿਹੜੀ ਵੀ ਸੀਗੀ ਸਾਰੀ ਰਿਪੋਰਟ ਅਸੀਂ ਬਣਾਈ, ਕੋਰਟ ਹਿਊਮਨ ਰਾਈਟਸ ਕਮਿਸ਼ਨ 'ਚ ਗਏ, ਉਸ ਕੇਸ ਦੇ ਵਿੱਚ CBI ਲਵਾਈ ਹਾਈ ਕੋਰਟ ਤੋਂ, 22 ਬੰਦੇ ਅੱਜ ਅੰਦਰ ਆ।
सारे इनवॉल्व जिहड़े बंदे आ। इस करके जे असीं कंसिस्टेंटली लगातारता रखांगे अपनी एफर्ट्स दे विच तां कोई बड़ी गल नहीं है भई असीं प्राप्त करिए ते उहनां नूं अंदर कराइए, पर फिर भी सानूं उस पड़ा तक पहुँचण लई जिहड़े अड़िक्के ने उह दूर करने बहुत जरूरी आ। ਜਿਵੇਂ ਅਸੀਂ ਜਿਹੜੀ ਰਿਪੋਰਟ ਦਿੱਤੀ ਸੀ ਬਾਈਬਲ ਕਲਾ ਦੀ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ, ਉਹਦੇ ਵਿੱਚ ਅਸੀਂ ਸੈਨੀ DGP ਬਾਦਲ ਦੋਏ ਅਕਾਲ ਤਖਤ ਜਥੇਦਾਰ, ਕਿਉਂਕਿ ਉਹਨਾਂ ਨੇ ਮਾਫੀ ਦਿੱਤੀ ਸੀ ਸਿਰਸਾ ਵਾਲਿਆਂ ਨੂੰ, ਔਰ ਫਿਰ ਅਸੀਂ ਮੱਕੜ ਅਕਾਲ ਤਖਤ ਜਥੇਦਾਰ ਵੀ ਇਹ ਮੇਨ ਅਕਿਊਜ ਨੇ ਇਸ ਕੇਸ ਦੇ ਵਿੱਚ। ਰਣਜੀਤ ਸਿੰਘ ਜਸਟਿਸ ਨੇ ਤਕਰੀਬਨ ਉਹਨਾਂ ਲਾਈਨਾਂ ਦੇ ਉੱਤੇ ਇਨਵੈਸਟੀਗੇਸ਼ਨ ਕਰਕੇ ਅੱਗੇ ਦਿੱਤੀ ਆ। ਇਸ ਕਰਕੇ ਸਾਨੂੰ ਕੁਲੈਕਟਿਵਲੀ ਜਿਹੜੇ ਹੋਰ ਵੀ ਮਤੇ ਨੇ ਉਹਨਾਂ ਦੇ ਵਿੱਚ ਵੀ ਸਾਨੂੰ ਦ੍ਰਿੜਤਾ ਇਹਨਾਂ ਦੀ ਚਾਲਾਂ 'ਚ ਨਾ ਆਉਣਾ, ਕੋਈ ਸਾਨੂੰ ਪੋਲੀਟੀਕਲ ਲੈਵਲ ਦੇ ਉੱਤੇ ਐਕਸਪਲੈਟ ਨਾ ਕਰ ਸਕੇ, ਜਿਵੇਂ ਕਿ ਅਨਫੋਰਚੁਨੇਟਲੀ ਮੋਰਚੇ ਨੇ ਦੇ ਨਾਲ ਹੋਇਆ ਪਿੱਛੇ, ਤਾਂ ਇਹ ਦੁਬਾਰਾ ਲਾਉਣਾ ਪਿਆ। ਇਸ ਕਰਕੇ ਸਾਡੀ ਜਥੇਬੰਦੀ 1984 ਤੋਂ ਲਗਾਤਾਰ ਸਾਰੀਆਂ ਹੀ ਇਨਵੈਸਟੀਗੇਸ਼ਨ ਕਰਦੀ ਆਈ ਹੈ, ਜਿਹਦੇ 'ਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਸਾਡੀਆਂ ਰਿਪੋਰਟਾਂ ਛਾਪਦੀਆਂ ਰਹਿੰਦੀਆਂ ਨੇ। ਸਾਡੀ ਜਥੇਬੰਦੀ ਹਰ ਇੱਕ ਜਿਹੜਾ ਵੀ ਕੋਈ ਪੰਥਕ ਇਸ਼ੂ ਦੇ ਉੱਤੇ ਗੱਲ ਹੁੰਦੀ ਹੈ ਉਹ ਪੂਰੀ ਸਪੋਰਟ ਕਰਦੇ ਹਾਂ, ਔਰ ਅੱਜ ਮੈਂ ਫਿਰ ਦੁਹਰਾ ਕੇ ਜਾਂਦਾ ਕਿ ਸਾਡੀ ਜਥੇਬੰਦੀ ਇਸ ਜਿਹੜੀ ਦੁਬਾਰਾ ਐਫਰਟ ਸ਼ੁਰੂ ਕੀਤੀ ਹੈ ਦੂਸਰਾ ਬਰਗਾੜੀ ਮੋਰਚਾ ਜੀ ਆਪਾਂ ਨੂੰ ਕਹਿੰਦੇ ਇਨਸਾਫ ਲਈ, ਇਹਦੇ ਲਈ ਜਿਸ ਤਰ੍ਹਾਂ ਦਾ ਵੀ ਸਾਨੂੰ ਕੋਈ ਰੋਲ ਦੇਣਗੇ, ਜਿਸ ਤਰ੍ਹਾਂ ਦਾ ਕੋਈ ਸਾਨੂੰ ਸੇਵਾ ਸਾਡੇ ਤੋਂ ਲੈਣੀ ਚਾਹੁੰਦੇ ਹੈ, ਅਸੀਂ ਹਮੇਸ਼ਾ ਤਤਪਰ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਦਲਬਾਰਾ ਸਿੰਘ ਜੀ ਦਾ। ਮੈਂ ਅੱਗੇ ਬੇਨਤੀ ਕਰਦਾ ਯੂਥ ਆਗੂ ਵੀਰ ਲੱਖਾ ਸਧਾਣਾ, ਜੋ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡਾ ਸੰਘਰਸ਼ ਕਰ ਰਹੇ ਆ, ਉਹ ਵੀ ਸਾਡੇ ਵਿਚਕਾਰ ਪਹੁੰਚੇ ਆ। ਸੋ ਸਭ ਤੋਂ ਪਹਿਲਾਂ ਪਹੁੰਚਣ 'ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਉਂ ਆਖਦੇ ਹਾਂ। ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਸੀਮਿਤ ਸਮੇਂ ਦੇ ਵਿੱਚ ਆਪਣੀਆਂ ਵਿਚਾਰਾਂ ਸੰਗਤਾਂ ਦੇ ਸਨਮੁੱਖ ਰੱਖਣ। ਸੋ ਵੀਰ ਲੱਖਾ ਸਧਾਣਾ ਪੰਜਾਬੀ ਮਾਂ ਬੋਲੀ ਦੀ ਜੋ ਸੇਵਾ ਕਰਦੇ ਆ ਉਹਨਾਂ ਨੂੰ ਬੇਨਤੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਾਧ ਸੰਗਤ ਜੀ ਉਹ ਫਤਿਹ ਪ੍ਰਵਾਨ ਕਰਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌੜਾ ਸਾਹਿਬ ਨੇ ਬੋਲਿਆ ਸੀ ਜਿਸ ਦਿਨ ਪਟਿਆਲਾ ਜੇਲ੍ਹ ਦੇ ਅੱਗੇ ਧਰਨਾ ਲੱਗਿਆ ਕਿ ਨਿਰਾਸ਼ ਨਹੀਂ ਹੋਣਾ, ਬਿਲਕੁਲ ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਕੌਮ ਨਿਰਾਸ਼ਤਾ ਦੇ ਆਲਮ ਦੇ ਵਿੱਚ ਡੁੱਬ ਚੁੱਕੀ ਸੀ, ਪਰ ਹੌਲੀ ਹੌਲੀ ਜਿਹੜਾ ਵਿਸ਼ਵਾਸ ਹੈ ਉਹ ਦੁਬਾਰਾ ਜਿਹੜਾ ਕੌਮ ਦਾ ਬਣਦਾ ਜਾ ਰਿਹਾ। ਜੇ ਅੱਜ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਈ ਹੈ ਤਾਂ ਵਿਸ਼ਵਾਸ ਕਰਕੇ ਆਈ ਹੈ ਅਤੇ ਸਮਰਪਿਤ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ। ਸੋ ਅਗਲੀ ਮੈਂ ਗੱਲ ਚੌੜਾ ਸਾਹਿਬ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਦੋਂ ਇਸ ਤਰ੍ਹਾਂ ਦੀਆਂ ਕਮੇਟੀਆਂ ਬਣਦੀਆਂ ਨੇ ਤਾਂ ਉਹਨਾਂ ਕਮੇਟੀਆਂ ਦੇ ਵਿੱਚ ਜਿਹੜੇ ਸੱਤਾ ਦੇ ਦਲਾਲ ਲੋਕ ਨੇ ਜਾਂ ਏਜੰਸੀਆਂ ਦੇ ਬੰਦੇ ਆਪਾਂ ਕਹਿ ਲਓ, ਜਾਂ ਸਰਕਾਰ ਆਪਣੇ ਬੰਦੇ ਕਿਵੇਂ ਫਿੱਟ ਕਰਦੀ ਆ, ਉਹ ਤਿਆਰ ਬੈਠੇ ਹੁੰਦੇ ਆ। ਦੇਖਿਓ ਕਿਤੇ ਇਹੋ ਜਿਹੀ ਗਲਤੀ ਨਾ ਕਰ ਲਿਓ, ਬੜੇ ਸਿਆਣੇ ਹੋ, ਸੁਲਝੇ ਹੋਏ ਹੋ, ਕਾਫੀ ਹੰਡੀ ਹੰਡਾਇਆ ਤਜਰਬਾ ਤੁਹਾਡਾ ਜ਼ਿੰਦਗੀ ਦਾ, ਪਰ ਹਮੇਸ਼ਾ ਹੀ ਕੌਮ ਨਾਲ ਇਹ ਹੁੰਦਾ ਆ, ਕੌਮ ਨੇ ਕਦੇ ਪਿੱਠ ਨਹੀਂ ਦਿਖਾਈ, ਕੌਮ ਨੇ ਹਮੇਸ਼ਾ ਸਾਥ ਦਿੱਤਾ ਆਗੂ ਲੋਕਾਂ ਦਾ, ਪਰ ਜਦੋਂ ਪਿੱਠੇ ਛੁਰਾ ਮਾਰਿਆ ਆਗੂਆਂ ਨਹੀਂ ਮਾਰਿਆ। ਪੂਰਾ ਪੁਣ ਛਾਣ ਕੇ, ਪੂਰੀ ਪੜਚੋਲ ਕਰਕੇ, ਪੂਰੀ ਤਹਿ ਤੱਕ ਜਾ ਕੇ ਫਿਰ ਇਸ ਕਮੇਟੀ ਨੂੰ ਅੱਗੇ ਵਧਾਇਓ। ਅਸੀਂ ਤਾਂ ਆਉਣਾ ਨਹੀਂ ਹੈ ਕਮੇਟੀ 'ਚ, ਸਾਡਾ ਕੋਈ ਮਕਸਦ ਨਹੀਂ ਵੀ ਅਸੀਂ ਕਮੇਟੀ 'ਚ ਆਉਣਾ, ਅਸੀਂ ਤਾਂ ਸਮਰਪਿਤ ਹਾਂ ਗ੍ਰੰਥ ਸਾਹਿਬ ਨੂੰ, ਕੌਮ ਨੂੰ। ਜਿੱਥੇ ਕੋਈ ਕੌਮ ਦੇ ਆਗੂ ਸੁਨੇਹਾ ਲਾਉਂਦੇ ਅਸੀਂ ਚਲੇ ਜਾਂਦੇ ਹਾਂ, ਪਰ ਮੈਂ ਤੁਹਾਡੇ ਧਿਆਨ ਦੇ ਵਿੱਚ ਇਹ ਗੱਲ ਲਿਆਉਣੀ ਚਾਹੁੰਦਾ ਕਿ ਇਹੋ ਜਿਹੇ ਬੰਦੇ ਨਾਲ ਫਿੱਟ ਕਰ ਲਓ ਜਿਹੜੇ ਸਾਰੀ ਆਪਣੀ ਭੋਰਾ ਭੋਰਾ ਗੱਲ ਉੱਥੋਂ ਤੱਕ ਪਹੁੰਚਦੀ ਕਰ ਦੇਣ,
ਜਾਂ ਜਦੋਂ ਕੋਈ ਸੰਘਰਸ਼ ਆ ਜਿਹੜਾ ਉਹ ਸਿਖਰਾਂ ਵੱਲ ਜਾਵੇ ਅਤੇ ਫਿਰ ਸੰਘਰਸ਼ ਦੀ ਜਿਹੜੀ ਸਾਰੀ ਫੂਕ ਕੱਢ ਦੇਣ। ਇਹੋ ਜਿਹੇ ਬੰਦੇ ਜ਼ਰੂਰ ਫਿੱਟ ਹੋਣਗੇ, ਗੱਲ ਜ਼ਰੂਰ ਖਿਆਲ ਨਾਲ ਮੇਰੀ ਧਿਆਨ ਨਾਲ ਸੁਣਿਓ ਅਤੇ ਆਪਦੇ ਤੌਰ 'ਤੇ ਪੜਤਾਲ ਵੀ ਕਰ ਲਿਓ। ਸੋ ਠੀਕ ਹੈ, ਅਗਲੀ ਗੱਲ ਮੈਂ ਤੁਹਾਨੂੰ ਸੁਝਾਅ ਦੇ ਤੌਰ 'ਤੇ ਦੇਣਾ ਚਾਹੁੰਦਾ, ਰੱਖਣਾ ਚਾਹੁੰਦਾ ਕਿ ਕੰਮ ਦਾ ਟਾਈਮ ਆ ਗਿਆ, ਵਾਢੀ ਸ਼ੁਰੂ ਹੋ ਗਈ ਆ, ਕੋਈ ਪ੍ਰੋਗਰਾਮ ਜਿਹੜਾ ਉਸ ਇਹਨਾਂ ਦਿਨਾਂ ਦੇ ਵਿੱਚ ਨਾ ਰੱਖਿਆ ਜਾਵੇ ਤਾਂ ਬਿਹਤਰ ਆ, ਕਿਉਂਕਿ ਸਾਰੇ ਇੱਦੋਂ ਵੀ ਇਕੱਠ ਕਈ ਗੁਣਾ ਜ਼ਿਆਦਾ ਹੋਣਾ ਸੀ। ਪਹਿਲੀ ਗੱਲ ਤਾਂ ਇੱਕ ਘਾਟ ਜ਼ਰੂਰ ਰਹੀ ਆ, ਮੈਂ ਕਹੂੰਗਾ ਕਿ ਪ੍ਰਚਾਰ ਨਹੀਂ ਹੋ ਸਕਿਆ। ਜਿਹੜੇ ਪਿੰਡੋਂ ਆਪਾਂ ਚੱਲੇ ਹਾਂ ਬੁਰਜਵਾਰ ਸਿੰਘ ਵਾਲਾ ਤੋਂ, ਉੱਥੋਂ ਵੀ ਸੰਗਤ ਕਹਿ ਰਹੀ ਸੀ ਉਸ ਪਿੰਡ ਦੀ ਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਇੱਥੋਂ ਕੋਈ ਅੱਜ ਜਥਾ ਚੱਲਣਾ ਬਰਗਾੜੀ ਨੂੰ, ਬਹਿਬਲ ਕਲਾਂ ਨੂੰ। ਸੋ ਪ੍ਰਚਾਰ ਦੀ ਜਦੋਂ ਵੀ ਆਪਾਂ ਇਹੋ ਜਿਹਾ ਕੋਈ ਪ੍ਰੋਗਰਾਮ ਰੱਖਦੇ ਹਾਂ ਤਾਂ ਪ੍ਰਚਾਰ ਆ ਜਿਹੜਾ, ਚਾਹੇ ਉਹ ਸੋਸ਼ਲ ਮੀਡੀਆ ਰਾਹੀਂ ਹੈ, ਚਾਹੇ ਪ੍ਰਿੰਟ ਮੀਡੀਆ ਰਾਹੀਂ ਹੈ, ਚਾਹੇ ਕਿਸੇ ਵੀ ਤਰੀਕੇ ਨਾਲ ਪਿੰਡੋ ਪਿੰਡੀ ਜਾ ਕੇ ਹੈ, ਵੱਧ ਤੋਂ ਵੱਧ ਜਿਹੜਾ ਪ੍ਰਚਾਰ ਉਹ ਜ਼ਰੂਰ ਕਰਿਆ ਜਾਵੇ। ਇੰਨਾ ਕਹਿੰਦਾ ਹੋਇਆ ਖੇਮਾ ਦਾ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਗੇ ਮੈਂ ਬੇਨਤੀ ਕਰਦਾ, ਬਾਬਾ ਹਰਦੀਪ ਸਿੰਘ ਜੀ ਮਹਾਰਾਜ ਜੋ ਸਾਡੇ ਵਿਚਕਾਰ ਪਹੁੰਚੇ ਆ, ਉਹਨਾਂ ਦਾ ਪਹੁੰਚਣ 'ਤੇ ਵੀ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਨੂੰ 5-7 ਮਿੰਟ ਲਈ ਵਿਚਾਰਾਂ ਦੀ ਸਾਂਝ ਪਾਉਣ ਦੀ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਸੁਝਾਅ ਸੰਗਤਾਂ ਦੇ ਸਨਮੁੱਖ ਰੱਖਣ। ਆਉਣ ਵਾਲੇ ਦਿਨਾਂ ਵਿੱਚ ਕਿੱਦਾਂ ਦੀ ਰਣਨੀਤੀ ਬਣਾਈ ਜਾ ਸਕਦੀ ਆ ਇਹਨਾਂ ਮੰਗਾਂ ਨੂੰ ਲੈ ਕੇ, ਜਾਂ ਇਨਸਾਫ, ਇਹ ਜ਼ਿਆਦਾ ਜਿਹੜੇ ਸਿੱਖ ਸੰਗਤਾਂ ਦੇ ਵਿੱਚ ਵਿਚਰਦੇ ਆ। ਪੰਜਾਬੀ ਮਾਂ ਬੋਲੀ ਲਈ ਵੀ ਲੱਖੇਵੀਰ ਦੇ ਨਾਲ ਇਹ ਸਾਰੇ ਕਿਤੇ ਜਾਂਦੇ ਨੇ। ਸੋ ਇਹਨਾਂ ਨੂੰ ਬੇਨਤੀ ਕਰਦੇ ਹਾਂ 5-7 ਮਿੰਟ ਵਿੱਚ ਆਪਣੇ ਜਿਹੜੇ ਸੁਝਾਅ ਸੰਗਤਾਂ ਦੇ ਸਨਮੁੱਖ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਹੁੰਚਣ 'ਤੇ ਭਾਈ ਭੁਪਿੰਦਰ ਸਿੰਘ ਜੀ ਸੱਜਣ, 21 ਮੈਂਬਰੀ ਕਮੇਟੀ, ਭਾਈ ਬਲਬੀਰ ਸਿੰਘ ਜੀ ਕਠਿਆਲੀ ਅਕਾਲ ਖਾਲਸਾ ਦਲ, ਭਾਈ ਹਰਪਾਲ ਸਿੰਘ ਜੀ ਖਾਲਿਸਤਾਨੀ ਜਥਾ 6 ਜੂਨ ਦੇ ਇੱਥੇ ਪਹੁੰਚਣ 'ਤੇ ਉਹਨਾਂ ਦਾ ਜੀ ਆਇਆਂ 21 ਮੈਂਬਰੀ ਕਮੇਟੀ ਦੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਵੱਲੋਂ ਕੀਤਾ ਜਾਂਦਾ ਜੀ ਆਇਆਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੜੇ ਹੀ ਸਾਡੇ ਸੁਲਝੇ ਹੋਏ ਆਗੂ, ਸਿਆਣੇ ਆਗੂ ਬੈਠੇ ਨੇ, ਆਪਣੇ ਆਪਣੇ ਵਿਚਾਰ ਸਾਰਿਆਂ ਦੇ ਆਪਣੇ ਹੁੰਦੇ ਨੇ ਅਤੇ ਜੋ ਫੈਸਲਾ ਕਮੇਟੀ ਨੇ ਕਰਨਾ ਹੁੰਦਾ ਉਹਨਾਂ ਸਾਰਿਆਂ ਦਾ, ਅਤੇ ਸਾਡੇ ਵਿਚਾਰ ਇਹ ਨੇ ਕਿ ਜੋ ਅੱਜ ਦਾ ਅਸੀਂ ਪ੍ਰੋਗਰਾਮ ਰੱਖਿਆ ਕਿ ਬਰਗਾੜੀ ਮੋਰਚੇ ਦਾ ਦੂਜਾ ਪੜਾਅ ਜਾਂ ਅਗਲਾ ਪੜਾਅ, ਉਸ ਨੂੰ ਲੈ ਕੇ ਅਸੀਂ ਇੱਕ ਮਾਰਚ ਸ਼ੁਰੂ ਕੀਤਾ ਬੁਰਜ ਜਵਾਹਰ ਸਿੰਘ ਵਾਲੇ ਤੋਂ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਈ ਸੀ, ਅਤੇ ਅਸੀਂ ਬਰਗਾੜੀ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਹਾਂ ਗੁਰਦੁਆਰਾ ਟਿੱਬੀ ਸਾਹਿਬ ਦੇ ਵਿੱਚ, ਅਤੇ ਉਸ ਨੂੰ ਲੈ ਕੇ ਜਿਹੜੀ ਗੱਲ ਕਮੇਟੀ ਦੀ ਚੱਲ ਰਹੀ ਆ ਜਾਂ ਸੰਗਤ ਦੀ ਚੱਲ ਰਹੀ ਆ, ਮੈਂ ਸਮਝਦਾ ਵੀ ਸੰਗਤ ਨੇ ਅੱਜ ਤੱਕ ਕਿਤੇ ਵੀ, ਕਿਉਂਕਿ ਸਾਨੂੰ ਵੀ ਤੁਰਿਆਂ ਫਿਰਦਿਆਂ ਨੂੰ ਚੱਲਦਿਆਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ, ਕਿ ਸੰਗਤ ਨੇ ਕਿਤੇ ਵੀ ਅੱਜ ਤੱਕ ਪਿੱਛਾ ਨਹੀਂ ਦਿੱਤਾ। ਜਿੱਥੇ ਵੀ ਸਾਨੂੰ ਮਾਰ ਪਈ ਆ, ਹਮੇਸ਼ਾ ਹੀ ਪਿੱਛੇ ਤੋਂ ਚੱਲ ਕੇ ਦੇਖ ਲਓ ਆਗੂਆਂ ਤੋਂ ਹੀ ਮਾਰ ਪਈ ਆ, ਉਹ ਭਾਵੇਂ ਬਾਦਲ ਹੋਵੇ ਜਾਂ ਕੋਈ ਹੋਰ ਹੋਵੇ। ਅਤੇ ਜਿਹੜੀਆਂ ਗੱਲਾਂ ਸੰਤਾਂ ਨੇ ਕਹੀਆਂ ਸੀ, ਸੰਤ ਜਰਨੈਲ ਸਿੰਘ ਜੀ ਹੋਣਾ ਨੇ, ਕਿ ਸਾਡੀ ਏਕਤਾ ਜ਼ਰੂਰੀ ਆ, ਜਿੰਨਾ ਚਿਰ ਅਸੀਂ ਇੱਕ ਨਹੀਂ ਹੁੰਦੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਉਹਨਾਂ ਚਿਰ ਸਾਡੀ ਗੱਲ ਨਹੀਂ ਬਣਨੀ। ਅਤੇ ਮੈਂ ਇਸ 21 ਮੈਂਬਰੀ ਕਮੇਟੀ ਨੂੰ ਇੱਕ ਬੇਨਤੀ ਕਰੂੰਗਾ ਕਿ ਅਸੀਂ ਇਹ ਵੀ ਸਮਝਦੇ ਹਾਂ ਕਿ ਪਤਾ ਨਹੀਂ ਉਹਨਾਂ ਜਿਹੜੀ ਕੋਈ ਆਗੂ ਕੰਮ ਕਰ ਰਹੇ ਹੁੰਦੇ ਉਹਨਾਂ ਦੀ ਕੀ ਮਜਬੂਰੀ ਹੁੰਦੀ ਆ, ਕਿ ਉਹ ਸਿਖਰ 'ਤੇ ਗਈ ਗੱਲ ਨੂੰ ਪਿੱਛੇ ਲੈ ਕੇ ਜਾਂਦੇ ਨੇ, ਜਾਂ ਉਹ ਇੰਨੇ ਕਮਜ਼ੋਰ ਹੁੰਦੇ ਨੇ ਕਿ ਉਹ ਸਟੇਟ ਦਾ ਸਾਹਮਣਾ ਨਹੀਂ ਕਰ ਸਕਦੇ। ਸਾਨੂੰ ਜਿਹੜਾ ਪਿਛਲੇ ਮੋਰਚੇ ਤੋਂ ਇਹੀ ਲੱਗਾ
ਕਿ ਜਿਹੜੇ ਆਗੂ ਉੱਥੇ ਪ੍ਰਬੰਧ ਕਰ ਰਹੇ ਸੀ ਸਾਰੇ, ਉਹ ਜਦੋਂ ਸਟੇਟ ਨੇ ਅੱਖਾਂ ਵਿਖਾਈਆਂ ਅਤੇ ਉਹਨਾਂ 'ਚ ਸਾਹਮਣਾ ਕਰਨ ਦਾ ਦਮ ਹੈ ਨਹੀਂ ਸੀ। ਸਾਨੂੰ ਤਾਂ ਇੱਕ ਗੱਲ ਇਸ ਦੀ ਸਮਝ ਲੱਗੀ ਆ ਕਿ ਉਹ ਤਾਂ ਮੋਰਚਾ ਜਿਹੜਾ, ਕਿਉਂਕਿ ਸਰਕਾਰਾਂ ਦੰਦ ਭੇਟ ਸਾਰਾ ਕੁਛ ਵਰਤਦੀਆਂ ਨੇ ਅਤੇ ਸਾਨੂੰ ਜਿਹੜੀ ਮੇਨ ਘਾਟ ਆ ਲੱਗੀ ਅੱਗੇ ਤੋਂ, ਤੁਸੀਂ ਜਿਹੜੀ ਵੀ ਕਮੇਟੀ ਹੋਰ ਅੱਗੇ ਵਿਸਤਾਰ ਕਰਨੀ ਆ ਬਹੁਤ ਵਧੀਆ ਗੱਲ ਆ, ਪਰ ਇਹ ਗੱਲ ਜ਼ਰੂਰ ਪਰਖ ਲਿਓ ਕਿ ਸਾਡੀ ਕਮੇਟੀ ਜਿਹੜੀ ਆ ਸਟੇਟ ਦਾ ਹਰ ਇੱਕ ਗੱਲ ਦਾ ਸਾਹਮਣਾ ਕਰ ਸਕਦੇ ਆ ਬੰਦੇ ਜਿਹੜੇ, ਉਹ ਬੰਦੇ ਆਪਣੀ ਕਮੇਟੀ ਦੇ ਵਿੱਚ ਲਿਓ ਅਤੇ ਇਹ ਮੋਰਚਾ ਜਿਹੜਾ ਆ ਸਫਲ ਹੋਊਗਾ। ਅਸੀਂ ਜਿਹੜੀਆਂ ਸਾਡੀਆਂ ਇਕੱਲੀਆਂ ਅੱਜ ਦੀਆਂ ਮੰਗਾਂ ਨਹੀਂ, ਬੜੇ ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ ਅਤੇ ਪਤਾ ਨਹੀਂ ਕਿੰਨਾ ਚਿਰ ਇਹ ਚੱਲਦੀਆਂ ਰਹਿਣੀਆਂ, ਕਿਉਂਕਿ ਵੀਰ ਕਿਸ਼ਰ ਹੋਣਾਂ ਨੇ ਗੱਲ ਉਹਦੀ ਕਰੀ ਸੀ ਪਾਕਿਸਤਾਨ ਵਾਲਿਆਂ ਦੀ, ਉਹ ਵੀਰਾ ਯਾਦ ਮੁਲਕ ਆ, ਉਹਨਾਂ ਨੇ ਆਪਣੀ ਮਰਜ਼ੀ ਕਰਨੀ ਆ, ਸਾਡੇ ਹੱਥ 'ਚ ਕੁਛ ਨਹੀਂ। ਆਹ ਵੀ ਵੱਡਾ ਫਰਕ ਆ। ਅਤੇ ਚਲੋ ਇਹਨਾਂ ਗੱਲਾਂ ਨੂੰ ਲੈ ਕੇ ਮੈਂ ਤਾਂ ਇੰਨੀਆਂ ਕਿ ਬੇਨਤੀਆਂ ਕਰੂੰਗਾ ਭਾਈ, ਕਮੇਟੀ ਮੈਂਬਰ ਜਿੰਨੇ ਵੀ ਹੋਣ ਉਹ ਸਟੇਟ ਦਾ ਸਾਹਮਣਾ ਜ਼ਰੂਰ ਕਰ ਸਕਦੇ ਹੋਣ, ਜਿਵੇਂ ਭਾਈ ਸਾਹਿਬ ਨੇ, ਭਾਈ ਨਰਾਇਣ ਸਿੰਘ ਚੌੜਾ ਨੇ ਬੜਾ ਲੰਮਾ ਸਮਾਂ ਕਰਦੇ ਆਏ ਨੇ, ਕਰਦੇ ਰਹਿਣਗੇ, ਵਿਸ਼ਵਾਸ ਕੀਤਾ ਜਾ ਸਕਦਾ ਇਹਨਾਂ ਦੇ ਵੀ ਇਹ ਸਾਨੂੰ ਪਤਾ ਕਿ ਇਹ ਸਟੇਟ ਦਾ ਹਰ ਪੱਖ ਤੋਂ ਸਾਹਮਣਾ ਕਰਦੇ ਹੋਣਗੇ ਅਤੇ ਇਹੋ ਜਿਹੇ ਬੰਦੇ ਹੀ ਕਮੇਟੀ ਦੇ ਵਿੱਚ ਲੈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮੈਂ ਬੇਨਤੀ ਕਰਦਾ ਐਡਵੋਕੇਟ ਦਲਸ਼ੇਰ ਸਿੰਘ ਮੈਂਬਰ ਨੇ ਜੋ 21 ਮੈਂਬਰੀ ਕਮੇਟੀ ਦੇ, ਸੋ ਉਹ ਵੀ ਸਾਡੇ ਵਿਚਕਾਰ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਸੁਝਾਅ ਸੰਗਤਾਂ ਦੇ ਸਨਮੁੱਖ ਰੱਖਣ। ਅਤੇ ਮੈਂ ਧੰਨਵਾਦ ਕਰਦਾ ਭਾਈ ਸਾਧੂ ਸਿੰਘ ਜੀ, ਜੋ ਪਿਤਾ ਨੇ ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ ਦੇ, ਜੋ ਬਹਿਬਲ ਗੋਲੀਕਾਂਡ ਦੇ ਵਿੱਚ ਸ਼ਹੀਦ ਹੋਏ ਸੀ, ਉਹ ਵੀ ਸੰਗਤਾਂ ਦੇ ਵਿੱਚ ਬੈਠੇ ਨੇ, ਸੋ ਉਹਨਾਂ ਦਾ ਵੀ ਇੱਥੇ ਆਉਣ 'ਤੇ ਧੰਨਵਾਦ ਅਤੇ ਜੀਓ ਆਇਆਂ ਕਹਿੰਦੇ ਹਾਂ, ਜੋ ਇਸ ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਉਹਨਾਂ ਨੇ। ਅੱਗੇ ਦਲਸ਼ੇਰ ਸਿੰਘ ਨੂੰ ਮੈਂ ਬੇਨਤੀ ਕਰਦੇ ਹਾਂ ਭਾਈ ਆਪਣੇ ਵਿਚਾਰ ਸੰਗਤਾਂ ਦੇ ਸਨਮੁੱਖ ਰੱਖਣ। ਬਖਸ਼ਾਂ ਦੇ ਭੰਡਾਰ, ਸਾਂਝੀਵਾਲਤਾ ਦੇ ਪ੍ਰਤੀਕ, ਏਕਤਾ ਦੇ ਅਖੰਡਤਾ ਦੇ ਮਦਈ, ਸਰਬੱਤ ਦਾ ਭਲਾ ਚਾਹੁਣ ਵਾਲੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬਿਰਾਜਮਾਨ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਜਾਗਦੀ ਜ਼ਮੀਰ ਵਾਲੇ ਸੱਜਣ ਇਸ ਰੋਸ ਧਰਨੇ ਦੇ ਵਿੱਚ ਸ਼ਾਮਿਲ ਹੋਏ ਨੇ, ਮੈਂ ਉਹਨਾਂ ਅੱਗੇ ਆਪਣਾ ਸਿਰ ਝੁਕਾਉਣਾ ਅਤੇ ਕਮੇਟੀ ਵੱਲੋਂ ਵੀ ਧੰਨਵਾਦ ਕਰਦਾ। ਮੁਸ਼ਕਲਾਵਾਂ ਸਿੱਖ ਪੰਥ ਲਈ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਇੱਕ ਤੋਂ ਲੈ ਕੇ ਹਜ਼ਾਰਾਂ ਤੱਕ ਜਿਹੜੀਆਂ ਸਿੱਖਾਂ ਦੀਆਂ ਮੁਸ਼ਕਲਾਵਾਂ ਮਲਟੀਪਲਾਈ ਹੋ ਰਹੀਆਂ ਨੇ, ਉਹਨਾਂ ਲਈ ਅਸੀਂ ਗੰਭੀਰ ਤੌਰ 'ਤੇ ਚਿੰਤਤ ਹੈਗੇ ਹਾਂ। ਸਭ ਤੋਂ ਵੱਡੀ ਮੁਸ਼ਕਲ ਜਿਹੜੀ ਇਸ ਵੇਲੇ ਸਾਡੇ ਸਿਰ 'ਤੇ ਪਈ ਆ ਜਾਂ ਪੰਥ 'ਤੇ ਆ ਕਿ ਅਸੀਂ ਆਜ਼ਾਦੀ ਦਾ ਨਿੱਘ ਨਹੀਂ ਮੰਨ ਰਹੇ। ਇਹ ਕੱਲ੍ਹ ਅਸੀਂ ਮਹਿਸੂਸ ਕਰ ਰਹੇ ਹਾਂ, ਪੰਜਾਬ ਦਾ ਹਰ ਨੌਜਵਾਨ ਹਿੰਦੁਸਤਾਨ ਦੇ ਵਿੱਚ ਇੱਕ ਪਿੰਜਰੇ ਦੇ ਵਿੱਚ ਫਸੇ ਪੰਛੀ ਦੀ ਵਾਂਗੂ ਜੀ ਰਿਹਾ ਹੈ, ਘੁੱਟ ਘੁੱਟ ਕੇ ਅਸੀਂ ਮਰ ਰਹੇ ਹਾਂ। ਆਜ਼ਾਦੀ ਦੀ ਕਿਸੇ ਵੀ ਬੰਨਿਓ ਸਾਨੂੰ ਨਿੱਘ ਨਹੀਂ ਮਿਲ ਰਹੀ। ਕੋਈ ਡੈਮੋਕ੍ਰੇਟਿਕ ਸਿਸਟਮ ਵਾਲੀ ਜਿਹੜੀ ਜਮਹੂਰੀਅਤ ਦੀ ਗੱਲ ਕਰਦੇ ਹਾਂ, ਉੱਥੇ ਕੋਈ ਵੀ ਸਾਨੂੰ ਇੱਦਾਂ ਦਾ ਲਾਭ ਨਹੀਂ ਮਿਲਦਾ ਕਿ ਅਸੀਂ ਆਪਣੇ ਹੱਕਾਂ ਲਈ ਗੱਲ ਕਰੀਏ। ਕੋਈ ਵੀ ਹਿੰਦੁਸਤਾਨ ਦੀ ਸਟੇਟ ਨਹੀਂ ਹੈਗੀ, ਜਾਂ ਅਸੀਂ ਹਿੰਦੁਸਤਾਨ ਤੋਂ ਬਾਹਰ ਵੀ ਚੱਲ ਜਾਈਏ ਕਿ ਜਿਹੜੀ ਸਟੇਟ ਨੇ, ਕਿਸੇ ਸੂਬੇ ਨੇ ਆਪਣੇ ਹੱਕ ਲੈਣ ਲਈ ਕੋਈ ਮੋਰਚੇ ਲਾਏ ਹੋਣ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਸੂਬੇ ਨੇ ਆਪਣਾ ਬਹੁਤਾ ਸਮਾਂ ਮੋਰਚਿਆਂ 'ਚ ਕੱਢਤਾ। ਸਭ ਤੋਂ ਪਹਿਲਾ ਮੋਰਚਾ ਪੰਜਾਬੀ ਸੂਬਾ ਮੋਰਚਾ ਲੱਗਾ, ਉਹ ਅਸੀਂ ਸੰਗਤਾਂ ਨੇ ਬੜਾ ਹੁੰਮ ਹੁਮਾ ਕੇ ਆਪਣੇ ਜਿਹੜੀ ਨੌਵਾਂ ਕਿਰਤਾਂ ਦੀ ਕਮਾਈ ਵੀ ਪਾ ਕੇ ਵਿੱਚ ਉਸ ਮੋਰਚੇ ਨੂੰ ਸਫਲ ਕੀਤਾ, ਤਾਂ ਜਾ ਕੇ ਸਾਨੂੰ ਪੰਜਾਬੀ ਬੋਲਦਾ ਸੂਬਾ ਮੰਨਿਆ ਗਿਆ। ਮਤਲਬ ਕਹਿਣ ਦਾ
कि जमहूरीयत के हक नाल सानूं कुछ भी नहीं मिलता, सानूं हर वेले मोर्चा लाउणा पैंदा, मोर्चा लाउण नूं भी संगत तैयार आ, पर आगू जदों धोखा दे दिंदे ने उदों मोर्चे की रीढ़ की हड्डी टुट जाती आ। हुण मैं बेनती करदा वां कि जिहड़े आगू सबान ने इस कमेटी दे ओह बड़े सुधेर ने। भाई नारायण सिंह चौड़ा जी की कोई शब्दों के विच मैं व्याख्या नहीं कर सकता, पर मैं तुहानू फिर भी दस दवां कि जिन्ना संताप उन्होंने चलिया इस हिंद स्टेट वालों शायद ही कोई सूरमा चलता, नहीं तो वह गुलाम बन जाता। बहुते ही एजेंसियां के बंदे डर के हिंद स्टेट तो उन्होंने एजेंसियां के मैंबर बन गए। दूजे सरदार अमर सिंह चाल सीनियर एडवोकेट पंजाब एंड हरियाणा हाईकोर्ट, जिन्होंने मनुखता की सेवा करदिया अपना जिंदगी का 50 साल का लम्मा समा मनुखता लिए ला दिता। सेवा करदिया करदिया उन्होंने जेल की हवा भी खाधी, 2 साल टाडा दे तहत उन्होंने सज़ा भुगतनी पई। तीजे मैंबर भाई प्रोफेसर बलजिंदर सिंह जी, उन्होंने भी बड़ा अपना पिंडे ते संताप हंडाया है। जसपाल सिंह हेरा जी, उन्हां दी कलम असीं रोज़ पढ़ते हाँ, कोई भी पत्रकार या अखबार वाला साडी नरोल खबर नहीं लाउंदा, उह सूरमे ने अखबार ही कौम दे लेखे लाती आ। सारे सत्कारयोग ने मास्टर संतोख जी, संतोख सिंह जी बैठे ने साडे विच, बड़े सियाने ने। गुरमत दी जे कोई गल इन्हां तों सीखनी होवे ते मैं कहांगा कि बड़ी ही सचज्जे ढंग नाल सिखाउंदे ने। इस वेले मोर्चा किसी एक दे हाथ नहीं हैगा, मोर्चा 21 मैंबरी की कमेटी के हाथ च आ। उस तो भी उपर जाइए, जगतार सिंह हवारा अकाल तख्त जथेदार सरप्रस्ती 21 मैंबरी की उन्हां कोल आ। जगतार सिंह हवारा बारे तुहानू की दसीए, 20 साल की उम्र के विच ओह कारनामा करता जेड़ा कोई सोचिया भी नहीं जा सकता सी। बेअंत सिंह नू उत्थे मारिया जिथे हवा भी पुण के जाती सी, जिथे NSD कमांडो सी, जिथे CRPF सी, जिथे पंजाब स्टेट दे चंगे तकड़े मुलाजम जेड़े कहिंदे सी असी चिड़ी भी नहीं फड़कन देंगे, उन्हां सिंघां ने उन्हूं इदां फड़काता कि उहदियां हड्डियां भी नहीं लभियां कि बेअंत सिंह कित्थे चला गया। सो साडे को भाई जगतार सिंह हवारा जिन्हें कौम लई बहुत लंबा समा जेल दे विच गुजारिया। मैं 22 मार्च नूं सरदार अमर सिंह चाल होणा नाल उन्हां दी मुलाकात करके आया, बड़ी चढ़दी कला च ने। ਉਹ ਇੱਕ ਗੱਲ ਸਾਨੂੰ ਕਹਿੰਦੇ ਕਿ ਤੁਸੀਂ ਕੇਸਾਂ ਦੀ ਗੱਲ ਨਾ ਕਰਨੀ, ਨਾ ਜੇਲ੍ਹ ਟਰਾਂਸਫਰ ਦੀ ਗੱਲ ਕਰਿਓ, ਮੇਰੇ ਨਾਲ ਤੁਸੀਂ ਪੰਥ ਦਾ ਹਾਲ ਦੱਸੋ। ਅਸੀਂ ਕਿਹਾ ਜੀ ਪੰਥ ਚੜ੍ਹਦੀ ਕਲਾ 'ਚ ਆ, ਉਹ ਕਹਿੰਦੇ ਨਹੀਂ ਪੰਥ ਨੂੰ ਇਕੱਠਾ ਕਰੋ, ਅਜੇ ਪੰਥ ਚੜ੍ਹਦੀ ਕਲਾ 'ਚ ਨਹੀਂ ਹੋਇਆ। ਉਹਨਾਂ ਦੀ ਮੈਂ ਅਪੀਲ ਕਰਦਾ ਉਹਨਾਂ ਵੱਲੋਂ ਹੱਥ ਜੋੜ ਕੇ, ਖਾਲਸਾ ਜੀ ਪੰਥ ਦੀਆਂ ਮੁਸ਼ਕਲਾਂ ਨਾ ਵਧਾਈਏ, ਅਸੀਂ ਉਸ ਤੋਂ ਪਹਿਲਾਂ ਇਕੱਠੇ ਹੋ ਜਾਈਏ। ਉਹਨਾਂ ਦੀ ਅਪੀਲ ਹੈਗੀ ਆ ਕਿ ਜਿੰਨੀ ਛੇਤੀ ਅਸੀਂ ਇਕੱਠੇ ਹੋਵਾਂਗੇ ਇੱਕ ਕੇਸਰੀ ਝੰਡੇ ਥੱਲੇ, ਉਨੀ ਛੇਤੀ ਸਾਡੀਆਂ ਮੁਸ਼ਕਲਾਂ ਕੱਟਣਗੀਆਂ। ਇਹ ਤੁਹਾਡੇ ਹੱਥ 'ਚ ਆ ਕਿ ਪੰਜਾਬ ਦੀਆਂ ਜਾਂ ਸਿੱਖ ਕੌਮ ਦੀਆਂ ਮੁਸ਼ਕਲਾਂ ਵਧਾਉਣੀਆਂ ਕਿ ਘਟਾਉਣੀਆਂ। ਨਿਰਾਸ਼ਾ ਦੇ ਆਲਮ 'ਚੋਂ ਨਿਕਲੀਏ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਇੱਦਾਂ ਦੇ ਵਕਤ ਆਉਂਦੇ ਰਹੇ ਨੇ। ਅਸੀਂ ਸਿੱਖ ਇਤਿਹਾਸ ਤੋਂ ਸੇਧ ਲੈਂਦੇ ਹੋਏ ਇਸ ਨਿਰਾਸ਼ਾ ਦੇ ਆਲਮ 'ਚੋਂ ਨਿਕਲ ਕੇ ਜਥੇਦਾਰ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੀ ਕਮੇਟੀ ਨੂੰ ਸਹਿਯੋਗ ਦੇਈਏ, ਉਹਨਾਂ ਦੇ ਨਾਲ ਤੁਰਨ ਦੀ ਗੱਲ ਕਰੀਏ। ਦੂਜੀ ਗੱਲ ਜਿਹੜੀ ਮੈਨੂੰ ਇਹ ਟੁੰਬਦੀ ਆ ਕਿ ਮੈਂ ਤੁਹਾਡੇ ਲਈ ਜ਼ਰੂਰ ਕਰਾਂ, ਇਹ ਜਿਹੜਾ ਡੈਮੋਕ੍ਰੈਟਿਕ ਸਿਸਟਮ ਜਮਹੂਰੀਅਤ ਜਿਹਨੂੰ ਕਹਿੰਦੇ ਆ, ਹੁਣ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਇਹ ਸਭ ਤੋਂ ਵੱਡੀ ਪੰਜਾਬ ਲਈ ਅਤੇ ਪੰਜਾਬੀਆਂ ਲਈ ਮੁਸ਼ਕਲ ਆ ਕਿ ਸਿੱਖ ਕੌਮ ਦੀਆਂ ਮੁਸ਼ਕਲਾਂ ਵਾਂ ਕਿਉਂ ਨਹੀਂ ਹੱਲ ਹੁੰਦੀਆਂ। ਸਾਡੀਆਂ 13 ਸੀਟਾਂ ਨੇ ਪੰਜਾਬ ਦੇ ਵਿੱਚ, ਖਾਲਸਾ ਜੀ ਜੇ ਅਸੀਂ 13 ਹੀ ਜਿੱਤ ਜਾਂਦੇ ਹਾਂ, ਅਸੀਂ ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਮੰਗਾਂ ਤਾਂ ਵੀ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਉਹਨਾਂ ਦੀ ਜਿਹੜੀ ਗਿਣਤੀ ਆ ਉਹ 550 ਆ।
ਅਤੇ 550 ਦੇ ਵਿੱਚੋਂ ਅੱਧ ਤੋਂ ਜ਼ਿਆਦਾ ਸਾਨੂੰ ਲੋੜ ਹੁੰਦੀ ਆ ਉੱਥੋਂ ਦੇ ਨੁਮਾਇੰਦਿਆਂ ਦੀ ਵੋਟ ਦੀ, ਤਾਂ ਜਾ ਕੇ ਸਾਡੀ ਗੱਲ ਬਣਦੀ ਆ। ਸਾਨੂੰ ਉਹ ਵਾਲੇ ਤਰੀਕੇ ਦੇ ਨਾਲ ਕਦੀ ਵੀ ਇਨਸਾਫ ਨਹੀਂ ਮਿਲ ਸਕਦਾ, ਸਾਨੂੰ ਇਨਸਾਫ ਰਵਾਇਤੀ ਤੌਰ 'ਤੇ ਹੀ ਮਿਲਣਾ ਹੈ। ਸਾਨੂੰ ਮੋਰਚਿਆਂ ਨੇ ਇਨਸਾਫ ਦਿੱਤਾ, ਸਾਡਾ ਪੰਜਾਬੀ ਸੂਬਾ ਬੋਲਦਾ ਜਿਹੜਾ ਉਹ ਵੀ ਮੋਰਚੇ 'ਚੋਂ ਨਿਕਲਿਆ। ਬਾਕੀ ਸਮੇਂ ਸਮੇਂ ਸਿਰ ਜਿੰਨੀਆਂ ਮੁਸ਼ਕਲਾਵਾਂ ਪੈਦਾ ਹੁੰਦੀਆਂ ਰਹੀਆਂ ਉਦੋਂ ਕੌਮ ਨੇ ਮੋਰਚੇ ਲਾਏ ਅਤੇ ਮੋਰਚੇ 'ਚੋਂ ਨਿਕਲੇ ਹਾਂ, ਅਤੇ ਇਸ ਕਰਕੇ ਤੁਸੀਂ 21 ਮੈਂਬਰੀ ਦਾ ਤਕੜੇ ਹੋ ਕੇ ਸਾਥ ਦਿਓ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਵਿਚਕਾਰ ਜੋ ਸਿੱਖ ਸੰਗਤ ਪਹੁੰਚੀ ਹੈ, ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ, ਉਹਨਾਂ ਦਾ ਵੀ ਧੰਨਵਾਦ। ਭਾਈ ਸੁਰਿੰਦਰਪਾਲ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਭਾਈ ਜਸਵੀਰ ਸਿੰਘ ਜੀ, ਉਹਨਾਂ ਦਾ ਧੰਨਵਾਦ ਸਾਡੇ ਵਿਚਕਾਰ ਪਹੁੰਚਿਆ। ਭਾਈ ਮਹਿੰਦਰ ਸਿੰਘ ਜੀ ਖੁਦੇ ਬੇਟ ਤੋਂ ਸਾਡੇ ਵਿਚਕਾਰ ਪਹੁੰਚੇ ਨੇ, ਮੈਂਬਰ 21 ਮੈਂਬਰੀ ਕਮੇਟੀ ਦੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਸੰਗਤ ਨੂੰ ਬੇਨਤੀ ਕਰਦੇ ਹਾਂ, ਇਕਾਗਰਤਾ ਬਣਾਈ ਰੱਖਿਓ। ਆਪਾਂ 2:30 ਵਜੇ ਸਹੀ 2:30 ਵਜੇ ਸਮਾਪਤੀ ਕਰ ਦੇਣੀ ਆ। ਬੁਲਾਰੇ ਵੀ ਕੁਝ ਖਾਸ ਨਹੀਂ, ਜ਼ਿਆਦਾ ਨਹੀਂ ਆਪਣੇ ਕੋਲ, ਸੀਮਤ ਜੇ ਬੁਲਾਰੇ ਬੁਲਾ ਕੇ ਆਪਾਂ 2:30 ਵਜੇ ਸਮਾਪਤੀ ਕਰ ਦੇਣੀ ਆ। ਸੰਗਤ ਨੂੰ ਬੇਨਤੀ ਆ, ਇਕਾਗਰਤਾ ਬਣਾਈ ਰੱਖਿਓ। 21 ਮੈਂਬਰੀ ਕਮੇਟੀ ਦੇ ਮੈਂਬਰ ਬਾਬਾ ਸੁਰਿੰਦਰ ਸਿੰਘ ਜੀ, ਫੌਜਾ ਸਿੰਘ ਸੁਭਾਨੇ ਵਾਲੇ, ਉਹਨਾਂ ਵੱਲੋਂ ਭਾਈ ਗੁਰਪ੍ਰੀਤ ਸਿੰਘ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ। ਅਤੇ ਭਾਈ ਗੁਰਸੇਵਕ ਸਿੰਘ ਜੀ ਧੂਰਕੋਟ, ਜਿਨ੍ਹਾਂ ਨੇ ਸੂਰਜ ਮੁਨੀ ਨੂੰ ਸੋਧਾ ਲਾਇਆ ਸੀਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦਾ ਸੀ, ਜਿਹੜਾ ਉਸ ਪਖੰਡੀ ਸਾਧ ਨੂੰ ਸੋਧਾ ਲਾਇਆ ਸੀ, ਸਿੰਘ ਸਾਡੇ ਵਿਚਕਾਰ ਪਹੁੰਚਿਆ। ਵੀਰ ਦਾ ਆਉਣ 'ਤੇ ਧੰਨਵਾਦ ਕਰਦੇ ਹਾਂ। ਮੈਂ ਅੱਗੇ ਬੇਨਤੀ ਕਰਦਾ ਕਿ ਜਦੋਂ 14 ਅਕਤੂਬਰ ਨੂੰ ਕੋਟਕਪੂਰੇ ਦੇ ਵਿੱਚ ਪੁਲਿਸ ਵੱਲੋਂ ਗੰਦੇ ਪਾਣੀ ਦੀਆਂ ਵਿਛਾੜਾਂ ਅਤੇ ਡਾਂਗ ਸਿੰਘਾਂ 'ਤੇ ਚਲਾਈ ਜਾਂਦੀ ਆ, ਉਹਦੇ ਵਿੱਚ ਜ਼ਖਮੀ ਹੋਏ ਅਤੇ ਝੂਠੇ ਕੇਸ ਦੋ ਸਿੰਘਾਂ 'ਤੇ ਪਾਏ ਜਾਂਦੇ ਆ, ਰੁਪਿੰਦਰ ਸਿੰਘ ਪੰਜਗਰਾਈ ਅਤੇ ਜਸਵਿੰਦਰ ਸਿੰਘ, ਦੋ ਭਰਾ ਨੇ। ਸੋ ਉਹ ਸਾਡੇ ਵਿਚਕਾਰ ਰੁਪਿੰਦਰ ਸਿੰਘ ਪਹੁੰਚੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ 2-4 ਮਿੰਟ ਦੇ ਸੁਝਾਅ ਆਪਣੇ ਵਿਚਾਰ ਸੰਗਤਾਂ ਦੇ ਸਨਮੁੱਖ ਰੱਖਣ। ਰੁਪਿੰਦਰ ਸਿੰਘ ਜੀ, ਅਤੇ ਨਾਲ ਹੀ ਮੈਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 1-2 ਸੁਝਾਅ ਦੇਣੇ ਆ ਸਾਰੇ ਸੂਝਵਾਨ ਕੁਰਬਾਨੀ ਵਾਲੇ ਸਿੰਘਾਂ ਕਮੇਟੀ 'ਚ। ਬੇਨਤੀ ਮੇਰੀ ਇਹੀ ਹੈ, ਜਿਹੜੇ ਆਪਾਂ ਪ੍ਰੋਗਰਾਮ ਉਲੀਕਦੇ ਹਾਂ ਉਹ ਸੰਗਤ ਤੱਕ ਪਹੁੰਚਦੇ ਨਹੀਂ। ਸਾਡਾ ਪਿੰਡ ਨੇੜੇ ਹੀ ਆ, ਸਾਨੂੰ ਵੀ ਗੁਰਮੀਤ ਸਿੰਘ ਨੇ ਫੋਨ ਕੀਤਾ, ਕੋਈ ਸੋਸ਼ਲ ਮੀਡੀਆ 'ਤੇ ਨਹੀਂ ਪਹੁੰਚੀ ਗੱਲ। ਜਾਂ ਤਾਂ ਸਾਰਿਆਂ ਨੂੰ ਫੋਨ ਲਾਇਆ ਕਰੋ ਜਾਂ ਕਿਸੇ ਨੂੰ ਲਾਇਆ ਕਰੋ। 15-20 ਸਿੰਘਾਂ ਨਾਲ ਗੱਲ ਹੋਈ ਆ, ਜਿਵੇਂ ਸਤਿਕਾਰ ਕਮੇਟੀ ਵਾਲੇ ਸੁਖਜੀਤ ਸਿੰਘ ਖੋਸੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਨਾ ਕਿਸੇ ਦਾ ਫੋਨ ਆਇਆ। ਕਿਉਂ ਕਰਕੇ ਜਿਹੜੀ ਬਰਗਾੜੀ ਮੋਰਚਾ ਲੱਗਿਆ ਸੀ, ਕੁਛ ਸੰਗਤ ਨਿਰਾਸ਼ਤਾ 'ਚ ਆ, ਇਹ ਸਾਰਿਆਂ ਨੂੰ ਪਤਾ। ਜਿਹੜੀ ਨਿਰਾਸ਼ਤਾ 'ਚ, ਉਹਨਾਂ ਨੂੰ ਕੱਢਣ ਵਾਸਤੇ ਮਿਲਣਾ ਵੀ ਪੈਣਾ, ਸੰਪਰਕ ਵੀ ਕਰਨਾ ਪੈਣਾ। ਇਹੀ ਬੇਨਤੀ ਹੈ ਕਮੇਟੀ ਨੂੰ ਵੀ ਸਾਰਿਆਂ ਨੂੰ ਇੱਕ ਵਾਰੀ ਫੋਨ ਲਾ ਕੇ ਨਾਲ ਤੋਰੋ, ਜਿਹੜੇ ਨਿਰਾਸ਼ ਆ ਉਹਨਾਂ ਨੂੰ ਵੀ ਗਲਵੱਕੜੀ 'ਚ ਲੈ ਕੇ ਆਪਾਂ ਨਾਲ ਤੋਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰ ਰੁਪਿੰਦਰ ਸਿੰਘ ਦਾ, ਜਿਨ੍ਹਾਂ ਨੇ ਆਪਣੇ ਸੁਝਾਅ ਕਮੇਟੀ ਦੇ ਸਾਹਮਣੇ ਰੱਖੇ, ਅਤੇ ਕਮੇਟੀ ਨੂੰ ਵੀ ਬੇਨਤੀ ਆ ਵੀ ਗੌਰ ਕਰਿਓ। ਆਪਾਂ ਇਕਾਗਰਤਾ ਕਰਨੀ ਆ, ਇਕੱਤਰਤਾ ਕਰਨੀ ਆ, ਸਮੁੱਚੇ ਪੰਥ ਨੂੰ ਕੇਸਰੀ ਨਿਸ਼ਾਨ ਸਾਹਿਬ ਤਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਗੂ ਮੰਨ ਕੇ ਇਕੱਠੇ ਕਰਨਾ ਹੈ। ਸੋ ਹਰ ਇੱਕ ਜਥੇਬੰਦੀ ਤਾਈਂ ਪਹੁੰਚ ਵੀ ਕਰਨੀ ਚਾਹੀਦੀ ਆ, ਅੱਗੇ ਤੋਂ ਵੀ ਜਿਹੜਾ ਖਿਆਲ ਰੱਖਿਆ ਜਾਊਗਾ। ਮੈਂ ਬੇਨਤੀ ਕਰਦਾ ਗੁਰਸੇਵਕ ਸਿੰਘ ਭਾਣਾ 2 ਮਿੰਟ ਲਈ ਆਪਣੇ ਵਿਚਾਰ ਸੰਗਤਾਂ ਦੇ ਸਨਮੁੱਖ ਰੱਖਣ, ਅਤੇ ਉਸ ਤੋਂ ਬਾਅਦ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਮੈਂਬਰ 21 ਮੈਂਬਰੀ ਕਮੇਟੀ, ਉਹ ਤਿਆਰ ਰਹਿਣ। ਸੰਗਤਾਂ ਦਾ ਸੀਮਤ ਸਮੇਂ ਦੇ ਵਿੱਚ ਰਹਿ ਕੇ ਸਮਾਪਤੀ ਕਰਨੀ ਹੈ। ਵੀਰ ਗੁਰਸੇਵਕ ਸਿੰਘ ਭਾਣਾ, ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲਿਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਮੇਰੇ ਤੋਂ ਪਹਿਲਾਂ ਵੱਡੇ ਭਰਾਵਾਂ ਨੇ ਸੁਝਾਅ ਦਿੱਤੇ ਹੈ, ਬੇਨਤੀ ਇਹ ਹੈ ਕਿ ਨਿਰਾਸ਼ਤਾ ਦੀ ਜਿਹੜੀ ਗੱਲ ਆ ਉਹ ਬਹੁਤ ਵੱਡੀ ਆ ਅਤੇ ਹੋਣੀ ਵੀ ਜਾਇਜ਼ ਆ, ਕਿਉਂਕਿ
एक दो एक जिहड़ा मोर्चा लगा साडे संघर्ष का वो ढेंदी कला वाल तां गया क्योंकि साडे जिहड़े मूहरे लगे आगू सी उन्होंने मोर्चे नूं खुद ढा लाई। मैं नोट करवाउणा चाहुंदा मिनट दो वध लाऊंगा 2007 तो लैके सरसे वाले साहब दे कांड तो लैके बरगाड़ी मोर्चे तक उस तो बाद 7 तो बाद जे वड्डा मोर्चा लगदा तो भाई राजोआणा की जिहड़ी फांसी की सज़ा जिहड़ी माफ़ कराउण दा बहुत वड्डा जिहड़ा मोर्चा लग्गा सी उहदे विच देखिए कौम ने पिट नहीं दित्ती शहीदी की जिहड़ी सज़ा भी फांसी की रुकाई पर अज वो भाई साहब सत्कार उन्हां दी कुरबानी दा पर सब कुछ सत्कार करते हैं पर अज वो कितने ना कितने इस पंथ नूं पिट दे के दिशा होर पासे हो गए। उस तो बाद बहुत वड्डा संघर्ष चलिया भाई गुरु बख्श सिंह ने बहुत वड्डी देन है कि बंदी सिंघां दी रिहाई की गल करन वाले भाई गुरु बख्श सिंह जिन्हां ने शुरू की आ इस पंथ नूं नहीं सी पता कि बंदी सिंघां दे हक च आ कम भी करना चाहिए। गुरबख्श सिंह ने यह संगत के सामने लिया मुद्दा कमजोरी यह रह गई कि उन्होंने मोर्चा जिहड़ा पहली बार लाया वह फतेह करता दूजी बार लाया फतेह करता कौम जी नशा च गई उन्हें वड्डे कारण साढ़े आगू ही है जिहड़े उन्होंने पिछे जब बहिंदे सीगे फोटो कराउंदे सीगे उन्हां दी देन है। उस तो बाद बापू सूर सिंह वाला उस तो बाद इत्थे सरूप चोरी हुंदे आ ये दोवें जिहड़े आ संघर्ष तिखे अते बहुत चढ़दी कला वाले पासे सीगे इधरों सरूप चोरी हो जाते हैं उधर बापू जी का जिहड़ा मोर्चा लगा सीगा वह भी पूरा जोबन दे सी उहदा कारण की बनता है कि साढ़े पंथ नूं नवें मुद्दे नत चाहिए होंदे आ इधर देखिया कि बापू वाला मसला जिहड़ा संघर्ष आ थोड़ा जिहा ठंडा पैंदा जांदा सी ते बरगाड़ी जिहड़ी आ सरूप इह चोरी होया सीगा इह मसला नवां सी वी कट्ठ इधर वध भरदे आ ते पंथ इधर नूं वाला झुका कर गया ते बापू वाला मसला जिहड़ा उह ठंडा पाता। उस तो बाद इस संघर्ष की कड़ी के तहत बेदबी हो जाती है कोटकपुरे जिहड़ा धरना लगता दो दिन लगा साढ़े आगू अड्डिया दुख ला गए गल्लां कोरियां सिद्धियां कि मैं विद्वान जां प्रचारक नहीं आ सारे ही भज गए। उस तो बाद मोर्चा तरह तरह के असी ला के तो बाद बरगाड़ी आ गए अज गल आ गई बरगाड़ी पर क्योंकि मुकदे पिट से खड़ी है गल जी बाकी तो पुरानियां होगा कुछ गल्लां याद होनगियां कुछ नहीं। बरगाड़ी वड्डी पद्धर से सारिआं ने गिणाया कि वड्डी पद्धर से कट होए जे अज आप गल करते हैं साढ़े इतने घट घट आ जा इदू पहलां वाले आप जो पांच मैंबरी ने प्रोम दी उत्थे घट घट का कारण यह है कि असी जिहड़े आ पिट देण वाले हां सारे संगत ना कदे पिट दित्ती संगत ने अते ना देनी आ। अखां मीच के वीर रुपिंदर सिंह ने भी ये गल वधिया कीती आ कि सारिआं तक संपर्क बनाउणा जरूरी आ वधिया गल आ पर जेकर संगत की गल करते हैं संगत को नहीं पता लगता वो इतने घट आउंदी आ तो मैं कहना लोड़ ही नहीं जिदे तुहाडी ते साडी भावना संगत को पता लग गई कि साडे विच कुछ है गुरुपति साडे मन शरदा है असी लड़ाई जिहड़ी लड़ रहे हां सच्ची सुची आ असी नतीजे की गल देवांगे संगत को तो संगत आप मारे आऊगी कि यह बरगाड़ी मोर्चा 5 महीने चली गया सी उस तो बाद एडा लखां दा इकट्ठ आप मुहारा क्यों हो गया क्योंकि संगत को आस दिसदी सी यह आस बहुत वड्डी जिहड़ी आ नवें मोर्चियां तो चल रही सी कि शायद कौम नूं इत्थों कुछ मिल जाए कौम नित दिहाड़े कुछ लैन आउंदी सी जहेदार साहब नूं बेनतियां करनियां कि अज संगत लखां दी गिनती च भरी आ कोई प्रोग्राम दे दो सरकार दे मूंह वल ना देखो जे गल सरकार दे मूंह आपां इक पासे कहिंदे आ कि सरकार ने सानूं देना कुछ नहीं फिर सरकार तों मंगदे क्यों भाई। इस विषय ते जेकर साढ़े बंदी सिंघां दी रिहाई दी गल आ मैं चंडीगढ़ मीटिंग दे विच वी गल कही सी कि जेकर इह तिन मंगां साडियां बंदी सिंघां दी रिहाई बेअदबी दी जिहड़ी आ दोषी उहनां नूं गिरफ्तार करवाउणा शहीदां दे दोषी जिहड़े उहनां नूं गिरफ्तार करवाउणा देख लो जो असी चुप कर गए तो वह हफ्ते के बाद जरा उमरा नंगल में जमानत मिल जाती है तो उस बाद शर्मा मिल जाती है। इतने जिन्या मर्जी तुम मंगा रखी जाओ नित बनी जाएगी एक बेअदबी की गल करते हैं चार पाँच परसों चौथी होगा किनिया बेअदबियों की गल करा हर बारी शॉर्ट सर्कट गुरु घर हो जाता साढ़े घर कदे नहीं होंगे साढ़े घर एसी नहीं लगे ज साढ़े घर पखे नहीं चलते सरकार तो मंगा मंगने की बजाय वीर जी ने गल की इतने असी चाहे 13 के 13 MP लै जाइए असी बराबर नहीं आते गल अज बराबरता की नहीं गल साडे लोगों के लहर आने की साडे लोगों च लहर पूरी आ असी लोगों को देना की आ लोगों को आने वाली श्रोमणी कमेटी देनी है। मैं नहीं कहना मैं उम्मीदवार होव आ संगत उम्मीदवार होवे आम आदमी पार्टी
ਲੋਕਾਂ ਦਾ ਕਹਿ ਕੇ ਤੁਹਾਡੇ 'ਚ ਆ ਗਈ ਕਿ ਅਸੀਂ ਲੋਕਾਂ ਦੀ ਪਾਰਟੀ ਬਣਾਈ ਆ, ਆਮ ਲੋਕਾਂ ਨੂੰ ਅਸੀਂ ਜਿਹੜੀਆਂ ਸੀਟਾਂ ਦੇਵਾਂਗੇ, ਹੁਣ ਐਮ ਪੀ ਇਲੈਕਸ਼ਨ ਦੇ ਵਿੱਚ ਵੀ ਉਹ ਕਹਿੰਦੇ ਆਮ ਲੋਕਾਂ ਨੂੰ ਦੇਵਾਂਗੇ। ਉਹ ਪੰਜਾਬ ਨੇ, ਗੌਰ ਕਰਿਓ, ਧਿਆਨ ਹੋਵੇ, ਦਿੱਲੀ 'ਚ ਉਹਨਾਂ ਨੂੰ ਕੁਛ ਮਿਲਿਆ ਨਹੀਂ, ਉਹ ਪੰਜਾਬ 'ਚ ਆ ਗਏ। ਪੰਜਾਬ ਨੇ ਉਹਨਾਂ ਨੂੰ 4 MP ਦੇ ਤੇ, ਉਹਨਾਂ ਦੇ ਮਨ 'ਚ ਜਿਹੜਾ ਆਸ ਬੱਝ ਗਈ ਕਿ ਅਸੀਂ ਸਟਰੋਂਗ ਹੋ ਜਾਵਾਂਗੇ, ਉਹਨਾਂ ਨੇ ਦਿੱਲੀ ਜਾ ਕੇ ਪੰਗਾ ਫੇਰ ਲੈ ਲਿਆ, ਉਹ ਮੁੱਖ ਮੰਤਰੀ ਬਣ ਗਿਆ। ਪੰਜਾਬ ਦੇ ਵਿੱਚ ਬਹੁਤ ਵੱਡੀ ਪਾਵਰ ਆ, ਤੁਸੀਂ ਤੀਜਾ ਬਦਲ ਭਾਲਦੇ ਹੋ, ਅੱਜ ਖਹਿਰਾ ਧੜਾ ਚੱਲਿਆ ਹੋਇਆ, ਅੱਜ ਤਰ੍ਹਾਂ ਤਰ੍ਹਾਂ ਦੇ ਨਵੇਂ ਧੜੇ ਆਉਂਦੇ, ਕਿਉਂ ਪੰਥ ਦਾ ਧੜਾ ਕਿਉਂ ਨਹੀਂ ਇੰਨਾ ਮਜ਼ਬੂਤ ਹੁੰਦਾ? ਅਸੀਂ ਕਿਉਂ ਲੋਕਾਂ ਤੋਂ ਆਸ ਲਾ ਕੇ ਰੱਖੀ ਹੋਈ ਹੈ ਕਿ ਸਾਡੇ ਨਾਲ ਖੜੋ? ਤੁਸੀਂ ਵਿਲੱਖਣ ਪੰਥ, ਜੇਕਰ ਅਸੀਂ ਚੀਕਾਂ ਮਾਰਦੇ ਹਾਂ ਸਜਾਂ ਦੇ ਉੱਤੇ, ਪ੍ਰਚਾਰ ਕਰਦੇ ਹਾਂ, ਸਾਡਾ ਦੁਨੀਆ ਦਾ ਵੱਧ ਇਨਵੈਸਟਮੈਂਟ ਜਿਹੜੀ ਹੋ ਰਹੀ ਆ ਲੰਗਰਾਂ 'ਤੇ ਅਤੇ ਪ੍ਰਚਾਰ 'ਤੇ ਹੋ ਰਹੀ ਆ, ਅਸੀਂ ਹੈ ਵੱਖਰੇ? ਅਸੀਂ ਲੋਕਾਂ ਨੂੰ ਜ਼ੋਰ ਲਾਲਾ ਦੱਸ ਰਹੇ ਹਾਂ ਕਿ ਅਸੀਂ ਵੱਖਰੇ ਹਾਂ? ਸਾਡਾ ਇਤਿਹਾਸ ਬੋਲਦੇ ਰਿਹਾ ਕਿ ਅਸੀਂ ਵੱਖਰੇ ਹਾਂ, ਸਾਨੂੰ ਅੱਜ ਲੋਕਾਂ 'ਤੇ ਮਿਹਨਤਾਂ ਫਿਰ ਕਰਨੀਆਂ ਕਿਉਂ ਪੈ ਰਹੀਆਂ? ਅੱਜ ਸਾਨੂੰ ਆਪਣੇ ਬਲਬੂਤੇ 'ਤੇ, ਭਾਈ ਸਾਹਿਬ ਕਹਿੰਦੇ ਸੀ ਰਵਾਇਤੀ ਢੰਗ ਨਾਲ ਸਾਨੂੰ ਇਨਸਾਫ ਮਿਲਣਾ, ਉਹ ਮੋਰਚੇ ਰਵਾਇਤੀ ਤਾਂ ਸ਼ਸਤਰ ਵੀ ਆ। ਸੰਤਾਂ ਨੇ ਕਿਹਾ ਸੀ ਜੇਕਰ ਰਾਜ ਬਹਾਲੀ ਦੀ ਗੱਲ ਆ ਤਾਂ ਟੰਬੇ ਨਾ ਹੋਣਾ, ਇੱਥੇ ਜਿੰਨਾ ਮਰਜ਼ੀ ਗੱਲਾਂ ਕਰ ਜਾਈਏ। ਮੈਂ ਨਹੀਂ ਕਹਿੰਦਾ ਹਥਿਆਰ ਚੱਕ ਲਓ, ਪਰ ਗੱਲ ਇਹ ਆਉਂਦੀ ਹੈ ਕਿ ਅੱਜ ਅਸੀਂ ਭਾਰਤ ਸਰਕਾਰਾਂ ਦੇ ਅੱਗੇ ਹੱਥ ਅੱਡੀ ਜਾਂਦੇ ਹਾਂ। ਬਈ ਕੱਲ੍ਹ ਵੀਰ ਗੱਲ ਕਰਦੇ ਸੀ ਕਿ 57 'ਚ ਜਦੋਂ ਮੇਰੇ ਪਰਚੇ ਦੀ ਗੱਲ ਚੱਲੀ, ਕਹਿੰਦੇ 57 'ਚ ਮਹੀਨਾ ਕੱਟਿਆ। ਮੈਂ ਕਿਹਾ ਹਾਂਜੀ, ਕਿਉਂ? ਕਿਉਂਕਿ 57 ਤਾਂ ਬਾਰੇ ਬਾਰ ਜ਼ਮਾਨਤ ਹੋ ਜਾਂਦੀ ਹੈ। ਇਹਦਾ ਕਾਰਨ ਇਹ ਹੈ ਕਿ 57 'ਚ ਅਸੀਂ ਮਹੀਨਾ ਮਹੀਨਾ ਜੇਲ੍ਹਾਂ ਕੱਟੀਆਂ, ਇਹਦਾ ਕਾਰਨ ਇਹ ਹੈ ਕਿ ਅਸੀਂ ਭਾਰਤ 'ਚ ਗੁਲਾਮ ਹਾਂ। ਇੱਥੇ ਵੱਡੇ ਵੱਡੇ ਪਰਚੇ ਪੈ ਗਏ ਸ਼ਰਮੇ ਵਰਗਿਆਂ ਦੇ, ਉਮਰਾਂ ਨੰਗਲ ਵਰਗਿਆਂ ਦੇ, ਉਹਦੇ 'ਤੇ ਪਰਚਾ ਖੁੱਲ੍ਹ ਜਾਂਦਾ, ਭਾਈ ਗੁਰਨਾਮ ਸਿੰਘ ਜਿਹੜੇ ਬਣਾਲਾ ਉਹਨਾਂ ਦੇ ਨਾਮ ਦਾ ਪਰਚਾ ਖੁੱਲ੍ਹ ਜਾਂਦਾ ਕਿ ਉਹਨਾਂ ਦੇ ਨਾਮ 'ਤੇ ਜਿਹੜਾ ਝੂਠਾ ਜਿਹੜਾ ਮੁਕਾਬਲਾ ਬਣਾ ਕੇ ਸਿੰਘ ਸ਼ਹੀਦ ਕਰਤਾ, 25 ਲੱਖ ਦਾ ਨਾਮ ਹਥਿਆ ਲਿਆ ਉਹਨੇ, ਉਹ ਬੰਦਾ ਫਿਰ ਵੀ ਜ਼ਮਾਨਤ ਦੇ ਬਾਹਰ ਆ ਗਿਆ ਹਫ਼ਤੇ ਦੇ ਵਿੱਚ। ਕੀ ਕਾਰਨ ਹੈ? ਅੱਜ ਅਸੀਂ ਹੱਥ ਅੱਡ ਕੇ ਬੈਠੇ ਹਾਂ, ਅੱਜ ਫੈਸਲੇ ਕਰਨ ਵਾਲੇ ਸਿੱਖ। ਹਰ ਸਟੇਜ ਦੇ ਉੱਤੇ ਇਹ ਵੀ ਹੁੰਦਾ ਕਿ ਅੱਜ ਇੱਥੇ ਵੀ ਕਿਹਾ ਜਾਣਾ ਕਿ ਆਜ਼ਾਦੀ ਜ਼ਮੀਰਾਂ ਵਾਲੇ ਆ। ਮੈਂ ਕੱਲ੍ਹ ਨੂੰ ਸਟੇਜ ਲਾ ਲੈਂਦਾ ਬਰਗਾੜੀ ਦੇ ਵਿੱਚ, ਮੈਂ ਕਹੂੰਗਾ ਜੀ ਆਹ ਜਿਹੜੇ ਬੈਠੇ ਆ ਆਜ਼ਾਦੀ ਜ਼ਮੀਰਾਂ ਵਾਲੇ, ਤੁਸੀਂ ਨਹੀਂ ਹੋਵੋਗੇ, ਉੱਥੇ ਹੋਰ ਹੋਣਗੇ। ਹਰ ਆਗੂ, ਹਰ ਪ੍ਰਚਾਰਕ ਆਪਦੇ ਮੂਹਰੇ ਬੈਠੇ ਵਾਲੇ ਨੂੰ ਆਜ਼ਾਦੀ ਜ਼ਮੀਰ ਵਾਲਾ ਕਹਿੰਦਾ। ਸਾਰੀ ਕੌਮ ਜਾਗਦੀ ਆ, ਸਾਰੀ ਸੰਗਤ ਜਾਗਦੀ ਆ, ਅਸੀਂ ਸੁੱਤੇ ਹਾਂ। ਜਿੰਨਾ ਚਿਰ ਸਾਡੇ ਲੀਡਰਾਂ ਦੇ ਵਿੱਚ ਕਮੀਆਂ, ਉਨਾ ਚਿਰ ਕੌਮ ਦੀ ਜਾਗੀ ਦਾ ਕੋਈ ਫਾਇਦਾ ਨਹੀਂ। ਲਾਮਬੰਦ ਲੀਡਰਾਂ ਨੇ ਕਰਨਾ, ਸੰਗਤ ਤਿਆਰ ਬੈਠੀ ਆ, ਕਿਉਂਕਿ ਝਾੜੂ ਵਾਲਿਆਂ ਨੂੰ ਇੰਨੀਆਂ ਸੀਟਾਂ ਦੇ ਸਕਦੇ ਹਾਂ, ਉਹ ਸਾਡੇ ਵਾਲਿਆਂ ਨੂੰ ਕਿਉਂ ਨਹੀਂ ਦੱਸਦੇ? ਬਈ ਸਾਡਿਆਂ 'ਚ ਕਮਜ਼ੋਰੀਆਂ, ਬੀਬੀ ਖਾਲਾ ਖੜ੍ਹੇ ਆ, ਵੇਖੋ ਕਿੱਡੀ ਵੱਡੀ ਲਹਿਰ ਬਣੀ ਹੋਈ ਹੈ, ਉਹ ਸਾਡਾ ਅੱਜ ਪੰਥ ਨੂੰ ਲੋੜ ਆ ਕਿ ਉਹਨਾਂ ਦੇ ਮਗਰ ਜਾ ਕੇ ਸਪੋਰਟ ਕਰਨ ਦੀ। ਇਕੱਲੇ ਇਕੱਲੇ ਬੱਚੇ ਨੂੰ ਜਿਹੜਾ ਉਹਦੇ ਮਗਰ ਆਵਾਜ਼ ਉਠਾਉਣੀ ਚਾਹੀਦੀ ਆ ਕਿ ਜੇਕਰ ਮੁਲਕੀ ਅਧਿਕਾਰਾਂ ਦੀ ਐਡੀ ਵੱਡੀ ਪੱਧਰ 'ਤੇ ਗੱਲ ਕਰ ਸਕਦੇ ਹਾਂ ਤਾਂ ਉਹਨਾਂ ਦੇ ਮਗਰ ਜਾ ਕੇ ਆਵਾਜ਼ ਉਠਾਉਣੀ ਚਾਹੀਦੀ ਆ। ਇੱਕ ਬੇਨਤੀ ਰਹਿ ਗਈ ਮੇਰੀ ਕਰਨ ਵਾਲੀ ਕਿ ਸਾਡੇ ਫਰੀਦਕੋਟ ਹਲਕੇ ਤੋਂ ਕਾਂਗਰਸ ਨੇ ਉਮੀਦਵਾਰ ਐਲਾਨਿਆ, ਕੀ ਨਾਮ ਸੀ ਉਹਦਾ, ਮੁਹੰਮਦ ਸਦੀਕ। ਉਹ ਇਨਸਾਨ ਕਹਿੰਦਾ ਕਿ ਬੇਅੰਤ ਸਿੰਘ, ਸਰਦਾਰ ਬੇਅੰਤ ਸਿੰਘ ਨਾਲ ਮੈਂ ਸੇਵਾ ਕੀਤੀ, ਇਹ ਸੇਵਾ ਤੋਂ ਭਾਵ ਕਿ ਇਕੱਠ ਨਹੀਂ ਭਰਦੇ ਸੀ ਮੇਰੇ ਨਾਮ 'ਤੇ, ਇਕੱਠ ਹੋ ਜਾਂਦੇ ਸੀ। ਉਹ ਇਕੱਠ ਕਾਹਦੇ ਲਈ ਹੁੰਦੇ ਸੀ? ਆ ਤੁਹਾਡੀਆਂ ਦਸਤਾਰਾਂ 'ਤੇ ਤੁਹਾਡੀਆਂ ਦਾੜੀਆਂ ਵੇਖ ਕੇ ਭੁੱਖੇ ਝੂਠੇ ਮੁਕਾਬਲੇ ਕਰਵਾਉਣ ਲਈ। ਅੱਜ ਉਹ ਸਾਡੇ ਇਲਾਕੇ 'ਚ ਆਇਆ ਹੋਇਆ ਵੀਰ ਬੈਠੇ ਆ, ਮੈਂ ਸੰਗਤ ਦੇ ਰੂਪ 'ਚ ਬੇਨਤੀ ਕਰਦਾ ਕਿ ਆਪਣੇ ਇਲਾਕੇ 'ਚ ਉਹ ਬੰਦੇ ਨੇ ਜੇਕਰ ਵਧਾਇਕੀ ਹਾਰ ਕੇ ਗਿਆ ਅਤੇ ਉਹ MP ਜਿਹੜਾ ਇਲੈਕਸ਼ਨ ਦੇ ਵਿੱਚ ਖੜ੍ਹਾ ਮੈਂਬਰ ਪਾਰਲੀਮੈਂਟ ਦੇ, ਉਹ ਇੱਥੋਂ ਵੀ ਜਿਹੜਾ ਮੂੰਹ ਹਾਰਦਾ ਲੈ ਕੇ ਜਾਵੇ। ਚਾਹੇ ਕੋਈ ਵੀ ਹੋਰ ਅੱਗੇ ਆ ਜਾਵੇ, ਅਸੀਂ ਨਹੀਂ ਕਹਿੰਦੇ ਕਿਸੇ ਹੋਰ ਨੂੰ ਵੋਟ ਪਾਓ, ਪਰ ਇਹ ਜੇ ਇਨਸਾਨਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਮਨਤਾਰ ਵਰਗੇ ਸਾਡੇ ਪਿੰਡਾਂ ਦੇ ਵਿੱਚ ਹੁਣ ਖੁੱਲ੍ਹੇਆਮ ਘੁੰਮ ਜਾਂਦੇ ਆ, ਕਮਜ਼ੋਰੀ ਕਿੱਥੇ ਆ ਸਾਡੇ ਲੋਕਾਂ ਦੇ ਵਿੱਚ? ਇਹ ਆਈ ਕਿ ਸਾਡੇ ਆਗੂ ਸੁੱਤੇ ਆ, ਲੋਕ ਸਵਾਰਥਵਾਦ ਨਾਲ ਜੁੜੇ, ਨਾਲੀਆਂ ਬਣ ਗਈਆਂ ਠੀਕ ਹੈ, ਗਲੀਆਂ ਬਣ ਗਈਆਂ ਠੀਕ ਹੈ, ਸੜਕਾਂ ਬਣ ਗਈਆਂ ਠੀਕ ਹੈ, ਗੁਰੂ ਦੀ ਬੇਅਦਬੀ ਭੁੱਲ ਗਈ, ਬੰਦੀ ਸਿੰਘ ਜਿਹੜੇ ਆ ਸਾਡੇ ਜੇਲ੍ਹਾਂ 'ਚ ਰੁਲੀ ਜਾਣਗੇ ਤਾਂ ਰੁਲੀ ਜਾਂਦੇ ਆ। ਕਹਿੰਦੇ ਜੀ ਭਾਈ ਸਾਹਿਬ ਨੇ ਕਵਿਤਾ ਗਾਈ, ਉਹ ਜਿਹੜਾ ਉਹਨਾਂ ਨੇ ਅਭਿਨੰਦਨ ਮੋੜਤਾ, ਉਹਨਾਂ ਦੀ ਜਿਹੜੀ ਆ ਉਹ ਭਾਈਵਾਲਤਾ ਉਹ ਵੇਖ ਕੇ ਮੋੜਤਾ, ਪਰ ਸਾਡੇ ਵਾਲਿਆਂ ਨੇ ਤਾਂ ਸਾਡੇ ਇੰਨੇ ਜੇਲ੍ਹਾਂ ਲੰਮੇ ਸਮੇਂ ਤੋਂ ਬੈਠੇ ਜਿਹੜੇ ਜੇਲ੍ਹਾਂ 'ਚ ਉਹਨਾਂ ਨੇ ਕਦੇ ਛੱਡੇ ਨਹੀਂ, ਫਿਰ ਅਸੀਂ ਹੱਥ ਨਾਲ ਅੱਡੀਏ। ਧੰਨਵਾਦ ਵੀਰਾਂ ਦਾ, ਜਿਹੜੀ ਜਹਿਦਾਰ ਸਾਹਿਬ ਨੇ ਕਮੇਟੀ ਬਣਾਈ, ਇਹਨਾਂ ਦਾ ਧੰਨਵਾਦ। ਪਰ ਮੈਂ ਬੇਨਤੀ ਕਰਦਾ ਕਿ ਇੱਕ ਇੱਦਾਂ ਦਾ ਪ੍ਰੋਗਰਾਮ ਦੇ ਦਿਓ ਕਿ ਲਾਈਨ ਖਿੱਚੀ ਜਾਵੇ, ਜਿੰਨਾ ਚਿਰ ਲਾਈਨ ਨਹੀਂ ਖਿੱਚ ਉਹਦੇ ਲਾਈਨ ਖਿੱਚੀ, ਜਿਹੜਾ ਵੱਡਾ ਇੱਕ ਸੰਘਰਸ਼ ਦੇਣਾ ਪੈਣਾ, ਕੋਈ ਵੀ ਉਲੀਕ ਲਓ, ਮੋਰਚੇ ਸਾਰੇ ਲਾ ਕੇ ਜਿਹੜੇ ਆ ਫੇਲ ਕਰ ਗਏ, ਮੋਰਚਿਆਂ ਨੂੰ ਬਦਨਾਮ ਕਰ ਗਏ। ਸੋ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰ ਗੁਰਸੇਵਕ ਸਿੰਘ ਭਾਣਾ ਜਿਨ੍ਹਾਂ ਨੇ ਆਪਣੇ ਵਿਚਾਰ ਸੁਝਾਅ ਸੰਗਤਾਂ ਦੇ ਸਨਮੁੱਖ ਰੱਖੇ। ਸਾਡੇ ਵਿਚਕਾਰ ਸਰਦਾਰ ਗੁਰਜੰਟ ਸਿੰਘ ਜੀ ਨੰਬਰਦਾਰ ਗਗੜਾ ਪਿੰਡ ਤੋਂ ਆਏ ਆ। ਇਹਨਾਂ ਨੇ ਕਿਹਾ ਕਿ ਬਗਰਾੜੀ ਮੋਰਚੇ ਦੇ ਵਿੱਚ ਇਹਨਾਂ ਨੇ ਸ਼ਹੀਦੀ ਦੇ ਵਿੱਚ ਨਾਮ ਲਿਖਾਇਆ ਸੀ ਆਪਦਾ, ਪਰ ਕਹਿੰਦੇ ਉਹ ਪਿੱਛੇ ਹਟ ਗਏ। ਉਹਨਾਂ ਦੀ ਮਨੋਕਾਮਨਾ ਵੀ ਰਹਿ ਗਈ, ਉਹਨਾਂ ਨਿਰਾਸ਼ਤਾ ਵੀ ਹੈ ਵੀ ਉਹਨਾਂ ਤੋਂ ਪੁੱਛੇ ਬਿਨਾਂ ਹੀ ਮੋਰਚਾ ਚੱਕ ਲਿਆ। ਹਾਲਾਂਕਿ ਉੱਥੇ ਇਕੱਲੇ ਨਹੀਂ, 250 ਤੋਂ 300 ਬੰਦੇ ਨੇ ਸ਼ਹੀਦੀ ਦੇ ਵਿੱਚ ਨਾਮ ਲਿਖਾਇਆ ਸੀ, ਜੋ ਕਹਿੰਦੇ ਵੀ ਅਸੀਂ ਇਨਸਾਫ ਲਏ ਬਿਨਾਂ ਉੱਠਣਾ ਨਹੀਂ, ਸਾਨੂੰ ਗੁਰੂ ਲਈ ਮਰਨਾ ਮਨਜ਼ੂਰ ਹੈ। ਸੋ ਉਹਨਾਂ ਸਾਰਿਆਂ ਦੇ ਜਜ਼ਬਾਤਾਂ ਨਾਲ ਖਿਲਵਾੜ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਸਾਰੀ ਕੌਮ ਜਾਣਦੀ ਆ, ਸਾਰਿਆਂ ਕੋਲ ਇੱਕੋ ਸਵਾਲ ਹੈ ਵੀ ਬਗਰਾੜੀ ਮੋਰਚਾ ਚੱਕਿਆ ਕਿਉਂ ਗਿਆ, ਅਤੇ ਜਵਾਬ ਦੇਣਾ ਸਰਦਾਰ ਧਿਆਨ ਸਿੰਘ ਮੰਡ ਨੇ, ਕਿਉਂਕਿ ਜਥੇਦਾਰੀ ਤਾਂ ਰਹੀ ਨਹੀਂ। ਸੋ ਬਾਹਲਾ ਮੈਂ ਨਾ ਬੋਲਦਾ ਹੋਇਆ ਬੇਨਤੀ ਕਰਦਾ, ਸਰਦਾਰ ਬਲਜੀਤ ਸਿੰਘ ਜੀ ਖਾਲਸਾ, ਭਾਈ ਬਲਜੀਤ ਸਿੰਘ ਜੀ ਖਾਲਸਾ ਵਿੰਗਾਰ ਮੈਗਜ਼ੀਨ ਵਾਲੇ ਸਾਡੇ ਵਿਚਕਾਰ ਪਹੁੰਚੇ ਆ। ਸੋ ਉਹਨਾਂ ਨੂੰ 2 ਮਿੰਟ ਦੀ ਮੈਂ ਬੇਨਤੀ ਕਰਦਾ ਸੰਗਤਾਂ 'ਚ ਸਨਮੁੱਖ ਆਪਣੇ ਵਿਚਾਰ ਰੱਖਣ, ਅਤੇ ਉਸ ਤੋਂ ਬਾਅਦ ਭਾਈ ਅਮਰੀਕ ਸਿੰਘ ਜੀ ਅੰਮ੍ਰਿਤ ਪੰਚਾਰ ਜਥਾ ਉਹਨਾਂ ਨੂੰ ਬੇਨਤੀ ਕਰਦਾ, ਉਸ ਤੋਂ ਬਾਅਦ ਤਿਆਰ ਰਹਿਣ। ਸਾਡੇ ਵਿਚਕਾਰ ਭਾਈ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ, ਉਹ ਵੀ ਪਹੁੰਚੇ ਆ, ਉਹਨਾਂ ਨੂੰ ਇੱਥੇ ਆਉਣ 'ਤੇ ਜੀਓ ਆਇਆ ਕਹਿੰਦੇ ਹਾਂ। ਸੋ ਹੁਣ ਮੈਂ ਬੇਨਤੀ ਕਰਦਾ ਭਾਈ ਬਲਜੀਤ ਸਿੰਘ ਜੀ ਖਾਲਸਾ ਵਿੰਗਾਰ ਮੈਗਜ਼ੀਨ ਵਾਲੇ 2 ਮਿੰਟ 'ਚ ਸੰਗਤਾਂ ਦੇ ਵਿਚਾਰ ਸਨਮੁੱਖ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਵੇਲੇ ਅਸੀਂ ਉਹ ਸੰਘਰਸ਼ ਜਿਹੜਾ ਕਿ ਅੱਧ ਵਿਚਾਲੇ ਡੋਬ ਦਿੱਤਾ ਗਿਆ ਉਸਨੂੰ ਦੁਬਾਰਾ ਆਰੰਭ ਕਰਨ ਦੇ ਲਈ ਇੱਥੇ ਵਿਚਾਰਾਂ ਕਰਨ ਦੇ ਲਈ ਇਕੱਤਰ ਹੋਏ ਹਾਂ, ਅਤੇ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਕਿ ਅਸੀਂ ਆਪਣੇ ਸਿਧਾਂਤ ਤੋਂ, ਆਪਣੇ ਇਤਿਹਾਸ ਤੋਂ ਸੇਧ ਲਈਏ ਕਿ ਸੰਘਰਸ਼ ਲੜਨ ਦੇ ਲਈ ਜਿਹੜੀਆਂ ਸ਼ਰਤਾਂ ਸਾਡੇ ਗੁਰੂ ਸਾਹਿਬ ਨੇ ਨਿਰਧਾਰਿਤ ਕੀਤੀਆਂ, ਜਾਂ ਜਿਹੜੇ ਪੈਂਤੜੇ ਜਿਹੜੇ ਕਿ ਉਹਨਾਂ ਨੇ ਆਪਣੇ ਸੰਘਰਸ਼ ਦੇ ਵਿੱਚ ਵਰਤੇ ਉਹ ਕੀ ਸਨ। ਅਤੇ ਜੇ ਅਸੀਂ ਸਿਧਾਂਤ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਦਾ ਸਿਧਾਂਤ ਜਿਹੜਾ ਸਭ ਤੋਂ ਪਹਿਲਾਂ ਸੀਗਾ ਕਿ ਪਹਿਲਾਂ ਮਰਨ ਕਬੂਲ ਜੀਵਨ ਕੀ ਛਡਾਸ, ਇਹ ਸਿਧਾਂਤ ਜਿਹੜਾ ਕਿ ਸੰਘਰਸ਼ ਹਮੇਸ਼ਾ ਉਹੀ ਕੌਮਾਂ ਲੜ ਸਕਦੀਆਂ ਅਤੇ ਉਹੀ ਜਿੱਤ ਸਕਦੀਆਂ ਜਿਨ੍ਹਾਂ ਕੌਮਾਂ ਦੇ ਮਰਜੀਵੜੇ ਉਸ ਸੰਘਰਸ਼ ਦੇ ਲਈ ਮਰ ਮਿਟਣ ਦੇ ਲਈ ਤਿਆਰ ਹੋਣ। ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਗੁਰੂ ਕੇ ਸਿੰਘਾਂ ਨੇ ਸਰਹੰਦ ਨੂੰ ਫਤਿਹ ਕੀਤਾ ਅਤੇ ਸਰਹੰਦ ਨੂੰ ਉਜਾੜਿਆ, ਉਸ ਵੇਲੇ ਇਹ ਵੱਡੇ ਵੱਡੇ ਜਿਹੜੇ ਸੀਗੇ ਰਾਜਨੀਤੀ ਦੇ ਗਿਆਨੀ, ਉਹਨਾਂ ਦੇ ਵਿੱਚ ਇਹ ਹੈਰਾਨੀ ਸੀਗੀ ਕਿ ਖੇਤਾਂ ਦੇ ਵਿੱਚ ਕੰਮ ਕਰਦੇ ਜਿਹੜੇ ਕਿਰਤੀ ਕਿਸਾਨ ਲੋਕ, ਵੀ ਉਹਨਾਂ ਨੇ ਏਡੀ ਵੱਡੀ ਹਕੂਮਤ ਜਿਹੜੀ ਕਿਵੇਂ ਪਲਟਾ ਕੇ ਰੱਖ ਦਿੱਤੀ। ਅਤੇ ਉਹਦਾ ਜਵਾਬ ਜਿਹੜਾ ਸੂਬਾ ਸਰਹੰਦ ਦੀ ਹਾਰੀ ਹੋਈ ਫੌਜ ਦੇ ਵਿੱਚੋਂ ਇੱਕ ਜਰਨੈਲ ਨੇ ਦਿੱਤਾ, ਉਹਨੇ ਇੱਕ ਪੱਤਰ ਦੇ ਵਿੱਚ ਲਿਖਿਆ ਕਿ ਜਿਹੜੀ ਫੌਜ ਦੇ ਵਿੱਚ 5000 ਸਿਪਾਹੀ ਇੱਦਾਂ ਦੇ ਹੁਣ ਜਿਨ੍ਹਾਂ ਨੂੰ ਮੌਤ ਦਾ ਡਰ ਨਾ ਹੋਵੇ, ਉਸ ਫੌਜ ਨੂੰ ਕੋਈ ਨਹੀਂ ਹਰਾ ਸਕਦਾ। ਅਤੇ ਉਹਨੇ ਅੱਗੋਂ ਲਿਖਿਆ ਕਿ ਸਾਡਾ ਵਾਹ ਜਿਨ੍ਹਾਂ ਲੋਕਾਂ ਨਾਲ, ਭਾਵ ਕਿ ਸਿੱਖਾਂ ਨਾਲ, ਜਿਨ੍ਹਾਂ ਸਿੱਖਾਂ ਦੇ ਨਾਲ ਪਿਆ ਸੀ, ਉਹ ਤਕਰੀਬਨ 20,000 ਦੇ 20,000 ਹੀ ਇੱਦਾਂ ਦੇ ਸੀ ਜਿਹੜੇ ਮਰ ਮਿਟਣ ਦੇ ਲਈ ਤਿਆਰ ਸੀ। ਇਸ ਲਈ ਉਸ ਫੌਜ ਨੂੰ, ਸਿੱਖਾਂ ਦੀ ਫੌਜ ਨੂੰ ਹਰਾਇਆ ਹੀ ਨਹੀਂ ਸੀ ਜਾ ਸਕਦਾ। ਅਤੇ ਇਹ ਕਿਸੇ ਵੀ ਸੰਘਰਸ਼ ਦੇ ਵਿੱਚ ਜਿਹੜਾ ਕਿ ਇਹ ਮੁੱਢਲੀ ਸ਼ਰਤ ਰਹੀ ਹੈ ਕਿ ਜਦੋਂ ਤੱਕ ਮਰਨਾ ਕਬੂਲ ਨਹੀਂ ਕਰਦੇ ਉਦੋਂ ਤੱਕ ਸੰਘਰਸ਼ ਲੜਿਆ ਵੀ ਨਹੀਂ ਜਾ ਸਕਦਾ ਅਤੇ ਸੰਘਰਸ਼ ਜਿੱਤਿਆ ਵੀ ਨਹੀਂ ਜਾ ਸਕਦਾ। ਇਹ ਵਾਰ ਵਾਰ ਜਿਹੜੇ ਕਿ ਸਰਕਾਰ ਵੱਲੋਂ, ਹਕੂਮਤਾਂ ਵੱਲੋਂ ਜਿਹੜਾ ਕਿ ਸਾਡੇ ਸੰਘਰਸ਼ ਦੇ ਨਾਲ, ਸਾਡੇ ਨਾਲ ਖਿਲਵਾੜ ਕੀਤਾ ਜਾ ਰਿਹਾ, ਉਹ ਇਸੇ ਹੀ ਕਰਕੇ ਕੀਤਾ ਜਾ ਰਿਹਾ ਕਿ ਸਰਕਾਰ ਨੂੰ ਇਹ ਜਾਪਣ ਲੱਗ ਪਿਆ
कि सिखां दे विच हुण मरण की स्पिरिट जिहड़ी है वह खत्म हो रही है। इस करके सिखां दी किसी भी गल नूं किसी भी संघर्ष नूं गंभीरता नाल लैण दी लोड़ नहीं। इस लई इह जरूरी है कि जिस तरीके दे नाल किसी वेले संत जरनैल सिंह जी खालसा भिंडरां वालियां दी अगवाई दे विच मरजीवड़े जिहड़े कि भर्ती किए गए सी ਇਹ ਦੱਸਿਆ ਇੱਥੇ ਹੁਣ ਕੁਝ ਵੀਰਾਂ ਨੇ ਕਿ 250 ਸਿੰਘਾਂ ਨੇ ਜਿਹੜੇ ਕਿ ਆਪਣੇ ਨਾਮ ਸ਼ਹੀਦੀ ਜਥੇ ਦੇ ਵਿੱਚ ਲਿਖਵਾਏ ਹੋਏ ਸੀ ਉਸ ਸ਼ਹੀਦੀ ਜਥੇ ਨੂੰ ਇੱਕ ਵਾਰੀ ਮੁੜ ਤੋਂ ਸਰਗਰਮ ਕਰਨ ਦੀ ਲੋੜ ਹੈ ਅਤੇ ਸੰਘਰਸ਼ ਦੇ ਵਿੱਚ ਇਹ ਜਿਹੜਾ ਕਿ ਇੱਕ ਵਾਰ ਜਿਹੜਾ ਕਿ ਸਰਕਾਰ ਨੂੰ ਇਹ ਦੁਨੀਆ ਨੂੰ ਪਤਾ ਲੱਗ ਜਾਵੇ ਕਿ ਇਹ ਕੌਮ ਦਾ ਸਿੱਖ ਕੌਮ ਦਾ ਸੰਘਰਸ਼ ਜਿਹੜਾ ਕਿ ਇਹ ਹੁਣ ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਹੈ ਜਿਹੜੇ ਕਿ ਆਪਣੀ ਆਸ਼ੇ ਲਈ ਮਰਨ ਮਿਟਣ ਲਈ ਤਿਆਰ ਨੇ ਅਤੇ ਉਸ ਵੇਲੇ ਸਾਡੇ ਸੰਘਰਸ਼ ਦਾ ਰਾਹ ਕੋਈ ਵੀ ਦੁਨੀਆ ਦੀ ਤਾਕਤ ਜਿਹੜੀ ਹੈ ਉਹ ਨਹੀਂ ਰੋਕ ਸਕਦੀ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਇਹਨਾਂ ਪ੍ਰਬੰਧਕਾਂ ਵੀਰਾਂ ਨੂੰ ਤਾਂ ਬਹੁਤ ਬਹੁਤ ਧੰਨਵਾਦ ਕਿ ਇਸ ਤਰੀਕੇ ਦਾ ਪ੍ਰੋਗਰਾਮ ਜਿਹੜਾ ਕਿ ਕੋਈ ਉਲੀਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮੈਂ ਬੇਨਤੀ ਕਰਾਂ ਭਾਈ ਅਮਰੀਕ ਸਿੰਘ ਜੀ ਅੰਮ੍ਰਿਤ ਪੰਚਾਰ ਜਥਾ ਸਾਡੇ ਵਿਚਕਾਰ ਪਹੁੰਚਿਆ, ਉਹਨਾਂ ਨੂੰ ਬੇਨਤੀ ਕਰਦੇ ਕਿ ਆਪਣੇ ਵਿਚਾਰ ਸੰਗਤਾਂ ਦੇ ਸਨਮੁੱਖ ਰੱਖਣ। ਉਸ ਤੋਂ ਬਾਅਦ ਭਾਈ ਦਿਲਬਾਗ ਸਿੰਘ ਜੀ ਮੈਂਬਰ 21 ਮੈਂਬਰੀ ਕਮੇਟੀ ਉਹ ਵੀ ਤਿਆਰ ਰਹਿਣ। ਭਾਈ ਅਮਰੀਕ ਸਿੰਘ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਵਿੱਚ ਸਾਡੀ ਕੌਮ ਦੇ ਮਹਾਨ ਯੋਧੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ ਉਹਨਾਂ ਦੀ ਰਿਹਾਈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ, ਰੋਸ ਵਜੋਂ ਬੈਠੀਆਂ ਸਮੁੱਚੀਆਂ ਸੰਗਤਾਂ ਦੇ ਉੱਤੇ ਇਹ ਸਰਕਾਰ ਨੇ ਜੋ ਜ਼ੁਲਮ ਕੀਤਾ ਉਹਦੇ ਵਿੱਚ ਸ਼ਹੀਦ ਹੋਏ ਸਿੰਘਾਂ ਅਤੇ ਜ਼ਖਮੀ ਹੋਏ ਸਿੰਘਾਂ ਦਾ ਜੋ ਪੁਲਿਸ ਤਸ਼ੱਦਦ ਹੋਇਆ ਉਹਦੀ ਇਨਸਾਫ ਲਈ ਅੱਜ ਦਾ ਜੋ ਮਾਰਚ ਹੈ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੱਲ ਕੇ ਇਸ ਅਸਥਾਨ ਤੱਕ ਆਪਾਂ ਸਮੁੱਚੀਆਂ ਸੰਗਤਾਂ ਪਹੁੰਚੀਆਂ। ਜ਼ਿਆਦਾ ਸਮਾਂ ਨਾ ਲਈਏ, ਮੈਂ ਬੇਨਤੀ ਕੀਤੀ ਸੀ ਭਾਈ ਸਾਹਿਬ ਜੀ ਹੋਰਾਂ ਨੂੰ ਕਿ ਇੱਕ ਸਿੰਘ ਸਾਡੇ ਤੋਂ ਜੋ ਹਨ ਭਾਈ ਸੰਤੋਖ ਸਿੰਘ ਹੀ ਬੋਲਣਗੇ, ਮੈਂ ਫਤਿਹ ਗਜਾਣ ਲਈ ਹੀ ਖੜ੍ਹਾ ਹੋਇਆਂ। ਗੁਰੂ ਖਾਲਸਾ ਜੀ ਜਦੋਂ ਸਿੱਖ ਅਰਦਾਸ ਕਰਕੇ ਚੱਲਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਉਹਦਾ ਮੁੱਖ ਹੁੰਦਾ, ਉਹ ਬੰਦਗੀ ਵਾਲੇ ਸੂਰਮੇ ਜਦੋਂ ਚੱਲੇ ਨੇ ਅਤੇ ਉਦੋਂ ਪ੍ਰਾਪਤੀਆਂ ਹੋਈਆਂ ਨੇ। ਜਦੋਂ ਸਾਡਾ ਮੁੱਖ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਹੋਵੇਗਾ ਸਿੱਖ ਦਾ, ਉਹ ਸਿੱਖ ਕੁਝ ਨਾ ਕੁਝ ਪ੍ਰਾਪਤੀ ਜ਼ਰੂਰ ਕਰੇਗਾ। ਐਡੇ ਐਡੇ ਮੋਰਚੇ ਪਹਿਲਾਂ ਵੀ ਲੱਗਦੇ ਰਹੇ ਨੇ, ਹੁਣ ਵੀ ਲੱਗਣਗੇ ਅਤੇ ਅੱਗੋਂ ਵੀ ਲੱਗਦੇ ਰਹਿਣਗੇ। ਇਹ ਕਿਉਂ? ਕਿਉਂਕਿ ਸੰਨ 47 ਵੇਲੇ ਜਦੋਂ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਵੰਡ ਹੋਈ ਹੈ, ਉਸ ਸਮੇਂ ਤੋਂ ਹੀ ਸਾਡੇ ਨਾਲ ਜੋ ਸਲੂਕ ਕੀਤਾ ਜਾ ਰਿਹਾ ਹੈ ਸਾਡੇ ਬਜ਼ੁਰਗਾਂ ਨੇ ਵੀ ਸਾਨੂੰ ਦੱਸਿਆ ਅਤੇ ਸਾਨੂੰ ਵੀ ਪਤਾ। ਇਹ ਸਲੂਕ ਜੋ ਹੈ ਦਿਨ ਬ ਦਿਨ ਸਾਡੇ 'ਤੇ ਜ਼ੁਲਮ ਵੱਧਦਾ ਜਾ ਰਿਹਾ, ਕਿਉਂਕਿ ਸਾਡੇ ਬਜ਼ੁਰਗਾਂ ਨੇ ਜਾਂ ਸਾਡੇ ਜੀਵਨ ਕਾਲ ਵਿੱਚ ਕਦੇ ਇਹੋ ਜਿਹੀਆਂ ਘਟਨਾਵਾਂ ਨਹੀਂ ਵੇਖੀਆਂ ਕਿ ਸ੍ਰਿਸ਼ਟੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜੋ ਹਨ ਉਹ ਪਾੜ ਕੇ ਗਲੀਆਂ ਦੇ ਵਿੱਚ ਸੜ ਦਿੱਤੇ ਜਾਣ। ਇਹ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਹਿਰਦੇ ਵੇਦਕ ਸਿੱਖ ਕੌਮ ਜਿਹੜੀ ਹੈ ਇਹ ਉੱਤੋਂ ਭੁਲਾਈਆਂ ਨਹੀਂ ਜਾ ਸਕਦੀਆਂ। ਜੇ ਸਮੇਂ ਦੀਆਂ ਹਕੂਮਤਾਂ ਕਹਿਣ
कि इन्हां गल्लां नूं भुल जाओ, ये नहीं भुलिया जा सकदियां। ठीक है कि हुकूमतां मुगल हुकूमतां रहियां, अंग्रेज़ हुकूमतां ने राज कीता, उन्हां दे विच वी असीं इतिहास च पढ़िया कि इहो जिहियां घटना नहीं वापरियां। खालसा जी, ठीक है तुसीं पिछला जो मोर्चा लग्या वार वार उस दी गल कर रहे हो, पर मैं एक बेनती करांगा, जे वह मोर्चे च कोई त्रुटियां हुई ने तो ही असी एक कमेटी जो है निर्धारित करनी पई। एक कमेटी तो ही बनी है क्योंकि उत्थे कमियां रह गई। खालसा जीओ, निराशता वल ना जाइए, असी लैट लईए साहिब साहब की बाणी तो, उहदे नाम तो पातशाह कृपा करनगे। जदों पंज सिंघ भी खड़ गए ना, तुसीं तां हज़ारां दा जां लखां दा इकट्ठ की गल करते हो, पंज सिंघ खड़ गए साहिब श्री गुरु ग्रंथ साहिब जी का, साहिब श्री गुरु गोबिंद सिंह का उन्होंने हाथ होएगा, तो कोई ना कोई फैसला जिहड़ा हैगा ये हुकूमतां नूं मजबूर होना पेगा, झुकना पवेगा। खालसा जी, सो आपां ज़्यादा पिछले वल दी जाण दी बजाए अज जो साडे कोल कमेटी है ये साहिब श्री गुरु ग्रंथ साहिब की रोशनी दे विच ओह फैसले संगत नूं देण जिन्हां नाल कुछ प्राप्ति हो सके। नंबर दो ते गुरु खालसा साहिब संगत जीओ, अज कणक की वाढ़ी है फसल की, अज झोना नहीं जे कट्टिया जा सकता। मैं बेनती करा कि अज जो इलैक्शन है समय की हुकूमत सेंटर सरकार की पंजाब की धरती ते कोई पांच बंदे चुन लो जिहड़े सेंटर विच जाके विकणना, पंजाब की धरती चो पांच बंदे नहीं असी कढ़ सकते जिहड़े सेंटर च विकणना गल कर सकन उत्थे खड़ के, कि सन 47 तो हुण तक सिख कौम नाल तुसी जो धरोह कमाया वो कली कली गल उत्थे पुछी जावे, उन्हां नूं जवाब मंगया जावे, ये पांच सिंघ असी नहीं कढ़ सकते जिहड़े सेंटर दे विच विकणना, तो फिर लड़ाई कहदी लड़दे आ, फिर इलैक्शन सिस्टम छड़ दो, फिर गुरु साहब का जो सिद्धांत है सानू दिता उहदी पैरेदारी करदे, नाम की बंदगी दी उत्तों रोशनी लैके प्रचार दी, सारे संसार विच जो प्रचार की लोड़ है अज उस वल नूं तुरीए, ताकि जदों सिख साहिब श्री गुरु ग्रंथ साहिब तो नाम लैके उत्थों रोशनी लैके उत्थों बल लैके तुरेगा तो फिर वो जिहड़े ने सारे मसले हल हो जाएंगे। मैं ज़्यादा समा ना लवां, साहिब श्री गुरु ग्रंथ साहिब की हजूरी च बैठे हो, तुहाडे हिरदे जो हन वो पीड़ित हन, जे कोई ना कोई गल वापरदी है तो सिखां दा हिरदा होर पीड़ित हुंदा। मोर्चे लगे ने, कुछ प्राप्तियां होईयां ने जो गणांदे ने, पर वो जो एंड होया इस करके आपां दे सामने जथेदार जगतार सिंह जी हवारा जी ने जो पांच मैंबरी कमेटी खड़ी की, उरे सिंह सारे मौजूद हैं, उन्हां तों आपां अगली जो कार्रवाई है जिहदी कोई प्राप्ति हो सके, मैं बेनती वार वार कहना कि समा घट वेस्ट होवे, एनर्जी घट वेस्ट होवे, ते प्राप्ति ज़्यादा होवे, एहो जी व्योंतबंदी लैके आपां चलीए, तां कि सिख कौम च निराशता ना वापरे। इन्हां बेनतियों नूं प्रवान करदे होए खिमां दा जाचकां, फतेह गजाओ, वाहिगुरू जी का खालसा, वाहिगुरू जी की फतेह। वाहिगुरू जी की फतेह। अगे मैं बेनती करदा साडे विचकार भाई बलवीर सिंह जी हिसार, यो भाई साहब ने जो जथेदार जगतार सिंह जी हवारा दे पीए भी ने, ते मुलाकात भी करते ने, उन्हां दा सुनेहा जो कौम दे विच इन्हां दे राही आउंदा, सो साडे विचकार पहुँचे, उन्हां दा आउण ते जीओ आया ते धन्नवाद। अगे मैं बेनती करदा भाई रमनदीप सिंह जी भंगचड़ी 2 मिनट दे विचार संगतां दे सन्मुख रखणगे, उन्हां तों बाद बाबा अवतार सिंह जी साधां वाले वो संगतां दे सन्मुख होणगे जी। वाहिगुरू जी का खालसा, वाहिगुरू जी की फतेह। जी गज के बुलाओ, वाहिगुरू जी का खालसा, वाहिगुरू जी की फतेह। आपां सारे बड़े सुहिरद सज्जणां दे विचार आपां सारयां ने सरवण कीते, अगे की करना चाहीदा, असीं आ की कर रहे हाँ। एक एक बंदे दी गल मैं बड़ी गौह नाल गल सुनी,
ਉਹਦੇ 'ਤੇ ਵਿਚਾਰ ਵੀ ਕੀਤਾ। ਸਾਹਿਬ ਬਲਜੀਤ ਸਿੰਘ ਖਾਲਸਾ ਵਰਗੇ ਯੋਧੇ ਜਿਨ੍ਹਾਂ ਦੇ ਕੋਲ ਕਲਮ ਹੋਵੇ ਅਤੇ ਇੰਨੀ ਬੇਬਾਕੀ ਦੇ ਨਾਲ ਲਿਖਦੇ ਹੋਣ, ਇਹਨਾਂ ਦੀ ਕਦਰਦਾਨੀ ਮੈਂ ਦਿਲੋਂ ਕਰਦਾ। ਮਹਾਰਾਜ ਸਾਹਿਬ ਦੀ ਹਾਜ਼ਰੀ 'ਚ ਖੜ੍ਹਾ। ਮੈਨੂੰ ਇੱਕ ਦਿਨ ਟੈਲੀਫੋਨ ਕੀਤਾ ਮਾਸਟਰ ਸੰਤੋਖ ਸਿੰਘ ਜੀ ਹੋਰਾਂ ਨੇ, ਅਤੇ ਅਸੀਂ ਲੱਗੇ ਰਹੇ ਗੱਲੀ, ਕਹਿੰਦੇ ਕੀ ਕਰਨਾ ਚਾਹੀਦਾ। ਮੈਂ ਕਿਹਾ ਵੀ ਕਲਮ ਦੀ ਤਾਕਤ ਆ, ਕਿਉਂਕਿ ਹਥਿਆਰ ਨਾਲ ਇਸ ਸਟੇਟ ਦੇ ਨਾਲ ਮੜਿਕਣਾ ਜਿਹੜਾ ਉਹ ਬੜਾ ਔਖਾ। ਅਤੇ ਫਿਰ ਕਹਿੰਦੇ ਵੀ ਇੱਕ ਪੰਫਲੈਂਟ ਜਿਹੜਾ ਬਾਦਲਾਂ ਨੂੰ ਐਕਸਪੋਜ਼ ਕਰਨ ਦੇ ਵਾਸਤੇ ਉਹ ਬਣਾਇਆ ਜਾਵੇ ਅਤੇ ਉਹ ਡਿਸਟ੍ਰੀਬਿਊਟ ਕੀਤਾ ਜਾਵੇ। ਸਾਨੂੰ ਅੱਜ ਲੋੜ ਹੈ ਇਹਨਾਂ ਕਲਮ ਦੇ ਧਨੀ ਜਿਹੜੇ ਬੰਦੇ, ਪ੍ਰੋਫੈਸਰ ਸਾਹਿਬ, ਸਾਹਿਬ ਬਲਜਿੰਦਰ ਸਿੰਘ ਹੋਰੀ, ਸਾਹਿਬ ਨਰਾਇਣ ਸਿੰਘ ਜੀ ਚੌੜੇ ਵਰਗੇ, ਜਿਹੜੇ ਜ਼ਿੰਦਗੀ ਦਾ ਲੰਬਾ ਸਮਾਂ ਅਤੇ ਜ਼ਿੰਦਗੀ ਦਾ ਅਹਿਮ ਪਾਰਟ। ਮੈਂ ਸੋਚਦਾ ਮੇਰਾ ਬੇਟਾ ਅੱਜ ਸਕੂਲ 'ਚ ਪੜ੍ਹਦਾ ਹੈ ਅਤੇ ਉਹ ਕਦੋਂ ਜਿਹੜਾ ਉਹਦੀ ਉੱਚ ਵਿੱਦਿਆ ਪ੍ਰਾਪਤ ਕਰੇ, ਅਤੇ ਫਿਰ ਉਹ ਜਿਹੜਾ ਹੈਗਾ ਉਹ ਉੱਚ ਵਿੱਦਿਆ ਪ੍ਰਾਪਤ ਕਰਕੇ ਅਤੇ ਕਿਸੇ IAS IPS ਜਾਂ IRS ਬਣੇ, ਜਾਂ ਉਹ ਵਿਦੇਸ਼ ਦੇ ਵਿੱਚ ਜਾ ਕੇ ਆਪਣਾ ਜਿਹੜਾ ਕਾਰੋਬਾਰ ਆ ਉਹ ਸੈੱਟ ਕਰੇ। ਸਾਡੀ ਸਾਰਿਆਂ ਦੀ ਸੋਚ ਇੱਥੇ ਖੜ੍ਹੀ ਆ। ਜਿਹੜਾ ਬੋਲਣ ਵਾਲਾ ਉਹਦਾ ਇੱਥੇ ਵਿਚਾਰ ਦੇਣ ਤੋਂ ਇਲਾਵਾ ਆਪਣੇ ਨਿੱਜੀ ਕਈ ਵਾਰੀ ਉਹਦੇ ਉਬਾਲ ਹੁੰਦੇ ਆ, ਉਹ ਵੀ ਉਹ ਕੱਢਦਾ। ਮੈਂ ਤੁਹਾਨੂੰ ਸਾਰੇ ਗੁਰਮੁਖ ਜਨਾਂ ਨੂੰ ਇਹ ਬੜੀ ਵਿਨਿਮਰਤਾ ਨਾਲ ਸਿਰ ਝੁਕਾ ਕੇ ਇਹ ਬੇਨਤੀ ਕਰਦਾ, ਇਹਦੇ 'ਤੇ ਵਿਚਾਰ ਜ਼ਰੂਰ ਕਰਿਆ ਜੇ, ਸੁਝਾਅ ਰੂਪੀ ਬੇਨਤੀ ਆ ਕਿ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਪ੍ਰਥਮ ਰਹਿਤ ਜਾ ਜਾਣ ਖੰਡੇ ਕੀ ਪਹੁਲ ਛਕੇ ਸੋਈ ਸਿੱਖ ਪ੍ਰਧਾਨ ਅਵਰ ਨਾ ਪਹੁਲ ਜੋ ਲਏ। ਸਾਨੂੰ ਇਹਦੇ 'ਤੇ ਸੋਚਣਾ ਪਵੇਗਾ। ਮੀਟਿੰਗਾਂ ਦੇ ਨਾਲ ਨਾਲ ਅਸੀਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰੀਏ ਅਤੇ ਜਾਗਰੂਕ ਕਰੀਏ ਕਿ ਖੰਡੇ ਦੀ ਪਹੁਲ ਛਕਾਉਣ ਵਾਸਤੇ ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸਹੇਲਾ। ਆਹ ਗੱਲ ਨੂੰ ਆਪਾਂ ਲਾਗੂ ਕਰੀਏ। ਅਸੀਂ ਰਾਜ ਕਰਨ ਦੀ ਗੱਲ ਕਰਦੇ ਹਾਂ, ਕਿਤੇ ਅਸੀਂ ਬਈਆਂ 'ਤੇ ਰਾਜ ਕਰਾਂਗੇ? ਸਾਡੇ ਆਪਦੇ ਪਿੰਡਾਂ ਦੇ ਵਿੱਚ ਅਸੀਂ ਅੰਮ੍ਰਿਤ ਸੰਚਾਰ ਵਾਸਤੇ ਕੀ ਕੀਤਾ ਹੈ, ਅੰਮ੍ਰਿਤਧਾਰੀ ਬਣਾਉਣ ਵਾਸਤੇ ਅਸੀਂ ਕੀ ਕੀਤਾ, ਗੱਲ ਕਰਦੇ ਹਾਂ ਅਸੀਂ ਕੌਮ ਦੀ, ਅਤੇ ਸਾਰੇ ਗੱਲ ਉਸ ਬੰਦੇ ਨਾਲ ਲੜਨ ਦੀ ਕਰਦੇ ਆ ਜਿਹੜਾ ਤੜਕੇ 5:30 ਵਜੇ ਉੱਠ ਕੇ ਬ੍ਰੇਕਫਾਸਟ ਖਾ ਕੇ ਅਤੇ ਦੁਨੀਆ ਦੇ ਵਿੱਚ ਨਿਕਲ ਜਾਂਦਾ, ਪ੍ਰਕਾਸ਼ ਸਿੰਘ ਬਾਦਲ, ਅਤੇ 10 ਵਜੇ ਜਿਹੜਾ ਹੈ ਉਹ ਆਪਦੇ ਘਰ ਆ ਕੇ ਬਿਸਤਰੇ 'ਤੇ ਪੈਂਦਾ। ਅਸੀਂ ਪਹਿਲਾਂ ਟਾਈਮ ਸਿਰ ਪਹੁੰਚਣਾ ਨਹੀਂ, ਪ੍ਰੋਗਰਾਮ ਦੇ ਦਿੱਤਾ, ਉਹਦੇ 'ਤੇ ਅਸੀਂ ਸ਼ਿੱਦਤ ਦੇ ਨਾਲ ਪਹਿਰਾ ਨਹੀਂ ਦੇਣਾ। ਕਿਸੇ ਨੇ ਕੋਈ ਇਸ਼ਤਿਹਾਰ, ਮੈਂ ਸੋਸ਼ਲ ਮੀਡੀਆ ਵੇਖਦਾ ਰਿਹਾ, ਕਿਉਂਕਿ ਸਾਨੂੰ ਸਵੈ ਪੜਚੋਲ ਕਰਨ ਦੀ ਜ਼ਰੂਰਤ ਆ। ਇਹ ਜ਼ਰੂਰੀ ਆ ਵੀ ਅਸੀਂ ਸਵੈ ਪੜਚੋਲ ਕਰੀਏ, ਕਿਹਨਾਂ ਕਿਹਨਾਂ ਨੇ ਇਸ਼ਤਿਹਾਰ ਡਿਸਟ੍ਰੀਬਿਊਟ ਕੀਤੇ, ਕਿੱਥੇ ਕਿੱਥੇ ਕਿਹਨਾਂ ਕਿਹਨਾਂ ਨੇ ਜ਼ਿੰਮੇਵਾਰੀ ਸਮਝ ਕੇ ਇਸ਼ਤਿਹਾਰ ਲਾਏ, ਅਤੇ ਕਿਹਨਾਂ ਨੇ ਸੋਸ਼ਲ ਮੀਡੀਆ 'ਤੇ ਅੱਜ ਵਾਲੇ ਪ੍ਰੋਗਰਾਮ ਦਾ ਪ੍ਰਚਾਰ ਕੀਤਾ। ਇਹ ਕੋਈ ਬਚ ਥੋੜ੍ਹੀ ਨਾ ਸਕਦੇ ਆ ਇਸ ਗੱਲ ਦੇ ਉੱਤੋਂ ਕਿ ਅਸੀਂ ਪੰਥਕਾਂ 'ਤੇ ਅਸੀਂ ਔਰਗਨਾਈਜ਼ ਕਰਦੇ ਹਾਂ ਮੀਟਿੰਗ ਦਾ, ਅਤੇ ਉਹਦੇ ਵਿੱਚ ਆਉਣ ਵਾਸਤੇ ਲਾਮਬੰਦੀ ਕਿੰਨਾ ਕਿੰਨਾ ਨੇ ਕੀਤੀ, ਕੀ ਮੋਬਲਾਈਜੇਸ਼ਨ ਦੇ ਵਿੱਚ ਕਿਹਦਾ ਕਿਹਦਾ ਕੀ ਯੋਗਦਾਨ ਰਿਹਾ, ਇਹ ਵੀ ਸਾਨੂੰ ਸੋਚਣਾ ਪਵੇਗਾ। ਦੂਜੀ ਜਿਹੜੀ ਗੱਲ ਕਿ ਅਸੀਂ ਅੱਗੇ ਬੜੇ ਨਿਘਾਰ ਵਾਲੇ ਸਮੇਂ ਦੇ ਉੱਤੇ ਅਸੀਂ ਦਰਿਆ ਦੇ ਕੰਢੇ 'ਤੇ ਖੜ੍ਹੇ ਹਾਂ, ਧੱਕਾ ਦੇਣ ਦੀ ਲੋੜ ਨਹੀਂ, ਸਾਡਾ ਪੈਰ ਆਪਣੇ ਆਪ ਤਿਲਕ ਜਾਣਾ। ਗੱਲ ਇਹ ਹੈ ਵੀ ਅਸੀਂ ਨੇੜੇ ਲਿਆਉਣਾ, ਸਾਡੀ ਕਮੇਟੀ ਦਾ ਕੰਮ ਇਨੀਸ਼ਲੀ ਆ ਸੀਗਾ ਕਿ ਜਿਹੜੇ ਸਾਡੇ ਭਰਾ ਦੂਰ ਵੀ ਜਾਂਦੇ ਰਹੇ ਉਹਨਾਂ ਨੂੰ ਵੀ ਨੇੜੇ ਲਿਆ ਕੇ ਕਾਰਵਾਂ ਵੱਡਾ ਕਰਨਾ, ਨਾ ਕਿ ਇਹ ਕਹਿਣਾ ਵੀ ਦੂਜੇ ਮਾੜੇ, ਅਸੀਂ 21 ਚੰਗੇ ਜਾਂ ਅਸੀਂ 51 ਚੰਗੇ ਜਾਂ ਅਸੀਂ 31 ਚੰਗੇ, ਨਹੀਂ। ਉਹਨਾਂ ਨੂੰ ਇਹ ਦ੍ਰਿੜ ਕਰਵਾਉਣਾ ਅਤੇ ਇਹ ਪੰਥ ਦੇ ਵਿੱਚ ਗੱਲ ਜਾਂਦੀ ਰਹੇ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕਿਹੋ ਵੋਹ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਭਾਈ ਨਰਾਇਣ ਸਿੰਘ ਚੌੜੇ ਦੀ ਗੱਲ ਦਾ ਮੈਂ ਬੜੀ ਮੁਸ਼ਕਿਲ ਹਾਮੀ ਭਰਦਾ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਕਿ ਇੱਥੇ ਜਿਹੜਾ ਹੈਗਾ ਸਾਰੀਆਂ ਜਥੇਬੰਦੀਆਂ ਉਹ ਜਿਹੜੀਆਂ ਬਰਗਾੜੀ ਮੋਰਚੇ ਦਾ ਹਿੱਸਾ ਸਨ ਉਹ ਇੱਥੇ ਆਉਣੀਆਂ ਚਾਹੀਦੀਆਂ, ਔਰ ਉਹ ਇੱਕ ਬੰਦੇ ਤੋਂ ਕੋਈ ਗੱਲ ਹੋ ਗਈ, ਖਤਾ ਹੋ ਗਈ ਭਾਈ ਧਿਆਨ ਸਿੰਘ ਮੰਡ ਤੋਂ, ਤਾਂ ਫਿਰ ਸਾਰਿਆਂ ਨੂੰ ਨਾਲ ਲਿਆ ਕੇ ਅਸੀਂ ਕਾਫਲਾ ਵੱਡਾ ਕਰਨਾ ਕਿ ਸਾਰਿਆਂ ਨੂੰ ਧੱਕੇ ਮਾਰ ਮਾਰ ਕੇ ਅਗਾਂਹ ਲੰਘਣ ਦੀ ਕੋਸ਼ਿਸ਼ ਕਰਨੀ ਆ? ਸਾਡੇ ਤੋਂ ਲੰਘਿਆ ਨਹੀਂ ਜਾਣਾ, ਅੱਗੇ ਤੁਹਾਡੀ ਮਰਜ਼ੀ ਆ, ਜਿੱਦਾਂ ਮਰਜ਼ੀ ਕਰੀ ਜਾਇਆ ਜੇ, ਪਰ ਸਾਡੀ ਜਿੱਤ, ਜੇ ਅਸੀਂ ਵਾਕਿਆ ਹੀ ਜਿੱਤ ਦੇ ਵੱਲ ਵਧਣਾ ਚਾਹੁੰਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ
ਕਿ ਸਾਡਾ ਰਾਜ ਭਾਗ ਇੱਥੇ ਸਥਾਪਤੀ ਹੋਵੇ ਅਤੇ ਫਿਰ ਸਾਡੇ ਇਕੱਲੇ ਇਕੱਲਿਆਂ ਦਾ ਡੱਕਾ ਡੀਂਗਾ ਬਣਨਾ, ਸਾਨੂੰ ਇਕੱਠੇ ਜ਼ਰੂਰ ਹੋਣਾ ਪਊਗਾ। ਅਸੈਂਬਲੀ ਦੀਆਂ ਚੋਣਾਂ ਜਿਹੜੀਆਂ ਪਾਰਲੀਮੈਂਟ ਦੀਆਂ ਆ ਰਹੀਆਂ, ਉਹਦੇ ਵਾਸਤੇ ਤੁਸੀਂ ਜਿਹੜਾ ਪੰਥ ਅਤੇ ਪੰਜਾਬ ਦੀ ਗੱਲ ਕਰਦਾ ਮੇਰੇ ਵੀਰੋ, ਉਹਦੀ ਤੁਸੀਂ ਮੁਸਤਕਿਲ ਹਾਮੀ ਭਰਨੀ ਆ, ਉਹਦੀ ਡਟ ਕੇ ਮਦਦ ਕਰਨੀ ਹੈ, ਚਾਹੇ ਉਹ ਕੋਈ ਵੀ ਹੋਵੇ। ਜਿਹੜਾ ਪੰਥ ਅਤੇ ਪੰਜਾਬ ਦੀ ਗੱਲ ਕਰਦਾ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਸਾਡਾ ਜਿਹੜਾ ਆ ਬਾਗ ਸੀਗਾ ਉਹਨੂੰ ਉਜਾੜ ਦਿੱਤਾ, ਉਜਾੜ ਕੇ ਅਤੇ ਸਾਨੂੰ ਉਹ ਟਿੱਚਰਾਂ ਕਰਦਾ। ਮੇਰਾ ਜਿਹੜਾ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਭੰਗਚੜੀ, ਅਤੇ ਦੋਦਾ ਹਲਕਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਂਦਾ। ਵੇਖੋ, ਤੁਹਾਡਾ ਮਰਾਲ ਡਾਊਨ ਕਰਨ ਵਾਸਤੇ, ਤੁਹਾਡੀ ਅਣਖ ਮਾਰਨ ਵਾਸਤੇ ਇਹਨੇ ਕੀਤਾ ਕੀ ਕਿ ਉੱਥੇ ਸਟੇਜ ਦੇ ਉੱਤੇ ਗੁਲਜ਼ਾਰ ਸਿੰਘ ਰਣੀਕੇ ਜਿਹੜਾ ਤੁਹਾਡਾ ਕੈਂਡੀਡੇਟ ਹੈ ਇੱਥੋਂ ਦਾ ਲੋਕ ਸਭਾ ਦਾ, ਉਹ ਬੈਠਾ, ਉਹਨੇ ਉੱਤੋਂ ਦੀ ਕਿਰਪਾਨ ਗਾਤਰਾ ਧਾਰਨ ਕੀਤਾ ਹੋਇਆ, ਔਰ ਨਾਲ ਹੀ ਉਹਦੇ ਸੁਖਬੀਰ ਸਿੰਘ ਬਾਦਲ ਜਿਹੜਾ ਗਾਤਰੇ ਧਾਰਨ ਕਰਨ ਦੇ ਡਰਾਮੇ ਕਰਦਾ ਉਹ ਬੈਠਾ, ਸ਼੍ਰੋਮਣੀ ਕਮੇਟੀ ਦਾ ਐਗਜੈਕਟਿਵ ਮੈਂਬਰ ਨਵਤੇਜ ਸਿੰਘ ਕੌਣੀ ਬੈਠਾ, ਅਤੇ ਉਹ ਉੱਥੇ ਜਿਹੜਾ ਪਿਛਲੇ ਪਾਸੇ ਉਹ ਸਟੇਜ 'ਤੇ ਸੁਖਬੀਰ ਸਿੰਘ ਬਾਦਲ ਕਹਿ ਰਿਹਾ, ਵੇਖਿਓ ਜੀ ਨਸ਼ੇ ਪੰਜਾਬ ਸਰਕਾਰ ਨੇ ਵਰਤਾ ਅਤੇ ਫਲਾਂ ਕਰਤਾ ਟਮਕਾਂ ਕਰਤਾ। ਨਾਲ ਉੱਥੇ VIP ਗੈਲਰੀ ਦੇ ਵਿੱਚ ਫੀਮ ਖਾਧੀ ਜਾ ਰਹੀ ਆ, ਪੋਸਤ ਖਾਧਾ ਜਾ ਰਿਹਾ, ਸ਼ਰਾਬ ਵਰਤਾਉਣ ਦੀਆਂ ਗੱਲਾਂ ਹੋ ਰਹੀਆਂ, ਅਤੇ ਸਟੇਜ ਦੇ ਉੱਤੇ ਸਾਡੀ ਜਿਹੜੀ ਅਕਾਲੀ ਦਲ 920 ਦਾ ਮੈਂ ਐਗਜੈਕਟਿਵ ਮੈਂਬਰ ਹਾਂ, ਅਤੇ ਸਾਡੀ ਜਦੋਂ ਵੀ ਕਿਤੇ ਮੀਟਿੰਗ ਸ਼ੁਰੂ ਹੋਵੇ ਨਾ ਅਤੇ ਅਸੀਂ ਮਹਾਰਾਜ ਸਾਹਿਬ ਦੀ ਹਾਜ਼ਰੀ 'ਚ ਪਹਿਲਾਂ ਅਰਦਾਸ ਕਰਦੇ ਹਾਂ, ਹੁਕਮ ਲੈਂਦੇ ਹਾਂ, ਫਿਰ ਮੀਟਿੰਗ ਆਰੰਭ ਕਰਦੇ ਹਾਂ। ਅਤੇ ਆਹ ਅਕਾਲੀ ਦਲ ਦਾ ਸਿਧਾਂਤ ਸੀ ਅਤੇ ਉੱਥੇ ਕੰਜਰੀਆਂ ਨੱਚਣ ਲੱਗ ਗਈਆਂ, ਅਤੇ ਅਸੀਂ ਕਹਿੰਦੇ ਹਾਂ ਅਸੀਂ ਰਾਜ ਕਰਾਂਗੇ। ਸੰਗਤ ਜੀ ਇੱਕ ਮਿੰਟ ਲਈ, ਬਾਬਾ ਅਮਰੀਕ ਸਿੰਘ ਜੀ ਅੰਮ੍ਰਿਤ ਪੰਚਾਰ ਸੇਵਾ ਵਾਲੇ, ਉਹਨਾਂ ਨੇ ਇੱਕ ਮਿੰਟ ਲਈ ਆਪ ਜੀ ਦਾ ਸਮਾਂ ਲੈਣਾ, ਕੋਈ ਬੇਨਤੀ ਰਹਿ ਗਈ ਆ ਆਪ ਜੀ ਸਨਮੁੱਖ ਰੱਖਣੀ ਆ। ਭਾਈ ਅਮਰੀਕ ਸਿੰਘ ਜੀ। ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜੋ ਸਾਡਾ ਪੁਰਾਤਨ ਸ਼੍ਰੋਮਣੀ ਅਕਾਲੀ ਦਲ ਸੀ, ਉਹਨਾਂ ਨੇ ਜੋ ਕਿਹਾ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਪ੍ਰਚਾਰ ਦੀ ਲੋੜ ਹੈ, ਸਤਿਗੁਰ ਦਾ ਹੁਕਮ ਹੀ ਇਹ ਹੈ, ਗੁਰਸੇਵਾ ਅਤੇ ਭਗਤ ਕਮਾਈ ਤਾਂ ਬੇਮਾਨਸ ਦੇਹੀ ਪਾਈ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਓ ਮਾਨਸ ਜਨਮ ਕਾ। ਗੁਰੂ ਖਾਲਸਾ ਜੀ, ਪਾਤਸ਼ਾਹ ਜੀ ਨੇ 24 ਸਾਲ ਹੋ ਗਏ ਨੇ ਸੇਵਾ ਬਖਸ਼ੀ ਸਾਰੇ ਹਿੰਦੁਸਤਾਨ ਦੀ। ਮੈਂ ਦੱਸਾਂ, ਜਦੋਂ ਇਹ ਬਰਗਾੜੀ ਕਾਂਡ ਹੋਇਆ, ਉਦੋਂ ਥੋੜ੍ਹੇ ਦਿਨ ਪਹਿਲਾਂ ਭਗਤਾ ਭਾਈ ਕਾ ਇਸ ਜਥੇ ਦੀ ਅੰਮ੍ਰਿਤ ਸੰਚਾਰ ਦੀ ਸੇਵਾ ਸੀ। ਉਸ ਤੋਂ ਬਾਅਦ ਬਰਗਾੜੀ ਪਹੁੰਚੇ ਹਾਂ, ਇੱਥੇ ਸੰਗਤਾਂ ਨੇ ਕਿਹਾ ਜਦੋਂ ਆਪਾਂ ਸਿੰਘ ਸ਼ਹੀਦ ਹੋ ਗਏ ਉਹਨਾਂ ਦਾ ਆਪਾਂ ਦਿਹਾੜਾ ਜਦੋਂ ਪਹਿਲਾਂ ਮਨਾਇਆ, ਖੰਡਪਾਲ ਸਾਹਿਬ ਦੇ ਭੋਗ ਪਾਏ ਨੇ, ਉਸ ਦਿਨ ਵੀ ਇਹ ਜਥੇ ਨੇ ਬਰਗਾੜੀ ਗੁਰਦੁਆਰਾ ਸਾਹਿਬ ਅੰਮ੍ਰਿਤ ਸੰਚਾਰ ਕੀਤਾ ਸੀ। ਇਹ 24 ਸਾਲ ਤੋਂ ਲਗਾਤਾਰ ਸੇਵਾ ਜਿਹੜੀ ਹੈ, ਹਰ ਐਤਵਾਰ ਦੀ ਸੇਵਾ ਹੁੰਦੀ ਹੈ, ਪਰ ਵਿੱਚ ਵਰਕਿੰਗ ਡੇ ਵੀ ਦੇਣਾ ਪੈਂਦੇ ਨੇ। ਮੈਂ ਤੁਹਾਨੂੰ ਛੋਟੀ ਜਿਹੀ ਘਟਨਾ ਇਸ ਮਹੀਨੇ ਦੀ ਦੱਸਣ ਲੱਗਾ। 6-7 ਤਰੀਕ ਦਾ ਅੰਮ੍ਰਿਤ ਸੰਚਾਰ ਡਲਹੌਜ਼ੀ ਸੀਗਾ, ਉਸ ਤੋਂ ਬਾਅਦ ਜੋ ਹਿਮਾਚਲ ਹੈ ਉਹ ਇਕੱਠਾ ਕੀਤਾ ਸੀ ਸਾਰਾ ਗੁਰਦੁਆਰਾ ਦਸਮ ਪਾਤਸ਼ਾਹ ਜੋ ਸਾਡਾ ਰਵਾਲਸਰ ਸਾਹਿਬ ਹੈ ਮੰਡੀ, ਉੱਥੇ ਪਹਾੜੀ ਰਾਜਿਆਂ ਨੂੰ ਗੁਰੂ ਸਾਹਿਬ ਜੀ ਨੇ 1701 'ਚ ਖੰਡੇ ਦੀ ਪੌਲ ਛਕਾਈ ਹੈ। ਇਹ ਹੁਣ ਵਿਸਾਖੀ ਦੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ। ਵਿਸਾਖੀ 'ਤੇ ਅੰਮ੍ਰਿਤ ਸੰਚਾਰ ਕਰਨ 14 ਤਰੀਕ ਨੂੰ ਉੱਥੇ ਪਹੁੰਚੇ ਹਾਂ। ਮੰਡੀ ਦੀ ਜੋ ਕਮੇਟੀ ਹੈ ਉਹਨਾਂ ਨੇ ਕੇਸਗੜ੍ਹ ਸਾਹਿਬ ਤੋਂ ਜਥੇ ਨੂੰ ਮੰਗਾਇਆ ਸੀ, ਕਿਉਂਕਿ ਸਾਡੀ ਸੇਵਾ ਜੋ ਸੀ ਉਹ ਰਵਾਲਸਰ ਸੀ ਜਥੇ ਦੀ। ਉਹਨਾਂ ਨੂੰ ਰਿਟਨ ਤੌਰ 'ਤੇ ਦੇ ਕੇ ਲਿਖ ਕੇ ਉੱਥੋਂ ਜਥਾ ਕੇਸਗੜ੍ਹ ਸਾਹਿਬ ਤੋਂ ਉੱਥੇ ਨਹੀਂ ਪਹੁੰਚਿਆ। ਉੱਥੇ ਦੀ ਸੰਗਤ ਨੇ ਰਾਤ ਨੂੰ 13 ਤਰੀਕ ਨੂੰ ਸਾਨੂੰ ਕਿਹਾ ਕਿ ਕੱਲ੍ਹ ਨੂੰ ਅੰਮ੍ਰਿਤ ਸੰਚਾਰ ਤੁਹਾਨੂੰ ਮੰਡੀ ਵੀ ਕਰਨਾ ਪੈਣਾ। ਅਸੀਂ ਕਿਹਾ ਵੀ ਇੱਥੇ ਪ੍ਰਾਣੀ ਭੇਜ ਦਿਓ, ਕਹਿੰਦੇ ਜਿਹੜੇ ਇੱਥੇ ਪਹੁੰਚ ਗਏ ਉੱਥੇ ਪਹੁੰਚਾ ਦੇਵਾਂਗੇ, ਨਹੀਂ ਤਾਂ ਤੁਹਾਨੂੰ ਇੱਥੇ ਆਉਣਾ ਪੈਣਾ। ਸੰਗਤ ਜੀ, 14 ਤਰੀਕ ਨੂੰ 2 ਵਜੇ ਉੱਥੇ ਸਮਾਪਤੀ ਕਰਕੇ 3:15 ਵਜੇ ਉੱਥੇ ਪਹੁੰਚੇ ਹਾਂ। ਉੱਥੇ ਫਿਰ 18 ਪ੍ਰਾਣੀ ਸੀਗੇ, ਗੁਰੂ ਸਾਹਿਬ ਜੀ ਨੇ ਉੱਥੇ ਵੀ ਸੇਵਾ ਲਈ। ਇਸ ਜਥੇ ਦੀ ਸੇਵਾ ਹਰ ਜਗ੍ਹਾ ਸਟਿੱਕਰ ਲੱਗੇ ਨੇ। 19 ਤਰੀਕ ਨੂੰ ਸੇਵਾ ਈਸ਼ਰ ਸਿੰਘ ਨਗਰ ਹੈ, 21 ਤਰੀਕ ਨੂੰ ਪਟਿਆਲੇ ਦਾ ਅਲੀਪੁਰ ਸਾਹਿਬ ਪਿੰਡ ਹੈ, ਉਹ ਪਟਿਆਲੇ ਦਾ ਇਲਾਕਾ ਇਕੱਠਾ ਕੀਤਾ। ਲਗਾਤਾਰ 2000 ਪ੍ਰਾਣੀ ਤੁਹਾਡੇ ਕੋਲ ਆ ਜਾਣ। ਮੈਂ ਭਾਈ ਸਾਹਿਬ ਨੂੰ ਹੋਰ ਸਿੰਘਾਂ ਨੂੰ ਬੇਨਤੀ ਕਰਦਾ ਕਿ ਇੱਥੇ ਸਟਿੱਕਰ ਲੱਗੇ ਨੇ, ਨਾਮ ਨੇ, ਭਾਈ ਸਾਹਿਬ ਜੀ ਬੈਠੇ ਨੇ, ਕਮੇਟੀ ਦੇ ਮੈਂਬਰ ਜਿਹੜੇ ਨੇ ਬਣਾਏ ਨੇ, ਇਹ ਸਾਰੇ ਸਿੰਘਾਂ ਨੂੰ ਪਤਾ ਹੈ ਪੁਰਾਤਨ ਸੇਵਾ ਇਹ ਚੱਲ ਰਹੀ ਹੈ। ਜਿੱਥੇ ਵੀ ਤੁਸੀਂ ਆਵਾਜ਼ਾਂ ਮਾਰੋਗੇ
2000 ਬੰਦੇ ਕਕਾਰ ਭੇਟਾ ਰਹਿ ਦਿੱਤੇ ਜਾਂਦੇ ਨੇ ਕਿਉਂਕਿ ਲੋੜਵੰਦਾਂ ਨੂੰ। ਕਈ ਵਾਰੀ ਅਸੀਂ ਕਈਆਂ ਜਗ੍ਹਾ 'ਤੇ ਗਏ ਹਾਂ, ਉੱਥੇ ਕਕਾਰ ਹੀ ਨਹੀਂ ਹੈਗੇ, ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ, ਹਿਮਾਚਲ 'ਚ ਹੈ ਨਹੀਂ, ਗੁਰਸਾਹਿਬ ਦੇ ਦੋਸਤਾਨ ਨੇ ਮੰਡੀ ਅਤੇ ਰਵਾਲਸਰ, ਇੱਕ ਕੰਘਾ ਨਹੀਂ ਮਿਲਦਾ ਉੱਥੇ। ਇਸ ਕਰਕੇ ਜਿੱਥੇ ਵੀ ਤੁਸੀਂ ਕਹੋਗੇ ਇਹ ਜੱਥਾ ਜਿਹੜਾ ਹੈ ਸੰਗਤਾਂ ਦੇ ਜੋੜੇ ਚਾਰਨ ਵਾਸਤੇ, ਸੇਵਾ ਕਰਨ ਵਾਸਤੇ ਤਤਪਰ ਹੈ। 24 ਘੰਟੇ ਚਾਹੇ 2 ਪੁਰਾਣੀ ਹੋਣਗੇ ਤਾਂ ਵੀ ਰਾਤ ਨੂੰ ਉੱਥੇ ਚੱਲ ਕੇ ਜਾਵਾਂਗੇ, ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, 15 ਤੋਂ 20 ਮਿੰਟ ਦੀ ਇਕਾਗਰਤਾ ਬਣਾਈ ਰੱਖਿਓ, ਪ੍ਰੋਗਰਾਮ ਦੀ ਸਮਾਪਤੀ ਹੈ। ਚੌੜਾ ਸਾਹਿਬ ਨੇ ਤੁਹਾਨੂੰ ਅਗਲਾ ਪ੍ਰੋਗਰਾਮ ਦੱਸ ਦੇਣਾ ਹੈ, ਉਸ ਤੋਂ ਪਹਿਲਾਂ 2 ਬੁਲਾਰੇ ਆ। 15 ਤੋਂ 20 ਮਿੰਟ ਦੀ ਇਕਾਗਰਤਾ ਬਣਾਈ ਰੱਖਿਓ, ਜਿੱਥੇ ਇੰਨਾ ਟਾਈਮ ਆਪਾਂ ਬੈਠੇ ਰਹੇ ਹਾਂ, 15-20 ਮਿੰਟ ਹੋਰ ਇਕਾਗਰਤਾ ਬਣਾਈ ਰੱਖਿਓ। ਮੈਂ ਧੰਨਵਾਦ ਕਰਦਾ ਅਕਾਲ ਚੈਨਲ ਦੀ ਸਾਰੀ ਟੀਮ ਦਾ, ਜਿਹੜੇ 2015 ਹਮੇਸ਼ਾ ਹੀ, ਪਹਿਲੀ ਗੱਲ ਤਾਂ ਹਮੇਸ਼ਾ ਹੀ ਜਿੱਥੇ ਵੀ ਪੰਥ ਗਤੀਵਿਧੀਆਂ ਆਉਂਦੀਆਂ ਅਤੇ ਪੰਥ ਦੀ ਗੱਲ ਵਿਦੇਸ਼ਾਂ 'ਚ ਕਰਨ ਵਾਲੇ ਆਪਣੇ ਕੋਲ ਥੋੜ੍ਹੇ ਮੀਡੀਆ, ਸੋ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਕਾਲ ਚੈਨਲ ਅਤੇ APS TV ਦਾ, ਜਿਹੜੇ ਸਾਡੀ ਅੱਜ ਕਵਰੇਜ ਕਰ ਰਹੇ ਆ, ਜਾਂ 2015 1 ਜੂਨ ਤੋਂ ਲੈ ਕੇ ਅੱਜ ਤਾਈਂ ਜਿਹੜਾ ਵੀ ਇਹ ਘਟਨਾਕ੍ਰਮ ਦੁਖਾਂਤ ਆਪਣੇ ਪੰਜਾਬ ਦੇ ਵਿੱਚ ਵਾਪਰਿਆ, ਉਹ ਸਾਰਾ ਇਹਨਾਂ ਨੇ ਲਾਈਵ ਵਿਦੇਸ਼ਾਂ ਦੇ ਵਿੱਚ ਦਿਖਾਇਆ। ਵੀ ਤੇਜਿੰਦਰ ਸਿੰਘ ਅਤੇ ਅਮਰਜੀਤ ਸਿੰਘ, ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਭਾਈ ਦਿਲਬਾਗ ਸਿੰਘ ਜੀ, ਜੋ 1 ਮਿੰਟ ਲਈ ਆਪਣੀਆਂ ਸੰਗਤਾਂ ਦੇ ਸਨਮੁੱਖ ਜੋ ਸੁਝਾਅ ਬੇਨਤੀ ਰੱਖਣਗੇ, ਵੀਰ ਦਿਲਬਾਗ ਸਿੰਘ ਜੀ 1 ਮੈਂਬਰੀ ਕਮੇਟੀ। ਉਸ ਤੋਂ ਬਾਅਦ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ, ਉਹ ਤੁਹਾਡੇ ਸਨਮੁੱਖ ਹੋਣਗੇ। ਫਿਰ ਭਾਈ ਨਰਾਇਣ ਸਿੰਘ ਜੀ ਚੌੜਾ, ਜਿਨ੍ਹਾਂ ਨੇ ਤੁਹਾਨੂੰ ਅਗਲਾ ਪ੍ਰੋਗਰਾਮ ਦੇਣਾ ਅਤੇ ਪ੍ਰੋਗਰਾਮ ਦੀ ਸਮਾਪਤੀ ਹੋਊਗੀ। ਸੋ ਦਿਲਬਾਗ ਸਿੰਘ ਜੀ 21 ਮੈਂਬਰੀ ਕਮੇਟੀ ਦੇ ਮੈਂਬਰ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਜਿਹੜੇ 2 ਬੁਲਾਰਿਆਂ ਨੇ ਆਪਣੀ ਵਿਚਾਰ ਦਿੱਤੀ ਹੈ ਕਿ ਜਿਹੜਾ ਅੰਮ੍ਰਿਤ ਛਕਣਾ ਬੜਾ ਜ਼ਰੂਰੀ ਹੈ, ਪਰ ਮੈਂ ਇਹਦੇ ਵਿੱਚ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਕਿ ਅੰਮ੍ਰਿਤ ਛਕਣ ਤੋਂ ਪਹਿਲਾਂ ਸਿੱਖ ਸਿਧਾਂਤ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਦ੍ਰਿੜ ਕਰਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਵਿਸਾਖੀ ਦੇ ਉੱਤੇ 5 ਪਿਆਰੇ ਕਹਿੰਦੇ ਨੇ ਕਿ ਉਹ ਬੰਦੇ ਖੜ੍ਹੇ ਹੋਵੋ ਜਿਨ੍ਹਾਂ ਨੇ ਦੁਬਾਰਾ ਅੰਮ੍ਰਿਤ ਛਕਣਾ, ਅਤੇ ਮਾਫ ਕਰਨਾ, ਉਹ ਜਿਹੜੇ ਅੰਮ੍ਰਿਤ ਛਕਣ ਆਏ ਹੁੰਦੇ ਨੇ ਉਹ ਸਾਰੇ ਹੀ ਖੜ੍ਹੇ ਹੋ ਜਾਂਦੇ ਨੇ। ਕਿਉਂ? ਕਿਉਂਕਿ ਸਿੱਖ ਸਿਧਾਂਤ ਨੂੰ ਸਮਝ ਨਹੀਂ ਸਕੇ। ਇਹਦੇ ਨਾਲ ਸਾਡੀ ਜਿਹੜੀ ਪੰਥਕ ਕਮੇਟੀ ਬਣਾਈ ਗਈ ਆ ਹਵਾਲਾ ਜੀ ਵੱਲੋਂ, ਉਹਨਾਂ ਨੇ ਮਿਲ ਬੈਠ ਕੇ ਇੱਕ ਬੜੇ ਵਧੀਆ ਢੰਗ ਦਾ ਪ੍ਰੋਗਰਾਮ ਦਿੱਤਾ ਕਿ ਅੱਜ ਤੋਂ ਬਾਅਦ ਪਿੰਡਾਂ ਦੇ ਵਿੱਚ ਜਿਹੜੇ ਗੁਰਮਤਿ ਕੋਰਸ ਨੇ 1-1 ਸਾਲ ਦੇ, ਹਰ ਜ਼ਿਲ੍ਹੇ ਦੇ ਵਿੱਚ ਆਪਾਂ ਪ੍ਰਚਾਰਕ ਜਿਹੜੇ ਨੇ 2-3 ਰੱਖਾਂਗੇ, ਅਤੇ ਇੱਕ ਜਿਹੜਾ ਕੋਰਸ ਹੈ ਗੁਰਮਤਿ ਦਾ 1 ਸਾਲ ਦਾ ਜਾਂ 2 ਸਾਲ ਦਾ, ਜਿਹਦੇ ਨਾਲ ਬੱਚਿਆਂ ਨੂੰ ਗੁਰਮਤਿ ਦੀ ਵਧੀਆ ਢੰਗ ਦੇ ਨਾਲ ਜਾਣਕਾਰੀ ਦਿੱਤੀ ਜਾ ਸਕੇ। ਉਸ ਤੋਂ ਬਾਅਦ ਜੇਕਰ ਉਹ ਪਹਿਲਾਂ ਤਿਆਰ ਹੁੰਦਾ, ਸਿੱਖ ਸਿਧਾਂਤਾਂ ਨੂੰ ਸਮਝਦਾ, ਅਤੇ ਫਿਰ ਉਹ ਅੰਮ੍ਰਿਤ ਛਕਦਾ, ਫਿਰ ਉਹਦਾ ਅੰਮ੍ਰਿਤ ਛਕਿਆ ਪ੍ਰਵਾਨ ਹੈ। ਕਿਉਂਕਿ ਅਸੀਂ ਵੇਖਦੇ ਹਾਂ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, 50-50 ਹਜ਼ਾਰ ਦੀ ਸੰਗਤ ਵੀ ਕਈ ਵਾਰੀ ਹੁੰਦੀ ਹੈ, ਅਤੇ ਜਦੋਂ ਕਿਤੇ ਜ਼ੁਲਮ ਦੇ ਖਿਲਾਫ ਲੜਨਾ ਪੈਂਦਾ, ਬੇਇਨਸਾਫੀ ਦੇ ਸਾਹਮਣੇ ਡਟਣਾ ਪੈਂਦਾ, ਤਾਂ ਉੱਥੇ ਉਹ 50 ਹਜ਼ਾਰ ਦੇ ਵਿੱਚ ਉਹ ਕੁਝ ਵੀ ਨਹੀਂ ਲੱਭਦਾ। ਸੋ ਗਾਤਰੇ ਬੜੇ ਸੋਹਣੇ ਸਜਾਏ, ਦੁਮਾਲੇ ਬੜੇ ਸੋਹਣੇ ਨੇ, ਪਰ ਉਹ ਗੱਲ ਕੀ ਹੈ ਕਿ ਜਿੰਨਾ ਚਿਰ ਤੱਕ ਇਹ ਗੱਲ ਅਸੀਂ ਸਮਝਾ ਨਹੀਂ ਸਕਦੇ ਕਿ ਅੰਮ੍ਰਿਤ ਛਕਣ ਦਾ ਮਤਲਬ ਹੀ ਇਹ ਹੈ, ਬੇਇਨਸਾਫੀ ਦੇ ਸਾਹਮਣੇ ਡਟ ਕੇ ਖਲੋਣਾ, ਜ਼ੁਲਮ ਦੇ ਖਿਲਾਫ ਡਟਣ ਵਾਲੀ ਅੰਦਰ ਬਿਰਤੀ ਪੈਦਾ ਕਰਨੀ, ਉਹਨਾਂ ਚਿਰ ਤੱਕ ਅੰਮ੍ਰਿਤ ਛਕਾਇਆ ਜਿਹੜਾ ਪ੍ਰਵਾਨ ਨਹੀਂ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਗੇ ਵੱਧ ਰਹੇ ਹਾਂ। ਜਿਹੜੀ ਪੰਜਾਬੀ ਮਾਂ ਬੋਲੀ ਦੀ ਲੱਖਾਂ ਸਿਧਾਣਾ ਗੱਲ ਕਰਦਾ, ਅਸੀਂ ਚਾਹੁੰਦੇ ਹਾਂ ਕਿ ਉਹ ਇਕੱਲਾ ਨਹੀਂ, ਸਾਡੀ ਆਉਣ ਵਾਲੇ ਸਮੇਂ 'ਚ ਸ਼ੁਰੂਆਤ ਹੈ, ਲੱਖਾਂ ਸਿਧਾਣੇ ਦਾ ਜਿੰਨਾ ਕੰਮ ਹੈ ਉਹ ਸਾਡਾ ਵੀ ਹੈ, ਕੌਮ ਦਾ, ਕਿ ਪੰਜਾਬੀ ਨੂੰ ਅਸੀਂ ਅੱਗੇ ਕਿਵੇਂ ਲੈ ਕੇ ਜਾਣਾ, ਨੌਨ ਮੈਡੀਕਲ ਜਿਹੜੀਆਂ ਸਾਇੰਸ ਗਰੁੱਪ ਨੇ ਉਹਨਾਂ ਦੇ ਵਿੱਚ ਸਾਡੇ ਬੱਚੇ ਕਿਵੇਂ ਪੰਜਾਬੀ ਦੇ ਨਾਲ ਹੀ ਅੱਗੇ ਵੱਧ ਸਕਦੇ ਨੇ, ਜਿਹੜਾ ਸਾਡਾ ਲਾਅ ਐਂਡ ਆਰਡਰ ਆ ਪੰਜਾਬ ਦਾ ਉਹਨੂੰ ਕਿਵੇਂ ਠੀਕ ਕਰਨਾ, ਕਿਵੇਂ ਕਮੇਟੀਆਂ ਜਿਹੜੀਆਂ ਨੇ ਵਕੀਲਾਂ ਦੀਆਂ ਜਾਂ ਜੱਜਸ ਦੀਆਂ ਬਣਾਉਣੀਆਂ ਨੇ। ਸੋ ਇਹ ਸਾਰਾ ਹੌਲੀ ਹੌਲੀ ਅੱਗੇ ਅਸੀਂ ਬੜੇ ਤਰੀਕੇ ਦੇ ਨਾਲ ਵਧਾਵਾਂਗੇ, ਅਤੇ ਉਹਨਾਂ ਲੋਕਾਂ ਨੂੰ ਸ਼ਾਮਿਲ ਕਰਾਂਗੇ ਜਿਹੜੇ ਉਸ ਖਿੱਤੇ ਦੇ ਨਾਲ ਜੁੜੇ ਹੋਏ ਹੋਣਗੇ। ਇੰਨੀਆਂ ਕੋ ਬੇਨਤੀਆਂ ਪ੍ਰਵਾਨ ਕਰੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ, 2 ਮਿੰਟ ਲਈ ਸੰਗਤਾਂ ਦੇ ਸਨਮੁੱਖ ਹੋਣ। ਉਸ ਤੋਂ ਬਾਅਦ ਵੀਰ ਭੁਪਿੰਦਰ ਸਿੰਘ ਜੀ ਸੱਜਣ, 1 ਮੈਂਬਰੀ ਕਮੇਟੀ, ਉਹ ਵੀ ਤਿਆਰ ਰਹਿਣ।
ਅਤੇ ਉਹਨਾਂ ਤੋਂ ਬਾਅਦ ਭਾਈ ਨਰਾਇਣ ਸਿੰਘ ਜੀ ਚੌੜਾ ਜੋ ਸੰਗਤਾਂ ਨੂੰ ਅਗਲਾ ਪ੍ਰੋਗਰਾਮ ਵੀ ਦੇਣਗੇ ਅਤੇ ਵਿਚਾਰਾਂ ਵੀ ਆਪ ਜੀ ਦੇ ਨਾਲ ਸਾਂਝੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚੌਹਰ ਛਤਰ ਤਖਤ ਦੇ ਮਾਲਕ, ਸਾਰੇ ਹੀ ਧਰਮਾਂ ਦੇ ਸਾਂਝੇ ਰਹਿਬਰ, ਸਾਰੇ ਹੀ ਮਨੁੱਖਤਾ ਨੂੰ ਗਿਆਨ ਵੰਡਣ ਵਾਲੇ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ, ਗੁਰਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਇਨਸਾਫ ਮਾਰਚ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਸਮਾਂ ਕਾਫੀ ਹੋ ਚੁੱਕਿਆ ਹੈ, ਕੀ ਬੋਲੀਏ ਕੀ ਨਾ ਬੋਲੀਏ, ਹਾਲਾਤ ਸਾਹਮਣੇ ਹੈ। ਜਿਹੜੀ ਨੌਜਵਾਨ ਪੀੜ੍ਹੀ ਹੈ ਬਹੁਤ ਜ਼ਿਆਦਾ, ਉਹਨਾਂ ਦੇ ਮਨਾਂ 'ਚ ਇੰਨੀ ਕੁ ਨਿਰਾਸ਼ਤਾ ਆਏ ਕਿ ਕਿਤੇ ਕਿਤੇ ਆਪਣੇ ਆਪ 'ਤੇ ਸਵਾਲ ਕਰਦੇ ਹਾਂ ਅਸੀਂ ਵੀ, ਇਹ ਹੋ ਸਕਦਾ ਹੈ ਮੇਰੀ ਗੱਲ ਨਾਲ ਸਾਰੇ ਸਹਿਮਤ ਨਾ ਹੋਣ ਕਿ ਇਦੋਂ ਬਾਅਦ ਸਾਡੀ ਜ਼ਿੰਦਗੀ 'ਚ ਕੋਈ ਵੱਡਾ ਮੋਰਚਾ ਹੀ ਨਹੀਂ ਲੱਗਣਾ, ਨਿਰਾਸ਼ਤਾ ਦੇ ਵਿੱਚ ਹਾਂ ਸਾਰੇ, ਹੁਣ ਕੀ ਬੋਲੀਏ ਕੀ ਨਾ ਬੋਲੀਏ। ਮੈਂ ਤਾਂ ਇਹੀ ਆਪਣੇ ਵੱਲੋਂ ਜੋ ਸਿੰਘ ਸਾਹਿਬ ਵੱਲੋਂ 5 ਮੈਂਬਰੀ ਕਮੇਟੀ ਬਣਾਈ ਹੈ, ਤੁਸੀਂ ਜੋ ਵੀ ਪ੍ਰੋਗਰਾਮ ਲਿਖੋਗੇ ਬੋਲਣ ਨਾਲ ਕੀ ਹੈ, ਤਾਂ ਕੁਛ ਕਰਕੇ ਦਿਖਾਵਾਂਗੇ, ਕੌਮ ਦੇ ਕੁਝ ਸਾਹਮਣੇ ਲੈ ਕੇ ਆਵਾਂਗੇ। ਫੇਰ ਆ ਬੋਲਿਆ ਤਾਂ ਪਹਿਲਾਂ ਵੀ ਬਹੁਤ ਕੁਝ ਗਿਆ, ਬੜੀਆਂ ਬੜੀਆਂ ਵੱਡੀਆਂ ਟਾਰਾਂ ਮਾਰੀਆਂ ਗਈਆਂ, ਬੜੇ ਬੜੇ ਵੱਡੇ ਭਾਸ਼ਣ, ਅਸੀਂ ਆਹ ਕਰ ਦਿਆਂਗੇ ਉਹ ਕਰ ਦਿਆਂਗੇ, ਇੱਥੇ 2 ਮਿੰਟ ਬੋਲ ਕੇ ਸੰਗਤਾਂ ਲੈ ਕੇ ਜਜ਼ਬਾਤੀ ਗੱਲਾਂ ਕਰਕੇ, ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਇਹੀ ਬੇਨਤੀ ਹੈ ਦਾਸ ਵੱਲੋਂ, ਤਾਂ ਜੋ ਵੀ 5 ਮੈਂਬਰੀ ਕਮੇਟੀ ਪ੍ਰੋਗਰਾਮ ਲਿਖੂਗੀ, ਜੋ ਵੀ ਤੁਸੀਂ ਸੇਵਾ ਲਾਓਗੇ, ਤੁਹਾਡੇ ਲਈ ਹਾਜ਼ਰ ਹੈ, ਜਿੱਦਾਂ ਵੀ ਜਿੰਨੀ ਮਹਾਰਾਜ ਨੇ ਸਮਰੱਥਾ ਬਖਸ਼ੀ ਹੈ, ਤੁਹਾਡੇ ਨਾਲ ਹਾਜ਼ਰ ਹੈ, ਸੇਵਾ ਕਰਾਂਗੇ ਭਾਈ, ਔਰ ਕੌਮ ਨੂੰ ਕੁਝ ਕਰਕੇ ਵਿਖਾਈਏ, ਔਰ ਹਉਮੈ ਅਤੇ ਹੰਕਾਰ ਤੋਂ ਬਚੋ। ਮੈਂ ਹਰੇਕ ਵਾਰੀ ਬੇਨਤੀ ਕਰਦਾ ਹੁੰਦਾ, ਕੌਮ ਦੀ ਮਹਾਨ ਸ਼ਖਸੀਅਤ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ, ਉਹ ਕਹਿੰਦੇ ਜਿੰਨਾ ਸਿੱਖ ਕੌਮ ਦਾ ਨੁਕਸਾਨ ਹਉਮੈ ਅਤੇ ਹੰਕਾਰ ਨੇ ਕੀਤਾ ਹੈ ਨਾ, ਉਨਾ ਸਾਡਾ ਹੋ ਸਕਦਾ ਦੁਸ਼ਮਣਾਂ ਨੇ ਨਾ ਕੀਤਾ ਹੋਵੇ। ਇਹ ਗੱਲਾਂ ਸਾਡੇ 'ਤੇ ਬਹੁਤ ਜ਼ਿਆਦਾ ਸੋਚਣ ਵਿਚਾਰਨ ਵਾਲੀਆਂ ਹੈ। ਸਤਿਗੁਰੂ ਜੀ ਮਿਹਰ ਕਰਨ, ਕੌਮ ਦੇ ਵਿੱਚ ਸਤਿਗੁਰੂ ਜੀ ਇਕੱਤਰਤਾ ਬਖਸ਼ਿਸ਼ ਕਰਨ, ਅਤੇ ਜਿਹੜੇ ਸਿੰਘ 2 ਸਿੰਘ ਸ਼ਹੀਦ ਹੋਏ ਹੈ, ਉਹਨਾਂ ਦੇ ਦੋਸ਼ੀਆਂ ਨੂੰ ਆਪਾਂ ਸਜ਼ਾਵਾਂ ਦਵਾ ਸਕੀਏ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਦੋਖੀ ਹੈ ਔਰ ਹੋਰ ਵੀ ਜਿਹੜੇ ਬੰਦੀ ਸਿੰਘ, ਉਹਨਾਂ ਨੂੰ ਰਿਹਾਅ ਕਰਵਾ ਸਕੀਏ, ਤਗੜੇ ਹੋ ਕੇ 5 ਮੈਂਬਰੀ ਦਾ ਸਾਥ ਦੇਈਏ। ਦਾਸ ਵੱਲੋਂ ਜਿੱਥੇ ਵੀ ਤੁਸੀਂ ਯਾਦ ਕਰੋਗੇ, ਜੋ ਵੀ ਸੇਵਾ ਲਾਵਾਂਗੇ ਹਾਜ਼ਰ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲੇ। ਅੱਗੇ ਮੈਂ ਬੇਨਤੀ ਕਰਦਾ ਵੀਰ ਭੁਪਿੰਦਰ ਸਿੰਘ ਜੀ ਸੱਜਣ, ਜੋ 21 ਮੈਂਬਰੀ ਕਮੇਟੀ ਦੇ ਮੈਂਬਰ ਵੀ ਨੇ, ਉਹ ਵੀ ਸੰਗਤਾਂ ਦੇ ਨਾਲ 2 ਮਿੰਟ ਲਈ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਭਾਈ ਨਰਾਇਣ ਸਿੰਘ ਜੀ ਚੌੜਾ, ਉਹ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਜਦੋਂ ਪਿੱਛੇ ਝਾਤ ਮਾਰ ਕੇ ਦੇਖਦੇ ਹਾਂ ਆਜ਼ਾਦ ਭਾਰਤ ਦੇ ਵਿੱਚ, ਤਕਰੀਬਨ ਸਨ 2000 ਤੋਂ ਮੈਂ ਇਸ ਪਾਸੇ ਧਿਆਨ ਦੇਣ ਲੱਗਿਆ। ਉਸ ਤੋਂ ਪਹਿਲਾਂ ਤਾਂ ਬਸ ਜ਼ਿੰਦਗੀ ਇੱਦਾਂ ਹੀ ਜਿੱਦਾਂ ਮੁੰਡਪੁਣਾ ਹੁੰਦਾ ਇੱਦਾਂ ਹੀ ਬਿਤਾਈ ਆ, ਪਰ ਜਦੋਂ ਤੋਂ ਮੈਂ ਇੱਧਰ ਨੂੰ ਧਿਆਨ ਕੀਤਾ ਅਤੇ 1947 ਆਜ਼ਾਦ ਭਾਰਤ ਦੇ ਵਿੱਚ ਹੁਣ ਤੱਕ ਸਿੱਖ ਕੌਮ ਦੇ ਨਾਲ ਜਿਨ੍ਹਾਂ ਲੋਕਾਂ ਨੇ ਵੀ ਧੱਕਾ ਕੀਤਾ, ਜਿਨ੍ਹਾਂ ਸਰਕਾਰਾਂ ਨੇ ਧੱਕਾ ਕੀਤਾ, ਜਿਨ੍ਹਾਂ ਗੱਦਾਰਾਂ ਨੇ ਧੱਕਾ ਕੀਤਾ, ਜਿਨ੍ਹਾਂ ਪੁਲਿਸ ਆਫਿਸਰਾਂ ਨੇ, ਜਿਨ੍ਹਾਂ ਫੌਜ ਦੇ ਜਰਨੈਲਾਂ ਨੇ ਧੱਕਾ ਕੀਤਾ, ਉਹਨਾਂ ਤੋਂ ਜੇ ਸਿੱਖ ਕੌਮ ਨੇ ਬਦਲਾ ਲਿਆ ਤਾਂ ਆਪ ਹੀ ਲਿਆ। ਸਮੇਂ ਦੀ ਕਿਸੇ ਵੀ ਹਕੂਮਤ ਨੇ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ, ਇਹ ਗੱਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸੋ ਮੁੱਖ ਦੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਜਾਂ ਤਾਂ ਸਾਨੂੰ ਇਨਸਾਫ ਆਪਣੇ ਹੱਥੀਂ ਆਪ ਲੈਣਾ ਪਿਆ ਜਾਂ ਪੈਂਦਾ, ਜਾਂ ਫਿਰ ਸਾਡੀ ਕੌਮ ਦੀ ਝੋਲੀ ਤਾਂ ਕੁਛ ਪੈਂਦਾ ਜੇ ਆਪਾਂ ਮੋਰਚੇ ਲਾਉਂਦੇ ਹਾਂ ਇੱਕਜੁੱਟ ਹੋ ਕੇ। ਸਮੇਂ ਦੀ ਹਕੂਮਤ ਕੋਲੋਂ
ਭਾਰਤ ਦੀਆਂ ਅਦਾਲਤਾਂ ਦੇ ਕੋਲੋਂ ਸਾਨੂੰ ਕਿਸੇ ਤਰ੍ਹਾਂ ਦੇ ਇਨਸਾਫ ਦੀ ਕੋਈ ਉਮੀਦ ਨਹੀਂ। ਇਹ ਗੱਲ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ। ਭਾਈ ਨਰਾਇਣ ਸਿੰਘ ਚੌੜਾ ਜੀ ਵਰਗੇ ਅਤੇ ਹੋਰ ਜਿਹੜੇ ਸੰਘਰਸ਼ਸ਼ੀਲ ਮੇਰੇ ਤੋਂ ਕਿਤੇ ਜ਼ਿਆਦਾ ਉਮਰ ਦੇ ਨੇ, ਮੇਰਾ ਖਿਆਲ ਆ ਉਹਨਾਂ ਵਿੱਚੋਂ ਬਹੁਤਿਆਂ ਨੇ ਤਾਂ ਇਸ ਗੱਲ ਦੇ ਉੱਪਰ ਪੱਕੀ ਮੋਹਰ ਵੀ ਲਾਤੀ ਹੋਊਗੀ ਕਿ ਸਾਨੂੰ ਜਿੰਨੀ ਦੇਰ ਤੱਕ ਸਾਡਾ ਆਪਣਾ ਮੁਲਕ ਨਹੀਂ ਹੁੰਦਾ ਉਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲਣਾ। ਪਤਾ ਨਹੀਂ ਕਿਹੜੇ ਲੋਕ ਹੋਣਗੇ ਜਿਨ੍ਹਾਂ ਨੂੰ ਭਾਰਤ ਵਿੱਚ ਇਨਸਾਫ ਮਿਲਦਾ ਹੈ। ਜਦੋਂ ਝਾਤ ਮਾਰ ਕੇ ਦੇਖਦੇ ਹਾਂ ਤਾਂ ਉਹਦੇ ਵਿੱਚ ਜ਼ਿਆਦਾਤਰ ਲੋਕ ਉਹ ਨੇ ਜਿਹੜੇ BJP ਦਾ RSS ਦਾ ਜਿਹੜਾ ਏਜੰਡਾ ਹੈਗਾ ਕਿ ਅਸੀਂ ਭਾਰਤ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਘੱਟ ਗਿਣਤੀਆਂ ਦੇ ਨਾਲ ਧੱਕਾ ਕਰਨਾ ਅਤੇ ਉਹਨਾਂ 'ਤੇ ਜ਼ੁਲਮ ਕਰਨੇ, ਉਹਨਾਂ ਨੂੰ ਥਕਾ ਕੇ ਅਕਾ ਕੇ ਘਰੀਂ ਬਹਾ ਦੇਣਾ। ਜਿਹੜੇ ਲੋਕ ਉਸ ਏਜੰਡੇ ਦੇ ਉੱਪਰ ਕੰਮ ਕਰਦੇ ਨੇ ਉਹਨਾਂ ਨੂੰ ਇਨਸਾਫ ਇੱਥੇ ਜ਼ਰੂਰ ਮਿਲਦਾ, ਉਹਨਾਂ ਦੀਆਂ ਜ਼ਮਾਨਤਾਂ ਵੀ ਹੋ ਜਾਂਦੀਆਂ। ਉਹਨਾਂ ਵਿੱਚੋਂ ਤੁਸੀਂ ਦੇਖੋ ਕਿੱਡੇ ਬੇਸ਼ਰਮ ਲੋਕ ਨੇ ਉਹ ਬਜਰੰਗੀ ਭਾਈ ਵਰਗੇ, ਜਦੋਂ ਜ਼ਮਾਨਤਾਂ 'ਤੇ ਬਾਹਰ ਆਉਂਦੇ ਆ ਤਾਂ ਉਹ ਜਦੋਂ ਮੀਡੀਆ ਨੂੰ ਮੁਖਾਤਬ ਹੁੰਦੇ ਆ ਤਾਂ ਬੜੀ ਬੇਸ਼ਰਮੀ ਦੇ ਨਾਲ ਕਹਿੰਦੇ ਆ ਕਿ ਜਦੋਂ ਮੈਂ ਮੁਸਲਮਾਨ ਗਰਭਵਤੀ ਔਰਤਾਂ ਦੇ ਪੇਟ ਦੇ ਵਿੱਚ ਨੇਜਾ ਮਰਦਾ ਸੀ ਤਾਂ ਮੈਨੂੰ ਮਹਾਰਾਣਾ ਪ੍ਰਤਾਪ ਵਰਗੀ ਫੀਲਿੰਗ ਆਉਂਦੀ ਸੀ। ਇਹ ਇੰਨੇ ਬੇਸ਼ਰਮ ਲੋਕ ਨੇ, ਇਹਨਾਂ ਲੋਕਾਂ ਨੂੰ ਇੱਥੇ ਇਨਸਾਫ ਜ਼ਰੂਰ ਮਿਲਦਾ। ਇਹ ਬੰਬ ਧਮਾਕੇ ਵੀ ਕਰਦੇ ਆ, ਇਹਨਾਂ ਦੀ ਫਿਰ ਜ਼ਮਾਨਤ ਹੁੰਦੀ ਆ। ਇਹ ਵੱਡੇ ਵੱਡੇ ਕ੍ਰਾਈਮ ਕਰਦੇ ਆ, ਸਾਡਾ ਕਤਲੇਆਮ ਕਰਦੇ ਆ ਦਿੱਲੀ ਦੀਆਂ ਸੜਕਾਂ ਦੇ ਉੱਪਰ, ਇਹਨਾਂ ਨੂੰ ਤਦ ਵੀ ਵਜ਼ੀਰੀਆਂ ਮਿਲਦੀਆਂ, ਇਹਨਾਂ ਨੂੰ ਇਨਸਾਫ ਮਿਲਦਾ, ਪਰ ਸਾਨੂੰ ਇੱਥੇ ਇਨਸਾਫ ਨਹੀਂ ਮਿਲਦਾ। ਇੱਕ ਪੱਤਰਕਾਰ ਹੋਣ ਦੇ ਨਾਤੇ ਜਦੋਂ ਕਿਸੇ ਨੂੰ ਵੀ ਇੰਟਰਵਿਊ ਕਰਦਾ, ਭਾਈ ਨਰਾਇਣ ਸਿੰਘ ਜੀ, ਚੌੜਾ ਜੀ ਹੁਣ ਭਾਵੇਂ ਜਾਂ ਕੋਈ ਹੋਰ, ਤਾਂ ਉਹਨਾਂ ਨੂੰ ਆਪਾਂ ਸਵਾਲ ਕਰਦੇ ਹਾਂ ਕਿ ਤੁਸੀਂ ਦੱਸੋ ਕਿ ਸਿੱਖ ਕੌਮ ਤੁਹਾਡੇ 'ਤੇ ਭਰੋਸਾ ਕਿਉਂ ਕਰੇ, ਤੁਹਾਡੇ ਵਿੱਚ ਇੱਦਾਂ ਦਾ ਖਾਸ ਕੀ ਹੈ। ਬੜੀ ਖੁਸ਼ੀ ਹੁੰਦੀ ਆ ਉਸ ਵੇਲੇ ਜਦੋਂ ਮੋਰਚਾ ਚੜ੍ਹਦੀ ਕਲਾ ਵੱਲ ਜਾਂਦਾ ਅਤੇ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਦੀਆਂ ਨੇ, ਖਾਸ ਕਰਕੇ ਨੌਜਵਾਨ। ਉਸ ਵੇਲੇ ਮਾਈਕ ਹੱਥ ਵਿੱਚ ਫੜਿਆ ਹੁੰਦਾ ਅਤੇ ਦਿਲ ਬਾਗੋ ਬਾਗ ਹੋ ਜਾਂਦਾ, ਅੰਦਰੋਂ ਆਵਾਜ਼ ਨਿਕਲਦੀ ਹੈ ਕਿ ਉਹ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹਾਂ ਪਿੱਛੇ ਦੂਰ ਦੂਰ ਸੜਕਾਂ ਤੱਕ ਨੌਜਵਾਨ ਵੱਡੀ ਗਿਣਤੀ ਵਿੱਚ ਆਪੋ ਆਪਣੇ ਸਾਧਨਾਂ 'ਤੇ ਆਪੋ ਆਪਣਾ ਤੇਲ ਫੂਕ ਕੇ ਹਾਜ਼ਰੀ ਭਰਨ ਵਾਸਤੇ ਆਏ ਨੇ। ਪਰ ਜਦੋਂ ਮੋਰਚੇ ਲੱਗਦੇ ਨੇ ਤਾਂ ਸਾਡੇ ਗੱਦਾਰ ਆਗੂ ਉਹਨਾਂ ਨੌਜਵਾਨਾਂ ਦੇ ਜਜ਼ਬਾਤਾਂ ਦੇ ਨਾਲ, ਸਿੱਖ ਸੰਗਤ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਕਰਕੇ ਲਾਂਭੇ ਹੋ ਜਾਂਦੇ ਨੇ। ਹੁਣ ਗੱਲ ਫਿਰ ਉੱਥੇ ਆ ਕੇ ਖੜਦੀ ਹੈ ਕਿ ਜਿਹੜੀ ਧਿਰ ਨੇ ਹੁਣ ਸੰਘਰਸ਼ ਆਰੰਭਣਾ ਉਹਦੇ 'ਤੇ ਭਰੋਸਾ ਕਿਵੇਂ ਕੀਤਾ ਜਾ ਸਕਦਾ ਹੈ। ਇੱਕ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਮਾਈਕ ਦੇ ਸਾਹਮਣੇ ਤਾਂ ਇੱਦਾਂ ਦੀ ਹਦਾਇਤ ਨਹੀਂ ਹੁੰਦੀ ਕਿ ਤੁਸੀਂ ਕਿਸੇ ਦੀ ਸਿਫਤ ਕਰੋ, ਪਰ 21 ਮੈਂਬਰੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਕਿ ਭਾਈ ਨਰਾਇਣ ਸਿੰਘ ਜੀ ਚੌੜੇ ਵਰਗੇ ਜਿਹੜੇ ਸੱਜਣ ਸਾਡੇ ਸੀਨੀਅਰ ਨੇ, ਉਹਨਾਂ ਦੀ ਜਦੋਂ ਉਹਨਾਂ ਦਾ ਪਿਛੋਕੜ ਦੇਖਦੇ ਹਾਂ ਤਾਂ ਮੈਂ ਗੁਰੂ ਦੀ ਹਜ਼ੂਰੀ 'ਚ ਦਾਅਵੇ ਨਾਲ ਕਹਿ ਸਕਦਾ ਕਿ ਜੇ ਅਸੀਂ ਇਹਨਾਂ ਸੂਰਬੀਰ ਯੋਧਿਆਂ ਦੀ ਅਗਵਾਈ ਵਿੱਚ ਚੱਲਾਂਗੇ ਤਾਂ ਇਹ ਕਦੇ ਵੀ ਨਾ ਵਿਕਣਗੇ, ਨਾ ਥੱਕਣਗੇ, ਨਾ ਅੱਕਣਗੇ, ਨਾ ਸਾਡੀ ਝੋਲੀ ਵਿੱਚ ਨਿਰਾਸ਼ਤਾ ਪਾਉਣ ਦਾ ਕਾਰਨ ਬਣਨਗੇ। ਸੋ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਪੂਰੀ ਸਿੱਖ ਕੌਮ ਇੱਕ ਵਾਰ ਫਿਰ ਹੁੰਮ ਹੁਮਾ ਕੇ ਇਹਨਾਂ ਦਾ ਸਾਥ ਜ਼ਰੂਰ ਦੇਵੇ, ਕਿਉਂਕਿ ਇਹਨਾਂ ਦਾ ਪਿਛੋਕੜ ਦੱਸਦਾ ਕਿ ਇਹ ਕਦੀ ਥੱਕੇ ਨਹੀਂ, ਕਦੀ ਅੱਕੇ ਨਹੀਂ, ਕਦੀ ਇਹਨਾਂ ਨੇ ਹਕੂਮਤਾਂ ਦੇ ਅੱਗੇ ਗੋਡੇ ਨਹੀਂ ਟੇਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਭੁਪਿੰਦਰ ਸਿੰਘ ਸੱਜਣ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਵਿਚਾਰ ਸੰਗਤਾਂ ਦੇ ਸਨਮੁੱਖ ਰੱਖੇ। ਮੈਂ ਬੇਨਤੀ ਕਰਦਾ ਭਾਈ ਨਰਾਇਣ ਸਿੰਘ ਜੀ ਚੌੜਾ 10-15 ਮਿੰਟ ਤੱਕ ਆਪ ਜੀ ਦੇ ਸਨਮੁੱਖ ਜੋ ਅਗਲਾ ਪ੍ਰੋਗਰਾਮ ਵੀ ਸੰਗਤਾਂ ਨੂੰ ਦੇਣਗੇ ਅਤੇ ਆਪਣੇ ਵਿਚਾਰ ਵੀ, ਦਿਲ ਦੇ ਵਲਵਲੇ ਵੀ, ਸੰਘਰਸ਼ ਪ੍ਰਤੀ, ਸੋ ਸਾਰਾ ਆਪਣੇ ਤੁਹਾਡੇ ਸਨਮੁੱਖ ਰੱਖਣਗੇ। ਹਜ਼ੂਰੀ ਵਿੱਚ ਸ਼ਹੀਦਾਂ ਦੀ ਯਾਦ ਵਿੱਚ ਅਤੇ ਪੰਥ ਦੀਆਂ ਮੰਗਾਂ ਨੂੰ ਸਰਕਾਰ ਤੋਂ ਮਨਵਾਉਣ ਦਾ ਆਸ਼ਾ ਲੈ ਕੇ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਕਹਿਣ ਤੋਂ ਪਹਿਲਾਂ ਜੋ ਵੀਰਾਂ ਨੇ ਇੱਥੇ ਵਿਚਾਰ ਦਿੱਤੇ ਸਨ,
ਸ਼ਾਇਦ ਇਹ ਭਾਈ ਰੁਪਿੰਦਰ ਸਿੰਘ ਜੀ ਜਿਨ੍ਹਾਂ ਨੇ ਆਪਣੇ ਪਿੰਡੇ ਦੇ ਉੱਤੇ ਹੰਢਾਇਆ, ਇਹਨਾਂ 'ਤੇ ਦੋਸ਼ ਲਾ ਦਿੱਤਾ ਗਿਆ ਸੀ ਕਿ ਇਹਨਾਂ ਨੇ ਬੇਅਦਬੀ ਕੀਤੀ ਆ। ਭਾਈ ਮਹਾਰਾਜ ਜੀ ਅਤੇ ਵੀਰ ਲੱਖਾ ਸਿੰਘ ਸਿਧਾਣਾ ਇਹਨਾਂ ਨੇ ਕੁਝ ਗੱਲਾਂ ਕੀਤੀਆਂ ਬੜੀਆਂ ਕੰਮ ਦੀਆਂ, ਬਾਕੀਆਂ ਨੇ ਵੀ, ਇਹ ਨਹੀਂ ਕਿ ਉਹਨਾਂ ਦੀਆਂ ਕੰਮ ਦੀਆਂ ਨਹੀਂ, ਲੇਕਿਨ ਇਹਨਾਂ 'ਤੇ ਮੈਂ ਥੋੜ੍ਹੇ ਜਵਾਬ ਦੇਣਾ ਚਾਹੁੰਦਾ। ਇੱਕ ਗੱਲ ਹੈ ਕਿ ਗੱਲ ਕੀਤੀ ਵੀਰ ਸਿਧਾਣਾ ਜੀ ਨੇ ਵੀ ਅਤੇ ਭਾਈ ਮਹਾਰਾਜ ਜੀ ਨੇ ਵੀ ਕਿ ਕਮੇਟੀ ਦੇ ਵਿੱਚ ਬੰਦੇ ਅਜਿਹੇ ਪੈ ਜਾਂਦੇ ਆ ਜਿਹੜੇ ਸਰਕਾਰ ਨੇ ਭੇਜੇ ਹੁੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੈਂ ਪਿੰਡੇ 'ਤੇ ਹੰਢਾਇਆ, 10-10 ਸਾਲ ਸਾਡੇ ਕੋਲ ਰਹਿ ਕੇ ਜਿਨ੍ਹਾਂ ਨੇ ਬੜੇ ਬੜੇ ਇੱਕ ਅੱਧਾ ਕੰਮ ਚੋਟੀ ਦਾ ਕਰ ਦਿੱਤਾ, ਪਰ ਉਹ ਬੰਦੇ ਕਿਤੇ ਹੁੰਦੇ ਸੀ ਸਰਕਾਰ ਦੇ, ਬੜਾ ਬੜਾ ਨੁਕਸਾਨ ਕਰਾਇਆ। ਜੇ ਮੇਰੀ ਗੱਲ ਮੰਨ ਲਈ ਜਾਂਦੀ ਜਿਵੇਂ ਇਹਨਾਂ ਨੇ ਇਹ ਸ਼ੰਕਾ ਪ੍ਰਗਟ ਕੀਤਾ, ਅਤੇ ਭਾਈ ਬਲਵੰਤ ਸਿੰਘ ਰਾਜੂ ਆਣਾ ਅਤੇ ਭਾਈ ਜਗਤਾਰ ਸਿੰਘ ਹਵਾਰਾ ਗ੍ਰਿਫਤਾਰ ਹੀ ਨਾ ਹੁੰਦੇ, ਦੋ ਬੰਦੇ ਹੀ, ਇੱਕ ਰਵੀ ਅਤੇ ਇੱਕ ਰਾਣਾ। ਮੈਂ ਸਲਾਹ ਦੇ ਦਿੱਤਾ ਕਿ ਇਹ ਬੰਦੇ ਜਿਹੜੇ ਤੁਹਾਡੇ ਨਾਲ ਫਿੱਟ ਕੀਤੇ ਨੇ, ਤੁਸੀਂ ਭਰੋਸੇਯੋਗ ਬਣਾਏ ਜੇ, ਇਹ ਸਰਕਾਰ ਦੇ ਕੈਟ ਜੇ, ਪੁਲਿਸ ਦੇ ਕੈਟ ਜੇ। ਉਹ ਗੱਲ ਉਹ ਕਹਿੰਦੇ ਕਿ ਸਾਡੇ ਤੱਕ ਪਹੁੰਚੀ ਨਹੀਂ, ਜਿਹਨੂੰ ਮੈਂ ਦੱਸਿਆ ਸਲਾਹ ਦਿੱਤਾ ਤਾਂ ਮੈਂ ਪਹੁੰਚਾ ਦਿੱਤੀ ਆ, ਉਹਨਾਂ ਮੰਨੀ ਨਹੀਂ। ਗੱਲ ਕਿੱਥੇ ਆ, ਸਰਕਾਰ ਹੀ ਉਹ ਕਾਹਦੀ ਆ? ਬੜੀ ਵੱਡੀ ਤਾਕਤ ਆ ਸਰਕਾਰ, ਜੇ ਸਾਡੇ ਵਿੱਚ ਇਨਫਿਲਟ੍ਰੇਸ਼ਨ ਨਾ ਕਰ ਸਕੇ। ਇਹ ਗੱਲ ਹਮੇਸ਼ਾ ਬਣੀ ਰਹੇਗੀ, ਅਕਲ ਸਾਨੂੰ ਚਾਹੀਦੀ ਆ ਕਿ ਅਸੀਂ ਪਹਿਲਾਂ ਤਾਂ ਪੌਣਾ ਲਾ ਕੇ, ਪਹਿਲਾਂ ਛਾਲਣਾ ਲਾਈਏ, ਪੌਣਾ ਲਾਈਏ, ਅਤੇ ਫਿਰ ਪਰਖ ਕਰਕੇ ਫਿਰ ਅਗਲੀ ਗੱਲ ਕਰੀਏ, ਅਤੇ ਜੇ ਫਿਰ ਵੀ ਕੋਈ ਰਹਿ ਜਾਂਦੀ ਹੈ ਜਦੋਂ ਪਤਾ ਲੱਗ ਜਾਏ ਉਸੇ ਵੇਲੇ ਫੈਸਲਾ ਕਰ ਲਈਏ। ਇਹ ਸਾਨੂੰ ਸਾਰਿਆਂ ਨੂੰ ਇਸ ਗੱਲ 'ਤੇ ਸੰਜੀਦਾ ਹੋਣਾ ਚਾਹੀਦਾ। ਦੂਜੀ ਜਿਹੜੀ ਗੱਲ ਵੀਰ ਰੁਪਿੰਦਰ ਸਿੰਘ ਜੀ ਨੇ ਕਹੀ ਸੀ ਕਿ ਸਲਾਹ ਨਹੀਂ ਪਹੁੰਚਿਆ, ਪਹਿਲਾਂ ਮੀਟਿੰਗਾਂ ਕੀਤੀਆਂ ਸੀ ਕਿ ਕੌਮ ਦਾ ਸੰਘਰਸ਼ ਅੱਗੋਂ ਕਿਵੇਂ ਚੱਲਣਾ। ਨੁਮਾਇੰਦਾ ਇਕੱਠ ਵੀ ਬੁਲਾਇਆ ਗਿਆ, ਉਹਦੇ ਵਿੱਚ ਮਿੱਥ ਕੇ ਕਈਆਂ ਨੇ ਖੱਲਰ ਵੀ ਪਾਇਆ, ਉਸ ਤੋਂ ਬਾਅਦ ਵੀ ਮੀਟਿੰਗਾਂ ਕੀਤੀਆਂ, ਲੇਕਿਨ ਕਈਆਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਨਹੀਂ ਸ਼ਾਮਿਲ ਹੋਣਾ। ਕਈਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਜਿਹੜਾ ਕੰਮ, ਜਿਹੜੇ ਸਰਬੱਤ ਖਾਲਸਾ ਦੁਆਰਾ ਚੁਣੇ ਗਏ ਜਥੇਦਾਰ ਸੀ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਆ ਉਹਨਾਂ ਨੇ ਮੋਰਚਾ ਵਾਪਸ ਲੈ ਲਿਆ ਅਤੇ ਚੌਥਾ ਜੇਲ੍ਹ ਵਿੱਚ ਬੈਠਾ, ਇਹ ਜਿਹੜਾ ਵੀ ਪ੍ਰੋਗਰਾਮ ਦੇਣਗੇ ਅਸੀਂ ਉਹਦੇ ਵਿੱਚ ਸ਼ਾਮਿਲ ਨਹੀਂ ਹੋਣਾ, ਇੱਥੋਂ ਤੱਕ ਕਹਿ ਦਿੱਤਾ ਸੀ। ਲੇਕਿਨ ਸਾਡੀ ਜ਼ਿੰਮੇਵਾਰੀ ਲਾਈ ਗਈ ਸੀ ਕਿ ਤੁਸੀਂ ਇੱਕ ਤਾਂ ਕੌਮ ਵਿੱਚ ਏਕਤਾ ਕਰਵਾਉਣੀ ਆ, ਅਤੇ ਇੱਕ ਇਹ ਸੰਘਰਸ਼ ਨੂੰ ਅੱਗੇ ਸ਼ੁਰੂ ਕਰਾਉਣਾ। ਅਸੀਂ ਕੋਈ ਸਦੀਵੀ ਨਹੀਂ, ਇਹ ਸਾਡੀ ਕਮੇਟੀ ਆਰਜੀ ਸੀ 5 ਮੈਂਬਰੀ ਵੀ, ਅਤੇ ਜਿਹੜੀ 21 ਮੈਂਬਰੀ ਕਮੇਟੀ ਆ ਇਹ ਵੀ ਕੋਈ ਸਦੀਵੀ ਨਹੀਂ। ਕੌਮ ਨੂੰ ਇੱਕ ਲੀਡਰਸ਼ਿਪ ਚੁਣ ਕੇ ਦੇਣੀ ਆ, ਅਤੇ ਚੁਣ ਦਾ ਤਰੀਕਾ ਕਿਹੜਾ ਵਾ, ਉਹ ਤਰੀਕਾ ਵਾ ਜੋ ਦਸਮ ਪਾਤਸ਼ਾਹ ਨੇ ਤੇਗ ਦੀ ਧਾਰ ਉੱਤੇ ਪੰਜਾਂ ਪਿਆਰਿਆਂ ਦੀ ਚੋਣ ਕਰਨ ਲਈ ਅਪਣਾਇਆ ਸੀ, ਵੋਟਾਂ ਪਾ ਕੇ ਜਾਂ ਧੜੇਬੰਦੀਆਂ ਵਿੱਚੋਂ ਬੰਦੇ ਲੈ ਕੇ ਨਹੀਂ ਸੀ ਅਪਣਾਇਆ। ਸੋ ਇਹ ਗੱਲਾਂ ਸਾਨੂੰ ਇਹਨਾਂ ਦੇ ਵਾਸਤੇ ਬੜਾ ਸੰਜੀਦਾ ਰਹਿਣਾ ਚਾਹੀਦਾ, ਜਿਹੜੀ ਕਿ ਸੁਨੇਹਾ ਨਹੀਂ ਪਹੁੰਚਿਆ ਸੋਸ਼ਲ ਮੀਡੀਆ ਦੇ ਉੱਤੇ। 5000 ਬੰਦਾ ਮੇਰੇ ਨਾਲ ਜੁੜਿਆ ਵਾ ਫੇਸਬੁੱਕ 'ਤੇ, ਅੱਗੇ ਕਿਸੇ ਦੇ 10, ਕਿਸੇ ਦੇ 100, ਕਿਸੇ ਦੇ 200 ਫਰੈਂਡ ਨੇ, ਸਾਰਿਆਂ ਨੂੰ ਮੈਸੇਜ ਪਾਇਆ ਗਿਆ, ਸਾਰੇ ਗਰੁੱਪਾਂ ਵਿੱਚ ਮੈਸੇਜ ਪਾਇਆ ਗਿਆ, ਅਨਾਊਂਸਮੈਂਟ ਵੀ 2 ਦਿਨ ਕੀਤੀ ਗਈ, ਇਸ਼ਤਿਹਾਰ ਵੀ ਦਿੱਤਾ ਗਿਆ। ਲੇਕਿਨ ਅਸੀਂ ਇਹ ਫੈਸਲਾ ਕੀਤਾ ਸੀ ਕਿ ਸਿੱਧੇ ਤੌਰ ਉੱਤੇ ਕਿਸੇ ਨੂੰ ਫੋਨ ਕਰਕੇ, ਬਹੁਤ ਘੱਟ ਜਿੱਦਾਂ ਕਿਸੇ ਦਾ ਪਰਸਨਲ ਰਿਲੇਸ਼ਨ ਹੈ ਉਹਨਾਂ ਨੂੰ ਸਲਾਹ ਦਿੱਤਾ ਜਾਏਗਾ। ਇਹ ਵੇਖਣਾ ਕਿ ਕੌਮ ਦੇ ਸੰਘਰਸ਼ ਵਿੱਚ ਕਿਹੜੀ ਨਿਤਨ ਵਾਸਤੇ ਕਰੀਮ ਆਉਂਦੀ ਆ, ਇਹ ਇੱਕ ਛਮਾਂ ਵਾ, ਛਮਾਂ ਬਲਦੀ ਦੇ ਉੱਤੇ ਪਰਵਾਨੇ ਆਪ ਮਹਾਰੇ ਆਉਂਦੇ ਆ, ਜੇ ਉਹਨਾਂ ਨੂੰ ਖਿੱਚ ਖਿੱਚ ਕੇ ਲਿਆਈਏ ਤਾਂ ਉਹ ਭੱਜਣ ਦਾ ਯਤਨ ਕਰਦੇ ਆ। ਇਸ ਕਰਕੇ ਇਹ ਗੱਲਾਂ 2 ਜਿਹੜੀਆਂ ਉਹਨਾਂ ਨੂੰ ਧਿਆਨ ਵਿੱਚ ਰੱਖਿਆ ਗਿਆ ਸੀ, ਕਿਸੇ ਗੱਲੋਂ ਵੀ ਅਣਗਹਿਲੀ ਨਹੀਂ ਛੱਡੀ ਗਈ। ਲੇਕਿਨ ਇਹ ਇੱਕ ਜਿਹੜਾ ਕਦਮ ਹੈ, ਇਹ ਇੱਕ ਕੌਮ ਦੀ ਪਰਖ ਹੈ ਗੁਰੂ ਮਹਾਰਾਜ ਦੇ ਸਿਧਾਂਤਾਂ ਅਨੁਸਾਰ ਕਿਹੜਾ ਜੁੜਦਾ ਕਿਹੜਾ ਨਹੀਂ ਜੁੜਦਾ। ਬਾਕੀ ਰਹੀ ਗੱਲ, ਅਗਲਾ ਪ੍ਰੋਗਰਾਮ ਅੱਜ ਵੀ ਦਿੱਤਾ ਜਾ ਸਕਦਾ ਸੀ, ਲੇਕਿਨ ਸਾਡੇ ਕੋਲ ਵਿਚਾਰ ਆਏ ਨੇ ਕਿ ਇੱਕ ਕਣਕ ਦੀ ਵਾਢੀ ਦਾ ਸੀਜ਼ਨ ਆ ਅਤੇ ਦੂਜਾ ਇਲੈਕਸ਼ਨ ਦਾ ਸੀਜ਼ਨ ਆ,
ਇਹਨਾਂ ਦੋਹਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ 28 ਤਰੀਕ ਨੂੰ 21 ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ ਅਤੇ ਨਾਲ ਹੀ ਉਸ ਤੋਂ ਬਾਅਦ ਫਿਰ ਇੱਕ ਸੱਦਾ ਦਿੱਤਾ ਜਾਵੇਗਾ ਜਿਹੜੀਆਂ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਸੰਸਥਾਵਾਂ ਅਤੇ ਹੋਰ ਜੋ ਕੁਝ ਵੀ ਜਿਹੜੇ ਬੁੱਧੀਜੀਵੀ ਵਿਦਵਾਨ ਪ੍ਰਚਾਰਕ ਸੰਪਰਦਾਵਾਂ ਸਾਰਿਆਂ ਨੂੰ ਇੱਕ ਵਾਰੀ ਫਿਰ ਉਹਨਾਂ ਦੇ ਵਿਚਾਰ ਲਏ ਜਾਣਗੇ ਸੋਸ਼ਲ ਮੀਡੀਆ ਦੇ ਰਾਹੀਂ ਵੀ ਅਤੇ ਮਿਲ ਕੇ ਵੀ ਅਤੇ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ ਹੋ ਸਕਦਾ 1 ਜੂਨ ਨੂੰ ਜਾਂ 2 ਜੂਨ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਸਰੂਪ ਚੋਰੀ ਕੀਤਾ ਗਿਆ ਸੀ ਫਿਰ ਚੁਣੌਤੀ ਦੇ ਕੇ ਵੰਗਾਰ ਕੇ ਬਰਗਾੜੀ ਦੀਆਂ ਗਲੀਆਂ ਵਿੱਚ ਖਿਲਾਰਿਆ ਗਿਆ ਅਤੇ ਮਿੱਥ ਕੇ ਇੱਥੇ 2 ਸਿੰਘਾਂ ਦੀ ਸ਼ਹਾਦਤ ਕੀਤੀ ਗਈ ਇਹ ਅੱਜ ਦਾ ਜਿਹੜਾ ਖਾਲਸਾ ਮਾਰਚ ਸੀ ਇਹ ਸਿਰਫ ਇਹ ਦੱਸਣ ਵਾਸਤੇ ਸੀ ਕਿ ਖਾਲਸਾ ਪੰਥ ਜਿਉਂਦਾ ਜਾਗਦਾ ਹੈ ਇਹਨੂੰ ਇਹ ਵੀ ਪਤਾ ਹੈ ਕਿ ਸਾਨੂੰ ਇਨਸਾਫ ਕਿਸੇ ਸਰਕਾਰ ਨੇ ਨਹੀਂ ਦੇਣਾ ਨਾ ਕਿਸੇ ਸਿੱਟ ਨੇ ਦੇਣਾ ਨਾ ਕਿਸੇ ਕਮਿਸ਼ਨ ਨੇ ਦੇਣਾ ਰਿਪੋਰਟਾਂ ਜੋ ਮਰਜ਼ੀ ਦਿੰਦੀਆਂ ਫਿਰਨ ਕਿਉਂਕਿ ਜਿਹੜਾ ਦੁਸ਼ਮਣ ਆ ਉਹ ਸਿੱਖਾਂ ਦੇ ਜਿਨ੍ਹਾਂ ਨੂੰ ਦੁਸ਼ਮਣ ਸਮਝਦਾ ਉਹਨਾਂ ਨੂੰ ਇਨਸਾਫ ਥੋੜ੍ਹਾ ਦੇਗਾ ਹਿੰਦ ਸਟੇਟ ਸਾਡੀ ਦੁਸ਼ਮਣ ਆ ਪੰਜਾਬ ਸਰਕਾਰ ਹਿੰਦ ਸਟੇਟ ਦਾ ਪੁਰਜਾ ਵਾ ਜਿਹੜੀ ਪਾਲਸੀ ਹਿੰਦ ਸਰਕਾਰ ਸਿੱਖ ਕੌਮ ਵਿਰੁੱਧ ਬਣਾਏਗੀ ਪੰਜਾਬ ਸਰਕਾਰ ਭਾਵੇਂ ਅਮਰਿੰਦਰ ਦੀ ਆ ਜਾਏ ਕੈਪਟਨ ਦੀ ਆ ਜਾਏ ਆਮ ਆਦਮੀ ਪਾਰਟੀ ਦੀ ਆ ਜਾਏ ਭਾਵੇਂ ਹੋਰ ਵੀ ਕਿਸੇ ਦੀ ਆ ਜਾਏ ਉਹ ਸਟੇਟ ਦੀ ਪਾਲਸੀ ਨੂੰ ਲਾਗੂ ਕਰਨ ਦੀ ਪਾਬੰਦ ਆ ਉਹਨੇ ਸਿੱਖਾਂ ਨੂੰ ਇਨਸਾਫ ਨਹੀਂ ਹੈ ਦੇਣਾ ਇਨਸਾਫ ਇੱਕ ਮੰਗਿਆ ਜਾਂਦਾ ਇੱਕ ਲਿਆ ਜਾਂਦਾ ਮੰਗਿਆ ਇਸ ਕਰਕੇ ਜਾਂਦਾ ਕਿ ਦੁਨੀਆ ਨੂੰ ਦਿਖਾਉਣਾ ਕਿ ਅਸੀਂ ਇਨਸਾਫ ਮੰਗਦੇ ਹਾਂ ਸਾਨੂੰ ਦਿੱਤਾ ਨਹੀਂ ਜਾ ਰਿਹਾ ਅਤੇ ਲਿਆ ਕਿਵੇਂ ਜਾਂਦਾ ਫਿਰ ਲੈਣ ਦਾ ਤਰੀਕਾ ਉਹ ਵਾ ਜਿਹੜਾ ਖਾਲਸਾਈ ਸਿਧਾਂਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਸਿੱਖ ਇਤਿਹਾਸ ਦੇ ਵਿੱਚ ਜੋ ਸਾਡੇ ਪੁਰਖਿਆਂ ਨੇ ਮੀਲ ਪੱਥਰ ਗੱਡੇ ਹਨ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਲਿਆ ਜਾਂਦਾ ਔਰ ਪਹਿਲਾਂ ਵੀ ਲੈਂਦੀ ਰਹੀ ਆ ਕੌਮ ਹੁਣ ਵੀ ਲਏਗੀ ਵਿਸ਼ਵਾਸ ਕਰਨਾ ਚਾਹੀਦਾ ਕਿ ਸਾਨੂੰ ਇਨਸਾਫ ਲੈਣ ਤੋਂ ਕੋਈ ਰੋਕ ਨਹੀਂ ਸਕਦਾ ਇਹ ਲੜਾਈ ਲੜਨੀ ਪੈਂਦੀ ਆ ਇਹ ਧਰਮ ਯੁੱਧ ਕਰਨਾ ਪੈਂਦਾ ਇਹ ਜੰਗ ਆ ਮੋਰਚੇ ਦਾ ਅਰਥ ਕੀ ਆ ਦੁਸ਼ਮਣ ਵਿਰੁੱਧ ਜੰਗ ਦੁਸ਼ਮਣ ਵਿਰੁੱਧ ਯੁੱਧ ਇਹ ਜਿਹੜੇ ਪਹਿਲਾਂ ਕਦਮ ਚੁੱਕੇ ਗਏ ਸੀ ਜੇਲ੍ਹਾਂ ਅੱਗੇ ਧਰਨਿਆਂ ਦੇ ਅੱਜ ਜਿਹੜਾ ਇਹ ਮਾਰਚ ਸੀ ਇਹ ਖਾਲਸਾਈ ਸ਼ਾਨ ਦੇ ਨਾਲ ਆਪਣਾ ਬਸੰਤੀ ਰੰਗ ਉਹਦਾ ਦਿਖਾਵਾ ਕਰਕੇ ਇਹ ਇੱਕ ਅਸੀਂ ਰੋਹ ਪ੍ਰਦਰਸ਼ਨ ਕੀਤਾ ਰੋਸ ਪ੍ਰਦਰਸ਼ਨ ਨਹੀਂ ਕੀਤਾ ਦੱਸਿਆ ਕਿ ਖਾਲਸਾ ਜਿਉਂਦਾ ਜਾਗਦਾ ਜੇ ਇਨਸਾਫ ਦੇ ਸਕਦੇ ਜੇ ਦੇ ਲਓ ਨਹੀਂ ਤਾਂ ਲੈਣਾ ਜਾਣਦਾ ਔਰ ਲਾਂਗੇ ਨਾ ਵਿਕਾਂਗੇ ਨਾ ਵਿਕਾਂਗੇ ਨਾ ਥਿੜਕਾਂਗੇ ਨਾ ਲਾਲਚ ਵਿੱਚ ਆਵਾਂਗੇ ਨਾ ਕਿਸੇ ਕੋਲੋਂ ਇੱਕ ਨਵਾਂ ਪੈਸਾ ਮੰਗਾਂਗੇ ਹਾਂ ਜੋ ਫੈਸਲੇ ਕੀਤੇ ਸਨ ਉਹ ਕੋਈ ਸ਼ਾਰਟ ਟਰਮ ਕੋਈ ਲੌਂਗ ਟਰਮ ਸਨ ਜਿਹੜੇ 27 ਜਨਵਰੀ ਦੇ ਪੰਥ ਦੇ ਨੁਮਾਇੰਦਾ ਇਕੱਠ ਵਿੱਚ ਉਹਦੇ ਵਿੱਚ ਇੱਕ ਫੈਸਲਾ ਸੀ ਕਿ ਇੱਕ ਫੰਡ ਖੋਲ੍ਹਿਆ ਜਾਵੇਗਾ ਕੌਮ ਨੂੰ ਸੱਦਾ ਦਿੱਤਾ ਸੀ ਕਿ ਹਰ ਸਿੱਖ 1 ਰੁਪਈਆ 1 ਮਹੀਨੇ ਪਿੱਛੋਂ ਉਸ ਫੰਡ ਵਿੱਚ ਪਾਵੇ ਉਸ ਫੰਡ ਦੀ ਜਾਈ ਵਰਤੋਂ ਨਹੀਂ ਕੀਤੀ ਜਾਵੇਗੀ ਉਹਦਾ ਹਿਸਾਬ ਕਿਤਾਬ ਰੱਖਿਆ ਜਾਵੇਗਾ ਹਿਸਾਬ ਕਿਤਾਬ ਦਿੱਤਾ ਜਾਵੇਗਾ ਔਰ ਖਰਚਾ ਉੱਥੇ ਕੀਤਾ ਜਾਵੇਗਾ ਜਿੱਥੇ ਲੋੜ ਹੈ ਅਜੇ ਉਹ ਫੰਡ ਖੁੱਲ੍ਹਾ ਨਹੀਂ ਜੇ ਖੁੱਲ੍ਹ ਗਿਆ ਤਾਂ ਕੌਮ ਨੂੰ ਸੱਦਾ ਹੈ ਬਾਕੀ ਹੁਣ ਤੱਕ ਜੋ ਕੀਤਾ ਹੈ ਆਪਣੇ ਬਲਬੋਤੇ ਦੇ ਉੱਤੇ ਕੀਤਾ ਹੈ ਆਪਣੇ ਕੋਲੋਂ ਖਰਚਾ ਕਰਕੇ ਕੀਤਾ ਹੈ ਕਿਸੇ ਅੱਗੇ ਹੱਥ ਨਹੀਂ ਅੱਡੇ ਨਾ ਕਿਸੇ ਨੇ ਦਿੱਤਾ ਹੈ ਜੇ ਕਿਸੇ ਨੇ ਦਿੱਤਾ ਤਾਂ ਮੈਨੂੰ ਨਹੀਂ ਪਤਾ ਉਹਦਾ ਜੇ ਦਿੱਤਾ ਹੋਏਗਾ ਤਾਂ ਜਿਹਨੂੰ ਦਿੱਤਾ ਹੋਏਗਾ ਉਹ ਹਿਸਾਬ ਦੇਣ ਲਈ ਪਾਬੰਦ ਹੈ ਅਤੇ ਜੇ ਉਹਨੇ ਖਰਚਿਆ ਹੋਵੇਗਾ ਤਾਂ ਉਹ ਵੀ ਉੱਥੇ ਹੀ ਖਰਚਿਆ ਹੋਵੇਗਾ ਜਿੱਥੇ ਲੋੜ ਹੈ ਜਿੱਥੇ ਲੋੜ ਨਹੀਂ ਉਹਦੀ ਨਜਾਇਜ਼ ਵਰਤੋਂ ਨਹੀਂ ਕੀਤੀ ਹੋਵੇਗੀ ਹੁਣ ਅਗਲੀ ਗੱਲ ਖਾਲਸਾ ਜੀ ਹਿੰਦੁਸਤਾਨ ਦਾ ਪੱਤਾ ਪੱਤਾ ਸਾਡਾ ਵੈਰੀ ਹੈ ਹਿੰਦ ਸਟੇਟ ਵੀ ਵੈਰੀ ਹੈ ਪੰਜਾਬ ਸਰਕਾਰ ਵੀ ਵੈਰੀ ਹੈ ਅਤੇ ਸਾਡੇ ਵਿੱਚ ਕੀ ਕਮੀ ਹੈ ਸਾਡੇ ਵਿੱਚ ਕਮਜ਼ੋਰੀਆਂ ਆ ਗਈਆਂ ਹਨ ਜਦੋਂ ਅਸੀਂ
ਬਾਦਲ ਦਲ ਦੀ ਕੁੱਟ ਖਾ ਲੈਂਦੇ ਹਾਂ ਅਤੇ ਅਮਰਿੰਦਰ ਕੋਲੋਂ ਇਨਸਾਫ ਭਾਲਦੇ ਹਾਂ, ਅਮਰਿੰਦਰ ਦੀ ਕੁੱਟ ਖਾ ਲੈਂਦੇ ਹਾਂ ਅਤੇ ਬਾਦਲ ਕੋਲੋਂ ਇਨਸਾਫ ਭਾਲਦੇ ਹਾਂ। ਜੇ ਦੋਹਾਂ ਦਾ ਬਦਲ ਕੋਈ ਹੋਰ ਧਿਰ ਬਣਦਾ ਦਿਖਾਵਾ ਕਰਕੇ ਸਾਨੂੰ ਵਰਗਲਾ ਲੈਂਦੀ ਹੈ ਅਤੇ ਅਸੀਂ ਭੱਜ ਭੱਜ ਕੇ ਉਹਦੇ ਨਾਲ ਜੁੜਦੇ ਹਾਂ, ਲੇਕਿਨ ਜੋ ਮੀਰੀ ਪੀਰੀ ਦੀ ਸਮੇਲਤਾ ਵਾਲੀ ਧਰਮੀ ਰਾਜਨੀਤੀ ਗੁਰੂ ਮਹਾਰਾਜ ਜੀ ਨੇ ਸਿਰਜੀ ਸੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ, ਉਸ ਵੱਲ ਸਾਡਾ ਖਿਆਲ ਨਹੀਂ। ਉਹ ਸਿਰਜਣਾ ਜੋ ਗੁਰੂ ਮਹਾਰਾਜ ਨੇ ਦਿੱਤੀ ਹੈ ਸਾਡੀ, ਉਹੀ ਰਾਜਨੀਤੀ ਹੈ, ਉਹੀ ਸਾਡਾ ਧਰਮੀ ਰਾਜਨੀਤੀ ਹੈ। ਅਤੇ ਸਤਿਗੁਰਾਂ ਦਾ ਵਚਨ ਹੈ, ਰਾਜ ਬਿਨਾ ਮੈਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਜਿੰਨਾ ਚਿਰ ਰਾਜ ਭਾਗ ਤੁਹਾਡੇ ਹੱਥ ਵਿੱਚ ਨਹੀਂ ਆਉਂਦਾ ਉਨਾ ਚਿਰ ਸਾਡਾ ਧਰਮ ਜੀਵਤ ਨਹੀਂ ਰਹਿ ਸਕਦਾ। ਗੁਰੂ ਮਹਾਰਾਜ ਨੇ ਵਿਲੱਖਣ ਨਿਆਰੀ ਅਤੇ ਅਡਰੀ ਕੌਮ ਸਿਰਜੀ ਸੀ ਅਤੇ ਅੱਜ ਸਾਡੇ ਉੱਤੇ ਵਿਪਰਵਾਦ ਦਾ ਪ੍ਰਭਾਵ ਹੈ। ਸਾਡੀ ਉੱਠਣੀ ਬਹਿਣੀ ਲਿਖਣੀ ਗੱਲਬਾਤ ਦਾ ਜੋ ਵੀ ਲਹਿਜਾ ਹੈ ਉਸ ਉੱਤੇ ਵਿਪਰਵਾਦ ਦਾ ਵੱਡਾ ਪ੍ਰਭਾਵ ਪੈ ਚੁੱਕਾ ਹੈ। ਕੋਈ ਸ਼ਰਧਾ ਵਸ ਅਤੇ ਕੁਝ ਆਪਣੀ ਵਿਦਵਤਾ ਦੇ ਹਉਮੇ ਹੰਕਾਰ ਵਿੱਚ, ਜਿਹੜੀ ਸ਼ਰਧਾ ਗਿਆਨ ਵਿਹੂਣੀ ਸ਼ਰਧਾ ਅੰਧ ਵਿਸ਼ਵਾਸ ਬਣ ਜਾਂਦੀ ਹੈ ਅਤੇ ਸ਼ਰਧਾ ਵਿਹੂਣਾ ਗਿਆਨ ਨਾਸਤਕ ਬਣ ਜਾਂਦਾ ਹੈ। ਇਹਨਾਂ ਦੋਵਾਂ ਤਰ੍ਹਾਂ ਦੀ ਵਿਚਾਰਧਾਰਾ ਵਿੱਚ ਅਸੀਂ ਪੀੜੇ ਜਾ ਰਹੇ ਹਾਂ। ਸ਼ਬਦ ਗੁਰੂ ਦੇ ਸਿਧਾਂਤ ਦੇ ਉੱਤੇ ਪਹਿਰਾ ਦਈਏ, ਸ਼ਬਦ ਗੁਰੂ ਦੇ ਸਿਧਾਂਤ ਅਨੁਸਾਰ ਜਾਗੀਏ, ਜੀਵੀਏ, ਵਿਚਰੀਏ ਅਤੇ ਮਰੀਏ। ਮਰਨ ਦੀ ਯਾਦ ਸਾਨੂੰ ਬੜੀ ਵਧੀਆ ਆ ਗਈ ਹੈ। ਜਿਸ ਤਰ੍ਹਾਂ ਭਾਈ ਬਲਜੀਤ ਸਿੰਘ ਖਾਲਸਾ ਨੇ ਦੱਸਿਆ ਸੀ ਕਿ ਮਰਨਾ ਜਿੰਨਾ ਚਿਰ ਮਿਹਦੇ ਨਹੀਂ ਉਨਾ ਚਿਰ ਗੱਲ ਨਹੀਂ ਬਣਦੀ, ਲੇਕਿਨ ਮਰਨ ਦੀ ਯਾਦ ਬੜੀ ਵਧੀਆ ਆ ਗਈ ਆ। ਜਿੱਥੇ ਵੀ ਲੋੜ ਪੈਂਦੀ ਹੈ ਦਰਸ਼ਨੀ ਸਿੰਘ ਸ਼ਹਾਦਤਾਂ ਦਿੰਦੇ ਨੇ, ਉਹਨਾਂ ਦੀ ਸ਼ਹਾਦਤ ਅਜਾਈ ਨਹੀਂ ਜਾਂਦੀ, ਲੇਕਿਨ ਜਿਉਣ ਦੀ ਯਾਦ ਸਾਨੂੰ ਨਹੀਂ ਆਈ ਅਜੇ। ਜਿੱਦਣ ਸਾਨੂੰ ਜਿਉਣ ਦੀ ਜਾਚ ਆ ਗਈ, ਦੁਨੀਆਂ ਦੀ ਕੋਈ ਤਾਕਤ ਸਾਨੂੰ ਹਿਲਾ ਨਹੀਂ ਸਕਦੀ। ਜਿਉਣ ਦੀ ਜਾਚ ਆਈ ਸੀ, ਅਕਾਲੀ ਫੂਲਾ ਸਿੰਘ ਜੀ ਨੂੰ ਅਰਦਾਸ ਕੀਤੀ ਸੀ, ਨਾ ਅਟਕਣ ਵਾਲਾ ਅਟਕ ਦਰਿਆ ਵੀ ਅਟਕ ਗਿਆ ਸੀ, ਅਰਦਾਸ ਕੀਤੀ ਸੀ। ਸ਼ਾਮ ਸਿੰਘ ਅਟਾਰੀ ਨੇ ਆਹੂ ਲਾ ਦਿੱਤੇ ਸੀ ਗਦਾਰਾਂ ਦੀ ਗਦਾਰੀ ਕਾਰਨ, ਬੇਸ਼ੱਕ ਹਾਰ ਦਾ ਮੂੰਹ ਵੇਖਣਾ ਪਿਆ, ਲੇਕਿਨ ਅੰਗਰੇਜ਼ ਜਿੱਤ ਕੇ ਵੀ ਹਾਰੇ ਸਨ ਅਤੇ ਸਿੰਘ ਹਾਰ ਕੇ ਵੀ ਜਿੱਤੇ ਸਨ। ਮਰਨ ਜਿਉਣਾ ਸਿੱਖਿਆ ਸੀ ਸੰਤ ਜਰਨੈਲ ਸਿੰਘ ਜੀ ਨੇ, ਤੌਰ ਹਿਲਾ ਦਿੱਤੇ, ਲੱਖਾਂ ਦੀ ਫੌਜ ਚੜ੍ਹ ਕੇ ਆਈ, ਟੈਂਕ ਅਤੇ ਤੋਪਾਂ ਦੇ ਗੋਲੇ ਭਰਾ ਦਿੱਤੇ, ਉਹ ਜਿਉਣਾ ਸਿੱਖੀਏ। ਜਿੱਦਣ ਜਿਉਣਾ ਆ ਗਿਆ ਦੁਨੀਆਂ ਦੀ ਕੋਈ ਤਾਕਤ ਨਹੀਂ, ਵੈਰੀ ਆਪਣੇ ਆਪ ਮਿੱਤਰ ਬਣ ਜਾਂਦਾ ਹੈ। ਕੀ ਕਿਹਾ ਸੀ ਸੱਜਣ ਡੱਗ ਨੂੰ? ਇੰਨਾ ਹੀ ਕਿਹਾ ਸੀ ਗੁਰੂ ਪਾਤਸ਼ਾਹ ਨੇ, ਸੱਜਣਾ ਸੱਜਣ ਬਣ। ਸਾਡੀ ਬੋਲੀ ਵਿੱਚ, ਸਾਡੀ ਕਹਿਣੀ ਵਿੱਚ ਇੱਕ ਅਜਿਹਾ ਬਲ ਹੋਣਾ ਚਾਹੀਦਾ ਹੈ ਕਿ ਸਾਡੇ ਦੁਸ਼ਮਣ ਵੀ ਸਾਡੇ ਮਿੱਤਰ ਬਣਨ ਲਈ ਤਿਆਰ ਰਹਿਣ, ਅਤੇ ਜਿਨ੍ਹਾਂ ਨੂੰ ਅਸੀਂ ਮਿੱਤਰ ਸਮਝਦੇ ਹਾਂ ਉਹਨਾਂ ਦੀ ਪਛਾਣ ਕਰੀਏ ਕਿ ਇਹ ਕਿਤੇ ਦੁਸ਼ਮਣ ਨਹੀਂ। ਜੇ ਇਹਨਾਂ ਗੱਲਾਂ ਵੱਲ ਧਿਆਨ ਦੇਵਾਂਗੇ, ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ, ਅਤੇ ਸਤਿਗੁਰਾਂ ਦਾ ਬਚਨ ਕੀ ਹੈ, ਜਬ ਲੱਗ ਖਾਲਸਾ ਰਹੇ ਨਿਆਰਾ ਤਬ ਲੱਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਜੇ ਗੁਰੂ ਮਹਾਰਾਜ ਸਾਡੀ ਸਾਰ ਨਹੀਂ ਲੈ ਰਹੇ ਤਾਂ ਸਾਨੂੰ ਆਪਣਾ ਆਪਾ ਚੀਨਣਾ ਚਾਹੀਦਾ ਹੈ ਕਿ ਕਿਉਂ ਨਹੀਂ ਸਾਡੀ ਸਾਰ ਲੈ ਰਹੇ, ਕੀ ਸਾਡੇ ਵਿੱਚ ਕਮੀ ਹੈ? ਹਾਂ, ਸਾਡੇ ਵਿੱਚ ਜ਼ਰੂਰ ਕਮੀ ਹੈ, ਅਤੇ ਤਾਂ ਹੀ ਸਾਡਾ ਇਹ ਹਾਲ ਹੈ। ਅਸੀਂ 25,000 ਦੇ ਕਰੀਬ ਨੌਜਵਾਨਾਂ ਨੂੰ ਲਾਵਾਰਸ ਅਤੇ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਿਵਿਆਂ ਵਿੱਚ ਬਲਦਿਆਂ ਵੇਖਿਆ ਹੈ, ਲੇਕਿਨ ਅੱਜ ਜਦ ਇੱਥੇ ਗਿੱਲ ਸਾਹਿਬ ਬੈਠੇ ਸਨ ਉਹਨਾਂ ਨੂੰ ਪਤਾ ਹੈ। ਅਸੀਂ ਜਿਹੜਾ ਕਹਿੰਦੇ ਨਾ ਕਿ ਇਨਸਾਫ, ਕਈ ਇੱਕ ਸਾਡੇ ਵਿੱਚ ਇਹ ਵੀ ਗੱਲ ਆ ਗਈ ਕਿ ਅਸੀਂ ਭਾਈ ਗੁਰਜੀਤ ਸਿੰਘ ਜੀ ਦੇ ਪਿਤਾ ਜੀ ਨੂੰ ਜਿੱਦਣ ਮੈਂ ਮਿਲਣ ਗਿਆ ਅਤੇ ਉਹਨਾਂ ਵੀ ਇਹ ਗੱਲ ਕਹੀ ਸੀ ਕਿ ਅਸੀਂ ਨਿਆਂ ਦੀ ਆਸ ਲਾ ਬੈਠੇ ਹਾਂ। ਆਸ ਨਹੀਂ ਲਾਉਣੀ,
आस रखनी है, न्या लेना है, न्या मंगना नहीं। 25 साल बाद जेडे 10 सिंह शहीद किए सी यूपी के जंगलों में यात्रा गए सन, तख्त श्री हजूर साहब की यात्रा कर गए सन, वो जदों वापस आए बस तो ला के उन्होंने शहीद करता। 25 साल उन्हां परिवारों ने सिरड रखिया, 25 साल बाद उन्हां दुष्टां नूं सज़ा होई। मैं जदों मैनू 1995 अरैसट किया, खालड़ा जी नूं एक दिन बाद अरैसट किया सी, लेकिन खालड़ा जी नूं शहीद कर दिता। उन्हां दी शहादत जे ना होंदी तो मेरा भी नामो निशान मिट जाता, लेकिन उन्हां दी शहादत दे कारण मैं जिंदा रहा। जदों मैनू 21 दिन इलीगल हिरासत में रख के मजबूरी बस जदों पेश किया कोर्ट में, तो वो SHO जिहड़ा ही बड़ा खुश, इनाम भी लै लिया, तरक्कियां भी लै लिया, तो बड़ा कुछ होर बड़िया सिफतां भी उन्हों मिल गई। बड़ी पुलिस अफसर ने व्डे व्डे ने कि तू इन अरैसट कर लिया, लेकिन बड़े खुश मूड के कह लगा कि तेरी तू बड़ा लकी है, नहीं तो तेनों छड़ना नहीं सी, ते तू दस हुण की करेगा। मेरे मन में एक रोह सी, गुस्सा सी, मैं आख्या रोल रोल मार देंगा। जदों मैं रिहा हो गया मैं कढ़ कढ़ के केस उहदे उत्ते फिट कराए, वकीलों ने साथ दिता, वकील ने कहा केस लईया अगला काम मेरा। जदों पहले केस दे वरंट गए, जदों दूजे दे गए, तो जदों तीजे दे चल गए रात नूं हार्ट अटैक दे नाल मर गया। अज तरले लैंदा जे 25,000 नौजवान, उहदे विच्चों 10,000 दा केस अजे पेंडिंग है, लेकिन जे सिरड रखांगे, दृढ़ता रखांगे, आस रखांगे कि न्याय दी उम्मीद है, और ये भी मन में धार के रहेंगे न्याय लेना है और न्याय वच मिलेगा। जे गवाइया तो मुकर गए, लालच में आ गए, क्योंकि लालच भी देती है सरकार, पुलिस वाले नौकरियां देने की भी पेशकश करते हैं और कई लैके बह जाते। जे ये भी मिसाल है, एक कल्ला कल्ला माँ का पुत खजाला पिंड पंजाब सिंह उहदा नाम, पुलिस आई कमा दे विच उन्हां नूं शक सी कि खाड़कू ने, वह छोटी उम्र दे अजे दाढ़ी भी नहीं सी आई, उहदी भैण उहदे नाल चंबड़ गई। लेकिन इसे ही जिहदे मैं SHO दी गल सुनाई है, उहने उहदी भैण दे गल नाल चंबड़ी दे नूं ला के दोवां बाहवां तों फड़ के भुआ के परां मारिया, तो उहदे कन्न विच गोली मार दित्ती। लेकिन जद वह केस चलिया, एक वारी उन्होंने डरा लिया, वो डर गए, लेकिन जदों उन्होंने कोल गए वो दृढ़ता में आ गए। हारिया केस हाई कोर्ट के विचों फिर आया, तो आके जदों फिर उत्थे कोर्ट के चलिया तो वो फिर बह गए। जे इहो जी काम करनी है तो न्याय नहीं मिलना, न्याय लेना है, लैके रहांगा, रहांगे, उम्मीद छड़नी नहीं, दृढ़ इरादा रखो। बहुता कुछ बड़ा टाइम ज़्यादा हो गया, इन्ना कुछ कहिंदा खिमा दा जाचक हाँ, तो ये गल एक मन में धार लो, ये मोर्चा समाप्त नहीं होया, उठाया गया सी, कदम दर कदम अगे जारी है। और जिहड़ा हुण फैसला करना है 28 तरीक नूं, उहदे विच जो फैसला होएगा वह कौम की चढ़दी कला वाला होएगा। कौम सहयोग दे, कौम तैयार है, जिहड़ी गल है कि लीडरशिप मरदी है, योग लीडरशिप लभना कौम की जिम्मेवारी है, कौम का फर्ज है, तो असी एक साधन बने हाँ कौम नूं लीडरशिप लभ के देनी। ना लीडर हाँ, ना लीडर बनना है, ना कुछ मंगना है, तो ना कुछ सानू चाहिदा है। वाहिगुरू जी का खालसा, वाहिगुरू जी, वाहिगुरू जी की फतेह। बेनती करते हैं मास्टर संतोख सिंह जी 2-3 मिनट आप जी के विचार सन्मुख रखन। मास्टर संतोख सिंह जी जो मैंबर ने पहला 5 मैंबरी कमेटी भी ने, हुण 21 मैंबरी कमेटी, सो उस तो बाद प्रोफेसर बलजिंदर सिंह जी आप सब जी का धन्यवाद करनगे। तो फिर प्रोग्राम की समाप्ति है, ज्ञानी जी को बेनती है कि देग वरताउणगे, उस तो बाद अरदास बेनती होगी। वाहेगुरू जी का खालसा, वाहेगुरू जी की, वाहेगुरू जी का खालसा, वाहेगुरू फतेह।
ਪੀੜਾ ਬਹੁਤ ਹੈ ਅਤੇ ਸਮਾਂ ਉਹਨਾਂ ਨੇ 2 ਮਿੰਟ ਅਨਾਊਂਸ ਕਰ ਦਿੱਤਾ ਅਤੇ ਮੈਂ ਹੁਣ ਨਾ ਸਮਾਪਤੀ ਕਰਾਂ ਆਪਣੇ ਗੱਲ ਦੀ ਕਹਿਣ ਤੋਂ ਪਹਿਲਾਂ ਹੀ ਬਹੁਤ ਪੇਸ਼ੈਂਸ ਹੈ ਤੁਹਾਡੇ ਕੋਲ ਤੁਸੀਂ ਬੈਠੇ ਹੋ 2-3 ਮਿੰਟ ਸੁਣ ਲਿਓ ਉਹਨਾਂ 2-3 ਮਿੰਟ ਦਾ ਸਮਾਂ ਦਿੱਤਾ ਤੁਸੀਂ ਇਹ ਵੀ ਸਮਝਦੇ ਹੋ ਕਿ 2-3 ਮਿੰਟ 'ਚ ਕੀ ਕਿਹਾ ਜਾ ਸਕਦਾ ਭੰਗ ਚਿੜੀ ਜੀ ਬੋਲ ਰਹੇ ਸਨ ਇੱਕ ਵੀਰ ਸੀ ਗੁਰਸੇਵਕ ਸਿੰਘ ਇਹਨਾਂ ਦਾ ਨਾਂ ਹੈ ਹਾਂ ਇਹ ਬੋਲ ਰਹੇ ਹੋਰ ਵੀ ਬੋਲੇ ਨੇ ਇਹ ਕੋਈ ਬੋਲਦੇ ਥੋੜ੍ਹਾ ਨਾ ਵਿਚਾਰੇ ਪੀੜਾ ਬੋਲਦੀ ਹੈ ਤੁਸੀਂ ਫੜ ਫੜ ਕੇ ਇਹਨਾਂ ਨੂੰ ਪਰਾਂ ਹਟਾਉਂਦੇ ਹੋ ਪੀੜਾ ਬਹੁਤ ਹੈ ਪੀੜਾ ਬਹੁਤ ਹੈ ਇਹ ਥੋੜ੍ਹੇ ਸਮਿਆਂ ਵਿੱਚ ਇਹਦਾ ਹੱਲ ਨਹੀਂ ਲੱਭਣਾ ਇੱਕ ਮੈਂ ਛੋਟੀ ਜਿਹੀ ਗੱਲ ਤੁਹਾਨੂੰ ਸੁਣਾ ਦਿਆਂ ਜਪਾਨ ਦੀ ਗਾਥਾ ਮੈਂ ਭਾਈ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਮੁਖਾਰਬਿੰਦ ਤੋਂ ਸੁਣੀ ਸੀ ਉਹ ਸੁਣ ਲਓ ਇੱਕ ਨਾ ਮਹਿਲ ਨੂੰ ਅੱਗ ਲੱਗ ਗਈ ਰਾਜੇ ਨੂੰ ਜਲਦੀ ਮੁਕਾ ਰਿਹਾ ਉਹ ਨਾ ਸਾਰੇ ਨੌਕਰ ਚਾਕਰ ਭੱਜ ਕੇ ਸਮਾਨ ਕੱਢ ਕੇ ਬਾਹਰ ਰੱਖਤਾ ਅਤੇ ਉਹਨੇ ਵੇਖ ਕੇ ਆਲੇ ਦੁਆਲੇ ਕਹਿੰਦਾ ਰਾਜਾ ਆਉਂਦਾ ਵੀ ਸਮਾਨ ਸਾਰਾ ਆ ਗਿਆ ਉਹ ਸਾਰੇ ਕਹਿੰਦੇ ਸਮਾਨ ਆ ਗਿਆ ਕੀਮਤੀ ਸਮਾਨ ਕੱਢ ਲਿਆ ਇੱਕ ਬੰਦਾ ਪਰੇ ਰੋਂਦਾ ਸੀ ਪਿਆ ਉਹਦਾ ਨੌਕਰ ਚਾਕਰ ਉਹਦੇ ਤੂੰ ਕਿਉਂ ਰੋਂਦਾ ਆਂਦਾ ਬਾਦਸ਼ਾਹ ਸਲਾਮਤ ਸਾਰਾ ਹੀ ਕੀਮਤੀ ਸਮਾਨ ਅਸਾਂ ਕੱਢ ਲਿਆਂਦਾ ਪਰ ਇਸ ਸਾਰੇ ਸਮਾਨ ਦਾ ਵਾਰਸ ਹੋਣ ਵਾਲਾ ਤੇਰਾ ਇਕਲੌਤਾ ਪੁੱਤਰ ਆਂਦਾ ਅੱਗ 'ਚ ਹੀ ਸੜ ਗਈ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜਿਹੜੇ ਬਹੁਤ ਸਿਆਣੇ ਨੇ ਉਹਨਾਂ ਅੱਗੇ ਵੀ ਸੁਣੀ ਹੋਏਗੀ ਸਮਝ ਕੇ ਆਉਣਗੇ ਸਾਡੇ ਜੀਵਨ 'ਚੋਂ ਬਸ 2 ਕੁ ਮਿੰਟ ਸੁਣ ਲਓ 1.5 ਮਿੰਟ 1 ਮਿੰਟ ਲੰਘ ਗਿਆ ਸਾਡੇ ਜੀਵਨ 'ਚੋਂ ਗੁਰੂ ਗੁਰੂ ਸਿੱਖਿਆ ਅਤੇ ਗੁਰਬਾਣੀ ਇਹ ਖਤਮ ਹੋ ਚੁੱਕੀ ਇਹ ਗੱਲ ਦੁਸ਼ਮਣ ਨੇ ਬੜੀ ਟਿਕਾ ਕੇ ਪੜ੍ਹ ਲਈ ਹੈ ਉਹਨੇ ਬੜੀ ਠੋਕ ਕੇ ਪੜ੍ਹ ਲਈ ਹੈ ਮੈਨੂੰ ਤਕਲੀਫ ਜਿਹੀ ਹੋ ਰਹੀ ਹੈ ਵੀ ਮੈਂ ਹੁਣ ਕਿਵੇਂ ਕਰਾਂ ਮੈਂ ਫਤਿਹ ਬੁਲਾਵਾਂ ਕਿ ਉਹ ਦੱਸਾਂ 1-2 ਮਿੰਟ ਬਹਿ ਜਾਓ ਕੋਈ ਗੱਲ ਨਹੀਂ ਬਾਹਰ ਮੌਸਮ ਇਹੋ ਜਿਹਾ 2 ਕੁ ਮਿੰਟ ਹਾਂਜੀ ਇੱਕ ਨਾ ਤੁਸੀਂ ਡਾਇਲਾਗ ਸੁਣਿਆ ਹੋਏਗਾ 14 ਦੀਆਂ ਜਦੋਂ ਇਲੈਕਸ਼ਨਾਂ ਹੋ ਗਈਆਂ ਅਤੇ 1 ਘੰਟਾ 14 ਮਿੰਟ ਸਾਡੇ ਸ਼੍ਰੀ ਮੋਹਨ ਭਾਗਵਤ RSS ਦੇ ਚੀਫ ਬੋਲੇ ਸਨ ਉਹਦੇ 'ਚ ਉਹਨਾਂ ਇੱਕ ਡਾਇਲਾਗ ਬੋਲਿਆ ਸੀ ਅਤੇ ਉਸ ਵੇਲੇ ਸੁਖਬੀਰ ਬਾਦਲ ਉਹਨੇ ਚਰਨਾਂ 'ਚ ਬਹਿ ਕੇ ਪਿਆ ਬੜਾ ਖੁਸ਼ ਹੁੰਦਾ ਸੀ ਹੱਸਦਾ ਸੀ ਪਿਆ ਉਹਨਾਂ ਡਾਇਲਾਗ ਕੀ ਬੋਲਿਆ ਧਿਆਨ ਨਾਲ ਸੁਣਿਓ ਮੇਰਾ ਖਿਆਲ ਬਹੁਤ ਘੱਟ ਲੋਕਾਂ ਸੁਣਿਆ ਹੋਏਗਾ ਮੈਂ ਬੜੇ ਦੀਵਾਨਾਂ 'ਚ ਪੁੱਛਿਆ ਕਿਤੇ ਹੀ ਕੋਈ ਨਹੀਂ ਦੱਸਦਾ ਕੋਈ 1-2 ਬੰਦਾ ਹੱਥ ਖੜਾ ਕਰਦਾ ਉਹ ਕਹਿੰਦਾ ਧਿਆਨ ਨਾਲ ਸੁਣਿਆ ਜੀ ਉਹ ਕਹਿੰਦਾ ਭਈ 2000 ਸਾਲ ਤੋਂ ਸਾਡਾ ਹਾਜ਼ਮਾ ਖਰਾਬ ਸੀ ਸਨਾਤਨੀਆਂ ਦਾ 1 ਮਿੰਟ ਜੀ 1-2 ਮਿੰਟ ਕੋਈ ਉਹ ਕਹਿੰਦਾ ਸਾਡਾ ਹਾਜ਼ਮਾ 2000 ਸਾਲ ਤੋਂ ਖਰਾਬ ਸੀ ਹੁਣ ਇਹ ਦਰੁਸਤ ਹੋ ਗਿਆ ਅਤੇ ਅਸੀਂ ਹੁਣ ਇਸ ਕਾਬਲ ਹੋ ਗਏ ਹਾਂ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਧਰਮ ਵੱਸਦੇ ਨੇ ਉਹਨਾਂ ਨੂੰ ਅਸੀਂ ਨਿਗਲ ਸਕਦੇ ਖਾ ਨਹੀਂ ਸਕਦੇ ਨਿਗਲ ਨਿਗਲਦਾ ਤਾਂ ਖਾਣ ਦਾ ਬੜਾ ਫਰਕ ਖਾਧਾ ਪਚਦਾ ਕਿ ਨਹੀਂ ਪਚਦਾ ਨਿਗਲ ਸਕਦੇ ਮਤਲਬ ਪਚਾ ਸਕਦੇ ਹਾਂ ਇਹਨਾਂ ਨੂੰ ਖਤਮ ਨਾਮੋ ਨਿਸ਼ਾਨ ਮਿਟਾ ਸਕਦੇ ਹਾਂ ਉਹ ਤੁਸੀਂ ਕਿੱਥੇ ਬੈਠੇ ਹੋ ਉਹਨਾਂ ਪੜ੍ਹ ਲਿਆ ਮੈਂ ਸ਼ਾਰਟ ਕਰ ਰਿਹਾ ਵੀ ਬਾਣੀ ਉਹਨਾਂ ਪੜ੍ਹ ਲਈ ਹੈ ਵੀ ਜੇ ਸਿੱਖ ਬਾਣੀ ਪੜ੍ਹਦਾ ਰਿਹਾ ਜਾਂ ਕੋਈ ਵੀ ਮਨੁੱਖ ਅੰਗਰੇਜ਼ ਕਈ ਸਿੱਖ ਬਣ ਗਏ ਨੇ ਕੋਈ ਵੀ ਮਨੁੱਖ ਜਿਹੜਾ ਬਾਣੀ ਪੜ੍ਹ ਗਿਆ ਉਹਨੇ ਸੱਚ ਦੇ ਮਾਰਗ 'ਤੇ ਚੱਲ ਪੈਣਾ ਅਤੇ ਇਹਨਾਂ ਤੁਸੀਂ ਪੁੱਛੋਗੇ ਇਹਨਾਂ ਨੂੰ ਕੀ ਤਕਲੀਫ ਹੈ ਇਹਨਾਂ ਨੇ 1000 ਸਾਲਾਂ ਤੋਂ ਆਪਣਾ ਜੋ ਰੋਟੀ ਰੋਜ਼ੀ ਅਤੇ ਰਹਿਣ ਸਹਿਣ ਇਹਨਾਂ ਨੇ ਬਣਾਇਆ ਹੋਇਆ ਹੈ ਬਹੁ ਗਿਣਤੀ ਨੇ ਉਹ ਇਹ ਬਣਾਇਆ ਹੋਇਆ ਹੈ 1 ਮਿੰਟ ਇਹ ਬਣਾਇਆ ਹੋਇਆ ਕਿ ਅਸਾਂ ਦੂਜੇ ਦੀ ਕਿਰਤ ਕਰਕੇ ਕਿਰਤ ਦੀ ਲੁੱਟ ਕਰਕੇ ਖਾਣਾ ਅਤੇ ਸਿੱਖ ਦੇ ਫਲਸਫੇ 'ਚ ਹੈ ਕਿ ਅਸੀਂ ਆਪਣੀ ਕਿਰਤ ਕਰਕੇ ਖਾਣਾ ਇਹਨਾਂ 2 ਵਿਚਾਰਧਾਰਾਵਾਂ ਦਾ ਆਪਸੀ ਵਿਰੋਧ ਹੈ ਇੱਕ ਗੱਲ ਸੁਣ ਲਿਓ ਦਿੱਲੀ ਵਿੱਚ ਜਦੋਂ ਕਤਲੇਆਮ ਹੋਇਆ ਸੀਗਾ ਦੰਗੇ ਨਾ ਕਿਹਾ ਕਰੋ ਕਤਲੇਆਮ ਕਿਹਾ ਕਰੋ ਕਤਲੇਆਮ ਹੋਇਆ ਸੀ ਅਤੇ 3.5 ਲੱਖ ਬੰਦੇ ਨੇ ਸਿਰ ਬਣਾਇਆ ਸੀ 2 ਦਿਨਾਂ 'ਚ 3.5 ਲੱਖ ਇਹਨਾਂ ਨੂੰ ਪਤਾ ਸਾਰੇ ਗੁਰਮੁਖ ਬੰਦੇ ਜਿਹੜੇ ਵਿਦਵਾਨ ਨੇ 3.5 ਲੇਕਿਨ ਇੱਕ ਗੱਲ ਧਿਆਨ ਨਾਲ ਸੁਣੋ ਜਿਨ੍ਹਾਂ ਦੇ ਨਿਸ਼ਾਨ ਪੱਗ ਦੇ ਸਨ ਨਾ ਪੱਗ ਦੇ ਨਿਸ਼ਾਨ ਪੈ ਜਾਂਦੇ ਨਾ ਪੱਕੇ ਉਹਨਾਂ ਨੂੰ ਚੁਣ ਚੁਣ ਕੇ ਉਹਨਾਂ ਨੂੰ ਵੀ ਉਹਨਾਂ ਨੇ ਸਾੜਤਾ ਸੀ ਤੁਸੀਂ ਜਿੰਨਾ ਮਰਜ਼ੀ ਸਿਰ ਮਨਾਈ ਜਾਇਓ ਅਤੇ ਜਿੰਨਾ ਮਰਜ਼ੀ ਗੁਰਬਾਣੀ ਦਾ ਖਹਿੜਾ ਛੱਡੀ ਜਾਇਓ ਰੱਬ ਦਾ ਛੱਡੀ ਜਾਇਓ ਉਹਨਾਂ ਤੁਹਾਨੂੰ ਨਹੀਂ ਜੇ ਛੱਡਣਾ
ਹੁਣ ਤੁਸੀਂ ਕਹੋਗੇ ਜੇ ਮੈਂ ਤੁਹਾਨੂੰ ਡਰਾ ਰਿਹਾ, ਨਹੀਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਤੁਸੀਂ ਬਚ ਕਿਵੇਂ ਸਕਦੇ ਹੋ? ਇੱਕੋ ਗੱਲ 'ਤੇ, ਇੱਕ ਸਵਾ ਮਿੰਟ ਸਿਰਫ ਬਚ ਸਕਦੇ ਹੋ ਤੁਸੀਂ, ਸਿਰਫ ਇੱਕੋ ਗੱਲ 'ਤੇ, ਜੇ ਤੁਹਾਡਾ ਗੁਰੂ ਅੰਗ ਸੰਗ ਹੈ। ਅਤੇ ਗੁਰੂ ਅੰਗ ਸੰਗ ਕਿਵੇਂ ਹੈ? ਉਹਦਾ ਮਾਧਿਅਮ ਜਿਹੜਾ ਵਿਚੋਲਗੀ ਹੈ ਉਹ ਕਰਦੀ ਹੈ ਗੁਰਬਾਣੀ। ਇਹ ਬਾਕੀ ਸਾਰੇ ਵਿਦਵਾਨ ਸਾਰੇ ਬੋਲੇ ਨੇ ਏਕਤਾ ਕਿੱਦਾਂ ਹੋਏਗੀ ਤੁਹਾਡੀ? ਨਹੀਂ ਹੋਣੀ ਏਕਤਾ, ਕਦਾ ਚਿੱਤ ਨਹੀਂ ਹੋਣੀ। ਏਕਤਾ ਉਦੋਂ ਹੋਏਗੀ ਜਦੋਂ ਵਿਚਾਰ ਇੱਕ ਹੋਏਗਾ। ਪਰਮਾਤਮਾ ਤੋਂ ਬਗੈਰ ਵਿਚਾਰ ਇੱਕ ਹੋ ਹੀ ਨਹੀਂ ਸਕਦਾ, ਉਹ ਹੀ ਇੱਕ ਹੈ, ਇੱਕੋ ਹੀ ਪਰਮਾਤਮਾ। ਦੂਸਰੀ ਗੱਲ, ਜਿਹੜੀ ਗੁਰਬਾਣੀ ਹੈ ਇਹ ਪਰਮਾਤਮਾ ਦਾ ਪ੍ਰਗਟ ਸਰੂਪ ਹੈ ਅਕਾਲ ਪੁਰਖ ਦਾ। ਉਹਦੀ ਵਿਚਾਰ ਜਿਹੜੀ ਤੁਸੀਂ ਪੜ੍ਹੋਗੇ ਤਾਂ ਹੋ ਸਕਦੀ ਹੈ। ਦੂਜੀ ਇਹ ਜਿਹੜਾ ਤੁਸੀਂ ਇੱਕ ਸ਼ਬਦ ਹੈ, ਇੱਕ ਲਾਈਨ ਹੈ, ਹਰ ਬਿਸਰਤ ਸਦਾ ਖੁਆਰੀ, ਤਕਰੀਬਨ ਸਾਡੇ ਜੀਵਨ 'ਚੋਂ ਇਹ ਗੁਰਬਾਣੀ ਪੜ੍ਹੇ ਹੋ ਚੁੱਕੀ ਹੈ। ਇੱਕ ਸਵਾਲ ਦਾ ਜਵਾਬ ਦਿਓ, ਬੜੇ ਸਿਆਣੇ ਬੈਠੇ ਹੋ। ਸਿੱਖ ਦੇ ਜਿਸ ਤਰ੍ਹਾਂ 2-2, 2 'ਚੋਂ 2 ਘਟਾ ਦਈਏ, 0 ਬਚਦਾ ਨਾ। ਸਿੱਖ ਦੇ ਜੀਵਨ 'ਚੋਂ ਜੇ ਤੁਸੀਂ ਗੁਰਬਾਣੀ ਨੂੰ ਪਾਸੇ ਕਰ ਦਿਓ ਤਾਂ ਬਾਕੀ ਕੀ ਬਚਦਾ? ਸਾਰਾ ਸੰਸਾਰ ਬਚਦਾ ਵੀਰ ਜੀ, ਸਾਰਾ ਸੰਸਾਰ ਬਚਦਾ, ਸਿੱਖ ਨਹੀਂ ਬਚਦਾ। ਅਤੇ ਜੇ ਤੁਸੀਂ ਸਿੱਖ ਨਹੀਂ, ਤੁਹਾਨੂੰ ਤਕਲੀਫ ਵੀ ਕੀ ਹੋਣੀ? ਮੋਦੀ ਆ ਜਾਏ, RSS ਆ ਜਾਏ, ਕੋਈ ਆ ਜਾਏ, ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਨੇ ਕਿਹਾ ਸੀ ਅੱਜ ਦੇ ਦਿਨ 'ਚ ਕੋਈ ਸੁਝਾਅ ਦਿਓ। ਹੁਣ ਲੰਮੇ ਸੁਝਾਅ 'ਤੇ ਕੀ ਦਿਆਂ? ਉਹ ਕੰਮ ਜਿਹੜਾ ਕਮੇਟੀ ਨਹੀਂ ਕਰ ਸਕਦੀ, ਇਕੱਠੀ ਹੋਵੇਗੀ, ਸੁਝਾਅ ਦੇਵੇਗੀ, ਕੋਈ ਪ੍ਰੋਗਰਾਮ ਕਰੇਗੀ, ਉਹ ਤੁਹਾਨੂੰ ਗੁਰੂ ਨੇ ਜਿਹੜਾ ਪ੍ਰੋਗਰਾਮ ਦਿੱਤਾ ਤੁਸੀਂ ਉਹ 'ਤੇ ਲੈ ਲਓ। 2 ਲਾਈਨਾਂ 4 ਹੁੰਦੀਆਂ ਇੱਕ ਸ਼ਬਦ ਦੀਆਂ, ਤੁਸੀਂ 5 ਬਾਣੀਆਂ ਪੜ੍ਹਦੇ ਹੋ, 7 ਪੜ੍ਹਦੇ ਹੋ, ਮੈਂ ਵੀ 5 ਬਾਣੀਆਂ ਪੜ੍ਹਦਾ ਸਵੇਰੇ 2 ਰਾਤ ਨੂੰ, ਜਿਹੜੀਆਂ 16 ਸਾਹਿਬ 7 ਬਾਣੀਆਂ ਮੈਂ ਵੀ ਪੜ੍ਹਦਾ, ਅਕਾਲ ਪੁਰਖ ਪੜ੍ਹਾ ਦਿੰਦਾ, ਮੈਂ ਨਹੀਂ ਪੜ੍ਹਦਾ। ਪਰ ਇੱਕ ਗੱਲ ਕਰਿਓ, ਤੁਹਾਡਾ ਇਲਮ ਤੁਹਾਨੂੰ ਖੂਬ, ਸਾਰਾ ਨਿਤਨੇਮ ਕਰੋ, ਸੁਖਮਨੀ ਸਾਹਿਬ ਪੜ੍ਹੋ, ਪਰ 4 ਲਾਈਨਾਂ ਹੁੰਦੀਆਂ ਜਾਂ 8 ਜਾਂ 2 ਹੁੰਦੀਆਂ ਹੈ ਸ਼ਬਦ ਦੀਆਂ, ਉਹਨਾਂ ਦੀ ਵਿਆਖਿਆ 5 ਮਿੰਟ ਲੱਗਦੇ ਨੇ, ਸਿਰਫ 5 ਮਿੰਟ ਉਹਨਾਂ ਨੂੰ ਪੜ੍ਹ ਲਿਆ ਕਰੋ। ਤੁਸੀਂ ਨੋਟ ਕਰਿਓ, 1 ਮਹੀਨਾ ਇੱਦਾਂ ਕਰਕੇ ਵੇਖ ਲਓ, ਤੁਹਾਡੇ ਜੀਵਨ 'ਚ ਬਦਲਾਅ ਆਏਗਾ। ਥੋੜ੍ਹਾ ਪੜ੍ਹੋਗੇ ਥੋੜ੍ਹਾ ਆਏਗਾ, ਬਹੁਤਾ ਕਰੋਗੇ ਬਹੁਤਾ ਆਏਗਾ। ਲੰਮਾ ਸਮਾਂ ਕਰਦੇ ਹੋ, ਇੱਕ ਸੁਝਾਅ ਤਾਂ ਇਹ ਹੈ ਜਿਹੜਾ ਤੁਸੀਂ ਖੁਦ ਕਰ ਸਕਦੇ ਹੋ, ਕਮੇਟੀ ਦੇ ਸੁਝਾਅ ਤੋਂ ਬਗੈਰ ਕਰ ਸਕਦੇ, ਇਹਨਾਂ ਦੇ ਇਕੱਠ ਤੋਂ ਬਗੈਰ ਕਰ ਸਕਦੇ, ਇਹ ਤਾਂ ਕਰੋ। ਇੱਕ ਦੂਸਰਾ, ਇੱਕ ਨਾ ਸੀਜ਼ਨ ਹੁੰਦਾ ਕਿਸੇ ਦਾ ਕੁਲਫੀਆਂ ਵੇਚਣ ਦਾ, ਕਿਸੇ ਦਾ ਪੇਪਰ ਦੇਣ ਦਾ, ਕਿਸੇ ਦਾ ਵਾਢੀ ਦਾ, ਸਾਰਿਆਂ ਦਾ ਆਪਣਾ ਆਪਣਾ ਸੀਜ਼ਨ ਹੁੰਦਾ। ਉਹ ਇੱਕ ਸੀਜ਼ਨ ਆਇਆ ਜਿਹੜਾ ਤੁਹਾਡਾ ਇਲੈਕਸ਼ਨ ਦਾ, ਮੈਂ ਭੰਗਚਿੜੀ ਨਾਲ ਹੋਰਾਂ ਨਾਲ ਵੀ, ਇਹਨਾਂ ਵੀਰਾਂ ਨਾਲ ਵੀ ਸਲਾਹ ਕੀਤੀ, ਇਹ ਨੌਜਵਾਨ ਨੇ ਥੋੜ੍ਹਾ ਨਾਲੇਜ, ਇਹਨਾਂ ਨੂੰ ਜ਼ਿਆਦਾ ਸਲਾਹ ਲੈ ਲਈ ਦੀ ਹੈ। ਇੱਕ ਸੀਜ਼ਨ ਆਇਆ ਇਲੈਕਸ਼ਨ ਦਾ, ਤੁਸੀਂ ਆਪਣੇ ਹੱਥਾਂ ਨੂੰ ਦੰਦੀਆਂ ਵੱਢੀ ਜਾਇਓ, ਇਹ ਮਹੀਨੇ ਤੋਂ ਬਾਅਦ ਕੱਖ ਨਹੀਂ ਆਉਣਾ। ਤੁਸੀਂ ਕੀ ਕਰ ਸਕਦੇ ਹੋ? ਉਹ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੋਟ ਪਾਓ ਦਵਾਈ ਰੱਬ ਦੀ, ਅਸੀਂ ਕਿਸੇ ਨੂੰ ਨਹੀਂ ਕਹਿੰਦੇ। ਉਹ ਜਿੰਨੇ ਬੇਅਦਬੀ ਕੀਤੀ, ਜਿੰਨੇ ਸਾਰੀ ਅੱਜ ਤੁਸੀਂ ਜਿਹੜਾ ਇਕੱਠ ਕਰਦੇ ਪਏ ਹੋ, ਇਹ ਉਹਦਾ ਹੀ ਕਰਦੇ ਪਏ ਹੋ। ਲੁੱਟਿਆ ਮੁਲਕ ਨੂੰ, ਪੰਜਾਬ ਨੂੰ ਲੁੱਟਿਆ, ਸਾਰਾ ਕੁਝ ਤਬਾਹੀ ਕਰਤੀ, ਬੱਚਿਆਂ ਨੂੰ ਇੱਕ ਵਾਰਸ ਪਿੱਛੇ ਲੱਖਾਂ ਬੰਦੇ ਲਵਾਰਸ ਕਰਤੇ, ਅਤੇ ਤੁਸੀਂ ਇੱਕ ਉਹਦਾ ਅੱਜ ਦਿਨ ਆਇਆ, ਇਹ ਮਹੀਨਾ ਘੱਟੋ ਘੱਟ ਬਾਦਲ ਨੂੰ, ਦਲ ਨੂੰ, ਭਾਜਪਾ ਨੂੰ ਵੋਟ ਨਾ ਪਾਓ, ਅਤੇ ਲੋਕਾਂ ਨੂੰ ਵੀ ਕਹੋ ਇਹਨੂੰ ਵੋਟ ਨਾ ਪਾਓ। ਇਹਦੀਆਂ ਵੋਟਾਂ 4 ਵੱਧ ਗਈਆਂ ਨਾ ਪਿਛਲੀ ਵਾਰੀ ਨਾਲੋਂ, ਉਹਨੇ ਆਕੜ ਕੇ ਕਹਿਣਾ, ਅਜੇ ਵੀ ਬੇਸ਼ਰਮੀ ਨਾ ਕਹੀ ਜਾਂਦਾ, ਉਹਨੇ ਕਹਿਣਾ ਮੇਰੇ ਨਾਲ ਲੋਕ ਲੱਗ ਗਏ ਨੇ। ਤੁਸੀਂ ਇਹਦਾ ਕੀ ਜਵਾਬ ਦਿਓਗੇ ਦੱਸੋ? ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ 'ਤੇ ਮੋਹਰ ਲਾਉਂਦੇ ਪਏ ਹੋ। ਹੱਥ ਜੋੜ ਕੇ ਬੇਨਤੀ ਹੈ, ਪਹਿਲਾ ਸੁਝਾਅ ਗੁਰਬਾਣੀ ਦਾ ਆਪਣੇ ਜੀਵਨ ਦਾ ਅੰਗ ਬਣਾਈਏ, ਦੂਸਰਾ ਆਹ ਮਹੀਨਾ ਇੱਕ ਹੈ ਅਤੇ ਤੁਸੀਂ ਲੋਕਾਂ ਨੂੰ ਵੀ ਸਮਝਾਓ, ਆਪ ਵੀ ਸਮਝੀਏ ਇਸ ਦਲ ਨੂੰ, ਬਾਦਲ ਦਲ, ਅਤੇ ਦੂਸਰਾ ਉਹ ਜਿਹਨੂੰ ਮਰਜ਼ੀ, ਇੱਕ ਹੰਖਾਲੜਾ ਜੀ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਬਗੈਰ ਕਿਸੇ ਗੱਲ ਤੋਂ ਹਮਾਇਤ ਦਿਓ, ਰੱਜ ਕੇ ਹਮਾਇਤ ਦਿਓ। ਹਾਂਜੀ, ਇਹੋ ਮੇਰੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਾਸਟਰ ਸੰਤੋਖ ਸਿੰਘ ਜੀ ਦਾ। ਮੈਂ ਮਾਫ਼ੀ ਚਾਹੁੰਦਾ, ਸਾਡੇ ਵਿਚਕਾਰ ਭਾਈ ਗੁਰਮੀਤ ਸਿੰਘ ਜੀ ਹਕੂਮਤ ਵਾਲਾ ਪਹੁੰਚਿਆ, ਉਹਨਾਂ ਧੰਨਵਾਦ ਨੂੰ ਟਾਈਮ ਨਹੀਂ ਦੇ ਸਕੇ, ਉਹਦੀ ਮਾਫ਼ੀ ਮੰਗਦੇ ਹਾਂ। ਹੋਰ ਕਈ ਵੀਰ ਪਹੁੰਚਿਆ ਜਿਨ੍ਹਾਂ ਨੂੰ ਟਾਈਮ ਨਹੀਂ ਦੇ ਸਕੇ, ਮਾਫ਼ੀ ਚਾਹੁੰਦੇ ਹਾਂ। ਮੋਤਾ ਸਿੰਘ ਨਾਈ ਵਾਲਾ ਸਾਡੇ ਵਿਚਕਾਰ ਪਹੁੰਚਿਆ, ਸੋ ਉਹਨਾਂ ਦਾ ਜੀਓ ਆਇਆਂ ਧੰਨਵਾਦ ਸ਼੍ਰੋਮਣੀ ਅੰਮ੍ਰਿਤਸਰ ਅਕਾਲੀ ਦਲ ਵੱਲੋਂ। ਸੋ ਹੁਣ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਆਪ ਸਭ ਦਾ ਧੰਨਵਾਦ ਕਰਨਗੇ, ਉਸ ਤੋਂ ਬਾਅਦ ਪ੍ਰੋਗਰਾਮ ਦੀ ਜੋ ਸਮਾਪਤੀ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ।
ਦੇਗ ਗੁਰੂ ਕੀ ਵਰਤੂਗੀ ਸੋ ਲੈ ਕੇ ਜਾਣੀ ਆ। ਜੋ ਵੀ ਸੰਗਤ ਜਾ ਰਹੀ ਆ ਗੁਰੂ ਕੀ ਦੇਗ ਲੈ ਕੇ ਜਾਵੇ। ਪ੍ਰੋਫੈਸਰ ਬਲਜਿੰਦਰ ਸਿੰਘ ਜੀ ਆਪ ਜੀ ਦਾ ਧੰਨਵਾਦ ਕਰਨਗੇ। ਪਰਮ ਸਤਿਕਾਰਯੋਗ ਗੁਰੂ ਰੂਪ ਸਤ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਸ ਕੋਈ ਗੱਲ ਅੱਜ ਦਾ ਦਿਨ ਮੇਰੇ ਮੁਤਾਬਕ ਬੜਾ ਇਤਿਹਾਸਿਕ ਦਿਨ ਹੈ, ਕਿਉਂਕਿ ਅੱਜ ਗੁਰੂ ਕੇ ਲਾਲਾਂ ਨੇ, ਗੁਰੂ ਕੀ ਸੰਗਤਾਂ ਨੇ ਬੜੀ ਦ੍ਰਿੜਤਾ ਦੇ ਨਾਲ ਗੁਰੂ ਨੂੰ ਸਮਰਪਿਤ ਹੁੰਦਿਆਂ ਹੋਇਆਂ ਬੁਰਜ ਜਵਾਹਰ ਸਿੰਘ ਵਾਲਾ ਤੋਂ ਅੱਜ ਬਹਿਬਲ ਕਲਾਂ ਤੱਕ, ਅੱਜ ਰੋਸ ਮਾਰਚ, ਖਾਲਸੇ ਮਾਰਚ ਵਿੱਚ ਸ਼ਾਮਿਲ ਹੋਏ। ਦਰਅਸਲ ਦੇ ਵਿੱਚ ਸਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਉਪਦੇਸ਼ ਦਿੰਦੇ ਹਨ, ਜਿਸ ਪਿਆਰੇ ਸੇਵ ਨਿਹੋ ਤਿਸ ਆਗੇ ਮਰ ਚੱਲੀਏ। ਇੱਕ ਵਿਅਕਤੀ ਦਾ ਮੂੰਹ ਪਿਆਰ ਉਹਦੀ ਪੈਲੀ ਨਾਲ ਹੈ, ਕਿਸੇ ਦਾ ਮਕਾਨ ਦੇ ਨਾਲ ਹੈ, ਕਿਸੇ ਦਾ ਪੁੱਤਰ ਨਾਲ ਹੈ, ਕਿਸੇ ਦਾ ਬੈਂਕ ਬੈਲੈਂਸ ਦੇ ਨਾਲ ਹੈ। ਜਿੱਥੇ ਜਿੱਥੇ ਪਿਆਰ ਹੁੰਦਾ ਉੱਥੇ ਲੜਾਈ ਝਗੜੇ ਕਰਨ ਨੂੰ ਬੰਦਾ ਤਿਆਰ ਹੋ ਜਾਂਦਾ। ਲੇਕਿਨ ਜਿਸਦਾ ਮੂੰਹ, ਜਿਸਦਾ ਨੇਹ, ਜਿਸਦਾ ਪਿਆਰ, ਜਿਹਦਾ ਸਤਿਕਾਰ ਗੁਰੂ ਦੇ ਨਾਲ ਹੈ, ਉਹ ਗੁਰੂ ਵਾਸਤੇ ਮਰ ਮਿਟਦਾ। ਸਾਡੇ ਸਾਹਮਣੇ ਜੀਉਂਦੀ ਜਾਗਦੀ ਉਦਾਹਰਣ ਬਹੁਤੀ ਪੁਰਾਣੇ ਨਹੀਂ, 2015 ਦੀ ਉਦਾਹਰਣ ਹੈ। ਸ਼ਹੀਦ ਭਾਈ ਕਿਸ਼ਨ ਸਿੰਘ ਜੀ, ਕਿਸ਼ਨ ਭਗਵਾਨ ਸਿੰਘ ਜੀ ਅਤੇ ਸ਼ਹੀਦ ਭਾਈ ਗੁਰਜੀਤ ਸਿੰਘ ਜੀ, ਜਿਸ ਪਿਆਰੇ ਸੇ ਨਿਹੋ ਤਿਸ ਆਗੇ ਮਰ ਚੱਲੀਏ। ਅੱਜ ਦੇ ਇਸ ਇਕੱਠ ਤੋਂ ਦੋ ਚੀਜ਼ਾਂ ਲੈ ਕੇ ਜ਼ਰੂਰ ਜਾਣੀਆਂ ਨੇ, ਜੀਵਾਂਗੇ ਗ੍ਰੰਥ ਲਈ, ਜੀਵਾਂਗੇ ਪੰਥ ਲਈ। ਇਹ ਦੁਨਿਆਵੀ ਜਿਹੜੇ ਸਿਆਸਤਦਾਨ ਨੇ ਇਹਨਾਂ ਵਾਸਤੇ ਜਿਉਣ ਦਾ ਕੋਈ ਫਾਇਦਾ ਨਹੀਂ। ਕਲਗੀਧਰ ਪਾਤਸ਼ਾਹ ਦੇ ਪੰਥ ਲਈ ਜਿਉਣਾ ਹੈ ਅਤੇ ਇਹ ਸਾਬਿਤ ਕਰਨਾ ਹੈ ਕਿ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਸ ਸੰਸਾਰ ਤੋਂ ਸਾਰਿਆਂ ਨੇ ਹੀ ਕੂਚ ਕਰ ਜਾਣਾ ਹੈ। ਅੱਜ ਅਸੀਂ ਸ਼ਹੀਦਾਂ ਨੂੰ ਵੀ ਯਾਦ ਕਰ ਰਹੇ ਹਾਂ, ਉਹਨਾਂ ਤੋਂ ਪ੍ਰੇਰਣਾ ਵੀ ਲੈ ਰਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ, ਜੋ ਕਿ ਕੁਰਬਾਨੀ ਦੀ ਮੂਰਤ ਨੇ, ਦ੍ਰਿੜਤਾ ਦੀ ਮੂਰਤ ਨੇ, ਉਹ ਜੇਲ੍ਹ ਦੀਆਂ ਕਾਲ ਕੋਠੀਆਂ ਵਿੱਚ ਬੈਠੇ ਵੀ ਪੰਥ ਦੀ ਚੜ੍ਹਦੀ ਕਲਾ ਲੋਚਦੇ ਪਏ ਨੇ। ਉਹਨਾਂ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ, ਇਹ ਕਮੇਟੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਛੇਤੀ ਹੀ 28 ਅਪ੍ਰੈਲ ਨੂੰ ਅੰਮ੍ਰਿਤਸਰ ਵਿਖੇ ਮੀਟਿੰਗ ਕਰਕੇ ਸੰਘਰਸ਼ ਦੀ ਅਗਲੀ ਰੂਪਰੇਖਾ ਜੋ ਹੈ ਉਹ ਉਲੀਕੀ ਜਾਏਗੀ। ਅੱਜ ਬਹੁਤ ਚੰਗੇ ਚੰਗੇ ਸੁਝਾਅ ਮਿਲੇ ਨੇ, ਮੈਂ ਨਾਮ ਨਹੀਂ ਲੈਣੇ ਕਿਸੇ ਦੇ ਵੀ, ਕਿਉਂਕਿ ਮੈਂ ਇੱਕ ਮਿੰਟ ਹੋਰ ਲੈ ਕੇ ਆਪਣੇ ਧੰਨਵਾਦ ਨੂੰ ਸੰਕੋਚ ਕਰ ਦਿਆਂਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਅੱਜ ਦੇ ਇਸ ਖਾਲਸੇ ਮਾਰਚ ਦਾ ਪ੍ਰਚਾਰ ਨਹੀਂ ਕਰ ਸਕੇ, ਪਿੰਡਾਂ ਤੱਕ ਅਸੀਂ ਪਹੁੰਚ ਨਹੀਂ ਕਰ ਸਕੇ, ਜਿਹਦੀ ਕਿ ਅਸੀਂ ਖਿਮਾ ਮੰਗਦੇ ਹਾਂ। ਨਹੀਂ ਤਾਂ ਸ਼ਾਇਦ ਇਹ ਇਕੱਠ, ਇਹ ਰੋਸ ਮਾਰਚ, ਇਹ ਖਾਲਸੇ ਮਾਰਚ ਹੋਰ ਬਹੁਤ ਵੱਡਾ ਹੋਣਾ ਸੀਗਾ। ਗਲਤੀਆਂ ਤੋਂ ਬੰਦਾ ਬਹੁਤ ਕੁਝ ਸਿੱਖਦਾ ਹੈ। ਮੈਂ ਭਾਈ ਜਗਤਾਰ ਸਿੰਘ ਜੀ ਹਵਾਰਾ
ਅਤੇ 21 ਮੈਂਬਰੀ ਕਮੇਟੀ ਵੱਲੋਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਿ ਸਵੇਰ ਤੋਂ ਲੈ ਕਰਕੇ ਹੁਣ ਤੱਕ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ, ਆਪਣਾ ਭਰੋਸਾ ਪ੍ਰਗਟਾਇਆ ਹੈ, ਵਿਸ਼ਵਾਸ ਪ੍ਰਗਟ ਕੀਤਾ ਹੈ ਭਾਈ ਜਗਤਾਰ ਸਿੰਘ ਹਵਾਰਾ ਅਤੇ ਉਹਨਾਂ ਦੀ 21 ਮੈਂਬਰੀ ਕਮੇਟੀ ਵਿੱਚ। ਅਸੀਂ ਆਪ ਜੀ ਨੂੰ ਭਰੋਸਾ ਦਿਵਾਉਂਦੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿ ਭਾਈ ਜਗਤਾਰ ਸਿੰਘ ਹਵਾਰਾ ਦੀ ਇਹ 21 ਮੈਂਬਰੀ ਕਮੇਟੀ ਅਤੇ ਸਾਰੇ ਸਹਿਯੋਗੀ ਪੰਥ ਦੀਆਂ ਉਮੀਦਾਂ ਦੇ ਮੁਤਾਬਕ ਅਸੀਂ ਪੂਰੇ ਉਤਰਾਂਗੇ ਅਤੇ 28 ਅਪ੍ਰੈਲ ਨੂੰ ਮੀਟਿੰਗ ਕਰਕੇ ਕੌਮ ਦੇ ਸਾਹਮਣੇ ਅਗਲਾ ਪ੍ਰੋਗਰਾਮ ਲੈ ਕੇ ਆਵਾਂਗੇ। ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ 'ਤੇ ਸਾਡਾ ਬੱਚਾ ਭਾਈ ਸੁਖਰਾਜ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਕਿ ਪਿਛਲੇ ਕੁਝ ਦਿਨਾਂ ਤੋਂ ਦਿਨ ਰਾਤ ਕਰਕੇ ਇਹ ਸਾਰੇ ਪ੍ਰਬੰਧ ਖੁਦ ਆਪ ਵੇਖੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਦੇ ਚਰਨਾਂ 'ਚ ਅਰਦਾਸ ਹੈ ਇਸ ਬੱਚੇ ਨੂੰ ਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਇਹ ਪੰਥ ਦੀ ਗ੍ਰੰਥ ਦੀ ਇਸੇ ਤਰੀਕੇ ਦੇ ਨਾਲ ਸੇਵਾ ਕਰਦਾ ਰਹੇ। ਤੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪ ਜੀ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਆਸ ਰੱਖਦਾ ਹਾਂ ਕਿ ਭਾਈ ਜਗਤਾਰ ਸਿੰਘ ਜੀ ਹਵਾਰਾ ਦੀ ਕਮੇਟੀ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਦਿੱਤਾ ਜਾਵੇਗਾ, ਉਸ ਪ੍ਰੋਗਰਾਮ 28 ਅਪ੍ਰੈਲ ਦੇ ਬਾਅਦ ਜੋ ਵੀ ਪ੍ਰੋਗਰਾਮ ਹੋਏਗਾ ਆਪ ਜੀ ਸਾਰੇ ਉਹਦੇ ਵਿੱਚ ਆਪਣਾ ਸਹਿਯੋਗ ਦੇਵੋਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਕਮੇਟੀ ਹੋਰ ਲੱਗਣਾ 2 ਮਿੰਟ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਵੱਲੋਂ ਨਿਯੁਕਤ 21 ਮੈਂਬਰੀ ਕਮੇਟੀ ਨੂੰ ਜਿੰਨੇ ਮੈਂਬਰ ਉੱਥੇ ਆਏ ਨੇ ਉਹਨਾਂ ਕੋਲ ਬੇਨਤੀ ਹੈ ਕਿ ਉਹ ਮੰਚ 'ਤੇ ਆਉਣ, ਆ ਕਰਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਨਾ ਸਰੋਪਾ। ਉਹਦੇ ਨਾਲ ਬੇਨਤੀ ਹੈ 21 ਮੈਂਬਰੀ ਟੀਮ ਨੂੰ ਕਿ ਉਹ ਮੰਚ ਦੇ ਉੱਤੇ ਆਵੇ ਅਤੇ ਸ਼ਹੀਦ ਪਰਿਵਾਰਾਂ ਦੇ ਵਿੱਚ ਸਾਡੇ ਕੋਲ ਭਾਈ ਗੁਰਜੀਤ ਸਿੰਘ ਜੀ ਦੇ ਪਿਤਾ ਜੀ ਭਾਈ ਸਾਧੂ ਸਿੰਘ ਜੀ ਇੱਥੇ ਪਹੁੰਚੇ ਨੇ, ਬਾਪੂ ਸਾਧੂ ਸਿੰਘ ਜੀ, ਉਹ ਆ ਕਰਕੇ ਆਪਣਾ ਸਰੋਪਾ ਉਹ ਜਿਹੜਾ 21 ਮੈਂਬਰੀ ਕਮੇਟੀ ਕੋਲੋਂ ਲੈਣਗੇ। ਬਾਪੂ ਸਾਧੂ ਸਿੰਘ ਜੀ, ਭਾਈ ਬਲਬੀਰ ਸਿੰਘ ਜੀ ਹਿਸਾਰ PA ਟੂ ਭਾਈ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਜਿੱਥੇ ਮੇਰੀ ਆਵਾਜ਼ ਸੁਣ ਰਹੇ ਹੋਣ, ਕਿਰਪਾ ਕਰਕੇ ਇਸ ਸਟੇਜ 'ਤੇ ਆਉਣ ਦੀ ਕਿਰਪਾਲਤਾ ਕਰਨ ਅਤੇ ਸਰੋਪਾ ਨਾਲ ਦੇਣ। ਬੋਲੇ ਸੋ ਨਿਹਾਲ। ਇਹਨਾਂ ਤੋਂ ਬਾਅਦ ਸ਼ਹੀਦ ਭਾਈ ਕਿਸ਼ਨ ਭਗਵਾਨ ਸਿੰਘ ਦੇ ਸਪੁੱਤਰ ਭਾਈ ਸੁਖਰਾਜ ਸਿੰਘ ਜੀ, ਉਹ ਵੀ ਮੰਚ 'ਤੇ ਆ ਕਰਕੇ ਆਪਣਾ ਸਰੋਪਾ ਲੈਣਗੇ। ਭਾਈ ਸੁਖਰਾਜ ਸਿੰਘ ਜੀ, ਬੋਲੇ ਸੋ ਨਿਹਾਲ। ਇਸੇ ਤਰ੍ਹਾਂ ਹੀ ਸਾਡੇ ਵਿੱਚ ਭਾਈ ਕਿਸ਼ਨ ਭਗਵਾਨ ਸਿੰਘ ਜੀ ਦੇ ਪਿਤਾ ਜੀ ਬਾਪੂ ਮਹਿੰਦਰ ਸਿੰਘ ਜੀ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਮੰਚ 'ਤੇ ਆਉਣ, ਆ ਕਰਕੇ ਸਰੋਪਾ ਉਹ ਲੈਣਗੇ। ਬਾਪੂ ਮਹਿੰਦਰ ਸਿੰਘ ਜੀ, ਬੋਲੇ ਸੋ ਨਿਹਾਲ। ਮੈਂ ਛੋਟੇ ਵੀਰ ਪ੍ਰਭਦੀਪ ਸਿੰਘ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਆਉਣਗੇ ਅਤੇ ਉਹ ਵੀ ਆ ਕੇ ਆਪਣਾ ਸਰੋਪਾ ਜਿਹੜਾ ਉਹ ਲੈਣਗੇ। ਬੋਲੇ ਸੋ ਨਿਹਾਲ। ਜਿੱਥੇ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਚੰਦ ਸਿੰਘ ਜੀ ਮੁੱਖ ਸੇਵਾਦਾਰ ਜੀ ਨੇ ਸਾਡੇ ਇਸ ਪ੍ਰੋਗਰਾਮ ਨੂੰ ਨੇਪੜੇ ਚੜ੍ਹਾਇਆ, ਬਹੁਤ ਹੀ ਸਾਡਾ ਸਹਿਯੋਗ ਕੀਤਾ ਅਤੇ ਉਹਨਾਂ ਵੱਲੋਂ ਸਰੋਪਾ ਲੈਣ ਲਈ ਮੈਂ ਬੇਨਤੀ ਕਰੂੰਗਾ। ਬਾਬਾ ਇਕਬਾਲ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਟਿੱਬੀ ਸਾਹਿਬ, ਉਹ ਵੀ
मंच ते आ करके अपना जिहड़ा सन्मान वह भी लैणगे भाई इकबाल सिंह जी हैड ग्रंथी। बोले सो निहाल, बहुत बहुत धन्यवाद। सब तो पहला मैं अपने मीडिया वीरां दा अपनी एक ही मैंबरी कमेटी वालों ते जथेदार साहिबान वालों बहुत बहुत धन्यवाद करदा।